जाऊगी? ਇਹ ਕੀ ਹੈ ਜੀ? ਕੀ ਦਿੱਤਾ ਹੋਇਆ? ਕਹਿੰਦੇ ਆਈ ਐਮ ਰਾਈਟਿੰਗ ਟੂ ਐਕਸਪ੍ਰੈਸ ਮਾਈ ਕੀਨ ਇੰਟਰਸਟ। ਕੀਨ ਇੰਟਰਸਟ ਕਿਹੜਾ ਇੰਟਰਸਟ ਹੁੰਦਾ ਜਿਸ ਚ ਤੁਸੀਂ ਬਹੁਤ ਜ਼ਿਆਦਾ ਇੰਟਰਸਟਡ ਹੋ, ਵੀ ਬਹੁਤ ਜ਼ਿਆਦਾ ਆਪਾਂ ਕਹਿੰਦੇ ਇੰਟਰਸਟ ਦਿਖਾ ਰਹੇ ਹੋ ਇਨ ਅਪਲਾਈਂਗ ਫॉर द स्कॉलरशिप प्रोग्राम to pursue a master's degree in environmental। कोर्स नेम ਤੁਸੀਂ ਕੋਈ ਵੀ ਲਿਖ ਸਕਦੇ ਹੋ। degree in environmental science at your esteemed university। so esteem word ਦੇਖ ਲਓ ਆਪਾਂ ਕਿੰਨੀ ਵਾਰੀ use ਕਰ ਚੁੱਕੇ ਹਾਂ। ਮੈਂ ਉਦੋਂ ਹੀ ਦੱਸਿਆ ਸੀ ਕਿ ਜੇ ਤੁਸੀਂ ਯੂਨੀਵਰਸਿਟੀ ਕੋਈ ਵੈਲ ਰਿਪਿਊਟਡ ਯੂਨੀਵਰਸਿਟੀ ਕਹਿਣੀ ਹੈ ਤਾਂ ਵੀ ਤੁਸੀਂ ਇਹ word use ਕਰ ਸਕਦੇ। I have recently completed, ਹੁਣ ਮੈਂ ਕਹਿੰਦੇ bachelor complete ਕੀਤੀ ਹੈ ਤਾਂ ਹੀ ਮੈਂ master ਕਰਨਾ ਚਾਹੁੰਦਾ and I am eager to further my knowledge in this field। further ਦਾ ਮਤਲਬ ਹੈ enhance word ਵੀ use ਕਰ ਸਕਦੇ ਹਾਂ। eager to enhance my knowledge, further ਇੱਥੇ enhance ਦੇ ਲਈ ਹੀ ਲੱਗਿਆ ਹੈ। eager ਦਾ ਮਤਲਬ ਕੀ ਹੁੰਦਾ? ਬਹੁਤ ਜ਼ਿਆਦਾ ਉਤਸੁਕ ਹਾਂ, ਠੀਕ ਹੈ, ਵੀ ਵੇਟ ਨਹੀਂ ਹੋ ਰਿਹਾ, ਇਸ ਲਈ further ਕਹਿੰਦੇ ਮੈਂ ਆਪਣੀ knowledge ਨੂੰ enhance ਕਰਨਾ ਚਾਹੁੰਦਾ ਇਸ particular field ਦੇ ਵਿੱਚ। I am particularly drawn to your university। मैं particularly थोड़ी university ਨੂੰ क्यों देख रहे हैं? कहने due to its reputation for academic excellence, क्योंकि ਇਹਦੀ reputation ਬਹੁਤ ਵਧੀਆ ਹੈ, goodwill ਬਹੁਤ ਵਧੀਆ ਹੈ, cutting edge research facilities ਨੇ। cutting edge ਦਾ ਮਤਲਬ ਜਿਹੜੀਆਂ ਆਪਾਂ ਕਹਿੰਦੇ ਇੱਕ ਵੀ ਮਾਡਰਨ ਤਰੀਕੇ ਦੇ ਨਾਲ ਤੁਹਾਨੂੰ ਸਾਰੀਆਂ facilities ਦਿੱਤੀਆਂ ਗਈਆਂ ਨੇ and a diverse and inclusive learning environment। diverse ਦਾ ਮਤਲਬ ਵੀ ਅਲੱਗ-ਅਲੱਗ ਕਲਚਰ ਦੇ ਲੋਕ ਇੱਥੇ ਪੜ੍ਹਦੇ ਨੇ। diverse range of and learning environment ਹੈ ਕਹਿੰਦੇ। the faculty's expertise, ਸਾਰੇ ਹੀ ਜਿਹੜਾ ਕਹਿੰਦੇ ਸਟਾਫ ਹੈ ਉਹ ਬਹੁਤ ਜ਼ਿਆਦਾ ਐਕਸਪਰਟ ਹੈ in environmental science aligns with my academic and career goals, making it an ideal choice for my postgraduate studies। so ਮੈਨੂੰ ਲੱਗ ਰਿਹਾ ਇਹ ਮੇਰੇ ਲਈ ਇੱਕ ਕੀ ਹੈ ਸਹੀ ਡਿਸੀਜ਼ਨ ਹੈ ਕਿ ਮੈਂ ਪੋਸਟ ਗ੍ਰੈਜੂਏਸ਼ਨ ਜਿਹੜੀ ਕਹਿੰਦੇ ਸਟੱਡੀ ਹੈ ਇੱਥੇ ਕਰ ਸਕਦਾ ਹਾਂ। ਮੈਂ ਅਲਾਈਨ ਦਾ ਮੀਨਿੰਗ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਹਾਂਜੀ, ਕੀਵਰਡ ਯੂਜ਼ ਕੀਤਾ ਹੈ। ਅਲਾਈਨ ਦਾ ਮਤਲਬ ਹੁੰਦਾ ਵੀ ਕੋਈ ਵੀ ਥਿੰਗਸ ਨੂੰ ਇੱਕ ਸਹੀ ਤਰੀਕੇ ਨਾਲ ਅਰੇਂਜ ਕਰਨ ਨੂੰ ਆਪਾਂ ਬੋਲਦੇ ਹਾਂ ਅਲਾਈਨ, ਠੀਕ ਹੈ। ਇਨ ਅ ਸਟ੍ਰੇਟ ਲਾਈਨ, ਕੋਈ ਵੀ ਚੀਜ਼ ਜਿਹੜੀ ਸਟ੍ਰੇਟ ਲਾਈਨ ਦੇ ਵਿੱਚ ਅਰੇਂਜ ਹੋ ਜਾਵੇ ਉਹਦੇ ਲਈ ਆਪਾਂ ਵਰਡ ਯੂਜ਼ ਕਰਦੇ ਹਾਂ ਅਲਾਈਨ। ਸੋ ਕਹਿੰਦੇ ਕੀ ਹੈ ਅਲਾਈਨਸ ਵਿਦ ਮਾਈ ਅਕੈਡਮਿਕ ਐਂਡ ਕਰੀਅਰ ਗੋਲਸ, ਵੀ ਸਟ੍ਰੇਟ ਵੇ ਨਾਲ ਇਹਦੇ ਨਾਲ ਕਹਿੰਦੇ ਮੇਰੇ ਕੀ ਹੋਣਗੇ ਅਕੈਡਮਿਕ ਤੇ ਕਰੀਅਰ ਗੋਲਸ ਕਹਿੰਦੇ ਕੀ ਹੋ ਜਾਣਗੇ ਲਿੰਕ ਕਰਨਗੇ। ਨੈਕਸਟ ਹੈ ਐਜ਼ ਅ ਡੈਡੀਕੇਟਿਡ ਸਟੂਡੈਂਟ ਵਿਦ ਅ ਕੰਸਿਸਟੈਂਟ ਅਕੈਡਮਿਕ ਰਿਕਾਰਡ। ਸੋ ਹੁਣ ਇਹਨਾਂ ਨੇ ਕਿਹਾ ਸੀ ਕਹਿੰਦੇ ਤੁਸੀਂ ਕਿਉਂ ਰਿਸੀਵ ਕਰਨਾ ਚਾਹੁੰਦੇ ਹੋ? ਪਹਿਲਾਂ ਆਪਾਂ ਨੇ ਦੱਸ ਦਿੱਤਾ ਕਿਉਂ ਇੰਟਰਸਟ ਰੱਖਦਾ, ਠੀਕ ਹੈ, ਵੀ ਮੈਂ ਬੈਚਲਰ ਕੰਪਲੀਟ ਕਰ ਚੁੱਕਿਆ, ਮੈਂ ਮਾਸਟਰਸ ਕਰਨੀ ਆ। ਉਸ ਤੋਂ ਬਾਅਦ ਆਪਾਂ ਦੱਸਦਾ ਵੀ ਜਿਵੇਂ ਅੱਜ ਕੱਲ ਦਾ ਕਟਿੰਗ ਐਜ ਹੈ ਇਹ ਜਿਹੜਾ ਕਾਲਜ ਆ ਹਨਾ, ਤੁਹਾਨੂੰ ਕੀ ਪਤਾ ਹੈ ਇਸ ਬਾਰੇ ਪਤਾ ਦੱਸਦਾ ਕਿ ਇਹ ਜਿਹੜਾ ਯੂਨੀਵਰਸਿਟੀ ਹੈ ਇਹ ਸਟੀਮਡ ਯੂਨੀਵਰਸਿਟੀ ਆ, ਫੈਸਿਲਿਟੀਜ਼ ਦੇ ਰਹੀ ਹੈ, ਠੀਕ ਹੈ, ਲਰਨਿੰਗ এনवायरमेंट ਵਧੀਆ ਹੈ। ਉਸ ਤੋਂ ਬਾਅਦ ਹੁਣ ਤੁਸੀਂ ਕਿਉਂ ਰਿਸੀਵ ਕਰਨਾ ਚਾਹੁੰਦੇ ਹੋ? ਸੋ ਆਪਾਂ ਨੇ ਦੱਸਦਾ ਕਹਿੰਦੇ ਜਿਵੇਂ ਕਿ ਕਹਿੰਦੇ ਮੈਂ ਇੱਕ ਡੈਡੀਕੇਟਿਡ ਸਟੂਡੈਂਟ ਆ with a consistent academic record। consistent ਦਾ ਮਤਲਬ ਹੁੰਦਾ ਵੀ ਜਿਹਦਾ ਇੱਕ ਰਿਕਾਰਡ ਬਿਲਕੁਲ ਸਥਿਰ ਰਹਿੰਦਾ ਵੀ ਵਧੀਆ ਰਿਕਾਰਡ ਹੋਵੇ। I believe I can contribute positively to the university community, ठीक है। moreover my involvement in various environmental projects and internships demonstrate की show करदी है my commitment to making a meaningful impact in the field। so जो मेरियां commitments ने या मेरी involvement है। next, receiving this scholarship would not only alleviate the financial burden। alleviate word ਆਪਾਂ ਕਾਹਦੇ ਲਈ use ਕਰਦੇ ਹੁੰਦੇ ਆ? reduce ਦੇ ਲਈ। ਕਹਿੰਦੇ ਨਾ ਤਾਂ ਸਿਰਫ ਇਹ scholarship ਮੇਰਾ financial burden ਘਟਾਏਗੀ on my family but also provide me the opportunity to excel academically and contribute to the university's academic community। ਇਹਦੇ ਨਾਲ ਨਾ ਤਾਂ ਸਿਰਫ ਕਹਿੰਦੇ ਮੇਰਾ burden ease ਹੋ ਜਾਊਗਾ, ਸੌਖਾ ਹੋ ਜਾਊਗਾ, ਪਲੱਸ ਕਹਿੰਦੇ ਮੈਂ ਪ੍ਰੋਪਰ ਤਰੀਕੇ ਨਾਲ ਇਹਦੇ ਵਿੱਚ ਕੀ ਕਰ ਪਾਊਂਗਾ ਐਕਸੈਲ ਕਰ ਪਾਊਂਗਾ, ਠੀਕ ਹੈ। ਐਕਸੈਲ ਦਾ ਮਤਲਬ ਹੁੰਦਾ ਵੀ ਪ੍ਰੋਫੀਸ਼ੀਐਂਟ ਵੇ ਦੇ ਨਾਲ ਸਹੀ ਤਰੀਕੇ ਦੇ ਨਾਲ ਵੀ ਮੈਂ ਆਪਣੀ ਕਹਿੰਦੇ ਪਰਫਾਰਮੈਂਸ ਦੇ ਪਾਊਂਗਾ ਇਸ ਕਮਿਊਨਿਟੀ ਨੂੰ ਜਾਂ ਇਸ ਯੂਨੀਵਰਸਿਟੀ ਦੀ ਜੋ ਵੀ ਅਕੈਡਮਿਕ ਜਿਹੜਾ ਲੈਵਲ ਆ। ਹੁਣ ਉਸ ਤੋਂ ਬਾਅਦ ਕਹਿੰਦੇ I am confident that with your support I can make significant contribution to the university and subsequently ਜਿਵੇਂ ਆਪਾਂ ਕਹਿ ਦਿੰਦੇ ਆ resultantly ਕਹਿੰਦੇ the field of environmental science। thank you for considering my application and I look forward to the possibility of contributing and
benefiting from the academic community at your esteemed institution. So simply last ਤੁਸੀਂ ਦੋ ਲਾਈਨਾਂ ਚ ਵੀ ਲਿਖ ਸਕਦੇ ਹੋ ਕਹਿੰਦੇ I am confident that with your support I can make significant contribution to the university and the field of environmental science. Last day, thank you for considering my application. ठीक है? And I look forward from your positive response. ਜੇ ਇੰਨਾ confuse ਨਹੀਂ ਹੋਣਾ simply ਲਿਖ ਦੋ ਵੀ ਇੱਕ positive ਜਾਂ ਤੁਹਾਡੇ reply ਦਾ ਕਹਿੰਦੇ wait ਕਰੋ। ਠੀਕ ਹੈ ਜੀ ਕਲੀਅਰ ਹੈ ਕਿਸੇ ਨੂੰ ਕੋਈ ਡਾਊਟ ਇਸ ਤੋਂ ਬਾਅਦ ਮੈਂ ਇੱਕ ਇਨਫੋਰਮਲ ਲੈਟਰ ਵੀ ਕਰਾਉਣੀ ਆ ਕਿਉਂਕਿ ਆਪਾਂ ਹੁਣ ਫਾਰਮਲ ਤਾਂ ਬਹੁਤ ਦਿਨ ਹੋ ਗਏ ਕਰਦਿਆਂ ਨੂੰ ਸੋ ਇੱਕ ਇਨਫੋਰਮਲ ਲੈਟਰ ਕਰਨੀ ਆ ਇਹਦਾ ਸਕਰੀਨਸ਼ਾਟ ਲਓ ਫਟਾਫਟ ਕੁਛ ਵੀ ਨਹੀਂ ਸਕਾਲਰਸ਼ਿਪ ਤੇ ਸੀਗੀ ਲੈਟਰ ਠੀਕ ਆ ਸੋ ਉਹਦੇ ਕਿਊਜ਼ ਪੂਰੇ ਕੀਤੇ ਨੇ ਮੈਮ ਹਾਂਜੀ ਜਦੋਂ ਆਪਾਂ ਵੈਲ ਰਿਪਿਊਟਡ ਜਾਂ ਵੈਲ ਐਸਟੀਮਡ ਵਰਡ ਪਾਉਂਦੇ ਆ ਤਾਂ ਹਾਈਫਨ ਲੱਗਦਾ ਹੈਗਾ ਵਿੱਚ ਕਿ ਨਹੀਂ ਲੱਗਦਾ ਆਪਾਂ ਸਿਰਫ ਐਸਟੀਮਡ ਪਾਉਣਾ ਜੀ ਵੈਲ ਰਿਪਿਊਟਡ ਫਿਰ ਹਾਈਫਨ ਲੱਗੂਗਾ ਜੇ ਕੱਲਾ ਸਟੀਮਡ ਪਾਉਣਾ ਤਾਂ ਸਿਰਫ ਸਟੀਮਡ ਹੀ ਪਾਉਣਾ ਵੈਲ ਸਟੀਮਡ ਨਹੀਂ ਪਾਉਣਾ ਵੈਲ ਰਿਪਿਊਟਡ ਦੇ ਨਾਲ ਵੈਲ ਲੱਗੇਗਾ ਤਾਂ ਉਦੋਂ ਹਾਈਫਨ ਪਾਉਣਾ ਮੈਮ ਇੱਕ ਜਿਹੜਾ ਵਰਡ ਹੈ ਐਜ਼ ਅ ਡੈਡੀਕੇਟਿਡ ਸਟੂਡੈਂਟ ਮਤਲਬ ਜੋ ਆਪਣੇ ਕੰਮ ਦੇ ਉੱਤੇ ਪੂਰਾ ਫੋਕਸ ਰੱਖ ਰਿਹਾ ਫੋਕਸ ਕਰਦਾ ਬਹੁਤ ਡਿਟਰਮੀਨੇਸ਼ਨ ਦਿਖਾਉਂਦਾ ਸਖਤ ਮਿਹਨਤ ਡੈਡੀਕੇਟ ਆ ਵੀ ਉਸੇ ਕੰਮ ਨੂੰ ਉਹ ਦਿੰਦਾ ਧਿਆਨ ਦਿੰਦਾ ਸੋ ਚੈੱਕ ਕਰੋ ਜੀ ਹੁਣ ਆਪਾਂ ਇੱਕ ਹੋਰ ਕਰਦੇ ਹਾਂ ਲੈਟਰ ਸੋ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਜੀ ਠੀਕ ਹੈ ਮੈਮ ਇੱਕ ਵਿੱਚ ਅਲਾਈਨਸ ਵਰਡ ਹੈ ਇਹਦਾ ਮਤਲਬ ਇੱਕ ਵਾਰ ਦੱਸੋ ਅਲਾਈਨ ਦਾ ਮਤਲਬ ਹੁੰਦਾ ਹੈ ਕੋਈ ਵੀ ਚੀਜ਼ ਸਟ੍ਰੇਟ ਵੇ ਦੇ ਨਾਲ ਅਰੇਂਜ ਕੀਤੀ ਹੋਵੇ ਸੋ ਇਹਦਾ ਮਤਲਬ ਇੱਥੇ ਇਹੀ ਆ ਅਲਾਈਨ ਦਾ ਮਤਲਬ ਕਹਿੰਦੇ ਜਿਹੜੀ ਇਹ ਫੈਕਲਟੀ ਆ ਉਹ ਐਕਸਪਰਟ ਆ ਇੰਨੀ ਜ਼ਿਆਦਾ ਕਹਿੰਦੇ ਉਹ ਮੇਰੀ ਅਕੈਡਮਿਕ ਐਂਡ ਕਰੀਅਰ ਗੋਲਸ ਨੂੰ ਕੀ ਕਰੂਗੀ ਅਲਾਈਨ ਕਰੂਗੀ ਵੀ ਸਟ੍ਰੇਟ ਵੇ ਨਾਲ ਮੈਂ ਉਹਦੇ ਨਾਲ ਡੀਲ ਕਰ ਸਕਦਾ ਹਾਂ ਠੀਕ ਹੈ ਜੀ ਤੇ ਮੈਨੂੰ ਲੱਗਦਾ ਮੇਰੇ ਲਈ ਇਹ ਇੱਕ ਆਈਡੀਅਲ ਚੁਆਇਸ ਆ ਪੋਸਟ ਗ੍ਰੈਜੂਏਟ ਸਟੱਡੀ ਇੱਥੇ ਕਰਵਾ ਠੀਕ ਹੈ ਜੀ ਸੋ ਹੁਣ ਇਹ ਤੋਂ ਬਾਅਦ ਇੱਕ ਆਪਾਂ ਇਨਫਾਰਮਲ ਲੈਟਰ ਕਰਦੇ ਹਾਂ ਜ਼ਰੂਰੀ ਨਹੀਂ ਕਿ ਤੁਸੀਂ ਇਹੀ ਸੇਮ ਵਰਡਸ ਯੂਜ਼ ਕਰਨੇ ਆ ਤੁਸੀਂ ਹੋਰ ਵੀ ਕਰ ਸਕਦੇ ਹੋ ਮੇਰਾ ਮੋਟਿਵ ਇਹ ਹੁੰਦਾ ਕਿ ਇਹਦੇ ਵਿੱਚੋਂ ਐਟਲੀਸਟ ਤੁਸੀਂ 3 ਜਾਂ 4 ਵਰਡ ਤਾਂ ਆਪਣੀ ਲੈਟਰ ਦੇ ਵਿੱਚ ਯੂਜ਼ ਕਰਨਾ ਸਟਾਰਟ ਕਰ ਦੋ ਐਸਟੀਮਡ ਯੂਜ਼ ਕਰ ਦੋ ਈਗਰ ਵਰਡ ਯੂਜ਼ ਕਰ ਦੋ ਇਹਦੇ ਵਿੱਚੋਂ ਠੀਕ ਹੈ ਲਰਨਿੰਗ এনवायरमेंट ਹੋ ਗਿਆ ਐਕਸੈਲ ਵਰਡ ਬਹੁਤ ਵਧੀਆ ਯੂਜ਼ ਕਰ ਸਕਦੇ ਹੋ ਤੁਸੀਂ 3 ਜਾਂ 4 ਯੂਜ਼ ਕਰ ਦੋ ਇਹ ਨਹੀਂ ਕਿ ਸਾਰੇ ਹੀ ਤੁਸੀਂ ਯੂਜ਼ ਕਰਨੇ ਆ ਹੌਲੀ ਹੌਲੀ 3-4 ਦੀ ਹੈਬਿਟ ਬਣਾਓ ਵੀ ਮੈਂ ਆਪਣੇ ਲੈਟਰ ਚ ਪਾਉਣੇ ਹੀ ਪਾਉਣੇ ਆ ਵੱਧ ਵੀ ਤੁਸੀਂ ਯੂਜ਼ ਕਰਨਾ ਸਟਾਰਟ ਕਰ ਸਕਦੇ ਠੀਕ ਹੈ ਸੋ ਇੱਕ ਲੈਟਰ ਹੁਣ ਆਪਾਂ ਹੋਰ ਕਰਾਂਗੇ ਤੇ ਉਸੇ ਤਰ੍ਹਾਂ ਦੀ ਲੈਟਰ ਫਿਰ ਤੁਹਾਨੂੰ ਹੋਮਵਰਕ ਚ ਵੀ ਦਿੱਤੀ ਜਾਊਗੀ ਕੱਲ ਕੁਝ ਸਟੂਡੈਂਟ ਨੇ ਜਿਹੜਿਆਂ ਨੇ ਮੈਨੂੰ 5 ਵਜੇ ਤੋਂ ਬਾਅਦ ਲੈਟਰ ਭੇਜੀ ਆ ਉਹਨਾਂ ਦੀ ਚੈੱਕ ਨਹੀਂ ਹੋਈ ਬਾਕੀ ਉਹਨਾਂ ਦਾ ਸਾਰਾ ਜਿਹੜਾ ਟਾਸਕ 2 ਵਗੈਰਾ ਸੀ ਉਹਦਾ ਚੈੱਕ ਹੋ ਗਿਆ 6 ਸਟੂਡੈਂਟ ਪਏ ਨੇ ਹਲੇ ਮੇਰੇ ਕੋਲ ਠੀਕ ਹੈ ਜਿਹੜਿਆਂ ਨੇ ਥੋੜਾ ਲੇਟ ਭੇਜਿਆ ਸੋ ਉਹਨਾਂ ਦਾ ਅੱਜ ਜਿਹੜਾ ਟਾਸਕ ਆ ਉਹ ਚੈੱਕ ਹੋ ਕੇ ਮਿਲ ਜਾਏਗਾ ਮੈਮ ਇੱਕ ਆਈ ਵਾਲਾ ਇਨਕੁਆਇਰ ਔਰ ਈ ਵਾਲਾ ਇਨਕੁਆਇਰ ਸੇਮ ਹੈ ਬੋਥ ਦੋਨੋਂ ਹੀ ਸੇਮ ਹੈ ਜੀ ਸੇਮ ਆ ਤੁਸੀਂ ਦੋਨੋਂ ਪਾ ਸਕਦੇ ਹੋ ਇਹਦੇ ਵਿੱਚ ਚਾਹੇ ਈ ਦੇ ਨਾਲ ਪਾ ਦਿਓ ਚਾਹੇ ਆਈ ਦੇ ਨਾਲ ਦੋਨਾਂ ਦਾ ਸੇਮ ਮੀਨਿੰਗ ਹੀ ਨਿਕਲਦਾ ਠੀਕ ਹੈ ਸੈਂਟਰ ਦੇ ਸਪੈਲਿੰਗ ਵੀ ਚਾਹੇ ਤੁਸੀਂ ਈ ਆਰ ਦੇ ਨਾਲ ਪਾ ਦਿਓ CENTER ਚਾਹੇ ਤੁਸੀਂ CENTRE ਪਾ ਦਿਓ ਦੋਨਾਂ ਦਾ ਸੇਮ ਮੀਨਿੰਗ ਹੈ ਸੇਮ ਐਸ ਥੀਏਟਰ THEATER ਪਾ ਦਿਓ ਜਾਂ THEATRE ਪਾ ਦਿਓ ਸੋ ਦੋਨਾਂ ਦਾ ਹੀ ਸੇਮ ਮੀਨਿੰਗ ਹੈ ਚ ਕੋਈ ਡਿਫਰੈਂਸ ਨਹੀਂ ਹੁੰਦਾ ਠੀਕ ਹੈ ਕਈ ਵਾਰ ਇਹ ਚ ਕਨਫਿਊਜ਼ ਹੋ ਜਾਂਦੇ ਆ ਹੈ ਨਹੀਂ ਬੱਚੇ ਸੋ ਅੱਜ ਇਨਫਾਰਮਲ ਲੈਟਰ ਇੱਕ ਥੋੜੀ ਅਲੱਗ ਤਰੀਕੇ ਦੀ ਕਰਾਂਗੇ ਫਰਸਟ ਬੇਬੀ ਤੇ ਹੈ ਇਹ ਠੀਕ ਹੈ ਵੈਸੇ ਮੋਸਟਲੀ ਫਰੈਂਡ ਦੇ ਰਿਲੇਟਡ ਹੀ ਆਉਂਦਾ ਹੁੰਦਾ ਬਟ ਕਈ ਵਾਰ ਇਦਾਂ ਦੀ ਵੀ ਆ ਜਾਂਦੀ ਹੁੰਦੀ ਆ ਸੋ ਇਹ ਵੀ ਕਵਰ ਕਰ ਲਈ ਆਪਾਂ
देखो जी सेकंड लेटर ਜਿਹੜੀ ਹੈਗੀ ਆ ਹੁਣ ਆਪਾਂ ਇਨਫॉर्मल ਲੈਟਰ ਹੈ ਠੀਕ ਹੈ you should spend 20 minutes on this task your best friend he just had her first baby and you are currently overseas but will be returning to your hometown in a week ਤੁਹਾਡੇ friend ਦੇ just ਕੀ ਹੋਇਆ first baby ਹੋਇਆ ਤੇ ਤੁਸੀਂ ਉਸ ਟਾਈਮ ਕੀ ਸੀ overseas ਹੋ currently ਠੀਕ ਆ ਤੇ ਤੁਸੀਂ ਇੱਕ ਵੀਕ ਦੇ ਵਿੱਚ ਹੀ ਉਸ ਵੀਕ ਦੇ ਵਿੱਚ ਹੀ ਵਾਪਸ ਆ ਰਹੇ ਹੋ write to your friend in your letter congratulate to your friend tell her when you will be returning home ask when you could drop in to meet her and the baby you should write at least so ਤੁਸੀਂ ਆਪਣੇ friend ਨੂੰ ਇਹ ਪੁੱਛਣਾ ਹੈ ਕਿ ਤੁਸੀਂ ਪਹਿਲਾਂ ਤਾਂ ਉਹਨੂੰ congratulations ਦੇਣੀਆਂ ਨੇ ਠੀਕ ਆ ਤੇ ਤੁਸੀਂ ਉਹਨੂੰ ਦੱਸ ਰਹੇ ਹੋ ਵੀ ਤੁਸੀਂ ਕਦੋਂ ਵਾਪਸ ਆ ਰਹੇ ਹੋ ਤੇ ਉਹਨਾਂ ਨੂੰ ਤੁਸੀਂ ਕਦੋਂ ਮਿਲ ਸਕਦੇ ਹੋ ਸੋ ਸਿੰਪਲੀ ਪਹਿਲਾਂ ਫਰੈਂਡ ਦੇ ਨੇਮ ਤੋਂ ਹੀ ਲੈਟਰ ਸਟਾਰਟ ਹੋਏਗੀ ਸੋ ਪਹਿਲਾਂ ਤੁਸੀਂ ਇਹੀ ਪੁੱਛੋਗੇ ਆਈ ਹੋਪ ਦਿਸ ਲੈਟਰ ਫਾਈਂਡਸ ਯੂ ਇਨ ਗੁੱਡ ਹੈਲਥ ਐਂਡ ਹਾਈ ਸਪਿਰਿਟਸ ਕੰਗ੍ਰੈਚੁਲੇਸ਼ਨਸ ਔਨ ਦਾ ਅਰਾਈਵਲ ਆਫ ਯਰ ਬੰਡਲ ਆਫ ਜੋਏ ਇਹ ਵਰਡ ਇਨਫਾਰਮਲ ਹੈ ਇੱਥੇ ਯੂਜ਼ ਕਰ ਸਕਦੇ ਹੋ ਇਨਫਾਰਮਲ ਸੌਰੀ ਫਾਰਮਲ ਦੇ ਵਿੱਚ ਇਦਾਂ ਦਾ ਕੁਝ ਵੀ ਯੂਜ਼ ਨਹੀਂ ਹੋ ਸਕਦਾ ਇਨਫਾਰਮਲ ਦੇ ਵਿੱਚ ਤੁਸੀਂ ਇਨਫਾਰਮਲ ਵਰਡਿੰਗ ਯੂਜ਼ ਕਰ ਸਕਦੇ ਹੋ ਜਦੋਂ ਤੁਸੀਂ ਬਹੁਤ ਖੁਸ਼ੀ ਵਾਲੀ ਮੂਮੈਂਟ ਨੂੰ ਲਿਖਣਾ ਹੈ ਠੀਕ ਹੈ ਜੀ ਸੋ ਉਦੋਂ ਤੁਸੀਂ ਯੂਜ਼ ਕਰ ਸਕਦੇ ਹੋ ਇਦਾਂ ਦੀ ਵਰਡਿੰਗ ਕਹਿੰਦੇ I can only imagine the sheer joy and happiness that must be filling your home right now ਸੋ ਕਹਿੰਦੇ ਮੈਂ ਸਿਰਫ ਇਮੇਜਿਨ ਹੀ ਕਰ ਸਕਦਾ ਵੀ ਕਿੰਨੀ ਜ਼ਿਆਦਾ ਹੈਪੀਨੈਸ ਠੀਕ ਹੈ ਸ਼ੇਅਰ ਜੋਏ ਐਂਡ ਹੈਪੀਨੈਸ ਸ਼ੇਅਰ ਜੋਏ ਦਾ ਮਤਲਬ ਵੀ ਖੁਸ਼ੀ ਦੀ ਮੂਮੈਂਟ ਦੇ ਲਈ ਹੀ ਆਪਾਂ ਯੂਜ਼ ਕਰਦੇ ਹੁੰਦੇ ਆ ਠੀਕ ਹੈ ਐਂਡ ਕਹਿੰਦੇ ਵੀ ਇਹਨੂੰ ਮੈਂ ਇਮੇਜਿਨ ਨਹੀਂ ਕਰ ਸਕਦਾ ਵੀ ਤੁਹਾਡਾ ਘਰ ਹੁਣ ਕਿੰਨਾ ਖੁਸ਼ੀਆਂ ਦੇ ਨਾਲ ਭਰਪੂਰ ਹੋਏਗਾ even though I am miles away ਹਨਾ ਭਾਵੇਂ ਕਿ ਕਹਿੰਦੇ ਮੈਂ ਬਹੁਤ ਦੂਰ ਆ ਠੀਕ ਹੈ I am ਵੀ ਇੱਥੇ ਸ਼ਾਰਟ ਫਾਰਮ 'ਚ ਲਿਖਿਆ ਆਪਾਂ ਤਾਂ ਹੀ ਲਿਖਿਆ ਇਨਫਾਰਮਲ ਲੈਟਰ ਹੈ ਫੁੱਲ ਲਿਖਣਾ ਚਾਹੁੰਦੇ ਤੁਸੀਂ ਫੁੱਲ ਵੀ ਲਿਖ ਸਕਦੇ ਮਾਈਲਸ ਅਵੇ ਦਾ ਮਤਲਬ ਵੀ ਬਹੁਤ ਜ਼ਿਆਦਾ ਦੂਰ ਆ ਮੈਂ ਤੁਹਾਡੇ ਤੋਂ my heart is overflowing with the joy for you and your family ਪਰ ਮੇਰਾ ਜਿਵੇਂ ਆਪਾਂ ਕਹਿੰਦੇ ਮੈਂ ਆਪਣੇ ਦੋਸਤ ਦੇ ਲਈ ਬਹੁਤ ਜ਼ਿਆਦਾ ਖੁਸ਼ ਹਾਂ ਕਹਿੰਦੇ ਪਰ ਮੈਂ ਦਿਲੋਂ ਬਹੁਤ ਜ਼ਿਆਦਾ ਖੁਸ਼ ਹਾਂ ਤੁਹਾਡੇ ਲਈ ਠੀਕ ਹੈ ਤੁਹਾਡੀ ਫੈਮਿਲੀ ਦੇ ਲਈ ਹੁਣ ਨੈਕਸਟ ਹੈ thrilled word ਕਾਦੇ ਲਈ ਯੂਜ਼ ਕਰਦੇ ਆ thrilled word ਯੂਜ਼ ਕਰਦੇ ਆ ਜੀ ਆਪਾਂ exciting ਦੇ ਲਈ excited ਦੇ ਲਈ ਕਹਿੰਦੇ I'm thrilled to inform you that I will be returning to our hometown in just a week I can hardly wait to see you ਕਹਿੰਦੇ ਮੈਂ ਵੇਟ ਨਹੀਂ ਕਰ ਸਕਦਾ so finally meet the newest member of your family it's been too long since we caught up and I can't wait to share in the joy of this special occasion with you please let me know when would be a convenient time for me to drop by and meet you and the baby. I want to make sure I can spend quality time with both of you and catch up on all the details. And I am flexible with my schedule, so just let me know what works best for you. So ਕਹਿੰਦੇ ਮੈਂ flexible ਆ ਹਨਾ ਤੁਸੀਂ ਮੈਨੂੰ ਦੱਸ ਦਿਓ ਵੀ ਕਿਹੜਾ time best ਹੋਏਗਾ ਠੀਕ ਹੈ So sending you lots of love and warm wishes. Looking forward to seeing you soon. Warmest regards. ਬਹੁਤ ਘੱਟ ਆਉਂਦਾ ਇਦਾਂ ਦਾ ਲੈਟਰ ਮੋਸਟਲੀ ਫਰੈਂਡ ਦੇ ਰਿਲੇਟਡ ਹੀ ਆ ਜਾਂਦਾ ਕੁਛ ਨਾ ਕੁਛ ਵੀ ਅੱਗੇ ਬੱਚਿਆਂ ਦਾ ਬਹੁਤ ਘੱਟ ਆਉਂਦਾ ਇੱਕ ਲੈਟਰ ਬਹੁਤ ਜ਼ਿਆਦਾ ਆਉਂਦੀ ਹੁੰਦੀ ਆ ਉਹ ਇਹ ਹੈ ਕਿ ਤੁਸੀਂ ਤੁਹਾਡਾ ਫਰੈਂਡ ਹੈ ਤੁਸੀਂ ਦੋ ਫਰੈਂਡਸ ਹੋ ਉਹਦੇ ਅੱਗੇ ਦੋ ਬੱਚੇ ਨੇ ਠੀਕ ਹੈ ਤੇ ਉਹ ਕਿਤੇ ਬਾਹਰ ਜਾ ਰਿਹਾ ਹੈ ਤੁਸੀਂ ਉਹਦੇ ਬੱਚਿਆਂ ਦੀ ਟੇਕ ਕੇਅਰ ਕਰਨੀ ਆ ਉਹ ਤੁਹਾਡੇ ਘਰੇ ਡ੍ਰੌਪ ਕਰਕੇ ਜਾ ਰਿਹਾ ਠੀਕ ਹੈ ਮੈਂ ਫਾਈਂਡ ਕਰਕੇ ਤੁਹਾਨੂੰ ਹੁਣੇ ਉਹ ਸਟੇਟਮੈਂਟ ਦਿੰਨੀ ਆ ਤੁਸੀਂ ਉਹਨੂੰ ਹੀ ਐਜ਼ ਅ ਹੋਮਵਰਕ ਅਟੈਂਪਟ ਕਰਿਓ ਉਹ ਕਾਫੀ ਇੰਪੋਰਟੈਂਟ ਲੈਟਰ ਹੈ ਇਹ ਲੈਟਰ ਇੰਨੀ ਜ਼ਿਆਦਾ ਕੋਈ ਇੰਪੋਰਟੈਂਟ ਨਹੀਂ ਆ ਬਟ ਮੈਂ ਕਰਵਾ ਦਿੱਤੀ ਕਿ ਤੁਹਾਨੂੰ ਆਈਡੀਆ ਜ਼ਰੂਰ ਹੋਣਾ ਚਾਹੀਦਾ ਜੇ ਕੁਛ ਏਦਾਂ ਦਾ ਆ ਜਾਵੇ ਉਹ ਮੈਂ ਤੁਹਾਨੂੰ ਹੁਣੇ ਸਰਚ ਕਰਕੇ ਦੱਸਦੀ ਆ ਸਟੇਟਮੈਂਟ ਓਕੇ ਮੈਂ ਸਟੇਟਮੈਂਟ ਰਾਈਟ ਹੀ ਕਰ ਦਿੰਦੀ ਆ ਮੈਨੂੰ ਯਾਦ ਹੀ ਆ ਉਹ ਤੇ ਤੁਸੀਂ ਸਭ ਨੇ ਇਹ ਅਟੈਂਪਟ ਕਰਨੀ ਆ ਠੀਕ ਆ ਇਹ ਹੈਗੀ ਆ ਲੈਟਰ ਰਾਈਟ ਅ ਲੈਟਰ
to your friend asking him or her to take care of your children while you are away on a कोई business trip कह सकते हैं ਆਪਾਂ ਇੱਥੇ business meeting या business trip so की mention करना है first question है write what they like to eat ਉਹਨਾਂ ਨੂੰ ਕੀ ਪਸੰਦ ਹੈ write how they would spend their time and last है suggest an arrangement to pick them after the trip ਵੀ ਤੁਸੀਂ ਕਦੋਂ ਪਿਕ ਕਰ ਲਓਗੇ ਉਹਨਾਂ ਨੂੰ ਟ੍ਰਿਪ ਤੋਂ ਬਾਅਦ ਠੀਕ ਹੈ ਹੁਣ ਇਹਦੇ ਵਿੱਚ ਪਤਾ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਈ ਵਾਰ ਇਹਨੂੰ ਬੱਚੇ ਬਾਕੀ ਤਾਂ ਸਾਰਾ ਸਹੀ ਲਿਖ ਜਾਂਦੇ ਆ ਉਹ ਨਾ ਇੱਕ ਤੇ ਹੀ ਲਿਖ ਦਿੰਦੇ ਆ ਜੇ ਇੱਕ ਬੱਚਾ ਹੁੰਦਾ ਇੱਥੇ ਚਾਈਲਡ ਹੁੰਦਾ ਹੁਣ ਉਰੇ ਤਾਂ ਉਹਨਾਂ ਨੇ ਮੈਂਸ਼ਨ ਨਹੀਂ ਕੀਤਾ ਨਾ ਵੀ ਇੱਕ ਹੈ ਇੱਕ ਤੋਂ ਜ਼ਿਆਦਾ ਹੀ ਆਪਾਂ ਨੂੰ ਪਤਾ ਕਿ ਪਲੂਰਲ ਵਰਡ ਲੱਗਿਆ ਹੋਇਆ ਤਾਂ ਆਪਾਂ ਇੱਕ ਤੋਂ ਜ਼ਿਆਦਾ ਜਾਂ ਤਾਂ ਦੋ ਬੱਚੇ ਹੋਣਗੇ ਜਾਂ ਤਿੰਨ ਉਹ ਤੁਹਾਡੇ ਡਿਪੈਂਡ ਕਰਦਾ ਵੀ ਤੁਸੀਂ ਦੋ ਬੱਚਿਆਂ ਤੇ ਲਿਖਣਾ ਜਾਂ ਤਿੰਨ ਤੇ ਇਹੀ ਇਹਦੇ ਵਿੱਚ ਉਹ ਹੈ ਗਲਤੀ ਹੋਣ ਦੇ ਚਾਂਸਸ ਸਿਰਫ ਇਹੀ ਆ ਕਿ ਟੇਕ ਕੇਅਰ ਆਫ ਯਰ ਚਿਲਡਰਨ ਠੀਕ ਹੈ ਵਾਈਲ ਯੂ ਆਰ ਅਵੇ ਔਨ ਅ ਟ੍ਰਿਪ ਤੁਸੀਂ ਉਸ ਫਰੈਂਡ ਨੂੰ ਲੈਟਰ ਲਿਖਣੀ ਹੈ ਵੀ ਜਿਹੜਾ ਤੁਹਾਡੇ ਬੱਚਿਆਂ ਦੀ ਦੇਖ ਰੇਖ ਕਰੇਗਾ ਜਦੋਂ ਤੁਸੀਂ ਬਾਹਰ ਹੋਵੋਗੇ ਠੀਕ ਹੈ ਰਾਈਟ ਵਟ ਉਹਨਾਂ ਨੂੰ ਕੀ ਖਾਣ ਨੂੰ ਪਸੰਦ ਹੈ ਠੀਕ ਹੈ ਉਹ ਕਿੱਦਾਂ ਟਾਈਮ ਸਪੈਂਡ ਕਰਦੇ ਆ ਤੇ ਤੁਸੀਂ ਅਰੇਂਜਮੈਂਟ ਦੱਸਣਾ ਕਿ ਤੁਸੀਂ ਉਹਨਾਂ ਨੂੰ ਕਦੋਂ ਲਾਈਕ ਪਿਕ ਕਰੋਗੇ ਆਫਟਰ ਟ੍ਰਿਪ ਸੋ ਇਹ ਲੈਟਰ ਨੂੰ ਤੁਸੀਂ ਅਟੈਂਪਟ ਕਰ ਲਿਓ ਤੇ ਕੱਲ ਵਾਲਾ ਲੈਟਰ ਮੈਂ ਚੈੱਕ ਨਹੀਂ ਕੀਤਾ ਤੇ ਕੱਲ ਨੂੰ ਫਿਰ ਮੈਂ ਦੋਨੇ ਲੈਟਰਸ ਦੇ ਸੈਂਪਲ ਇਕੱਠੇ ਸ਼ੇਅਰ ਕਰ ਦੂੰਗੀ ਕੱਲ ਮੈਂ ਕੋਈ ਵੀ ਲੈਟਰ ਨਹੀਂ ਕਰਾਉਂਗੀ ਜਸਟ ਜਿਹੜਾ ਕੱਲ ਹੋਮਵਰਕ ਦਿੱਤਾ ਸੀ ਤੇ ਜਿਹੜਾ ਆਹ ਵਾਲਾ ਹੋਮਵਰਕ ਹੈ ਇਹ ਦੋਨਾਂ ਦੇ ਆਪਾਂ ਆਨਸਰਸ ਲਾਈਕ ਰਿਕਾਲ ਕਰ ਲਾਂਗੇ ਕਿ ਤੁਸੀਂ ਕੀ ਲਿਖਿਆ ਸੀ ਤੇ ਤੁਸੀਂ ਹੋਰ ਕੀ ਲਿਖ ਸਕਦੇ ਸੀ ਠੀਕ ਹੈ ਸੋ ਇਸ ਦਾ ਸਕਰੀਨਸ਼ਾਟ ਲੈ ਲਓ ਸਾਰੇ ਸਟੂਡੈਂਟ ਤੇ ਇਹ ਲੈਟਰ ਤੁਸੀਂ ਅਟੈਂਪਟ ਕਰਨੀ ਹੈ ਉਦਾਂ ਹੀ ਸਟਾਰਟ ਹੋਊਗਾ ਠੀਕ ਹੈ ਫਸਟ ਲਾਈਨ ਤਾਂ ਉਹੀ ਆਏਗੀ ਸੇਮ ਜਿਹੜੀ ਆਪਾਂ ਆਹ ਵਾਲੇ ਫਰੈਂਡ ਵਾਲੀ ਲੈਟਰ 'ਚ ਲਿਖਿਆ ਆਈ ਹੋਪ ਦਿਸ ਲੈਟਰ ਫਾਈਂਡਸ ਯੂ ਇਨ ਗੁੱਡ ਹੈਲਥ ਐਂਡ ਹਾਈ ਸਪਿਰਿਟਸ ਫਿਰ ਉਸ ਤੋਂ ਬਾਅਦ ਤੁਸੀਂ ਸਟਾਰਟ ਕਰ ਦੋਗੇ ਕਿ ਤੁਸੀਂ ਕਿੱਥੇ ਜਾ ਰਹੇ ਹੋ ਠੀਕ ਹੈ ਤੁਸੀਂ ਸਟਾਰਟ ਕਰ ਸਕਦੇ ਹੋ ਐਜ਼ ਯੂਜ਼ੁਅਲ ਆਈ ਐਮ ਕੁਆਇਟ ਬਿਜ਼ੀ ਠੀਕ ਹੈ ਐਕਚੁਅਲੀ ਆਈ ਐਮ ਲਿਵਿੰਗ ਔਨ ਅ 4-day ਬਿਜ਼ਨਸ ਟ੍ਰਿਪ ਠੀਕ ਹੈ ਦਾ ਫੋਲੋਇੰਗ ਮੰਡੇ ਜਾਂ ਸਿੰਪਲੀ ਦੱਸ ਸਕਦੇ ਹੋ ਵੀ ਜਿਵੇਂ ਕਿ ਮੈਂ ਬਹੁਤ ਬਿਜ਼ੀ ਰਹਿਣਾ ਇਸ ਕਰਕੇ ਕਹਿੰਦੇ ਮੈਂ ਟ੍ਰਿਪ ਤੇ ਜਾ ਰਿਹਾ ਠੀਕ ਹੈ ਸੋ ਉਸ ਤੋਂ ਬਾਅਦ ਤੁਸੀਂ ਲਿਖ ਸਕਦੇ ਹੋ ਕਹਿੰਦੇ ਮੈਂ ਬਹੁਤ ਜ਼ਿਆਦਾ ਵੀ ਕੌਨਫੀਡੈਂਟ ਆ ਵੀ ਤੁਸੀਂ ਬਿਜ਼ਨਸ ਮੇਰੇ ਟ੍ਰਿਪ ਹੋ ਸਕਦਾ ਬਿਜ਼ਨਸ ਹੀ ਹੈ ਜੀ ਹਾਈ ਬਿਜ਼ਨਸ ਟ੍ਰਿਪ ਆ ਓਕੇ ਸਪੈਸੀਫਿਕਲੀ ਮੈਂਸ਼ਨ ਹੀ ਕੀਤਾ ਕਿ ਬਿਜ਼ਨਸ ਟ੍ਰਿਪ ਤੇ ਹੀ ਤੁਸੀਂ ਕੋਈ ਜਾ ਰਹੇ ਹੋ ਕੋਈ ਬਿਜ਼ਨਸ ਮੀਟਿੰਗ ਜਾਂ ਕੁਝ ਵੀ ਤੁਸੀਂ ਕਾਨਫਰੰਸ ਮੈਂਸ਼ਨ ਕਰ ਸਕਦੇ ਠੀਕ ਹੈ ਦੈਨ ਉਹਨਾਂ ਦੇ ਰੂਟੀਨ ਦੱਸ ਦੇਣੀ ਬੱਚਿਆਂ ਦੀ ਵੀ ਉਹਨਾਂ ਨੂੰ ਕੀ ਪਸੰਦ ਹੈ ਕਿਵੇਂ ਟਾਈਮ ਸਪੈਂਡ ਕਰਦੇ ਆ ਸਾਰਾ ਮੈਂਸ਼ਨ ਕਰ ਦੇਣਾ ਤੁਸੀਂ ਉਹਨੂੰ ਕਦੋਂ ਪਿਕ ਕਰੋ ਠੀਕ ਹੈ ਜੀ ਸੋ ਇਹਨੂੰ ਅਟੈਂਪਟ ਕਰ ਲਿਓ ਕੋਈ ਜ਼ਿਆਦਾ ਔਖਾ ਲੈਟਰ ਹੈ ਨਹੀਂ ਡੀਅਰ ਫਰੈਂਡ ਦੇ ਨੇਮ ਤੋਂ ਹੀ ਲੈਟਰ ਸਟਾਰਟ ਹੋ ਜਾਏਗਾ ਠੀਕ ਹੈ ਤੇ ਹੁਣ ਮੈਨੂੰ ਰੀਡਿੰਗ ਦੱਸੋ ਜੀ ਆਪਣੀ ਕੱਲ ਹੋਮਵਰਕ ਚ ਕੀ ਮਿਲਿਆ ਸੀਗਾ ਤੇ ਕਿਹੜੇ ਬੱਚੇ ਨੇ ਅਟੈਂਪਟ ਕੀਤਾ ਤੇ ਕਿਹੜੇ ਨੇ ਨਹੀਂ ਕੀਤਾ ਅਟੈਂਪਟ ਯੈਸ ਰੀਡਿੰਗ ਨੰਬਰ 4 ਮੈਮ ਦਿੱਤੀ ਸੀਗੀ ਤੁਸੀਂ ਰੀਡਿੰਗ ਨੰਬਰ 4 ਦਿੱਤੀ ਸੀ ਮੈਂ ਸਕਰੀਨ ਤੇ ਸ਼ੇਅਰ ਕਰਦੀ ਹਾਂ ਤੁਹਾਨੂੰ ਰੀਡਿੰਗ ਨੰਬਰ 4 ਮੈਮ ਇਹਦਾ ਤੁਸੀਂ ਲਾਸਟ ਵਾਲਾ ਕਰਵਾ ਦਿੱਤਾ ਸੀਗਾ ਥੋੜੇ ਜਿਹੇ ਲਾਸਟ ਵਾਲਾ ਕੁਐਸਚਨ ਤਾਂ ਰਹਿ ਗਏ ਹੋ ਹੀ ਗਿਆ ਸੀ ਸਿਰਫ 2-3 ਕੁਐਸਚਨ ਰਹਿ ਗਏ ਸੀ ਪਹਿਲਾਂ ਲਾਸਟ ਵਾਲੀ ਚੈੱਕ ਕਰ ਲੈਂਦੇ ਆ ਜਿਹੜੇ 2-3 ਰਹਿ ਗਏ ਸਪੀਕਿੰਗ ਸ਼ੀਟਸ ਇੱਥੇ ਹੈ ਨਹੀਂ ਆ ਸੋ ਕਿਸੇ ਸਟੂਡੈਂਟ ਨੂੰ ਨਾ ਅੱਗੇ ਭੇਜਿਆ ਜਾਵੇ ਬਿਮਾਰ ਟੀਚਰ ਹਲੇ ਤਾਂ ਠੰਡ ਸ਼ੁਰੂ ਵੀ ਨਹੀਂ ਹੋਈ ਹਰਮਨ
ਹਾਂਜੀ ਸਟੂडेंट्स, ਸੋ ਕੱਲ ਆਪਾਂ ਆਹ ਵਾਲਾ ਪੈਸੇਜ ਕਰ ਰਹੇ ਸੀਗੇ ਕਲਾਸ 'ਚ। ਸਿਰਫ 2-3 ਕੀ ਕੁਐਸਚਨ ਫਿਲਅਪ ਦੇ ਰਹਿ ਗਏ ਸੀ ਤੇ ਇੱਕ ਮੇਰੇ ਖਿਆਲ 'ਚ ਹੈਡਿੰਗ ਰਹਿ ਗਿਆ ਸੀ। ਸੋ ਆਪਾਂ ਪਹਿਲਾਂ ਇਹੀ ਚੈੱਕ ਕਰ ਲੈਂਦੇ ਹਾਂ। ਦੱਸੋ ਜੀ, ਜਿਹੜਾ ਹੈਡਿੰਗ ਰਹਿ ਗਿਆ ਸੀ ਕੀ ਲਗਾਇਆ ਹਰਪ੍ਰੀਤ? ਇੱਕ ਕੁਐਸਚਨ ਦਾ ਹੈਡਿੰਗ ਰਹਿੰਦਾ ਸੀ 34 ਦਾ। ਹਾਂਜੀ, ਜਿਹੜੇ ਨੇ ਮੈਮ 4 ਅਟੈਂਪਟ ਕੀਤੇ 4 ਹੀ ਆਏਗਾ ਜੀ। ਇਹ ਹੋ ਗਿਆ ਸੀ, ਸੌਰੀ ਤੁਸੀਂ ਹੈਡਿੰਗ ਦੱਸਤਾ ਸੀ ਨਾ, ਕ੍ਰੋਕੋਡਾਈਲ ਫਾਰਮਿੰਗ। ਤੇ ਰਹਿ ਗਈਆਂ ਹਾਂਜੀ ਸੀ ਆਪਣੀਆਂ 2 ਫਿਲਅਪਸ ਰਹਿ ਗਈਆਂ ਸੀ। ਐਕਸਪੈਂਡਿੰਗ ਤੱਕ ਹੋ ਗਿਆ ਸੀ। 38 ਚ ਕੀ ਲਗਾਇਆ ਦੱਸੋ? ਮੈਮ ਕੰਪੈਟੀਬਲ ਲਗਾਇਆ। ਕੰਪੈਟੀਬਲ ਹੀ ਆਊਗਾ। ਕਹਿੰਦੇ ਉਹ ਇੰਨੇ ਜ਼ਿਆਦਾ ਕੰਪੈਟੀਬਲ ਨਹੀਂ ਹੈਗੇ। ਹਿਊਮਨ ਐਂਡ ਕ੍ਰੋਕੋਡਾਈਲ ਪੋਪੂਲੇਸ਼ਨਸ ਵਰ ਨਾਟ ਕੰਪੈਟੀਬਲ। ਵੀ ਇੰਨਾ ਜ਼ਿਆਦਾ ਉਹਨਾਂ ਦੇ ਵਿੱਚ ਆਪਾਂ ਕਹਿੰਦੇ ਯੋਗ ਨਹੀਂ ਹੈਗੇ, ਕੰਪੈਟੀਬਲ ਨਹੀਂ ਹੈਗੇ। 39 ਆਨਸਰ। ਹਾਂਜੀ, ਕੀ ਆਉਣਾ ਸੀ? ਥ੍ਰੈਟਿੰਗ। ਸੋ ਹਾਂਜੀ ਮੈਮ ਆਨਸਰ ਇਜ਼ ਥ੍ਰੈਟਨਿੰਗ। ਥ੍ਰੈਟਨਿੰਗ। ਥ੍ਰੈਟਨਿੰਗ ਆਨਸਰ ਹੀ ਆਉਣਾ ਸੀ। ਕਹਿੰਦੇ ਕੀ ਸੀ? ਫਾਈਂਡਿੰਗ ਅ ਹੋਮ ਫॉर crocodiles, threatening humans in the wild। ਵਾਈਲਡ ਚ ਉਹਨਾਂ ਨੂੰ ਖਤਰਾ ਹੈ, ਜੰਗਲ ਦੇ ਵਿੱਚ। ਨੈਕਸਟ ਲਾਸਟ ਆਨਸਰ plenty of ਕੀ ਹੈ? plenty of ਯੰਗ young croc। ਸੋ ਹਾਂਜੀ ਆਨਸਰ ਠੀਕ ਹੈ। ਲਾਸਟ ਆਉਣਾ ਸੀ ਕੰਪੈਟੀਬਲ, ਥ੍ਰੈਟਨਿੰਗ ਐਂਡ ਯੰਗ। ਕਿਉਂਕਿ ਉਹਨਾਂ ਨੇ ਤੁਹਾਨੂੰ ਦੂਸਰੀ ਸਾਈਡ ਦਿੱਤਾ ਹੋਇਆ ਸੀ ਕਿ ਜਿਹੜੇ ਬਹੁਤ ਸਾਰੇ ਯੰਗ ਕ੍ਰੋਕੋਡਾਈਲਸ ਨੇ, ਇੱਥੇ ਤੁਹਾਨੂੰ plenty of ਦਿੱਤਾ ਹੋਇਆ ਸੀਗਾ। ਲਾਸਟ ਪੈਰਾਗ੍ਰਾਫ ਚ ਮੇਰੇ ਖਿਆਲ ਚ ਇਹ ਸਾਰੇ ਮਿਲ ਗਏ ਸੀਗੇ। ਹੁਣ ਇਹਦੇ ਫਸਟ ਤੋਂ ਚੈੱਕ ਕਰਦੇ ਆ। ਰੀਡਿੰਗ ਟਾਈਮ ਨਾ ਐ ਚੁੱਪ ਕਰਕੇ ਨਾ ਬੈਠ ਜਾ ਕਰੋ ਸਾਰੇ ਜਾਣੇ, ਠੀਕ ਹੈ? ਅਟੈਂਪਟ ਕਰਿਆ ਕਰੋ ਰੀਡਿੰਗ। ਜਦ ਤੱਕ ਆਪਾਂ ਰੀਡਿੰਗ ਅਟੈਂਪਟ ਨਹੀਂ ਕਰਾਂਗੇ, ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਆਪਾਂ ਕਿੱਥੇ ਮਾਰ ਖਾ ਰਹੇ ਆ, ਕਿਹੜੇ ਕੁਐਸਚਨਸ ਆਪਣੇ ਸਟਰੋਂਗ ਨੇ, ਕਿਹੜੇ ਕੁਐਸਚਨ ਨਹੀਂ ਸਟਰੋਂਗ। ਸੋ ਇਹ ਐਡਵਰਟਾਈਜ਼ਮੈਂਟ ਵਾਲੇ ਕੁਐਸਚਨ ਸੌਖੇ ਵੀ ਬਹੁਤ ਹੁੰਦੇ ਆ ਤੇ ਕਨਫਿਊਜ਼ਿੰਗ ਵੀ ਬਹੁਤ ਜ਼ਿਆਦਾ ਹੁੰਦੇ ਆ। ਹੁਣ ਆਪਾਂ ਚੈੱਕ ਕਰਦੇ ਆ ਜੀ ਫਸਟ 6 ਕੁਐਸਚਨਸ। ਹੁਣ ਅੱਧਿਆਂ ਨੇ ਨਾ ਅਟੈਂਪਟ ਨਹੀਂ ਕੀਤੀ ਹੋਈ ਰੀਡਿੰਗ, ਤਾਂ ਉਹ ਟਾਰ ਨਾਲ ਬੈਠ ਕੇ ਹੁਣ ਆਨਸਰ ਸੁਣਨਗੇ ਵੀ ਚੱਲ ਡਿਸਕਸ਼ਨ ਹੋ ਜਾਣੀ ਹੈ, ਸਾਡਾ ਕੰਮ ਨਿਬੜ ਜਾਣਾ। ਸੋ ਅਟੈਂਪਟ ਕਰ ਲਿਆ ਕਰੋ, ਠੀਕ ਹੈ? ਡਿਸਕਸ਼ਨ ਤਾਂ ਹੋਣੀ ਹੁੰਦੀ ਆ, ਬਟ ਜੇ ਤੁਸੀਂ ਖੁਦ ਤੋਂ ਅਟੈਂਪਟ ਕੀਤਾ ਹੋਊਗਾ ਤੇ ਜਿਹੜਾ ਤੁਹਾਡਾ ਕੋਈ ਕੁਐਸਚਨ ਗਲਤ ਹੋਊਗਾ ਤਾਂ ਹੀ ਤੁਸੀਂ ਉਸ ਉੱਤੇ ਬਹਿਸ ਕਰ ਪਾਓਗੇ। ਅਦਰਵਾਈਜ਼ ਜਿਹੜੇ ਨੇ ਹੁਣ ਅਟੈਂਪਟ ਹੀ ਨਹੀਂ ਕੀਤੀ, ਉਹਨਾਂ ਦਾ ਕੋਈ ਚੱਕਰ ਹੀ ਨਹੀਂ। ਜਿਹੜਾ ਮਰਜ਼ੀ ਚਾਹੇ ਮੈਂ ਗਲਤ ਆਨਸਰ ਦੱਸਦਾ, ਤੁਸੀਂ ਤਾਂ ਵੀ ਕਹਿ ਦੋਗੇ ਵੀ ਹਾਂ ਠੀਕ ਆ ਦੱਸਤਾ, ਠੀਕ ਹੈ? ਏਦਾਂ ਕਲਾਸ ਦੇ ਵਿੱਚ ਡਿਬੇਟ ਹੋਣੀ ਵੀ ਜ਼ਰੂਰੀ ਆ। ਵੀ ਇੱਕ ਬੰਦਾ ਇੱਕ ਆਪਣੇ ਕੁਐਸਚਨ ਤੇ ਅੜਨਾ ਵੀ ਜ਼ਰੂਰੀ ਆ ਵੀ ਨਹੀਂ ਮੈਂ ਤਾਂ ਇਹ ਲਗਾਇਆ ਤਾਂ ਇਹੀ ਆਉਣਾ ਚਾਹੀਦਾ, ਠੀਕ ਹੈ? ਕਿਹੜੇ ਕਿਹੜੇ ਨੇ ਹੁਣ ਅਟੈਂਪਟ ਨਹੀਂ ਕੀਤੀ ਹੋਈ ਐ ਦੱਸਿਓ ਤਾਂ। ਜਿਹੜੇ ਨੇ ਅਟੈਂਪਟ ਨਹੀਂ ਕੀਤੀ ਰੀਡਿੰਗ ਦੱਸ ਦੋ ਨਾਮ। ਫਿਰ ਉਹਨਾਂ ਨੂੰ ਗਿਫਟ ਦਈਏ ਕੋਈ? ਨਹੀਂ ਕੀਤੀ ਫਿਰ ਉਹਨਾਂ ਨੂੰ ਕੋਈ ਗਿਫਟ ਤਾਂ ਦੇਣਾ ਜ਼ਰੂਰੀ ਬਣਦਾ, ਐਕਸਟਰਾ ਕੰਮ ਦੇਣਾ ਬਣਦਾ ਉਹਨਾਂ ਨੂੰ। ਹੁਣ ਤੁਸੀਂ ਐਂ ਕਰਿਆ ਕਰੋਗੇ ਕੱਲ ਤੋਂ, ਕਿਉਂਕਿ ਮੈਨੂੰ ਇਸ ਦੇਖੋ ਰਾਈਟਿੰਗ ਦਾ ਤਾਂ ਮੈਨੂੰ ਪਤਾ ਲੱਗ ਜਾਂਦਾ ਵੀ ਕੌਣ ਅਟੈਂਪਟ ਕਰਦਾ ਕੌਣ ਨਹੀਂ ਅਟੈਂਪਟ ਕਰਦਾ, ਠੀਕ ਹੈ? ਹੁਣ ਰੀਡਿੰਗ ਦਾ ਕੀ ਹੋਇਆ ਕਰੇਗਾ, ਤੁਸੀਂ WhatsApp ਨੰਬਰ ਤੇ ਆਪਣੇ ਆਨਸਰ ਸ਼ੇਅਰ ਕਰਿਆ ਕਰੋਗੇ। ਮੈਨੂੰ ਚਾਹੇ ਟਾਈਮ ਚੋਂ ਕੱਢ ਕੇ ਟਾਈਮ ਚੈੱਕ ਕਰਨੇ ਪੈਣ, ਮੇਰੇ ਲਈ ਵੀ ਕਿੰਨਾ ਮੁਸ਼ਕਿਲ ਹੋਊਗਾ ਕਿ ਮੈਂ ਆਪਣਾ ਅਲੱਗ ਤੋਂ ਟਾਈਮ ਕੱਢੂੰਗੀ, ਕੱਲਾ ਰੀਡਿੰਗ ਦਾ ਆਨਸਰ ਚੈੱਕ ਕਰੂੰਗੀ, ਹਨਾ? ਚਾਹੇ ਮੈਨੂੰ 12 ਵਜਣ, ਕਿੰਨਾ ਟਾਈਮ ਹੋਵੇ, ਪਰ ਤੁਸੀਂ ਉਦੋਂ ਹੀ ਅਟੈਂਪਟ ਕਰਨਾ ਸਟਾਰਟ ਕਰੋਗੇ। ਸੋ ਤੁਸੀਂ ਕੱਲ ਤੋਂ ਕੀ ਕਰਨਾ, ਜਿਹੜਾ ਤੁਹਾਨੂੰ GT ਵਾਲਿਆਂ ਨੂੰ ਹੋਮਵਰਕ ਮਿਲਿਆ ਕਰੂਗਾ ਰੀਡਿੰਗ ਦਾ, ਉਹ ਤੁਸੀਂ ਅਟੈਂਪਟ ਕਰਕੇ ਜਿਹੜਾ 9815232198 ਵਾਲਾ ਨੰਬਰ ਹੈ ਉਸ ਤੇ ਆਪਣੇ ਆਨਸਰ ਸੈਂਡ ਕਰਿਆ ਕਰਨੇ ਆ। ਚਾਹੇ ਅਰਲੀ ਮਾਰਨਿੰਗ ਕਰ ਦੋ ਤਾਂ ਵੀ ਕੋਈ ਚੱਕਰ ਨਹੀਂ, ਬਟ ਜਦੋਂ ਤੱਕ ਤੁਸੀਂ ਇਹ ਨਹੀਂ ਫੋਲੋ ਕਰੋਗੇ ਤੁਸੀਂ ਆਨਸਰ ਨਹੀਂ। ਸੋ ਉਦੋਂ ਤੱਕ ਤੁਸੀਂ ਟਰਾਈ ਕਰਨੇ ਸਟਾਰਟ ਹੀ ਨਹੀਂ ਕਰਨੇ। ਸੋ ਮੈਨੂੰ ਹੁਣ ਸਪੈਸੀਫਿਕਲੀ ਫਿਰ ਪਤਾ ਲੱਗ ਜਾਇਆ ਕਰੂਗਾ, ਫਿਰ ਜਦੋਂ ਕਲਾਸ ਦੇ ਵਿੱਚ ਜਿਹੜੇ ਬੱਚੇ ਨੇ ਨਹੀਂ ਕੀਤਾ ਹੋਇਆ ਕਰੂਗਾ, ਥੋੜਾ ਜਿਹਾ ਉਹਨੂੰ ਫੀਲ ਹੋਏਗਾ ਵੀ ਮੈਂ ਹੀ ਨਹੀਂ ਕੀਤਾ ਬਾਕੀਆਂ ਨੇ ਕੀਤਾ, ਫਿਰ ਸ਼ਾਇਦ ਤੁਸੀਂ ਮੇਬੀ ਕਰਨਾ ਸਟਾਰਟ ਕਰ ਦੋਗੇ, ਠੀਕ ਹੈ ਜੀ? ਹੁਣ ਆਨਸਰ ਚੈੱਕ ਕਰੋ। ਫਸਟ ਆਨਸਰ ਇਜ਼ C, second answer is E, third answer is D for doctor, fourth answer is D for doctor, fifth answer is A, sixth answer is E। ਹਾਂਜੀ, ਇਹਨਾਂ ਦੇ ਵਿੱਚੋਂ ਕੋਈ ਵੀ ਡਾਊਟ ਹੈ ਤਾਂ ਦੱਸੋ ਜੀ। ਫਸਟ 6 ਕੁਐਸਚਨਸ ਦੇ ਵਿੱਚੋਂ fourth ਮੈਮ 4th ਤੇ 5th। fourth and fifth। fourth ਦੇਖੋ, ਕਹਿੰਦੇ which advertisement boast the newest school।
ਸੋ ਦੇਖੋ ਜੀ ਆਨਸਰ ਆਉਣਾ ਸੀ ਆਪਣੇ ਕੋਲ 4th ਦਾ ਡੀ। ਕਿਹੜੀ ਐਡਵਰਟਾਈਜ਼ਮੈਂਟ ਬੂਸਟ ਕਰੂਗੀ ਠੀਕ ਹੈ ਨਿਊਐਸਟ ਸਕੂਲ ਨੂੰ? ਸੋ ਡੀ ਦੇ ਵਿੱਚ ਦੇਖੋ ਉਹਨਾਂ ਨੇ ਕੀ ਇਨਫੋਰਮੇਸ਼ਨ ਦਿੱਤੀ ਹੋਈ ਸੀ, ਕਹਿੰਦੇ ਵਿਦ ਦਾ ਹਿਊਜ ਨੰਬਰ ਆਫ ਫੋਰਨ ਸਟੂਡੈਂਟਸ ਸਟੱਡਿੰਗ। ਉਹਨਾਂ ਨੇ ਪਹਿਲਾਂ ਇਹਦਾ ਕੀ ਦਿੱਤਾ ਸੀ, ਕਹਿੰਦੇ ਬੇਟਮੈਨਸ ਯੂਨੀਵਰਸਿਟੀ ਪ੍ਰਿਪਰੇਸ਼ਨ ਕਾਲਜ ਕੀ ਹੈ students studying at UK's university and colleges. We at Bateman recognized 10 years ago the need to provide a specialized institute that provides English wholly aimed at supporting your study. Here in the UK, we can offer short and long courses that will get you the level that you need. ਠੀਕ ਹੈ, ਕਹਿੰਦੇ ਅਸੀਂ ਦੋਨੇ ਹੀ ਕੋਰਸਿਸ ਆਫਰ ਕਰ ਰਹੇ ਹਾਂ ਜਿਹਦੇ ਵਿੱਚ ਕਹਿੰਦੇ ਤੁਹਾਨੂੰ ਜ਼ਰੂਰਤ ਹੈ ਜਿਹੜੇ ਕੋਰਸਿਸ ਦੀ ਜਾਂ ਜਿਹੜੇ ਲੈਵਲ ਦੀ। Next, I find out about us on our website www.batesman.com or contact us for a brochure. So ਇਹਦੇ ਵਿੱਚੋਂ ਆਨਸਰ ਹੁਣ ਕਿਉਂ ਲੱਗਿਆ, ਉਹਨਾਂ ਨੇ ਕਿਹਾ ਸੀਗਾ ਆਪਾਂ ਨੂੰ ਕੁਐਸਚਨ ਦੇ ਵਿੱਚ ਕਿਹੜੀ ਐਡਵਰਟਾਈਜ਼ਮੈਂਟ ਬੂਸਟ ਕਰੂਗੀ ਨਿਊਐਸਟ ਸਕੂਲ ਨੂੰ। ਹੁਣ ਬੂਸਟ ਦਾ ਮਤਲਬ ਇੱਥੇ ਕੀ ਸੀ ਵੀ ਕਿਹੜੀ ਜਿਹੜੀ ਯੂਨੀਵਰਸਿਟੀ ਆ ਨਿਊ ਸਕੂਲ ਨੂੰ ਆਪਾਂ ਕਹਿ ਦਈਏ ਵੀ ਇੱਕ ਚਾਂਸ ਦਊਗੀ ਜਾਂ ਉਹਦੇ ਉਹ ਇੰਪਰੂਵ ਕਰੂਗੀ। ਸੋ ਉਹਨਾਂ ਨੇ ਇੱਥੇ ਆਪਾਂ ਨੂੰ ਦਿੱਤਾ ਹੋਇਆ ਸੀ ਵੀ ਇਹਨਾਂ ਨੂੰ ਜ਼ਰੂਰਤ ਹੈ ਇੱਕ ਸਪੈਸ਼ਲਾਈਜ਼ਡ ਇੰਸਟੀਟਿਊਟ ਦੀ ਜੋ ਕਿ ਤੁਹਾਨੂੰ ਇੰਗਲਿਸ਼ ਹੋਲਲੀ ਪ੍ਰੋਵਾਈਡ ਕਰੂਗਾ ਐਂਡ ਸਪੋਰਟ ਕਰੂਗਾ ਸਟੱਡੀ ਨੂੰ। ਬੂਸਟ ਦਾ ਮਤਲਬ ਵੀ ਸੇਮ ਹੀ ਸੀਗਾ ਐਂਡ ਸਪੋਰਟ ਦਾ ਮਤਲਬ ਵੀ ਸੇਮ ਹੀ ਸੀ ਉੱਧਰ। ਤੇ ਜਿਹੜਾ ਹੁਣ ਤੁਸੀਂ 5th ਕੁਐਸਚਨ ਕਹਿ ਰਹੇ ਹੋ ਉਹਦਾ ਇਹ ਆਨਸਰ ਕਿਉਂ ਆਇਆ, ਕਹਿੰਦੇ ਕਿਹੜੀ ਐਡਵਰਟਾਈਜ਼ਮੈਂਟ ਆਫਰ ਕਰਦੀ ਹੈ ਆਰਗੇਨਾਈਜ਼ਡ ਜੋ ਆਲਰੇਡੀ ਅਰੇਂਜ ਕੀਤੀਆਂ ਹੋਈਆਂ ਐਕਟੀਵਿਟੀਜ਼ ਨੇ ਆਊਟ ਆਫ ਸਕੂਲ ਆਵਰਸ, ਮਤਲਬ ਕਿ ਸਕੂਲ ਦੇ ਟਾਈਮ 'ਚ ਨਹੀਂ ਹਨਾ, ਆਊਟ ਆਫ ਸਕੂਲ ਆਵਰਸ ਉਹਨਾਂ ਨੇ ਕੀ ਦਿੱਤਾ ਹੋਇਆ ਦੇਖੋ ਜੀ ਹੁਣ। Queen's School of English established 1975, General English, Business English, English for tourism, various exam, help with housing, recreation program। ਫਿਰ ਉਹਨਾਂ ਨੇ ਕਿਹਾ ਹੋਇਆ ਸੀਗਾ ਕੰਟੈਕਟ, ਇੱਕ ਮਿੰਟ ਮੈਮ ਇਹ ਚ ਕਲੀਅਰ ਨਹੀਂ ਹੋ ਰਿਹਾ ਹੈਗਾ ਇਹ ਗੱਲ। ਇੱਕ ਮਿੰਟ ਆਊਟ ਆਫ ਸਕੂਲ ਆਵਰਸ ਪ੍ਰੋਪਰ ਤਾਂ ਕਿਤੇ ਉਹਨਾਂ ਨੇ ਦਿੱਤਾ ਨਹੀਂ ਹੋਇਆ। ਰੀਕ੍ਰੀਏਸ਼ਨ ਪ੍ਰੋਗਰਾਮ ਦਿੱਤਾ ਹੋਇਆ ਔਰ ਉਹਨਾਂ ਨੇ ਇਹਦੇ ਵਿੱਚ ਤਾਂ ਨਹੀਂ ਆਪਾਂ ਕੋਈ ਵੀ ਲਗਾ ਸਕਦੇ। ਉਸ ਦਾ ਚਲੋ ਉਹਨਾਂ ਨੇ ਸਪੋਰਟ ਦੀ ਗੱਲ ਕੀਤੀ ਸੀਗੀ, ਇਹਨੂੰ ਆਪਾਂ ਹਾਲੇ 5th ਨੂੰ ਡਾਊਟ 'ਚ ਰੱਖਦੇ ਹਾਂ। ਕਈ ਵਾਰ ਇਹਦੇ ਆਨਸਰਸ ਉਹ ਹੁੰਦੇ ਆ ਵੀ ਤੁਸੀਂ ਕੀ ਇਨਫੋਰਮੇਸ਼ਨ ਲਗਾਈ ਆ ਉਹਨਾਂ ਨੇ ਕਿਹਾ ਹੋਇਆ ਆਊਟ ਆਫ ਸਕੂਲ ਆਵਰਸ। ਸਕੂਲ ਆਵਰਸ ਦੀ ਕਿਹਦੇ ਵਿੱਚ ਗੱਲ ਕੀਤੀ ਹੋਈ ਆ ਜਿਹ 'ਚ ਸਕੂਲ ਦੇ ਟਾਈਮ ਤੋਂ ਬਿਨਾਂ ਦੀ ਗੱਲ ਕੀਤੀ ਹੋਵੇ। ਮੈਮ ਇਹ ਆਈਡੀਆ ਜਿਹਨਾਂ ਨੇ ਲਗਾਇਆ ਸੀ ਡੀ ਵਾਲੇ ਦੇ ਵਿੱਚ ਉਹ ਸ਼ਾਰਟ ਟਰਮ ਤੇ ਲੌਂਗ ਟਰਮ ਕੋਰਸਿਸ ਦੀ ਉਹਨਾਂ ਨੇ ਗੱਲ ਕੀਤੀ ਸੀਗੀ, ਤਾਂ ਇਦਾਂ ਲੱਗ ਰਿਹਾ ਸੀ ਸ਼ਾਇਦ ਉਹ ਸਕੂਲ ਆਵਰਸ ਤੋਂ ਬਾਅਦ ਹੋਣਗੇ ਕਿਉਂਕਿ ਮੈਮ ਸੀ ਲਾਰਜ ਕਲਾਸਿਸ ਡੀ ਤਾਂ ਨਹੀਂ ਆਏਗਾ ਕਿਉਂਕਿ ਡੀ ਦੇ ਵਿੱਚ ਤਾਂ ਨਹੀਂ ਉਹਨਾਂ ਨੇ ਦੱਸਿਆ। ਉਹਨਾਂ ਨੇ ਸੀ ਮੇ ਵੀ ਹੋ ਸਕਦਾ ਹੈ ਕਿਉਂਕਿ ਉਹਨਾਂ ਨੇ ਕਿਹਾ ਹੋਇਆ ਨਾ ਇੱਥੇ 24 ਆਰ ਕੇਅਰ ਫਰੋਮ ਅ ਫੈਮਿਲੀ ਦੈਟ ਡਸ ਨਹੀਂ। ਮੈਮ ਫਿਰ ਇਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਮਨੀ ਕਿਉਂ ਵੇਸਟ ਕਰ ਰਹੇ ਹੋ ਸਕੂਲ ਕਲਾਸਿਸ ਕੋਈ ਦੇ ਗੱਲ ਉੱਤੇ। ਨਹੀਂ ਇਹਨੂੰ ਕੁਐਸਚਨ 5th ਨੂੰ ਹਲੇ ਡਾਊਟ 'ਚ ਹੀ ਰੱਖੋ। ਸੋ ਇਹ ਮੈਂ ਕਲੀਅਰ ਕਰ ਦੂੰਗੀ ਕੱਲ ਨੈਕਸਟ ਕਲਾਸ ਦੇ ਵਿੱਚ ਸਟਾਰਟਿੰਗ ਦੇ ਵਿੱਚ ਹੀ ਉਹ ਕਰ ਲਿਓ। ਸੋ ਮੈਂ ਇਹਨੂੰ ਨੋਟ ਡਾਊਨ ਕਰ ਲੈਂਦੀ ਕਿਉਂਕਿ ਨੇ ਇਹਦੇ ਜਿਹੜੇ ਆਨਸਰ ਨੇ ਰੀਡਿੰਗ ਦੇ ਇਹ ਥੋੜੇ ਜਿਹੇ ਹੈਗੇ ਆ। ਜਿਹੜਾ ਮੇਰੇ ਕੋਲ ਇਹਦਾ PDF ਵਾਲਾ ਆਨਸਰ ਹੈ ਇੱਕ ਵਾਰੀ ਮੈਂ ਉਹਦੇ ਨਾਲ ਕ੍ਰਾਸ ਚੈੱਕ ਕਰ ਲੂੰਗੀ। ਸੋ ਮੈਂ ਕੁਐਸਚਨ ਨੰਬਰ 5 ਦਾ ਆਨਸਰ ਨਹੀਂ ਆਪਾਂ ਲਗਾਉਂਦੇ ਕਿਉਂਕਿ ਇਹਦੇ ਵਿੱਚ ਪ੍ਰੋਪਰ ਗੱਲ ਹੀ ਨਹੀਂ ਹੋਈ। ਸੋ ਕੁਐਸਚਨ ਨੰਬਰ 5 ਰਹਿਣ ਦੋ ਹਲੇ, ਇਹਨੂੰ ਆਪਾਂ ਡਾਊਟ 'ਚ ਹੀ ਰੱਖਦੇ ਹਾਂ। ਨੈਕਸਟ ਕੁਐਸਚਨਸ ਚੈੱਕ ਕਰਦੇ ਹਾਂ ਜੀ। ਇਸ ਤੋਂ ਬਿਨਾਂ 6 ਤੱਕ ਕੋਈ ਹੋਰ ਡਾਊਟ? ਮੈਮ 2nd 3rd ਤੇ 6th ਵੀ ਦੱਸ ਦੋ, ਇਹ ਤਾਂ ਲੱਭ ਨਹੀਂ ਸੀ ਰਹੇ। ਓਕੇ 2nd ਦੇਖੋ ਜੀ ਈ ਦੇ ਵਿੱਚ ਆ ਕਹਿੰਦੇ ਵਿੱਚ ਐਡਵਰਟਾਈਜ਼ਮੈਂਟ ਇਜ਼ ਨਾਟ ਫॉर ਇੰਗਲਿਸ਼ ਟਿਊਸ਼ਨ। ਇਹਦੇ ਵਿੱਚ ਇੰਗਲਿਸ਼ ਦੀ ਗੱਲ ਕੀਤੀ ਹੈ, ਇਹਦੇ ਵਿੱਚ ਵੀ ਇੰਗਲਿਸ਼ ਦੀ ਗੱਲ ਕੀਤੀ ਹੈ, ਸੀ 'ਚ ਵੀ ਇੰਗਲਿਸ਼ ਦੀ ਗੱਲ ਕੀਤੀ ਹੋਈ ਹੈ, ਡੀ 'ਚ ਵੀ। ਹੁਣ ਇਹਦੇ ਵਿੱਚ ਕੀ ਸੀਗਾ ਉਹਨਾਂ ਨੇ ਬੁੱਕ ਸ਼ਾਪ ਦੀ ਗੱਲ ਕੀਤੀ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਕਿਤੇ ਵੀ 2nd ਜਿਵੇਂ ਕੁਐਸਚਨ ਸੀਗਾ ਕਿਹੜੀ ਐਡਵਰਟਾਈਜ਼ਮੈਂਟ ਨਾਟ ਫॉर ਇੰਗਲਿਸ਼ ਟਿਊਸ਼ਨ, ਇਹਦੇ ਵਿੱਚ ਬੁੱਕ ਸ਼ਾਪ ਦੀ ਗੱਲ ਕੀਤੀ ਆ ਬਟ ਉਹਨਾਂ ਨੇ ਟਿਊਸ਼ਨ ਜਾਂ ਲੈਂਗੁਏਜ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਆਰ ਸਟਾਕਿਸਟ ਵੀ ਤੁਹਾਨੂੰ ਸਾਰੀਆਂ ਬੁੱਕਸ ਮਿਲ ਜਾਣਗੀਆਂ, ਨਾ ਕਿ ਟਿਊਸ਼ਨ ਦੀ ਗੱਲ ਕੀਤੀ ਆ। ਬੁੱਕਸ ਅਵੇਲੇਬਲ ਨੇ, ਗ੍ਰਾਮਰ ਬੁੱਕਸ ਨੇ, ਡਿਕਸ਼ਨਰੀ ਆ,
ਅਗਰ ਤੁਸੀਂ ਬਾਕੀ ਸਾਰੇ ਚੈੱਕ ਕਰੋ ਤਾਂ ਉਹਨਾਂ ਨੇ ਉਹਦੇ ਵਿੱਚ ਲੈਂਗੁਏਜ ਦੀ ਹੀ ਗੱਲ ਕੀਤੀ ਹੋਈ ਸੀ ਵੀ ਤੁਸੀਂ ਸਿੱਖ ਸਕਦੇ ਹੋ ਇੰਗਲਿਸ਼ ਲੈਂਗੁਏਜ ਦੀ, ਸਕੂਲ ਦੀ, ਕਾਲਜ ਦੀ, ਬਟ ਇਹਦੇ ਵਿੱਚ ਸਪੈਸੀਫਿਕਲੀ ਇਦਾਂ ਦੀ ਕੋਈ ਵੀ ਗੱਲ ਨਹੀਂ ਸੀ ਹੋਈ, ਤਾਂ ਕਰਕੇ ਜਿਹੜਾ ਆਨਸਰ ਹੈ ਉਹ ਈ ਆਏਗਾ। ਇਹ ਤਾਂ ਸਹੀ ਆ। ਤੇ 6th ਵੀ ਦੇਖ 6 ਦਾ ਵੀ ਦੇਖੋ ਜੀ, ਉਹਦਾ ਵੀ ਸੇਮ ਐਡਵਰਟੀਜ਼ਮੈਂਟ ਹੀ ਆਉਣਾ ਆਨਸਰ। ਕਹਿੰਦੇ ਕਿਹੜੀ ਐਡਵਰਟੀਜ਼ਮੈਂਟ ਹੈ ਜਿਹਦੇ ਵਿੱਚ ਕਹਿੰਦੇ ਯੂ ਕੈਨ ਵਿਜ਼ਿਟ ਐਂਡ ਲੁੱਕ ਅਰਾਊਂਡ। ਸੋ ਇਹੀ ਬੁੱਕ ਸ਼ਾਪ ਵਾਲੀ ਸੀ ਜਿੱਥੇ ਕਹਿੰਦੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਦੇਖ ਸਕਦੇ ਹੋ, ਠੀਕ ਹੈ, ਵੀ ਕੀ ਹੈਲਪ ਮਿਲ ਸਕਦੀ ਹੈ, ਸਟੱਡੀ ਏਡਸ, ਠੀਕ ਹੈ, ਵਾਈ ਨਾਟ ਡ੍ਰੌਪ ਇਨ ਸਮ ਟਾਈਮ, ਵੀ ਤੁਸੀਂ ਇੱਥੇ ਬਰਾਊਜ਼ ਚੈੱਕ ਵਟ ਵੀ ਹੈਵ ਔਨ ਦਾ ਨੈਟ, ਵੀ ਤੁਸੀਂ ਦੇਖ ਸਕਦੇ ਹੋ। ਅਰਾਊਂਡ, ਲੁੱਕ ਅਰਾਊਂਡ ਦਾ ਮਤਲਬ ਹੋ ਗਿਆ ਬਰਾਊਜ਼ ਕਰ ਸਕਦੇ ਹੋ, ਠੀਕ ਹੈ। ਸੋ ਇਹ ਤਾਂ ਕੁਐਸਚਨਸ ਠੀਕ ਨੇ, ਸਿਰਫ ਕੁਐਸਚਨ ਨੰਬਰ ਆਪਾਂ 5th ਹੀ ਡਾਊਟ ਚ ਰੱਖਿਆ ਦਾ। ਹੁਣ 7 ਨੰਬਰ ਦੇਖਦੇ ਹਾਂ ਜੀ। 7 ਦਾ ਆਂਸਰ ਆਏਗਾ ਕਾਪਰ ਪਾਲਿਸ਼। 8th ਆਏਗਾ ਸਕੇਲ। 9th ਆਂਸਰ ਆਏਗਾ ਜੀ ਪੇਟੈਂਟਡ ਵਿਸਲਿੰਗ ਡਿਵਾਈਸ, ਜਾਂ ਤਾਂ ਇਹ ਲਿਖ ਸਕਦੇ ਸੀ ਕਹਿੰਦੇ what causes a rattle in the kettle when you pour water, ਠੀਕ ਹੈ, ਜਾਂ ਤਾਂ ਆ ਸਕਦਾ ਸੀ whistling device, ਜਾਂ ਫਿਰ ਆ ਸਕਦਾ ਸੀ valve assembly, ਜਾਂ ਫਿਰ wall plus valve assembly ਵੀ ਲਿਖ ਸਕਦੇ ਸੀ। ਨੈਕਸਟ ਹੈ 10th ਆਂਸਰ neglect ਜਾਂ misuse। ਕਹਿੰਦੇ one example of things what will invalidate the warranty, neglect ਜਾਂ ਫਿਰ ਉਹਦਾ misuse। ਨੈਕਸਟ ਆਂਸਰ ਚੈੱਕ ਕਰਦੇ ਹਾਂ 11 to 13 do don't not given। ਹੁਣ ਇਹਦੇ ਵਿੱਚ ਏਦਾਂ ਹੀ ਲਿਖਣਾ ਸੀ, do ਦਾ ਮਤਲਬ ਕੀ ਸੀ ਇੱਥੇ true, don't ਦਾ ਮਤਲਬ false ਸੀਗਾ, not given ਦਾ not given ਹੀ ਸੀ, ਬਟ ਆਪਾਂ ਨੂੰ ਜੋ ਇਨਸਟਰਕਸ਼ਨਸ ਦਿੱਤੀਆਂ ਗਈਆਂ ਆਪਾਂ ਉਹੀ ਲਿਖਣੀਆਂ ਹੁੰਦੀਆਂ। 11 do 11 ਦਾ ਆਂਸਰ ਇਜ਼ do, ਬਿਲਕੁਲ ਸਹੀ ਆ। 12 do 12 don't ਤੇ 13 not given। ਇਹ ਵੀ ਚੀਜ਼ ਧਿਆਨ ਰੱਖਿਓ ਰੀਅਲ ਐਗਜ਼ਾਮ ਚ ਅਗਰ ਕੁਝ ਏਦਾਂ ਦਾ ਆ ਗਿਆ ਕਿ ਉਹਨਾਂ ਨੇ ਲਿਖਿਆ, ਤੁਹਾਨੂੰ ਮੈਂਸ਼ਨ ਕੀਤਾ ਕਿ ਤੁਸੀਂ ਇਹੀ ਲਿਖਣਾ, ਤਾਂ ਤੁਸੀਂ ਉਹੀ ਵਰਡਸ ਲਿਖਣੇ ਆ। ਯੈਸ ਨੋ ਜਾਂ ਟਰੂ ਫਾਲਸ ਆਪਣੇ ਵੱਲੋਂ ਨਹੀਂ ਲਿਖ ਕੇ ਆ ਸਕਦੇ, ਠੀਕ ਹੈ ਜੀ। ਇਹਦੇ ਵਿੱਚ ਕੋਈ ਡਾਊਟ ਹੈਗਾ ਲਾਸਟ ਕੁਐਸਚਨਸ ਚ ਤਾਂ ਦੱਸੋ। ਮੈਮ 8 ਨੰਬਰ ਕਹਿੰਦੇ what can using hard water cause in your kettle? Answer is a scale. ਰਿਮੂਵ ਸਕੇਲ ਓਕੇ ਕਿਹੜਾ ਸਕੇਲ ਲਿਖਿਆ ਤੁਸੀਂ? ਰਿਮੂਵ ਸਕੇਲ ਕਿਉਂਕਿ 3 ਵਰਡਸ ਆ ਨਾ। ਹਾਂਜੀ ਲਿਖ ਸਕਦੇ ਸੀ, ਠੀਕ ਆ ਅਮਨ। ਓਕੇ ਥੈਂਕ ਯੂ। ਸੋ ਨੈਕਸਟ ਤੇ ਜਾਂਦੇ ਆ ਜੀ, ਹੁਣ ਆਪਣੇ ਆਨਸਰਸ ਚੈੱਕ ਕਰਦੇ ਆ। ਇਹ ਤਾਂ ਸੀਗੀ, ਹੁਣ ਅੱਗੇ ਆ ਗਿਆ ਸੀਗਾ ਤੁਹਾਨੂੰ ਚੂਜ਼ ਕਰਨੇ ਸੀਗੇ 3 ਲੈਟਰਸ A to G ਦੇ ਵਿੱਚੋਂ। ਕੀ ਸੀਗਾ ਕਹਿੰਦੇ ਰੀਡ the first aid instructions regarding bleeding on the following page according to the text which 3 of the following are 2 symptoms of internal bleeding। 3 symptoms ਦੱਸਣੇ ਸੀ internal bleeding ਦੇ। ਸੋ 3 symptoms ਹਾਂਜੀ ਕੀ ਮੈਂਸ਼ਨ ਕੀਤੇ ਆ ਤੁਸੀਂ? 3 symptoms ਕਿਹੜੇ ਕਿਹੜੇ ਸੀਗੇ? BCF ਹਾਂਜੀ, ਹੋਰ ਸਟੂਡੈਂਟ ਕੋਈ? ਮੈਮ BCF ਹੀ ਸੀਗਾ। ਹਾਂਜੀ ਬਿਲਕੁਲ BCF ਹੀ ਸੀਗਾ। ਡਿਜ਼ਾਇਰ ਟੂ ਡਰਿੰਕ, ਠੀਕ ਹੈ, ਲੈਕ ਆਫ ਸਟਰੈਂਥ ਐਂਡ ਅ ਸਿਕ ਫੀਲਿੰਗ। ਸਿਰਫ 2 ਸਟੂਡੈਂਟ ਨੇ ਰੀਡਿੰਗ ਅਟੈਂਪਟ ਕੀਤੀ ਆ। ਹਾਂਜੀ ਨੈਕਸਟ ਚੈੱਕ ਕਰ ਲੈਂਦੇ ਆ ਹੁਣ ਫਰਸਟ ਏਡ। ਨੈਕਸਟ ਆਂਸਰ 17 to 20 ਚੈੱਕ ਕਰਦੇ ਹਾਂ ਜੀ। 17 ਕੁਐਸਚਨ ਸੀਗਾ ਤੁਹਾਡਾ। If someone has a bad cut on their arm, lift the arm up above the rest of the body। ਹਾਂਜੀ ਜੇ ਕਹਿੰਦੇ ਬਹੁਤ ਜ਼ਿਆਦਾ ਉਹਦੇ ਬੈਡ ਕੱਟ ਲੱਗ ਜਾਵੇ ਤਾਂ ਉਹਨੂੰ ਏਦਾਂ ਕਰਨਾ ਚਾਹੀਦਾ ਹੈ। ਕੀ ਆਂਸਰ ਆਏਗਾ ਜੀ 17 ਦਾ? True, 18 is not given, 19 is false and 20th is false। ਚਾਰੋਂ ਕੁਐਸਚਨਸ ਜਿਹੜੇ ਸਟੂਡੈਂਟਸ ਨੇ ਰੀਡਿੰਗ ਅਟੈਂਪਟ ਕੀਤੀ ਹੈ ਕੋਈ ਡਾਊਟ ਹੈ ਤਾਂ ਦੱਸੋ ਜੀ। ਯੈਸ ਮੈਮ 17 ਕਿਉਂਕਿ 17 ਦੇ ਵਿੱਚ ਕਿੱਥੇ ਲਿਖਿਆ ਹੈ? ਓਕੇ ਦੇਖੋ ਜੀ,
ਦਿੱਤੀ ਹੋਈ ਸੀ ਇਹ ਲਾਈਨ ਪ੍ਰੋਪਰਲੀ, ਇੱਕ ਮਿੰਟ। ਆਮ ਦੀ ਗੱਲ ਨਹੀਂ ਹੋਈ ਹੈਗੀ, ਈਅਰ Third- ਦੀ ਹਾਂਜੀ ਨਹੀਂ ਨਹੀਂ ਹੋਈ ਆ ਜੀ, ਇਹ ਅੱਗੇ ਜਾ ਕੇ ਦਿੱਤਾ ਹੋਇਆ ਸੀ ਤੁਹਾਨੂੰ। ਆ ਦੇਖੋ ਬਲੱਡ ਫਲੋ ਦੀ ਗੱਲ ਕੀਤੀ ਉਹਨਾਂ ਨੇ, ਫਿਰ ਅੱਗੇ ਉਹਨਾਂ ਨੇ ਤੁਹਾਨੂੰ ਇੱਥੇ ਜਿਹੜਾ ਇਹ ਪ੍ਰੈਸ਼ਰ ਵਰਡ ਯੂਜ਼ ਕੀਤਾ ਹੋਇਆ ਨਾ, ਇੱਥੇ ਉਹਨਾਂ ਨੇ ਕਿਹਾ ਹੋਇਆ, ਕਹਿੰਦੇ ਇਫ ਸਮਵਨ ਹੈਜ਼ ਅ ਬੈਡ ਕੱਟ ਔਨ देयर ਆਰਮ। ਹੁਣ ਉਹਨਾਂ ਨੇ ਬੈਡ ਕੱਟ ਤਾਂ ਨਹੀਂ ਪ੍ਰੋਪਰਲੀ ਦਿੱਤਾ ਗਿਆ, ਉਹਨਾਂ ਨੇ ਸਿਰਫ ਇੰਜਰੀ ਲਿਖ ਦਿੱਤੀ ਆ, ਲਿਫਟ ਦਾ ਆਰਮ, ਬਟ ਇੱਥੇ ਉਹਨਾਂ ਨੇ ਆਰਮ ਦੇ ਉੱਤੇ ਨਹੀਂ ਕੱਟ ਕਿਹਾ ਹੈਗਾ। ਬਟ ਮੈਂ ਹਾਂਜੀ ਰੀਡਿੰਗ ਇਸੇ ਕਰਕੇ ਕਨਫਿਊਜ਼ਨ ਆ ਮੈਮ। ਉਹਨਾਂ ਨੇ ਆਮ ਨਹੀਂ ਕਿਹਾ, ਈਅਰ ਦੀ ਹੀ ਗੱਲ ਕੀਤੀ ਹੋਈ ਆ ਇੱਥੇ ਤਾਂ ਇੰਜਰੀ ਦੇ ਲਈ। ਜਾਂ ਤਾਂ ਫਿਰ ਜੇ ਟਰੂ ਲੈਣਾ ਤਾਂ ਆਨਸਰ, ਤਾਂ ਫਿਰ ਤਾਂ ਆਮ ਦੀ ਹੀ ਗੱਲ ਹੋਣੀ ਚਾਹੀਦੀ ਸੀ। ਨਾਟ ਗਿਵਨ ਆਏਗਾ, ਨਾਟ ਗਿਵਨ ਆਏਗਾ। ਹੁਣ ਤਾਂ ਜੇ ਆਪਾਂ ਇਹਦੇ ਅਕੋਰਡਿੰਗ ਕਰਦੇ ਹਾਂ ਦੈਨ ਆਨਸਰ ਇਜ਼ ਨਾਟ ਗਿਵਨ, ਬਟ ਜੇ ਇੱਥੇ ਆਮ ਦੀ ਗੱਲ ਕਰਦੇ ਹਾਂ ਦੈਨ ਜੇ ਇੱਥੇ ਆਪਾਂ ਕੱਟ ਕੇ ਇਹਨੂੰ ਇੱਥੇ ਜਿਵੇਂ ਆਪਾਂ ਕਹਿ ਸਕਦੇ ਵੀ ਈਅਰ ਦੀ ਗੱਲ ਕੀਤੀ, ਆਪਾਂ ਇਹਦੇ ਅਕੋਰਡਿੰਗ ਹੀ ਆਨਸਰ ਚੂਜ਼ ਕਰਾਂਗੇ, ਫਿਰ ਨਾਟ ਗਿਵਨ ਹੀ ਆਊਗਾ। ਠੀਕ ਹੈ, ਕਿਉਂਕਿ ਉਹਨਾਂ ਨੇ ਪਹਿਲੇ ਪੁਆਇੰਟ 'ਚ ਸਿਰਫ ਈਅਰ ਦੀ ਹੀ ਗੱਲ ਕੀਤੀ ਹੈ, ਤੇ ਜਿਹੜਾ ਆਮ ਦਾ ਦੇ ਰਹੇ ਨੇ ਇਹ ਸਿਰਫ ਉਹਨਾਂ ਦੇ ਲਾਈਕ ਉਦਾਂ ਦੱਸ ਰਹੇ ਨੇ ਵੀ ਇਹ ਮੇਨ ਪੁਆਇੰਟ ਹੁੰਦੇ ਆ, ਪ੍ਰੈਸ਼ਰ ਪੁਆਇੰਟਸ, ਇਸ ਤੋਂ ਬਿਨਾਂ ਇਨਫੋਰਮੇਸ਼ਨ ਨਹੀਂ ਹੈਗੀ। ਠੀਕ ਹੈ, ਨਾਟ ਗਿਵਨ ਹੀ ਹੋਏਗਾ ਆਨਸਰ। ਸੋ ਨੈਕਸਟ ਵੀ ਚੈੱਕ ਕਰ ਲੈਂਦੇ ਆ ਜੀ ਹੁਣ। ਉਹਨਾਂ ਨੇ ਈਅਰ ਦੀ ਮੈਮ ਜਦੋਂ ਗੱਲ ਕੀਤੀ, ਫਿਰ ਉਹਨਾਂ ਨੇ ਉੱਥੇ ਇਫ ਨਾਲ ਕੀਤੀ ਹੋਈ ਹੈ ਨਾ, ਇਫ ਦਾ ਬਲੀਡਿੰਗ ਇਜ਼ ਫਰੋਮ ਦਾ ਈਅਰ। ਇਸ ਤੋਂ ਪਹਿਲਾਂ ਮੈਮ ਉਹਨਾਂ ਨੇ ਕੋਈ ਚੀਜ਼ ਦੀ ਗੱਲ ਤਾਂ ਕੀਤੀ ਹੈ, ਬਟ ਮੈਂਸ਼ਨ ਨਹੀਂ ਕੀਤਾ ਵੀ ਕਿਸ ਚੀਜ਼ ਦੀ ਗੱਲ ਮੈਂਸ਼ਨ ਕੀਤੀ ਹੈ ਵੀ ਉਹਨੂੰ। ਆਮ ਦੀ ਉਹੀ ਹੈ ਨਾ, ਜਾਂਦੇ ਤੇ ਵਰਡ ਆਮ ਮੈਂਸ਼ਨ ਕਰਦੇ। ਹੁਣ ਉਹਨਾਂ ਨੇ ਸਿਰਫ ਬੈਡ ਕੱਟ ਨੂੰ ਤਾਂ ਆਪਾਂ ਲਗਾ ਲਾਂਗੇ ਕਿ ਇੰਜਰੀ ਦੇ ਦਿੱਤਾ, ਬਟ ਉਹ ਇੱਥੇ ਆਪਾਂ ਨੂੰ ਮੈਂਸ਼ਨ ਕਰਦੇ ਵੀ ਆਮ ਦੇ ਉੱਤੇ ਜੇ ਕੱਟ ਲੱਗਦਾ ਹਨਾ, ਸੋ ਉਹੀ ਨਹੀਂ ਮੈਂਸ਼ਨ ਤਾਂ ਆਪਾਂ ਨਾਟ ਗਿਵਨ ਹੀ ਲੈ ਕੇ ਚੱਲਾਂਗੇ ਆਪਾਂ। ਬਾਕੀ ਤਾਂ ਠੀਕ ਹੈ, ਬਾਕੀ ਤਾਂ ਆਪਾਂ ਇੱਥੋਂ ਲਗਾ ਸਕਦੇ ਹਾਂ, ਬਟ ਇੱਥੇ ਉਹਨਾਂ ਨੇ ਸਿਰਫ ਇਹੀ ਕਿਹਾ ਕਿ ਬਲੀਡਿੰਗ ਫਰੋਮ ਦਾ ਈਅਰ, ਬਟ ਇੱਥੇ ਕਹਿ ਰਹੇ ਆ ਬੈਡ ਕੱਟ ਔਨ देयर ਆਰਮ, ਜਾਂ ਤਾਂ ਇੱਥੇ ਬਾਈ ਮਿਸਟੇਕ ਈਅਰ ਦੀ ਜਗ੍ਹਾ ਆਮ ਲੱਗਣਾ ਸੀਗਾ, ਫਿਰ ਆਪਣਾ ਆਨਸਰ ਟਰੂ ਬਣ ਸਕਦਾ ਸੀ, ਬਟ ਹੁਣ ਇਹਦੀ ਅਕੋਰਡਿੰਗ ਸਿਚੁਏਸ਼ਨ ਹੀ ਲੈ ਕੇ ਚੱਲਾਂਗੇ ਆਪਾਂ, ਸੋ ਨਾਟ ਗਿਵਨ ਹੀ ਲਗਾਵਾਂਗੇ। ਠੀਕ ਹੈ, ਸੋ ਦੇਖੋ ਜੀ ਹੁਣ ਨੈਕਸਟ ਕੁਐਸਚਨਸ ਵੀ ਚੈੱਕ ਕਰਦੇ ਹਾਂ 21 to 25। 21 to 25 ਕੋਰਸ ਨੇਮ ਦੱਸਣੇ ਸੀਗੇ ਤੁਸੀਂ ਜਸਟ, ਸੋ ਆਨਸਰ ਹੈਗਾ 25 ਦਾ ਕੋਰਸ, ਸੌਰੀ 21 ਦਾ ਹੈਗਾ ਕੋਰਸ 2 ਆ ਜਾਏਗਾ ਵਿਦਆਊਟ ਅ ਟੀਚਰ। 22 ਦਾ ਆਨਸਰ ਆਏਗਾ, ਮੈਮ ਇੱਥੇ ਐਸੀ ਰਾਈਟਿੰਗ ਨਹੀਂ ਲਿਖਣਾ, ਕੋਰਸ 2 ਲਿਖਣਾ। ਕੋਰਸ 2 ਲਿਖਣਾ ਜੀ। ਉਹਨਾਂ ਨੇ ਆਪਾਂ ਨੂੰ ਇਨਫੋਰਮੇਸ਼ਨ ਚ ਦਿੱਤਾ ਸੀਗਾ, ਕੀ ਦਿੱਤਾ ਹੋਇਆ, ਕਹਿੰਦੇ ਰੀਡ ਦਾ ਇਨਫੋਰਮੇਸ਼ਨ ਨੋਟਿਸ ਕੰਸਰਨਿੰਗ ਪ੍ਰੀਪਰੇਸ਼ਨ ਕੋਰਸਿਸ ਫॉर ਸਟੂਡੈਂਟਸ, ਕੋਰਸਿਸ ਹੀ ਦੱਸਾਂਗੇ ਜੀ। ਸੋ ਆਨਸਰ ਆ ਜਾਏਗਾ ਕੋਰਸ 2 21 ਚ। ਕਿਹੜਾ ਕੋਰਸ ਹੈ, ਕਹਿੰਦੇ ਨਾਟ ਪ੍ਰੀ ਬੁੱਕ ਅ ਪਲੇਸ, ਸੋ ਆਨਸਰ ਕੋਰਸ 3।
ਨੈਕਸਟ ਚ ਤਾਂ ਟਾਈਮ ਹੀ ਆਣਾ ਸੀਗਾ, ਆਂਸਰ ਆ ਜਾਣਾ ਸੀ 15 ਆਵਰਸ। ਕੋਰਸ 1 ਹੀ ਦੱਸਦਾ ਸੀ ਵੀ ਕਿੰਨਾ ਟਾਈਮ ਲੈਂਦਾ ਹੈ, 15 ਆਵਰਸ। 24 ਚ ਆਣਾ ਸੀਗਾ ਜੀ ਤੁਹਾਡਾ ਆਂਸਰ 20। 25 ਚ ਆਂਸਰ ਆਣਾ ਸੀ ਕੋਰਸ 3। 26 to 28 ਵੀ ਚੈੱਕ ਕਰ ਲਓ ਜੀ। ਹੁਣ 26 ਦਾ ਆਂਸਰ ਆਏਗਾ yes, 27 is also yes, and 28th answer is not given। ਬਾਕੀ ਕੁਐਸਚਨਸ ਆਪਾਂ ਕਰ ਲਏ ਸੀਗੇ। ਮੈਮ 23 ਦਾ 15 ਮੈਮ ਕਿਵੇਂ ਲਗਾਇਆ? ਕਹਿੰਦੇ ਹਾਊ ਮੈਨੀ ਆਵਰਸ ਡਸ ਕੋਰਸ 1 ਟੇਕ, ਕਿੰਨਾ ਟਾਈਮ ਟੇਕ ਕਰਦਾ ਹੈ ਜਿਹੜਾ ਕੋਰਸ 1 ਹੈ। ਸੋ ਉਹਨਾਂ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਈ ਸੀਗੀ, ਦੇਖੋ ਜੀ ਕੋਰਸ 1 ਦੇ ਵਿੱਚ। ਮੈਮ ਉਹਨਾਂ ਨੇ ਦਿੱਤਾ 6 ਤੋਂ ਲੈ ਕੇ 9 PM। ਹਾਂਜੀ 6 PM to 9 PM ਹੈ, ਠੀਕ ਹੈ। ਇੱਕ ਤਾਂ ਉਹਨਾਂ ਨੇ ਇਹ ਦੱਸਤਾ ਟਾਈਮ ਲਿਮਿਟ ਦੱਸੀ ਹੋਣੀ ਹੈ ਇੱਥੇ। 1 ਵੀਕ 1 ਕੋਰਸ ਵੀਕ ਹੈ, ਮੈਮ, ਮੰਡੇ ਟੂ ਹਾਂਜੀ। ਫਰਾਈਡੇ, ਠੀਕ ਹੈ। ਤਾਂ 3 ਟਿਊਜ਼ਡੇ ਠੀਕ ਹੈ ਮੈਮ, ਮੰਡੇ ਟੂ ਫਰਾਈਡੇ ਹੈ, ਠੀਕ ਹੈ ਮੈਮ। 5 into 3, ਹਾਂਜੀ ਹਾਂਜੀ, ਠੀਕ ਮੈਂ ਹੈ। ਪੂਰਾ 5 ਮੈਮ into ਵੀਕ 3 ਲਗਾ ਲਿਆ। ਨਹੀਂ, ਵੀਕ ਨਹੀਂ ਆ, 5 ਡੇਜ਼ ਬਣ ਗਏ ਮੰਡੇ ਟੂ ਫਰਾਈਡੇ, ਐਂਡ 3 ਘੰਟੇ ਹੋ ਗਏ ਡੇਲੀ, ਠੀਕ ਹੈ। ਈਚ ਲੈਕਚਰਸ ਕਿੰਨੇ ਟਾਈਮ ਲਈ ਹੁੰਦਾ? 3 ਆਵਰਸ ਦੇ ਲਈ। 6 to 9 ਹੋ ਗਿਆ 3, ਐਂਡ 5 into 3 ਹੋ ਗਿਆ 15 ਆਵਰਸ। ਠੀਕ ਹੈ ਜੀ। ਹੁਣ ਨੈਕਸਟ ਰੀਡਿੰਗ ਜਿਹੜੀ ਹੋਮਵਰਕ ਚ ਕਰਨੀ ਆ ਤੁਸੀਂ, ਟੈਸਟ ਨੰਬਰ 5 ਕਰਨਾ ਹੈ। ਫੁੱਲ ਨਹੀਂ ਕਰੋਗੇ, ਇੱਕ ਤਾਂ ਇਹਦੀ ਆਹ ਵਾਲੀ ਕੁਐਸਚਨ ਟਾਈਪ ਕਰੋਗੇ, ਠੀਕ ਹੈ। ਮੈਚਿੰਗ ਹੀ ਐਡਵਰਟੀਜ਼ਮੈਂਟਸ ਦੇ ਨਾਲ ਥੋੜਾ ਕੰਮ ਦਊਂਗੀ, ਬਟ ਸਾਰੇ ਅਟੈਂਪਟ ਕਰੋ। ਨੈਕਸਟ MCQ ਨੇ, ਨੈਕਸਟ 13 to 28 ਨੇ। 13 to 28 ਵੀ ਮੈਚਿੰਗ ਹੀ ਕਰਨੀ ਹੈ A to G ਦੇ ਨਾਲ। 20 to 27 ਇਹਦੇ ਨਾਲ ਮੈਚਿੰਗ ਕਰਨੀ ਹੈ। ਸੋ ਤੁਸੀਂ 27 ਤੱਕ ਕੁਐਸਚਨਸ ਅਟੈਂਪਟ ਕਰਨੇ ਆ। 28 to 40 ਨਹੀਂ ਕਰਨਾ, ਉਹ ਆਪਾਂ ਕੱਲ ਨੂੰ ਕਲਾਸ ਚ ਕਰ ਲਾਂਗੇ ਲਾਸਟ ਪੈਸੇਜ। ਤੁਸੀਂ ਸਿਰਫ ਜਾਂ ਫੁੱਲ ਕਰੋਗੇ, ਦੱਸੋ ਜੀ। 20 ਫੁੱਲ ਲਾਸਟ ਪੈਸੇਜ ਕਰੋਗੇ ਜਾਂ ਪਹਿਲੇ 27 ਕਰੋਗੇ ਜਾਂ ਫੁੱਲ ਕਰੋਗੇ, ਦੱਸੋ ਕੀ ਤੁਹਾਡੀ ਚੁਆਇਸ ਹੈ। ਬਟ ਕਰਨਾ ਹੈ ਸਭ ਨੇ ਅਟੈਂਪਟ। ਜੇ ਲਾਸਟ ਪੈਸੇਜ ਕਰੋਗੇ ਤਾਂ ਪਹਿਲੇ 2 ਪੈਸੇजेस ਮੈਂ ਕਲਾਸ ਚ ਕਰਵਾਉਂਗੀ, ਜੇ ਪਹਿਲੇ 2 ਪੈਸੇजेस ਤੁਸੀਂ ਕਰੋਗੇ ਤਾਂ ਤੀਜਾ ਪੈਸੇਜ ਮੈਂ ਕਰਵਾਉਂਗੀ। ਦੱਸੋ ਕੋਈ ਚੁਆਇਸ ਤਾਂ ਦੱਸੋ ਵੀ ਕਰਨਾ ਹੈ ਅਸੀਂ ਇਹ ਕੰਮ। ਹਾਂਜੀ, ਜਿਹੜੇ ਹੁਣ ਨਹੀਂ ਕਰਦੇ ਪਹਿਲਾਂ ਉਹਨਾਂ ਨੂੰ ਹੀ ਪੁੱਛਿਆ ਜਾਵੇ। ਰਵਨੀਤ, ਸਰਬਜੀਤ, ਅੰਮ੍ਰਿਤਪਾਲ, ਜਸਪ੍ਰੀਤ, ਗੁਰਪ੍ਰੀਤ, ਗੌਰਵ, ਅਨਿਲ ਨੇ ਸ਼ਾਇਦ ਮੇਰੇ ਖਿਆਲ ਚ ਹੁਣੇ ਕਲਾਸ ਲੀਵ ਕਰਤੀ, ਠੀਕ ਹੈ। ਸੋ ਜਿਹੜੇ ਨਹੀਂ ਕਰਦੇ ਉਹ ਦੱਸੋ ਜੀ ਕਿੰਨੇ ਕੁਐਸਚਨਸ ਦਿੱਤੇ ਜਾਣ, ਤੁਹਾਡੇ ਅਕੋਰਡਿੰਗ ਹੋਮਵਰਕ ਦਿੱਤਾ ਜਾਊਗਾ। ਜਿਹੜੇ ਡੇਲੀ ਕਰਦੇ ਉਹਨਾਂ ਨੇ ਤਾਂ ਫੁੱਲ ਕਰ ਹੀ ਲੈਣੀ ਆ। ਮੈਂ 1 to 27 1 to 27 ਦੇ ਦਿੱਤੇ ਜਾਂਦੇ ਆ, ਠੀਕ ਹੈ, ਬਟ ਇਹ ਕਰਨੇ ਨੇ, ਠੀਕ ਹੈ। ਓਕੇ ਰੀਡਿੰਗ ਨੰਬਰ 5 ਦੇ ਕੁਐਸਚਨ ਨੰਬਰ 1 to 27 ਹੋਮਵਰਕ ਹੈ, ਤੇ ਤੁਸੀਂ ਸਭ ਨੇ ਆਪਣੇ ਕੁਐਸਚਨਸ ਦੀ ਪਿਕਚਰ ਭੇਜ ਦੇਣੀ ਹੈ, ਆਨਸਰਸ ਲਿਖ ਕੇ 1 to 27, ਠੀਕ ਹੈ। ਓਕੇ ਇਹ ਆਨਸਰਸ ਤੁਸੀਂ ਮੈਨੂੰ ਚਾਹੇ ਮਾਰਨਿੰਗ ਤੱਕ ਭੇਜੋ, ਠੀਕ ਹੈ, ਬਟ ਇਹ ਕਲਾਸ ਤੋਂ ਪਹਿਲਾਂ ਆਪਣੀ ਮਾਰਨਿੰਗ ਕਲਾਸ ਤੋਂ ਪਹਿਲਾਂ ਭੇਜ ਦਿਓ, ਚਾਹੇ ਘੰਟਾ ਪਹਿਲਾਂ ਭੇਜ ਦਿਓ, ਬਟ ਆਨਸਰ 1 to 27 ਨੰਬਰਿੰਗ ਕਰਕੇ ਤੁਸੀਂ ਲਿਖਣੇ ਆ, ਤੇ ਤੁਹਾਨੂੰ ਚੈੱਕ ਹੋ ਕੇ ਮਿਲ ਜਾਣਗੇ। ਨਾਲੇ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਊਗਾ ਵੀ ਤੁਹਾਡੇ ਇੰਨੇ ਗਲਤ ਗਏ ਆ। ਤੁਸੀਂ ਉਹਨਾਂ ਨੂੰ ਇੱਕ ਵਾਰੀ ਦੁਬਾਰਾ ਕ੍ਰਾਸ ਚੈੱਕ ਵੀ ਖੁਦ ਕਰ ਸਕਦੇ ਹੋ, ਉਹਦੇ ਨਾਲ ਤੁਹਾਨੂੰ ਆਪਣੀ ਮਿਸਟੇਕ ਵੀ ਪਤਾ ਲੱਗ ਜਾਊਗੀ, ਤੇ ਕਲਾਸ ਦੇ ਵਿੱਚ ਤਾਂ ਡਿਸਕਸ਼ਨ ਮਿਲ ਹੀ ਜਾਊਗੀ। ਜਿਹੜੇ ਕਾਮਨ ਕੁਐਸਚਨਸ ਹੋਣਗੇ ਉਹਦੇ ਵਿੱਚੋਂ ਫਿਰ ਫਾਈਂਡ ਆਊਟ ਕਰਕੇ ਵੀ ਤੁਹਾਡੀ ਕੀ ਗਲਤੀ ਰਹੀ ਆ, ਉਹ ਤੁਹਾਨੂੰ ਕਲਾਸ ਦੇ ਵਿੱਚ ਡਿਸਕਸ਼ਨ ਕਰਵਾ ਦਿੱਤੀ ਜਾਊ, ਠੀਕ ਹੈ ਜੀ। ਸੋ ਸਾਰੇ ਮੇਕ ਸ਼ੋਰ ਇੱਕ ਤਾਂ ਲੈਟਰ ਅਟੈਂਪਟ ਕਰਨੀ ਆ, ਤੇ ਦੂਸਰੇ 1 to 27 ਕੁਐਸਚਨਸ ਅਟੈਂਪਟ ਕਰਨੇ ਨੇ। ਅੱਛੇ ਕੁਐਸਚਨ ਹੀ ਹੈਗੇ, ਸਿੰਪਲ ਜਿਹੇ ਨੇ, ਸੋ ਇਹਨਾਂ ਨੂੰ ਜ਼ਰੂਰ ਅਟੈਂਪਟ ਕਰ ਲਿਓ। ਜਸਟ ਹੁਣ 2 ਮਿੰਟਸ ਵੇਟ ਕਰੋ, ਆਪਾਂ ਰਾਈਟਿੰਗ ਟਾਸਕ 2 ਸਟਾਰਟ ਕਰਾਂਗੇ। ਐਂਡ ਟਾਸਕ 2 ਵੀ ਅੱਜ ਬਹੁਤ ਵਧੀਆ ਸਪੇਸ ਦੇ ਉੱਤੇ ਆ, ਹੈਗਾ 2% ਅਗਰੀ ਡਿਸਐਗਰੀ ਆ, ਬਟ ਸਪੇਸ ਦੇ ਰਿਲੇਟਡ ਆ। ਉਦਾਂ ਦਾ ਟੌਪਿਕ ਪਹਿਲਾਂ ਕੀਤਾ ਹੋਇਆ, ਬਟ ਅੱਜ ਥੋੜਾ ਜਿਹਾ ਅਲੱਗ ਹੈ।
Good morning, ma'am. Hello. ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਮੈਮ ਇਹਦੀ ਜਿਹੜੀ ਜਰਨਲ ਲਾਈਨ ਆਪਾਂ ਮਣੀ ਤੇ ਬਣਾ ਸਕਦੇ ਹਾਂ? ਠੀਕ ਹੈ ਨਾ। ਮਨੀ ਨੂੰ ਸਪੇਸ ਦੇ ਨਾਲ ਰਿਲੇਟ ਕਰਕੇ ਬਣਾ ਸਕਦੇ ਹੋ ਜੀ। ਹਾਂ, ਵੀ ਇਦਾਂ ਦੇ ਉਹ ਪ੍ਰੋਗਰਾਮਸ ਦੇ ਉੱਤੇ ਜਿਹੜਾ ਪੈਸਾ ਖਰਚ ਕੀਤਾ ਜਾ ਰਿਹਾ ਹੈ, ਇਦਾਂ ਬਣਾ ਸਕਦੇ ਹੋ। ਜਾਂ ਇਹ ਇੱਕ ਕਾਮਨ ਹੋ ਚੁੱਕਿਆ ਸਪੇਸ ਦੇ ਉੱਤੇ ਪੈਸਾ ਲਗਾਉਣਾ, ਇਦਾਂ ਵੀ ਬਣਾ ਸਕਦੇ ਹੋ। ਜਾਂ ਇਹ ਵੀ ਕਹਿ ਸਕਦੇ ਹੋ ਵੀ ਕੁਝ ਲੋਕ ਸੋਚਦੇ ਨੇ ਵੀ ਸਪੈਂਡਿੰਗ ਮਨੀ ਔਨ ਰਿਸਰਚ ਜਾਂ ਸਪੈਂਡਿੰਗ ਮਨੀ ਔਨ ਸਪੇਸ ਇਜ਼ ਟੋਟਲੀ ਵੇਸਟ, ਵੀ ਕੁਝ ਲੋਕਾਂ ਦੀ ਇਹ ਸੋਚ ਹੈ। ਮੈਮ ਇਹਦੇ ਵਿੱਚ ਉਹੀ ਜਿੱਦਾਂ ਜਿਹੜੀ ਸਾਈਡ ਆਪਾਂ ਜਾ ਰਹੇ ਹਾਂ ਉੱਥੇ ਦੋ ਆਈਡੀਆਜ਼ ਲੈ ਕੇ ਜਾਣੇ ਆ, ਐਗਰੀ ਜਾਂ ਡਿਸਐਗਰੀ ਦੇ ਵਿੱਚ,
ਤੇ ਇੱਕ ਬਿਲਕੁਲ ਪੈਰਾ ਸਹੀ। ਆਪਣਾ ਉਹਦੇ ਵਿੱਚ ਜਾਣਾ ਮਤਲਬ ਪੋਜ਼ਿਟਿਵ ਸਾਈਡ ਹੀ ਆਪਾਂ। ਹਾਂ ਦੇਣੇ ਦੋਨਾਂ ਦੇ ਪੋਜ਼ਿਟਿਵ ਹੀ ਆ, ਬਸ ਜਿਸ ਸਾਈਡ ਔਰ ਆਪਾਂ ਹੈਗੇ ਆ ਉਹਦੇ 2 ਪੁਆਇੰਟ ਦੇ ਐਗਰੀ ਦੇਣੇ ਆ ਹਾਂਜੀ ਉਸਦੇ ਤੇ ਇੱਕ ਜਿਸ ਇੱਕ ਪੁਆਇੰਟ। ਉਹਦਾ 1 ਪੁਆਇੰਟ ਦੇ ਦੇਣਾ। ਠੀਕ ਹੈ ਮੈਮ, ਚੱਲ ਥੈਂਕ ਜਾਓ। ਯੂ। ਦੱਸੋ ਜੀ ਦੱਸੋ। मैम इसे खुद लिखना है। हेलो मैम। मैम स्पेस प्रोग्राम क्या होता है? हेलो गुड मॉर्निंग मैम। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਸੋ ਕਲਾਸ ਸਟਾਰਟ ਕਰਦੇ ਹਾਂ। ਟੁਡੇਜ਼ ਟੌਪਿਕ ਇਜ਼ the money spent by governments on space programs would be better spent। ਕਹਿੰਦੇ ਜਿਹੜੀ ਗਵਰਨਮੈਂਟ ਪੈਸਾ ਸਪੇਸ ਦੇ ਉੱਤੇ ਲਗਾ ਰਹੀ ਆ ਉਹਨੂੰ ਚੰਗੇ ਤਰੀਕੇ ਨਾਲ ਹੋਰ ਬੈਟਰ ਵੇ ਦੇ ਨਾਲ ਕਹਿੰਦੇ ਕੀ ਜ਼ਿਆਦਾ ਜ਼ਰੂਰੀ ਹੈ, ਵਾਈਟਲ ਪਬਲਿਕ ਸਰਵਿਸਿਜ਼ ਦੇ ਉੱਤੇ ਖਰਚ ਕੀਤਾ ਜਾਵੇ, ਜਿਵੇਂ ਸਕੂਲਸ ਦੇ ਉੱਤੇ ਖਰਚ ਕੀਤਾ ਜਾਵੇ, ਹਸਪੀਟਲਸ ਦੀ ਜਗ੍ਹਾ ਉਹਦੇ ਉੱਤੇ ਖਰਚ ਕੀਤਾ ਜਾਵੇ। ਇਹਦਾ ਮਤਲਬ ਕੀ ਹੈ, ਕੁਐਸਚਨ ਦਾ ਕਹਿਣ ਦਾ ਮਤਲਬ ਇਹ ਆ ਵੀ ਗਵਰਨਮੈਂਟ ਨੂੰ ਸਪੇਸ ਦੀ ਬਜਾਏ ਵੀ ਇਹ ਪੈਸਾ ਹੋਰ ਵਧੀਆ ਤਰੀਕੇ ਨਾਲ ਖਰਚ ਕਰਨਾ ਚਾਹੀਦਾ, ਕਿਸ ਦੇ ਉੱਤੇ, ਸਕੂਲਸ ਦੇ ਉੱਤੇ ਤੇ ਹਸਪੀਟਲਸ ਦੇ ਉੱਤੇ। ਤੁਸੀਂ ਇਸ ਐਸੇ ਨਾਲ ਕਿਸ ਹੱਦ ਤੱਕ ਐਗਰੀ ਹੋ ਔਰ ਡਿਸਐਗਰੀ ਹੋ। ਹੁਣ ਮੈਂ ਜਿਹੜੇ ਸਟੂਡੈਂਟਸ ਦਾ ਨੇਮ ਅਨਾਉਂਸ ਕਰੂੰਗੀ ਉਹਨਾਂ ਨੇ ਸਿਰਫ ਮੈਨੂੰ ਐਂ ਦੱਸਣਾ ਹੈ ਕਿ ਤੁਸੀਂ ਲਾਰਜ ਐਕਸਟੈਂਟ ਐਗਰੀ ਹੋ ਜਾਂ ਡਿਸਐਗਰੀ, ਹੋਰ ਕੁਝ ਵੀ ਨਹੀਂ ਮੈਮ ਦੱਸਣਾ। ਮੈਂ ਜਿਹੜੇ ਹਾਂਜੀ ਮੈਮ ਸਪੇਸ ਪ੍ਰੋਗਰਾਮਸ ਕੀ ਹੁੰਦੇ ਨੇ? ਬੱਚੇ ਜਿਹੜੇ ਸਪੇਸ ਦੇ ਉੱਤੇ ਜਾਂਦੇ ਨੇ, ਜਿਵੇਂ ਮੂਨ ਦੇ ਉੱਤੇ ਲਾਈਫ ਪੋਸੀਬਲ ਹੈ ਜਾਂ ਨਹੀਂ, ਸਪੇਸ ਦੇ ਅੰਤਰਿਕਸ਼ ਜਿਹਨੂੰ ਆਪਾਂ ਬੋਲਦੇ ਹਾਂ ਉਸ ਦੇ ਉੱਤੇ ਜਾਂਦੇ ਨੇ। ਠੀਕ ਹੈ, ਸੋ ਮੈਨੂੰ ਸਭ ਤੋਂ ਪਹਿਲਾਂ ਹੁਣ ਦਲਜੋਤ ਨੇ ਦੱਸਣਾ ਹੈ ਜੀ। ਦਲਜੋਤ ਤੁਸੀਂ ਲਾਰਜਲੀ ਅਗਰੀ ਹੋ ਜਾਂ ਡਿਸਅਗਰੀ? ਕਿਉਂਕਿ ਕੱਲ ਮੈਂ ਪੈਟਰਨ ਸਮਝਾਇਆ ਸੀ ਕਿ ਆਪਾਂ 70-30 ਜਾਣਾ। ਤੁਸੀਂ ਮੈਨੂੰ ਦੱਸੋ, ਬਸ ਪੁਆਇੰਟਸ ਨਹੀਂ ਦੱਸਣੇ, ਸਿਰਫ ਇਹੀ ਦੱਸਣਾ ਕਿ ਲਾਰਜਲੀ ਅਗਰੀ ਹੋ ਜਾਂ ਡਿਸਅਗਰੀ। लार्जली एग्री हाँ।
ਤੁਸੀਂ ਲਾਰਜਲੀ ਐਗਰੀ ਕਰਦੇ ਹੋ, ਠੀਕ ਹੈ। ਹਾਂਜੀ ਪ੍ਰਵੀਨ, ਤੁਸੀਂ ਦੱਸੋ। ਮੈਮ ਮੈਂ ਵੀ ਲਾਰਜਲੀ ਐਗਰੀ ਹਾਂ, ਕਿਉਂਕਿ ਜੇ ਪੁਆਇੰਟ ਦੱਸਾਂ ਮੈਮ, ਦੱਸ ਦਿਓ ਜੀ, ਪੁਆਇੰਟ ਦੱਸ ਦਿਓ ਆਪਣੇ। ਮੈਮ ਸਕੂਲਸ ਲਈ ਓਪਰਚੁਨਿਟੀਜ਼ ਵਗੈਰਾ ਵਧੀਆ ਲੈ ਕੇ ਜਾਣ, ਇਨਫਰਾਸਟਰਕਚਰ ਵਧੀਆ ਹੋਵੇ, ਜਿਵੇਂ ਹਸਪੀਟਲ ਦੇ ਲਈ ਮੈਡੀਕਲ ਫੈਸਿਲਿਟੀਜ਼ ਦੇਣ ਉਹ। ਮੈਮ ਦੂਸਰੇ ਪਾਸੇ ਇੱਕ ਪੁਆਇੰਟ ਆਪਾਂ ਉਹ ਦੇਵਾਂਗੇ, ਨਿਊ ਪਲੇਸ ਫਾਈਂਡ ਕੀਤੀ ਜਾਊਗੀ ਇਹਦੇ ਨਾਲ। ਸੋ ਆਪਾਂ ਇਹੀ ਕਹਾਂਗੇ ਵੀ ਆਪਾਂ ਇਹਦੇ ਨਾਲ ਐਗਰੀ ਕਰਦੇ ਹਾਂ ਲਾਰਜ ਐਕਸਟੈਂਟ ਨਾਲ। ਮੈਮ ਹੈਲੋ ਮੈਮ। ਮੈਨੂੰ ਪੁਆਇੰਟ ਦੱਸੋ ਨਵਦੀਪ ਕਿ ਤੁਸੀਂ ਐਗਰੀ ਕਰਦੇ ਹੋ, ਠੀਕ ਹੈ। ਹੁਣ ਸਾਰਿਆਂ ਨੂੰ ਆਪਾਂ ਨੂੰ ਇਹ ਚੀਜ਼ ਤਾਂ ਪਤਾ ਲੱਗ ਗਈ ਕਿ ਇਹ ਐਸੇ ਆਪਣਾ 2 ਪੈਰਾਗ੍ਰਾਫ ਐਗਰੀ ਤੇ ਬਣਾਵਾਂਗੇ, ਠੀਕ ਹੈ। ਆਪਾਂ ਐਗਰੀ ਹੋਈ ਹੋਵਾਂਗੇ, ਆਪਾਂ ਇਹੀ ਕਹਾਂਗੇ ਵੀ ਗਵਰਨਮੈਂਟ ਨੂੰ ਸਭ ਤੋਂ ਪਹਿਲਾਂ ਆਪਣੇ ਜਿਹੜੀ ਗਵਰਨਮੈਂਟ ਆ ਉਹਨੂੰ ਇਹੀ ਚੀਜ਼ ਦੇਖਣੀ ਚਾਹੀਦੀ ਹੈ ਵੀ ਜਿਹੜਾ ਪੈਸਾ ਹੈ ਹਸਪੀਟਲ ਜਾਂ ਸਕੂਲ ਸਰਵਿਸਿਜ਼ ਦੇ ਉੱਤੇ ਜਾਂ ਜਿਹੜੀਆਂ ਹੋਰ ਆਪਾਂ ਨੂੰ ਚੀਜ਼ਾਂ ਦੀ ਜ਼ਰੂਰਤ ਹੈ, ਇਹਦਾ ਐਗਜ਼ਾਮਪਲ ਕਿਹਾ ਉਹਨਾਂ ਨੇ ਸਰਵਿਸਿਜ਼ ਸੱਚ ਐਜ਼, ਹਨਾ। ਸੋ ਇਹਦੇ ਵਿੱਚ ਆਪਾਂ ਇਹੀ ਕਹਾਂਗੇ ਵੀ ਸਕੂਲਸ ਜਾਂ ਹਸਪੀਟਲ ਦੇ ਉੱਤੇ ਖਰਚ ਕਰਨਾ ਚਾਹੀਦਾ, ਜਾਂ ਜਿਹੜੀਆਂ ਲੋਕਾਂ ਨੂੰ ਬੇਸਿਕ ਸਹੂਲਤਾਂ ਦੇਣੀਆਂ ਚਾਹੀਦੀਆਂ ਉਹਨਾਂ ਦੇ ਉੱਤੇ ਪੈਸਾ ਖਰਚ ਕਰਨਾ ਚਾਹੀਦਾ। ਸੋ ਕੀ ਰੀਜ਼ਨ ਹੈ, ਕੀ ਦੱਸੋਗੇ ਵੀ ਕਿਉਂ ਕਰਨਾ ਚਾਹੀਦਾ ਫਿਰ ਬੇਸਿਕ ਫੈਸਿਲਿਟੀਜ਼ ਦੇ ਉੱਤੇ। ਹਾਂਜੀ ਨਵਦੀਪ। ਓਕੇ, ਹਾਂਜੀ ਹਰਪ੍ਰੀਤ ਤੁਸੀਂ ਦੱਸੋ। ਮੈਮ ਅਗਰ ਆਪਾਂ ਹਸਪੀਟਲ ਤੇ ਮਨੀ ਖਰਚ ਕਰਾਂਗੇ, ਜਿੱਦਾਂ ਹੁਣ ਅੱਜ ਕੱਲ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਵਿਚਾਰੇ ਗਰੀਬ ਲੋਕੀ ਨੇ ਉਹ ਇਹਨੇ ਅਫੋਰਡ ਨਹੀਂ ਕਰ ਸਕਦੇ ਟ੍ਰੀਟਮੈਂਟ ਵਗੈਰਾ ਅੱਛੇ ਹਸਪੀਟਲਸ ਦੇ ਵਿੱਚ। ਜਿੱਦਾਂ ਹੁਣ ਗਵਰਨਮੈਂਟ ਦੀ ਜਿਹੜੀ ਕੰਡੀਸ਼ਨ ਆ ਹਸਪੀਟਲਸ ਦੀ, ਉਹਨਾਂ ਦੀ ਮਤਲਬ ਇੰਪਰੂਵ ਕਰਨੀ ਚਾਹੀਦੀ ਹੈ। ਗਵਰਨਮੈਂਟ ਨੂੰ ਜ਼ਿਆਦਾ ਮਨੀ ਸਪੈਂਡ ਕਰਨੀ ਚਾਹੀਦੀ ਹੈ ਸੋ ਦੈਟ ਜਿਹੜਾ ਡੈਥ ਰੇਟ ਆ ਉਹ ਡਿਕਰੀਜ਼ ਹੋ ਸਕੇ ਤੇ ਲੋਕਾਂ ਨੂੰ ਅੱਛੀ ਮਤਲਬ ਜਿਹੜੀ ਹੈਲਥ ਆ ਉਹ ਪ੍ਰੋਵਾਈਡ ਹੋ ਸਕੇ। ਓਕੇ ਤੇ ਠੀਕ ਹੈ ਤੂੰ। ਐਜੂਕੇਸ਼ਨ, ਹਾਂਜੀ ਮੈਮ, education ਵੀ must ਹੈ ਕਿ so that every person can earn independently and live their life in a proper way so that ਕਿ ਮਤਲਬ ਜਿੱਦਾਂ ਬੈਗਰ ਵਗੈਰਾ ਜਿਹੜੇ ਹੈਗੇ ਆ ਨਾ ਮੰਗ ਕੇ ਖਾਣ, ਆਪਣੀ ਲਾਈਫ ਨੂੰ ਵਧੀਆ ਸਟੈਂਡਰਡ ਨਾਲ ਜੀ ਸਕਣ, ਆਪਣੇ ਆਪ ਯੋਗਾ ਕਰ ਸਕਣ। ਓਕੇ ਠੀਕ ਹੈ ਜੀ। ਹੋਰ ਕੋਈ ਸਟੂਡੈਂਟ ਪੁਆਇੰਟ ਦੇਣਾ ਚਾਹੁੰਦਾ ਹੋਵੇ ਕਿ ਗਵਰਨਮੈਂਟ ਨੂੰ ਪਬਲਿਕ। ਹਾਂਜੀ ਦੱਸੋ। ਇਹਦੇ ਨਾਲ ਅਗਰ ਮਤਲਬ ਕਿ ਉਹ ਮਤਲਬ ਕਿ ਸਕੂਲ ਤੇ ਹਸਪੀਟਲਸ ਮਤਲਬ ਕਿ ਉਹ ਕਰਨਗੇ ਮੈਮ ਡਿਵੈਲਪ ਮੈਂ ਦਵਾਂ ਇੱਕ ਪੁਆਇੰਟ, ਮੈਮ ਜਿਵੇਂ ਸਕੂਲ ਵਗੈਰਾ ਓਪਨ ਕਰਨੇ ਚਾਹੀਦੇ ਨੇ ਜਿਹੜੇ ਮਤਲਬ ਮੈਮ ਇਹਦੇ ਨਾਲ ਇੰਪਲੋਇਮੈਂਟ ਰੇਟ ਆ ਜਿਹੜਾ ਹਨਾ ਮਤਲਬ ਕਿ ਉਹ ਵੱਧ ਜਾਊਗਾ, ਅਨਇੰਪਲੋਇਮੈਂਟ ਰੇਟ ਡਿਕਰੀਜ਼ ਹੋ ਜਾਊਗਾ। ਓਕੇ ਮੈਮ ਸਕਦੇ ਆ ਵੀ ਜਦੋਂ ਉਹਨਾਂ ਨੂੰ ਹਸਪੀਟਲਸ ਦੀਆਂ ਫ੍ਰੀ ਫੈਸਿਲਿਟੀਜ਼ ਮਿਲਣਗੀਆਂ ਤੇ ਉਹ ਆਪਣਾ ਚੈੱਕਅਪ ਕਰਾ ਸਕਦੇ ਨੇ, ਜਿਵੇਂ ਪੂਅਰ ਪੀਪਲ ਨਹੀਂ ਅਫੋਰਡ ਕਰ ਸਕਦੇ ਹੁੰਦੇ। ਓਕੇ ਕਹਿ ਸਕਦੇ ਹੋ। ਮੈਮ ਜੀਡੀਪੀ ਵੀ ਕਹਿ ਸਕਦੇ ਆ ਦੇਸ਼ ਦੀ ਇਨਕਰੀਜ਼ ਹੋਊਗੀ। ਮੈਮ ਓਵਰਆਲ ਕੰਟਰੀ ਦੀ ਡਿਵੈਲਪਮੈਂਟ ਹੋਏਗੀ। ਮੈਮ ਆਪਾਂ ਇਦਾਂ ਕਹਿ ਸਕਦੇ ਹਾਂ ਕਿ ਸਪੇਸ ਰਿਸਰਚ ਪ੍ਰੋਗਰਾਮਸ ਤੇ ਜਿਹੜਾ ਲਾਈਕ ਕਿ ਇੰਨਾ ਫਾਈਨਾਂਸ ਫੰਡ ਉਹ ਗਵਰਨਮੈਂਟ ਹੀ ਕਰਦੀ ਹੈ ਕਿਸੇ ਵੀ ਕੰਟਰੀ ਦੀ, ਜਿਹੜਾ ਆਪਾਂ ਟੈਕਸ ਪੇ ਕਰਦੇ ਆ ਹਨਾ ਜਾਂ ਉੱਥੋਂ ਥੋੜਾ ਬਹੁਤਾ ਹੀ ਕਰਦੇ ਆ। ਤੇ ਉਸ ਤੋਂ ਬਾਅਦ ਇਹ ਜਿਹੜੇ ਸਕੂਲਸ ਤੇ ਆਪਾਂ ਕਰਾਂਗੇ ਉਹਦੇ ਨਾਲ ਜਿਹੜਾ ਐਜੂਕੇਸ਼ਨ ਸਟੂਡੈਂਟਸ ਨੇ ਉਹ ਲਾਈਕ ਜੌਬ ਲੈ ਸਕਣਗੇ, ਉਹਦੇ ਨਾਲ ਇੰਪਲੋਇਮੈਂਟ ਰੇਟ ਇਨਕਰੀਜ਼ ਹੋਊਗਾ ਵੀ ਰਿਜ਼ਲਟ ਪਾ ਕੇ। ਜਿਹੜੇ ਹਸਪੀਟਲਸ ਨੇ ਉਹਦੇ ਕਰਕੇ ਮੈਡੀਕਲ ਕੇਅਰ ਮਿਲੇਗੀ ਲੋਕਾਂ ਨੂੰ, ਵੱਧ ਤੋਂ ਵੱਧ ਲੋਕ ਇਹਨਾਂ ਚੀਜ਼ਾਂ ਦਾ ਫੈਸਿਲਿਟੀਜ਼ ਦਾ ਮਤਲਬ ਕਿ ਫਾਇਦਾ ਉਠਾ ਸਕਣਗੇ। ਜਿਹੜੀ ਇਕਨੋਮਿਕ ਕੰਡੀਸ਼ਨ ਆ ਕਿਸੇ ਕੰਟਰੀ ਦੀ ਉਹ ਵਧੀਆ ਹੋ ਜਾਏਗੀ ਪਹਿਲਾਂ ਨਾਲੋਂ, ਜੇ ਆਪਾਂ ਉਹੀ ਜਿਹੜਾ ਫੰਡ ਆ ਉਹ ਆਪਾਂ ਸਪੇਸ ਰਿਸਰਚ ਪ੍ਰੋਗਰਾਮ ਤੇ ਖਰਚ ਕਰਾਂਗੇ ਇੰਸਟੈਡ ਆਫ ਕੰਪਨੀ ਦੀ ਮਤਲਬ ਕਿ ਜਿਹੜੀ ਉਹ ਹੈਗੀ ਸਿਚੁਏਸ਼ਨ ਉਹ ਇੰਪਰੂਵ ਕਰਨ ਦੀ ਬਜਾਏ, ਤਾਂ ਉਹਦੇ ਨਾਲ ਕੁਛ ਇੰਨਾ ਫਾਇਦਾ ਹੋਣਾ ਨਹੀਂ ਹੈਗਾ। ਠੀਕ ਹੈ ਜੀ। ਸੋ ਦੇਖੋ ਹੁਣ ਸਮਝੋ ਇਸ ਐਸੇ ਨੂੰ ਧਿਆਨ ਨਾਲ, ਇਹਦੀ ਆਪਾਂ ਸਟਾਰਟਿੰਗ ਲਾਈਨ ਕੀ ਦੇ ਸਕਦੇ ਹਾਂ। ਮੈਂ 2 ਸਟਾਰਟਿੰਗ ਲਾਈਨਸ ਲਿਖੀਆਂ ਨੇ, ਇੱਕ ਹੈਗੀ ਹੈ ਕਿ ਤੁਸੀਂ 6.5 ਤੱਕ ਬੈਂਡ ਸਕੋਰ ਲੈ ਸਕਦੇ ਹੋ, ਦੂਸਰੀ ਮੈਂ ਸਟਾਰਟਿੰਗ ਲਾਈਨ ਥੋੜੀ ਜਿਹੀ ਕੰਪਲੈਕਸ ਵੇ ਨਾਲ ਲਿਖੀ ਹੈ ਜਿਹਦੇ ਨਾਲ ਤੁਸੀਂ 7+ ਤੱਕ ਆਪਣਾ ਸਕੋਰ ਲੈ ਸਕਦੇ ਹੋ। ਸੋ ਦੇਖੋ ਜੀ ਕੀ ਪਹਿਲਾਂ ਤਾਂ ਮੈਂ ਬਣਾਇਆ ਕਹਿੰਦੇ ਸਪੈਂਡਿੰਗ ਮਨੀ ਔਨ ਸਪੇਸ ਰਿਸਰਚ ਇਜ਼ ਕੰਸੀਡਰ ਐਜ਼ ਅ ਬੇਸਡ, ਠੀਕ ਹੈ ਵੀ ਇਹੀ ਮਤਲਬ ਨਿਕਲ ਰਿਹਾ ਇਹਦਾ
ਵੀ ਜਿਹੜਾ ਇਹ ਪੈਸਾ ਸਪੇਸ ਤੇ ਕਹਿੰਦੇ ਖਰਚ ਕੀਤਾ ਜਾ ਰਿਹਾ ਉਹਨੂੰ ਕੀ ਕੰਸੀਡਰ ਕੀਤਾ ਜਾ ਰਿਹਾ ਵੀ ਵੇਸਟ ਵੀ ਵੇਸਟ ਹੈ ਬਿਲਕੁਲ ਟੋਟਲੀ, ਵੀ ਇਹ ਪੈਸਾ ਕੁਝ ਲੋਕ ਬਲੀਵ ਕਰਦੇ ਆ ਇਟ ਸ਼ੁੱਡ ਬੀ ਯੂਟਿਲਾਈਜ਼ਡ ਟੂ ਬਿਲਡ ਨਿਊ ਐਜੂਕੇਸ਼ਨਲ ਪਲੇਸਿਸ ਐਂਡ ਹਸਪੀਟਲਸ ਫॉर द ਪਬਲਿਕ। ਕਹਿੰਦੇ ਲੋਕ ਸੋਚਦੇ ਆ ਕਿ ਨਹੀਂ ਇਹ ਜਿਹੜਾ ਪੈਸਾ ਹੈ ਇਹਨਾਂ ਤੇ ਖਰਚ ਕੀਤਾ ਜਾਣਾ ਚਾਹੀਦਾ ਹੈ। ਠੀਕ ਹੈ ਜੀ, I agree with the statement to large extent। So ਕਹਿੰਦੇ I agree with the statement to large extent due to some potential reasons which I will discuss in the forthcoming paragraphs। ਠੀਕ ਹੈ ਜੀ, ਸੋ ਇਹਦੇ ਵਿੱਚ ਆਪਾਂ ਇੱਕ ਸਟਾਰਟਅਪ ਵੀ ਦੇਤਾ, ਦੈਨ ਦੂਸਰਾ ਆਪਾਂ ਇਹਦੇ ਵਿੱਚ ਇਹ ਦੱਸਤਾ ਕਿ forthcoming paragraph ਦੇ ਵਿੱਚ ਡਿਸਕਸ ਕਰ ਰਹੇ ਹਾਂ। ਰਵਨ ਹਾਂਜੀ ਦੱਸੋ। ਮੈਮ ਅਸੀਂ ਇਸ ਵਿੱਚ ਐਗਜ਼ਾਮਪਲ ਦੇ ਸਕਦੇ ਹਾਂ ਕੋਵਿਡ ਦੀ ਕਿ ਉਸ ਟਾਈਮ ਐਗਜ਼ਾਮਪਲ ਹਾਂਜੀ ਬੱਚੇ ਤੁਸੀਂ ਯੂਜ਼ ਕਰ ਸਕਦੇ ਹੋ ਬਿਲਕੁਲ। ਉਸ ਠੀਕ ਹੈ, ਟਾਈਮ ਸਾਨੂੰ ਹਸਪੀਟਲਸ ਦੀ ਜ਼ਰੂਰਤ ਸੀ ਤੇ ਅਗਰ ਸਾਡੇ ਹਸਪੀਟਲ ਦੇ ਸਾਰੀ ਫੈਸਿਲਿਟੀ ਜ਼ਿਆਦਾ ਹੋਏਗੀ ਤੇ ਸਾਡੀ ਕੰਟਰੀ ਦੀ ਜਿਹੜੀ ਪਬਲਿਕ ਹੈ ਉਹ ਸੇਫ ਫੀਲ ਕਰ ਸਕਦੀ ਹੈ ਇਨ ਫਿਊਚਰ ਵੀ ਅਗਰ ਕੋਈ ਐਸੀ ਪ੍ਰੋਬਲਮ ਆਉਂਦੀ ਹੈ ਤੇ। ਹਾਂਜੀ ਤੁਸੀਂ ਐਗਜ਼ਾਮਪਲ ਐਡ ਕਰ ਸਕਦੇ ਹੋ। ਹੁਣ ਦੇਖੋ ਇਹ ਪੈਰਾਗ੍ਰਾਫ ਕਿੱਦਾਂ ਸਟਾਰਟ ਹੋਰ ਕਿਸ ਵੇ ਨਾਲ ਇਹਨੂੰ ਕਰ ਸਕਦੇ ਸੀ। ਕਹਿੰਦੇ spending resources on space exploration is often perceived as extravagant। ਕਹਿੰਦੇ ਇਹਨੂੰ ਅਕਸਰ ਕੀ ਕੰਸੀਡਰ ਕੀਤਾ ਗਿਆ ਕਿ ਇਹ ਇੱਕ ਵੇਸਟਫੁਲ ਆ, ਟੋਟਲੀ ਕਹਿੰਦੇ ਵੇਸਟ ਆ। ਕਹਿੰਦੇ ਇਹਦਾ ਮਤਲਬ ਵੀ ਸੇਮ ਹੀ ਆ। ਠੀਕ ਆ, with the proponents argue that these funds could be better allocated to build educational institutions। ਕਹਿੰਦੇ ਕੀ ਸੋ ਆਰਗੂ ਕਰਦੇ ਨੇ ਕਿ ਇਹ ਜਿਹੜੇ ਫੰਡਸ ਨੇ ਉਹ ਬੈਟਰ ਯੂਟਿਲਾਈਜ਼ ਐਲੋਕੇਟ ਮਤਲਬ ਕਿ ਉਹਨਾਂ ਤੇ ਲਗਾ ਸਕਦੇ ਨੇ ਕਾਹਦੇ ਲਈ to build educational institutions and hospitals for the public। ਠੀਕ ਆ, ਹਸਪੀਟਲਸ ਦੇ ਲਈ ਲਗਾ ਸਕਦੇ ਨੇ। ਸੋ ਇਹ ਇੰਟਰੋ ਬਣਾ ਸਕਦੇ ਹੋ। ਥੀਸਿਸ ਲਾਈਨ ਇਹਦੇ ਵਿੱਚ ਤੁਹਾਨੂੰ ਐਡ ਕਰਨੀ ਪਊਗੀ। ਠੀਕ ਹੈ, ਕਿ ਮੈਂ ਕੀ ਕਰਦੀ ਪਈ ਹਾਂ ਇਹਦੇ ਨਾਲ ਐਗਰੀ ਕਰਦੀ ਪਈ ਹਾਂ ਕਿ ਇਹਦੇ ਨਾਲ ਲਾਰਜ ਐਕਸਟੈਂਟ ਦੇ ਨਾਲ ਡਿਊ ਟੂ ਸਮ ਪੋਟੈਂਸ਼ੀਅਲ ਰੀਜ਼ਨ ਜੋ ਕਿ ਅੱਗੇ ਆਉਣ ਵਾਲੇ ਪੈਰਾਗ੍ਰਾਫ 'ਚ ਡਿਸਕਸ ਕੀਤੇ ਜਾਣਗੇ। ਜਾਂ ਤਾਂ ਤੁਸੀਂ ਸਟਾਰਟਿੰਗ ਲਾਈਨਸ ਇਹ ਰੱਖ ਸਕਦੇ ਹੋ ਜਾਂ ਫਿਰ ਇਹਦੇ ਵਿੱਚ ਕੀ ਆਪਾਂ ਨੇ ਕੁਝ ਨਹੀਂ ਵੋਕੈਬ ਐਡ ਕਰਤੀ, ਰਿਸਰਚ ਦੀ ਜਗ੍ਹਾ ਐਕਸਪਲੋਰੇਸ਼ਨ ਕਹਿਤਾ। ਇਹਨੂੰ ਆਪਾਂ ਕੰਸੀਡਰ ਕਰਨਾ ਜੀ ਆਫਨ ਮੰਨਿਆ ਗਿਆ ਹੈ, ਪਰਸੀਵਡ ਕਰਿਆ ਗਿਆ ਹੈ। ਇੱਥੇ ਕੰਸੀਡਰ ਕਿਹਾ ਸੀ, ਇੱਥੇ ਪਰਸੀਵਡ ਵਰਕ ਕਰਤਾ। ਆਫਨ ਨੂੰ ਆਪਾਂ ਕਹਿਤਾ ਕਿ ਯੂਜ਼ਲੀ ਅਕਸਰ ਕੀਤਾ ਜਾਂਦਾ ਹੈ। ਠੀਕ ਹੈ, ਪ੍ਰੋਪੋਨੈਂਟਸ ਲੋਕ ਹੀ ਹੁੰਦੇ ਨੇ। ਠੀਕ ਹੈ, ਪ੍ਰੋਪੋਨੈਂਟਸ ਕਹਿੰਦੇ ਕੀ ਕਰ ਰਹੇ ਨੇ, ਆਰਗੂ ਕਰ ਰਹੇ ਨੇ। ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਯੂਟਿਲਾਈਜ਼ ਦੀ ਜਗ੍ਹਾ ਆਪਾਂ ਐਲੋਕੇਟਡ ਵਰਡ ਯੂਜ਼ ਕਰ ਦਿੱਤਾ। ਮੈਮ ਮੇਰਾ ਇੱਕ ਕੁਐਸਚਨ ਸੀਗਾ। ਹੈਲੋ ਮੈਮ, ਜਿੱਦਾਂ ਆਪਾਂ ਸਰਵੇ ਪਾਉਣੇ ਆ ਨਾ, ਜਿੱਦਾਂ ਪਹਿਲਾਂ ਆਪਾਂ ਪੁਆਇੰਟ ਰੱਖਿਆ, ਫਿਰ ਆਪਾਂ ਉਹਨੂੰ ਇਲੈਬੋਰੇਟ ਕਰਿਆ, ਫਿਰ ਆਪਾਂ ਰਿਜ਼ਲਟ ਕੱਢਤਾ ਲਾਸਟ ਤੇ, ਫਿਰ ਆਪਾਂ ਉਸ ਤੋਂ ਬਾਅਦ ਜਿੱਦਾਂ ਇੱਕ ਸਰਵੇ ਜਾਂ ਆਪਾਂ ਐਗਜ਼ਾਮਪਲ ਦਿੰਨੇ ਆ, ਤਾਂ ਮਤਲਬ ਮੇਰਾ ਇਹ ਸੀਗਾ ਕਿ ਜਿੱਦਾਂ ਮੈਂ ਮੈਂਸ਼ਨ ਕਰਿਆ ਸੀਗਾ ਸਰਵੇ ਉਹਦੇ ਵਿੱਚ ਐਸੇ ਦੇ ਵਿੱਚ, ਮਤਲਬ ਮੈਨੂੰ ਚਲੋ ਉਹਦੇ ਵਿੱਚ ਇਹ ਆਇਆ ਕਿ ਸਰਵੇ ਆਪਾਂ ਨੂੰ ਨਹੀਂ ਪਾਉਣਾ ਚਾਹੀਦਾ ਤੇ ਐਗਜ਼ਾਮਪਲ ਕੀ ਸਰਵੇ ਡਿਫਰੈਂਸ ਨਹੀਂ ਹੈ? ਪਾਉਣਾ। ਸਰਵੇ ਦਾ ਮਤਲਬ ਹੁੰਦਾ ਹੈ ਕਿ ਸਰਵੇ ਨਹੀਂ ਪਾਉਣਾ ਆਪਾਂ ਨੇ, ਉਹਨੂੰ ਸਟਾਰਟਿੰਗ ਐਗਜ਼ਾਮਪਲ ਦੇ ਨਾਲ ਹੀ ਕਰਨੀ ਹੈ ਕਿ ਆਹ ਐਗਜ਼ਾਮਪਲ ਏਦਾਂ ਮੰਨੀ ਗਈ ਹੈ। ਮੈਮ ਜਿੱਦਾਂ ਹੁਣ ਫਿਰ ਆਪਾਂ ਸਟਾਰਟਿੰਗ ਲਾਈਨ ਕਿੱਦਾਂ ਲਿਖੀ, ਜਿੱਦਾਂ ਹੁਣ ਆਪਾਂ ਲਿਖਦੇ ਆ ਵੀ ਫॉर एग्जांपल ਸਰਵੇ ਵਾਸ ਕੰਡਕਟਡ ਤਾਂ ਲਿਖਣਾ ਹੀ ਨਹੀਂ ਹੈ ਵੀ ਆਹ ਰਿਸਰਚ ਹੋਈ ਸੀ, ਆਪਾਂ ਕੋਈ ਰੀਅਲ ਐਗਜ਼ਾਮਪਲ ਹੀ ਪਾਉਣੀ ਆ ਜੀ। ਮੈਮ ਜੇ ਇੱਕ ਲਾਈਨ ਮਤਲਬ ਜਿੱਦਾਂ ਤੁਸੀਂ ਬੋਲ ਕੇ ਦੱਸ ਦੋ, ਫਿਰ ਮਤਲਬ ਉਹ ਮਾਈਂਡ ਦੇ ਵਿੱਚ ਰਹਿ ਜਾਂਦੀ ਹੈ ਚੀਜ਼ ਜਿਵੇਂ ਤਾਂ ਵੀ। ਆਪਾਂ ਇੱਥੇ ਫॉर एग्जांपल ਲਿਖੀਏ ਜੀ, ਆਪਾਂ ਸਰਵੇ ਨੂੰ ਕਰਦੇ ਹੀ ਨਹੀਂ ਕਾਊਂਟ। ਜੇ ਤਾਂ ਬੱਚੇ ਤੁਸੀਂ 6+ ਸਕੋਰ ਲੈਣਾ ਹੈ, ਠੀਕ ਹੈ, ਫਿਰ ਤਾਂ ਤੁਹਾਨੂੰ ਸਰਵੇ ਲਿਖਣੇ ਛੱਡਣੇ ਪੈਣਗੇ। ਜੇ ਤੁਹਾਡੀ ਰਿਕੁਆਇਰਮੈਂਟ 6 ਦੀ ਹੈ, ਫਿਰ ਤੁਸੀਂ ਸਰਵੇ ਵੀ ਲਿਖ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵਧੀਆ ਸਕੋਰ ਲਓ ਤਾਂ ਫਿਰ ਜਿਵੇਂ ਆਪਾਂ ਐਗਜ਼ਾਮਪਲ ਬਣਾ ਕੇ ਲਿਖਦੇ ਆ ਉਦਾਂ ਹੀ ਤੁਹਾਨੂੰ ਲਿਖਣੀ ਪਊਗੀ। ਜਿਵੇਂ ਤੁਸੀਂ ਇੱਥੇ ਲਿਖਦੇ ਵੀ ਸਰਵੇ ਵਾਸ ਕੰਡਕਟਡ ਦੈਟ, ਹਨਾ, ਉਹਦੀ ਜਗ੍ਹਾ ਤੇ ਆਪਾਂ ਲਿਖਾਂਗੇ ਕਿ ਫॉर एग्जांपल from many years science experts mention that on Mars life can be possible। it is only possible if government provide them enough money to make these new researches, so as a result space spendings would be fruitful for humankind। so ਏਦਾਂ ਤੁਸੀਂ ਮਤਲਬ ਕਿ ਜਨਰੇਟ ਕਰਨੀ ਐਗਜ਼ਾਮਪਲ ਬਣਾਉਣੀ ਆ ਖੁਦ ਤੋਂ, ਉਹ ਆਨਸਰ ਲਿਖਣਾ ਹੈ ਵੀ ਜਿਵੇਂ ਰਿਐਲਿਟੀ ਹੈ ਇਹ
ਵੀ ਕੀ ਹੈ ਹਾਂਜੀ ਸਾਇੰਟਿਸਟ ਬਹੁਤ ਟਾਈਮ ਤੋਂ ਹਨਾ ਇਹਦੇ ਉੱਤੇ ਰਿਸਰਚ ਕਰ ਰਹੇ ਨੇ ਵੀ ਜੇ ਇਹਦੇ ਉੱਤੇ ਇਹ ਚੀਜ਼ ਹੋ ਜਾਂਦੀ ਹੈ ਵੀ ਲਾਈਫ ਹੈ ਜਿਹੜੀ ਉਹਦੇ ਉੱਤੇ ਪੋਸੀਬਲ ਹੋ ਸਕਦੀ ਆ ਵੀ ਸਰਵੇ ਨਹੀਂ ਬਿਲਕੁਲ ਲਿਖਣਾ ਵੀ ਐਨੇ ਈਅਰ ਦੇ ਵਿੱਚ ਆਹ ਸਰਵੇ ਇਦਾਂ ਕੰਡਕਟ ਕੀਤਾ ਗਿਆ ਸੀ ਉਹ ਚੀਜ਼ ਨਹੀਂ ਠੀਕ ਲਿਖਣੀ ਹੈ ਹੈਗੀ ਮੈਮ ਤੇ ਰਿਜ਼ਲਟ ਫਿਰ ਆਪਾਂ ਲਾਸਟ ਦੇ ਵਿੱਚ ਪਾਉਣਾ ਐਗਜ਼ਾਮਪਲ ਦੇਣ ਤੋਂ ਰਿਜ਼ਲਟ ਬਾਅਦ ਨਾ ਨਹੀਂ ਐਗਜ਼ਾਮਪਲ ਚਾਹੇ ਪਹਿਲਾਂ ਲਿਖ ਦੋ ਰਿਜ਼ਲਟ ਬਾਅਦ ਚ ਦੇ ਦੋ ਚਾਹੇ ਪਹਿਲਾਂ ਅੱਛਾ ਰਿਜ਼ਲਟ ਦੇ ਦੋ ਬਾਅਦ ਚ ਉਹਦੇ ਠੀਕ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਓਕੇ ਮੈਮ ਠੀਕ ਠੀਕ ਹੈ ਹੈ ਜੀ ਸੋ ਥੈਂਕ ਯੂ ਹੁਣ ਆਪਾਂ ਇੱਥੇ ਆਪਾਂ ਨੇ ਕੀ ਕਿਹਾ ਕਿ ਮੈਂ ਲਾਰਜਲੀ ਐਗਰੀ ਕਰ ਰਹੀ ਹਾਂ ਹੁਣ ਲਾਰਜਲੀ ਐਗਰੀ ਕਰ ਰਹੀ ਹਾਂ ਤਾਂ ਇਹਦੇ ਚੀਜ਼ ਮੈਨੂੰ ਪਤਾ ਕਿ ਆਪਾਂ 2 BP ਬਣਾਵਾਂਗੇ ਐਗਰੀ ਦੇ ਇੱਕ ਬਣ ਜਾਏਗਾ ਡਿਸਐਗਰੀ ਦਾ ਮੈਂ ਕੀ ਕੀਤਾ ਇੱਕ ਡਿਸਐਗਰੀ ਦਾ ਬਣਾਤਾ ਇੱਕ ਚਾਹੀਦਾ ਠੀਕ ਹੈ ਲੈ ਜਾਓ ਇੱਕ ਮੈਂ ਡਿਸਐਗਰੀ ਦਾ ਬਣਾਤਾ ਠੀਕ ਹੈ ਤੇ 2 ਮੈਂ ਐਗਰੀ ਦੇ ਪੁਆਇੰਟ ਲਿਖਤੇ ਕਹਿੰਦੇ ਵਿਦ ਦਾ ਵਿਊ ਟੂ ਡਿਸਕਸ ਹਾਊ ਗਵਰਨਮੈਂਟ ਐਕਸਪੈਂਸਿਸ ਔਨ ਸਪੇਸ ਐਕਸਪਲੋਰੇਸ਼ਨ ਇਜ਼ ਬੈਨੀਫੀਸ਼ੀਅਲ ਫॉर ਮੈਨਕਾਈਂਡ ਕਿੱਦਾਂ ਕਹਿੰਦੇ ਉਹਨਾਂ ਦੇ ਲਈ ਬੈਨੀਫੀਸ਼ੀਅਲ ਹੋਊਗਾ ਦੋਨਾਂ ਦੇ ਲਈ ਆਪਾਂ ਨੇ ਦੇਣਾ ਇਹੀ ਹੈ ਕਿ ਬੈਨੀਫੀਸ਼ੀਅਲ ਹੀ ਹੋਵੇ ਠੀਕ ਹੈ ਜੀ ਬਲਕਿ ਇਹਨੂੰ ਕਹਿੰਦੇ ਕੀ ਹੈ ਬੈਨੀਫੀਸ਼ੀਅਲ ਹੀ ਆਪਾਂ ਨੇ ਲਿਖਣਾ ਹੈ ਸੋ ਦੇਖੋ ਜਦੋਂ ਆਪਾਂ B ਦੇ ਨਾਲ V3 ਲਗਾਉਂਦੇ ਆ ਨਾ ਜੀ ਉਹ ਪੈਸਿਵ ਚ ਬਣ ਜਾਂਦਾ ਸੈਂਸ ਉਹੀ ਸੇਮ ਰਹਿੰਦੀ ਹੈ ਜੇ ਮੈਂ ਸ਼ੁੱਡ ਲਿਖਦੀ ਤਾਂ ਐਲੋਕੇਟ ਰੱਖਦੀ ਜੇ ਮੈਂ ਕੁੱਡ ਲਿਖਦੀ ਤਾਂ ਮੈਂ ਸਿਰਫ ਐਲੋਕੇਟ ਰੱਖਦੀ ਹੁਣ ਮੈਂ B ਲਗਾਇਆ ਤਾਂ ED ਲੱਗ ਗਿਆ ਬੱਚਿਆਂ ਨੂੰ ਇਹ ਚੀਜ਼ ਦਾ ਵੀ ਬੜਾ ਡਾਊਟ ਰਹਿੰਦਾ ਠੀਕ ਹੈ ਉਹ ਮੀਨਿੰਗ ਸੇਮ ਹੀ ਹੁੰਦਾ ਜਸਟ ਉਹਨੂੰ ਪੈਸਿਵ ਚ ਹੋ ਜਾਂਦਾ ਸੋ ਹੁਣ ਪਹਿਲਾ ਰੀਜ਼ਨ ਆਪਾਂ ਦੱਸਦਾ ਮੇਨ ਕਾਰਨ ਆਪਾਂ ਪਹਿਲਾਂ ਨਹੀਂ ਕਿਹਾ ਕਹਿੰਦੇ ਮੇਨ ਕਾਰਨ ਕੀ ਆ ਦਾ ਮੇਨ ਰੀਜ਼ਨ ਜਿਹਨੂੰ ਆਪਾਂ ਲਿਖ ਦਿੰਦੇ ਆ ਪੈਰਾਮਾਉਂਟ ਰੀਜ਼ਨ ਇਜ਼ ਦੈਟ ਪੋਸਿਬਿਲਿਟੀ ਆਫ ਲਾਈਫ या life expectancy on other planets can be accessible ठीक है ਲਾਈਫ ਐਕਸਪੈਕਟੈਂਸੀ ਮਤਲਬ ਕਿ ਜੀਣ ਦੀ ਹੋਂਦ ਜਾਂ ਆਪਾਂ ਕਹਿ ਦਿੰਦੇ ਆ ਵੀ ਉੱਥੇ ਲਾਈਫ ਪੋਸੀਬਲ ਆ ਉਹਨੂੰ ਬੋਲਦੇ ਆ ਲਾਈਫ ਐਕਸਪੈਕਟੈਂਸੀ ਕਹਿੰਦੇ ਵੀ ਦੂਜੇ ਪਲੈਨਟਸ ਦੇ ਉੱਤੇ ਜਾਂ ਪੋਸਿਬਿਲਿਟੀ ਆਫ ਲਾਈਫ ਕਹਿੰਦੇ ਅਸੈਸਿਬਲ ਆ ਕਿਵੇਂ ਕਹਿੰਦੇ to elaborate it if authorities allocate their funds on outer space research ਜੇਕਰ ਗਵਰਨਮੈਂਟ ਨੇ ਜਾਂ ਸਰਕਾਰਾਂ ਨੇ ਜਿਹੜਾ ਕਹਿੰਦੇ ਪੈਸਾ ਖਰਚ ਕਰਦੀਆਂ ਨੇ ਇਹ ਰਿਸਰਚ ਦੇ ਉੱਤੇ the problem of water scarcity as well as rising population can be solved ਇਹ ਪ੍ਰੋਬਲਮ ਕਹਿੰਦੇ ਸੋਲਵ ਹੋ ਸਕਦੀ ਹੈ ਜਿਵੇਂ ਪਾਣੀ ਦੀ ਕਮੀ ਹੁੰਦੀ ਜਾ ਰਹੀ ਹੈ population ਵੱਧਦੀ ਜਾ ਰਹੀ ਆ as earth has been harmed at some extent by human activities like through environment pollution wars and so on so which directly leads to natural disaster and global warming ਕਹਿੰਦੇ ਜਿਵੇਂ ਕਿ population ਵਧਣ ਦੇ ਨਾਲ ਕਿਤੇ ਨਾ ਕਿਤੇ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਨੈਗੇਟਿਵ ਇੰਪੈਕਟ ਪੈ ਰਿਹਾ ਹੈ ਤੇ ਇਹਦੇ ਨਾਲ ਡਿਜ਼ਾਸਟਰ ਤਬਾਹੀ ਹੋ ਰਹੀ ਆ ਡਿਜ਼ਾਸਟਰ ਦਾ ਮਤਲਬ ਹੁੰਦਾ ਨੈਚੁਰਲ ਕੁਦਰਤੀ ਤਬਾਹੀ ਹੋਣਾ ਗਲੋਬਲ ਵਾਰਮਿੰਗ ਹੋ ਰਹੀ ਹੈ ਟੈਂਪਰੇਚਰ ਵਧਦਾ ਜਾ ਰਿਹਾ ਹੈ ਇਨ ਆਰਡਰ ਟੂ ਡੀਲ ਵਿਦ ਸੱਚ ਕੰਡੀਸ਼ਨਸ ਕਹਿੰਦੇ ਕੀ ਕਰਨਾ ਚਾਹੀਦਾ ਐਸਟਰੋਨੌਟਸ ਜਾਂ ਸਾਇੰਟਿਸਟ ਹੈਵ ਫਾਈਂਡ ਟੂ ਲਾਈਫ ਔਨ ਅਦਰ ਪਲੈਨਟਸ ਸੋ ਇਹਨਾਂ ਪ੍ਰੋਬਲਮਸ ਨੂੰ ਖਤਮ ਕਰਨ ਦੇ ਲਈ ਕਹਿੰਦੇ ਉਹਨਾਂ ਨੂੰ ਦੂਸਰੇ ਪਲੈਨਟਸ ਦੇ ਉੱਤੇ ਲਾਈਫ ਸਰਚ ਕਰਨੀ ਚਾਹੀਦੀ ਆ ਫॉर ਇੰਸਟੈਂਸ ਕਹਿੰਦੇ ਫਰਮ ਮੈਨੀ ਇਅਰਸ ਸਾਇੰਸ ਐਕਸਪਰਟਸ ਕਹਿੰਦੇ ਮੈਂਸ਼ਨ ਦੈਟ ਔਨ ਮਾਰਸ ਲਾਈਫ ਕੈਨ ਬੀ ਪੋਸੀਬਲ ਹੋ ਸਕਦੀ ਹੈ ਇਟ ਇਜ਼ ਓਨਲੀ ਪੋਸੀਬਲ ਇਫ ਗਵਰਨਮੈਂਟ ਪ੍ਰੋਵਾਈਡ them enough funds ਜਾਂ budget to make these new researches as a result space spending would be fruitful for humankind so ਆਪਾਂ ਨੇ benefit ਹੀ ਦਿੱਤਾ ਚਾਹੇ ਆਪਾਂ disagree ਦਾ point ਦੇ ਰਹੇ ਹਾਂ ਬਟ ਆਪਾਂ ਦੋਨਾਂ ਦੇ ਹੀ benefit ਲਿਖਣੇ ਹੁੰਦੇ ਇਹ ਨਹੀਂ ਕਿ ਨਹੀਂ ਵੀ ਇਹਦੇ ਨਾਲ ਏਦਾਂ ਹੁਣ ਨੈਗੇਟਿਵ ਨਹੀਂ ਜਾਣਾ ਐਸੇ ਦੇਣੇ ਦੋਨਾਂ ਦੇ ਹੀ ਪੋਜ਼ਿਟਿਵ ਆ ਆਪਾਂ ਨੇ ਇਹਦੇ ਵਿੱਚ ਇਹ ਕਹਿਤਾ ਵੀ ਜੇ ਗਵਰਨਮੈਂਟ ਹੋਰ ਪਲੈਨਟਸ ਦੇ ਉੱਤੇ ਪੈਸਾ ਖਰਚ ਕਰਦੇ ਆ ਤਾਂ ਜਿਹੜੀ ਆਹ ਗਲੋਬਲ ਵਾਰਮਿੰਗ ਹੋ ਰਹੀ ਆ ਜਾਂ ਹੋਰ ਇਹ ਪ੍ਰੋਬਲਮਸ ਹੋ ਰਹੀਆਂ ਨੇ ਉਹਨਾਂ ਨੂੰ ਸੋਲਵ ਕੀਤਾ ਜਾ ਸਕਦਾ ਜੋ ਕਿ ਫਿਰ ਜਿਹੜਾ ਬੈਨੀਫਿਟ ਆ ਕਹਿੰਦੇ ਹਿਊਮਨ ਕਾਈਂਡ ਨੂੰ ਹੀ ਮਿਲੇ ਹੁਣ ਉਸ ਤੋਂ ਬਾਅਦ ਮੈਂ ਅਗਲੇ 2 ਪੈਰਾਗ੍ਰਾਫ ਕੱਲ ਵੀ ਦੇਖੋ ਸਟਾਰਟਿੰਗ ਇਦਾਂ ਹੀ ਕੀਤੀ ਸੀ ਹਾਊਐਵਰ ਤੋਂ ਵੀ ਕਰ ਸਕਦੇ ਹੋ ਅੱਗੇ ਹਾਊਐਵਰ ਵੀ ਲਗਾ ਸਕਦੇ ਹੋ ਹਾਊਐਵਰ ਡਿਸਪਾਈਟ ਦਾ ਅਫੋਰਮੈਂਸ਼ਨ ਵਿਊ ਕਹਿੰਦੇ ਕੀ ਆ ਉੱਪਰ ਵਾਲੇ ਵਿਊ ਤੋਂ ਬਿਨਾ ਇਲਾਵਾ why it is important for higher authorities to spend money on other public services like schools and hospitals instead of this ਕਹਿੰਦੇ ਕਿਉਂ ਜ਼ਰੂਰੀ ਆ important ਦੀ ਜਗ੍ਹਾ essential crucial necessary ਇਦਾਂ ਦੇ word ਤੁਸੀਂ use ਕਰ ਸਕਦੇ ਹੋ ਕਹਿੰਦੇ major one ਕੀ ਆ ਪਹਿਲਾ main point ਕੀ ਆ ਕਹਿੰਦੇ education is the basic necessity of every human being education ਹਰੇਕ ਦੀ ਇੱਕ basic ਹੋਇਆ ਜ਼ਰੂਰਤ ਆ some individuals who belong to poor background cannot afford their study expenses which directly become the cause of illiteracy ਅਨਪੜ੍ਹਤਾ ਦਾ ਕਾਰਨ ਬਣਦੇ ਆ in a particular nation so in order to deal with these problems so it is the duty of governing bodies to take initiatives for better and cheaper educational system
In addition to this, most of the academic places have not sufficient facilities which are mandatory for the students, like science laboratory, sports stadium, computer laboratory, good infrastructure, smart classes. So due to this, learners get deprived to acquire knowledge of their compulsory subject, which may become the cause of their low performance in the final examination. So as a result, development of society can be halted. ਤੇ ਇਹਦੇ ਨਾਲ ਕਹਿੰਦੇ ਕੀ ਹੈ, ਫਿਰ ਜਿਹੜੀ ਡਿਵੈਲਪਮੈਂਟ ਆ ਉਹ ਰੁਕ ਸਕਦੀ ਆ। halt ਦਾ ਮਤਲਬ ਹੁੰਦਾ ਸਟਾਪ। ਕੀ ਦਿੱਤਾ ਆਪਾਂ ਨੇ, ਪੂਰਾ ਪੁਆਇੰਟ ਇਹੀ ਦਿੱਤਾ, ਕਹਿੰਦੇ ਕੀ ਹੈ ਜੀ, ਪਹਿਲਾਂ ਤਾਂ ਐਜੂਕੇਸ਼ਨ ਹਰੇਕ ਦੀ ਇੱਕ ਜ਼ਰੂਰਤ ਆ। ਦੂਸਰਾ, ਜਿਹੜੇ ਪੂਅਰ ਬੈਕਗ੍ਰਾਉਂਡ ਤੋਂ ਹੁੰਦੇ ਆ ਉਹ ਕਹਿੰਦੇ ਅਫੋਰਡ ਨਹੀਂ ਕਰ ਸਕਦੇ ਹੁੰਦੇ, ਤੇ ਇਹੀ ਮੇਨ ਕਾਰਨ ਬਣਦਾ ਹੈ ਅਨਪੜ੍ਹਤਾ ਦਾ। ਠੀਕ ਹੈ, ਇਸ ਪ੍ਰੋਬਲਮ ਨੂੰ ਕਹਿੰਦੇ ਸੋਲਵ ਕਰਨ ਦੇ ਲਈ ਕਹਿੰਦੇ ਗਵਰਨਮੈਂਟ ਨੂੰ ਕੁਛ ਨਾ ਕੁਛ ਕਹਿੰਦੇ ਇਨੀਸ਼ੀਏਟਿਵ ਸਟੈਪਸ ਚੁੱਕਣੇ ਚਾਹੀਦੇ ਆ, ਮੈਥਡਸ, ਇਨੀਸ਼ੀਏਟਿਵਸ। ਠੀਕ ਹੈ, ਕਹਿੰਦੇ ਬੈਟਰ ਤੇ ਚੀਪਰ ਐਜੂਕੇਸ਼ਨਲ ਸਿਸਟਮ ਹੋਣਾ ਚਾਹੀਦਾ। ਇਸ ਤੋਂ ਇਲਾਵਾ ਕਹਿੰਦੇ ਇਹ ਵੀ ਕਈ ਵਾਰ ਕਿਸੇ ਪਲੇਸਿਸ ਦੇ ਉੱਤੇ ਸਫੀਸ਼ੀਐਂਟ ਫੈਸਿਲਿਟੀਜ਼ ਨਹੀਂ ਹੁੰਦੀਆਂ, ਤੇ ਉਹ ਕਹਿੰਦੇ ਮੈਂਡੇਟਰੀ ਨੇ ਸਟੂਡੈਂਟਸ ਲਾਈਕ ਸਾਇੰਸ ਲੈਬੋਰੇਟਰੀ ਹੋਵੇ, ਸਪੋਰਟਸ ਸਟੇਡੀਅਮ ਹੋਵੇ, ਲਾਈਕ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਨੇ। ਠੀਕ ਹੈ, ਡਿਊ ਟੂ ਦਿਸ ਕਹਿੰਦੇ ਕੀ ਹੋਊਗਾ, ਲਰਨਰਸ ਗੈਟ ਡਿਪਰਾਈਵਡ ਟੂ ਐਕਵਾਇਰ, ਠੀਕ ਹੈ, ਪ੍ਰੈਕਟੀਕਲ ਨੌਲੇਜ ਆਫ देयर ਕੰਪਲਸਰੀ ਸਬਜੈਕਟ। ਇੱਥੇ ਆ ਜਾਏਗਾ वंचित नहीं रहेंगे, नॉट लग जाएगा, learners not get deprived to acquire practical knowledge of their compulsory subject which may become the cause of their low performance। okay, ठीक है, ਇਹਦਾ ਰਿਜ਼ਲਟ ਆਪਾਂ ਇਦਾਂ ਦਿੱਤਾ ਹੈ। ਸੋ ਕਹਿੰਦੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਣੀ ਚਾਹੀਦੀ ਆ। ਜੇ ਇਹ ਚੀਜ਼ਾਂ ਨਹੀਂ ਹੁੰਦੀਆਂ ਹਨਾ, ਕਹਿੰਦੇ ਫਿਰ ਇਹਦੇ ਕੀ ਹੈ ਵੀ ਹੁਣ ਫੈਸਿਲਿਟੀਜ਼ ਘੱਟ ਨੇ। ਕਹਿੰਦੇ ਡਿਊ ਟੂ ਦਿਸ ਬਹੁਤ ਸਾਰੇ ਜਿਹੜੇ ਲਰਨਰਸ ਨੇ ਉਹ ਕਹਿੰਦੇ ਵੰਚਿਤ ਰਹਿ ਜਾਂਦੇ ਆ, ਕਿ ਉਹਨਾਂ ਨੂੰ ਪ੍ਰੋਪਰ ਐਜੂਕੇਸ਼ਨ ਨਹੀਂ ਮਿਲਦੀ। ਇਹਦਾ ਕਾਰਨ ਨਿਕਲਦਾ ਹੈ ਕਿ ਉਹਨਾਂ ਦੀ ਲੋ ਪਰਫਾਰਮੈਂਸ ਹੁੰਦੀ ਹੈ ਫਾਈਨਲ ਐਗਜ਼ਾਮ ਦੇ ਵਿੱਚ। ਸੋ ਇਹਦਾ ਰਿਜ਼ਲਟ ਕੀ ਹੁੰਦਾ ਹੈ, ਕਹਿੰਦੇ ਜਿਹੜੀ ਸੋਸਾਇਟੀ ਦੀ ਇੱਕ ਡਿਵੈਲਪਮੈਂਟ ਆ ਉਹ ਰੁਕ ਜਾਂਦੀ। ਮੈਮ ਜਿਹੜਾ ਤੁਸੀਂ ਇਹ ਸੈਂਟੈਂਸ ਨਹੀਂ ਬਣਾਇਆ ਇਨ ਐਡੀਸ਼ਨ ਟੂ ਦਿਸ ਲਗਾ ਕੇ ਐਜੂਕੇਸ਼ਨ ਸਿਸਟਮ ਤੋਂ ਬਾਅਦ, ਇਹ ਐਜੂਕੇਸ਼ਨਲ ਸਿਸਟਮ ਨੂੰ ਅੱਗੇ ਐਲਾਬੋਰੇਟ ਕੀਤਾਗਾ। ਹਾਂਜੀ, ਇਹਨੂੰ ਅੱਗੇ ਲਿੰਕ ਕੀਤਾ ਆਪਾਂ ਨੇ ਪੁਆਇੰਟ ਨੂੰ। ਓਕੇ ਮੈਮ, ਵੀ ਡਾਇਰੈਕਟ ਵੀ ਰਿਜ਼ਲਟ ਦੇਣ ਦੀ ਜ਼ਰੂਰਤ ਨਹੀਂ, ਵੀ ਨਾਲ ਅੱਗੇ ਹੋਰ ਵੀ ਇਲਾਬੋਰੇਟ ਕਰ ਸਕਦੇ ਆ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇਲਾਬੋਰੇਟ ਕਰ ਸਕਦੇ ਹੋ ਤਾਂ ਉਹਨੂੰ ਹੋਰ ਵਧੀਆ ਇਲਾਬੋਰੇਟ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਫਿਰ ਇਹਦਾ ਰਿਜ਼ਲਟ ਦੇ ਸਕਦੇ ਸੀ। ਓਕੇ ਮੈਮ। ਹਾਂਜੀ ਦੱਸੋ ਮੈਮ, ਜਿਵੇਂ ਇਹਦੇ ਵਿੱਚ ਕੋਈ ਐਗਜ਼ਾਮਪਲ ਐਡ ਕਰ ਸਕਦੇ ਹਾਂ ਆਪਾਂ ਸਕੂਲ ਵਾਲੇ ਵਿੱਚ? ਇਹ ਬੱਚੇ ਇੱਕ ਟਾਈਪ ਆਫ ਐਗਜ਼ਾਮਪਲ ਹੀ ਆ ਗਈ। ਅਗਰ ਤੁਸੀਂ ਸਪੈਸੀਫਿਕਲੀ ਅਲੱਗ ਤੋਂ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਅਦਰਵਾਈਜ਼ ਇਹ ਰੱਖਿਆ ਕਰੋ ਕਿ 2 ਪੁਆਇੰਟ ਦੀ ਐਗਜ਼ਾਮਪਲ ਲਿਖੀ, ਜੇ ਤੁਸੀਂ ਇਹ ਚ ਕਰਤੀ ਫਿਰ ਅਗਲੇ ਚ ਨਾ ਕਰਿਓ, ਕਿਉਂਕਿ ਆਪਣੇ ਕੋਲ ਆਪਾਂ ਇਹ ਚ ਇੱਕ ਐਗਜ਼ਾਮਪਲ ਕਰਤੀ, ਇੱਕ ਆਪਾਂ ਥਰਡ ਵਾਲੇ ਚ ਕਰਤੀ। ਠੀਕ ਹੈ, ਫਿਰ ਇਹ ਚ ਨਹੀਂ ਕਰਾਂਗੇ। ਜਿਹੜੀ ਆਪਾਂ ਨੇ ਸਪੇਸ ਵਾਲੀ ਲਗਵਾਏ ਸੀ ਉਹਦੇ ਵਿੱਚ ਆਪਾਂ ਇਹ ਵੀ ਲਿਖ ਸਕਦੇ ਆ ਨਾ ਵੀ USA ਨੇ ਉਹ ਕੀਤਾ ਸੀਗਾ ਵੀ ਮਾਰਸ ਤੇ ਜਾਣ ਲਈ 에ਅਰਕ੍ਰਾਫਟ ਬਣਾਇਆ ਸੀਗਾ। ਹਾਂ ਲਿਖ ਸਕਦੇ ਹੋ ਜੀ, ਫॉर एग्जांपल ਤੁਸੀਂ ਲਿਖ ਸਕਦੇ ਹੋ, ਤਾਂ ਉਹ ਤਾਂ ਤੁਹਾਡੀ ਮਰਜ਼ੀ ਆ ਵੀ ਜਿਹੜੀ ਐਗਜ਼ਾਮਪਲ ਤੁਸੀਂ ਦੇਣਾ ਚਾਹੁੰਦੇ ਹੋ। ਤੇ ਹੁਣ ਇਹਨੂੰ ਹੀ ਲਿਖਿਆ ਅਪਾਰਟ ਫਰੋਮ ਦਿਸ, ਜਾਂ ਤੁਸੀਂ ਦਾ ਅਨਦਰ ਰੀਜ਼ਨ ਇਜ਼ ਦੈਟ ਇਵੇਂ ਸਟਾਰਟ ਕਰ ਸਕਦੇ ਹੋ, ਜਾਂ ਫਰਦਰ ਮੋਰ ਤੋਂ ਸਟਾਰਟ ਕਰ ਸਕਦੇ ਹੋ। ਠੀਕ ਹੈ, ਕਹਿੰਦੇ ਟੂ ਇੰਪਰੂਵ ਦਾ ਹੈਲਥ ਕੇਅਰ। ਹੁਣ ਐਜੂਕੇਸ਼ਨ ਦਾ ਦੱਸਦਾ, ਹੁਣ ਹੈਲਥ ਕੇਅਰ ਤੇ ਆ ਗਏ। ਕਹਿੰਦੇ ਹੈਲਥ ਕੇਅਰ ਸਰਵਿਸ ਕੀ ਕਰਨਾ ਚਾਹੀਦਾ ਟੂ ਇੰਪਰੂਵ ਦਾ ਹੈਲਥ ਕੇਅਰ ਸਰਵਿਸ। ਰੂਲਰਸ ਕੌਣ ਹੁੰਦੇ ਆ? ਗਵਰਨਮੈਂਟ। ਠੀਕ ਹੈ, ਜੋ ਰੂਲਸ ਬਣਾਉਂਦੇ ਆ ਰੂਲਰਸ। ਕਹਿੰਦੇ ਕੀ ਹੈ ਰੂਰਲ, ਇਹਨਾਂ ਨੇ ਦੱਸਿਆ ਹੋਇਆ ਜਿਹੜੇ ਰੂਲਸ ਬਣਾਉਂਦੇ ਆ ਗਵਰਨਮੈਂਟ ਕਹਿ ਸਕਦੇ ਸੀ। ਮੈਮ ਰੂਲਰ ਦਾ ਮੀਨਿੰਗ ਕੀ ਦੱਸਿਆ? ਗਵਰਨਮੈਂਟ ਨੂੰ ਕਿਹਾ ਜੀ ਇੱਥੇ, ਰੂਲਰਸ ਰੂਲ ਤੋਂ ਬਣਿਆ ਵਰਡ। ਠੀਕ ਹੈ, ਦੂਸਰਾ ਹੁੰਦਾ ਰੂਰਲ, ਦੋਨਾਂ ਦੀ ਪ੍ਰੋਨਾਂਸੀਏਸ਼ਨ ਦਾ ਫਰਕ ਹੈ, ਰੂਰਲ ਔਰ ਇਹ ਹੈ ਰੂਲਰਸ। ਰੂਲਰਸ ਕੌਣ ਹੁੰਦੇ? ਜੋ ਰੂਲਸ ਬਣਾਉਂਦੇ ਆ। ਕਹਿੰਦੇ ਰੂਲਰ, ਇਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਰੂਲਰਸ ਨੂੰ ਕੀ ਕਰਨਾ ਚਾਹੀਦਾ ਹੈ? ਰੂਲਰਸ ਸ਼ੁੱਡ ਆਲਸੋ ਨੀਡ ਟੂ ਮੇਕ ਮੋਰ ਐਫਰਟਸ, ਹੋਰ ਐਫਰਟਸ ਕਰਨੇ ਚਾਹੀਦੇ ਆ। ਠੀਕ ਹੈ, ਕਿਵੇਂ? ਕਹਿੰਦੇ ਐਜ਼ ਗੁੱਡ ਹੈਲਥ ਇਜ਼ ਵਾਈਟਲ ਫॉर एवरीवन, ਗੁੱਡ ਹੈਲਥ ਹਰੇਕ ਦੇ ਲਈ ਜ਼ਰੂਰੀ ਆ। ਕਹਿੰਦੇ ਡਿਊ ਟੂ ਦਾ ਲੈਕ ਆਫ ਮਨੀ, far away dispensaries as well as hospitals, various poverty stricken people always suffered with fatal or dangerous health issues or diseases which may put their life in risk। ਕੀ ਹੈ ਜੀ? ਇੱਕ ਤਾਂ ਕਹਿੰਦੇ ਮਨੀ ਦੀ ਕਮੀ ਹੋਣ ਕਾਰਨ, ਦੂਸਰਾ ਜਿਹੜੀਆਂ ਡਿਸਪੈਂਸਰੀ ਜਾਂ ਤੁਸੀਂ ਹਸਪੀਟਲਸ ਵੀ ਲਿਖ ਸਕਦੇ ਸੀ ਵੀ ਫਾਰ ਅਵੇ ਹੁੰਦੇ ਨੇ ਉਹਨਾਂ ਦੀ ਜਗ੍ਹਾ ਤੋਂ ਜਿੱਥੇ ਉਹ ਰਹਿੰਦੇ ਨੇ,
ਤੀਸਰਾ ਕਹਿੰਦੇ ਉਹਦੇ ਨਾਲ ਹੀ ਕਹਿੰਦੇ ਜਿਹੜੇ ਗਰੀਬ ਲੋਕ ਹੁੰਦੇ ਆ, ਪਾਵਰਟੀ ਸਟ੍ਰਾਈਕਨ ਬਹੁਤ ਜ਼ਿਆਦਾ ਗਰੀਬ ਲੋਕ, ਕਹਿੰਦੇ ਉਹ ਕਹਿੰਦੇ ਸਫਰ ਕਰਦੇ ਨੇ ਬਹੁਤ ਭਿਆਨਕ, ਫੈਟਲ ਹੁੰਦਾ, ਬਹੁਤ ਡੇਂਜਰਸ ਹੈਲਥ ਡਿਸੀਜ਼ਸ ਦੇ ਨਾਲ, ਜਿਹੜੀ ਉਹਨਾਂ ਦੇ ਲਾਈਫ ਨੂੰ ਕਹਿੰਦੇ ਰਿਸਕ ਚ ਪਾ ਦਿੰਦੀਆਂ ਨੇ। For example, during corona pandemic, nearly 82% people in India had not any kind of medical assistance. So corona ਦੀ example ਤੁਸੀਂ ਇੱਥੇ set ਕਰ ਸਕਦੇ ਹੋ। ਕਹਿੰਦੇ ਕੀ ਸੀ, 82% ਲੋਕਾਂ ਨੂੰ ਮੈਡੀਕਲ ਸਹੂਲਤ ਨਹੀਂ ਸੀ ਮਿਲੀ। ਇਹਦਾ ਮੇਨ ਕਾਰਨ ਕੀ ਸੀਗਾ, behind their residential areas where hospitals were not constructed, ਕਿਉਂਕਿ ਜਿੱਥੇ ਉਹਨਾਂ ਦੇ ਘਰ ਸੀਗੇ ਉੱਥੇ hospital ਦੀ ਕੋਈ ਸਹੂਲਤ ਹੀ ਨਹੀਂ ਸੀ। Hence ਕਹਿੰਦੇ it would be better, ਮੈਮ ਇਹੀ ਇਹਨੂੰ ਜ਼ਿਆਦਾ ਏਦਾਂ better ਰਿਲੇਟ ਹੋਊਗਾ। ਕਰ ਸਕਦੇ ਆ, ਜਿੱਦਾਂ ਇਹ ਵਾਲੀ ਐਗਜ਼ਾਮਪਲ ਦਿੱਤੀ ਹੈ ਕੋਵਿਡ ਵਾਲੀ, ਜਿਵੇਂ ਹੁਣ ਚੰਦਰਯਾਨ ਦਾ ਹੈਗਾ ਸੀ ਇੰਡੀਆ 'ਚ, ਬਟ ਫਿਰ ਵੀ ਇੰਡੀਆ 'ਚ ਜਿਹੜਾ ਸਿਸਟਮ ਹੈ, ਐਜੂਕੇਸ਼ਨ ਸਿਸਟਮ ਜਾਂ ਹਸਪੀਟਲ ਮੈਡੀਕਲ ਕੇਅਰ, ਉਹ ਇੰਨਾ ਮਤਲਬ ਸਟਰੋਂਗ ਨਹੀਂ ਹੈਗਾ, ਜਿਹੜਾ ਕਿ ਉਹ ਮਤਲਬ ਆਪਣਾ ਫੰਡਿੰਗ ਕਰ ਰਹੇ ਨੇ ਉਹਨਾਂ ਦਾ ਸਪੇਸ ਰਿਸਰਚ ਪ੍ਰੋਗਰਾਮ, ਜਿਵੇਂ ਚੰਦਰਯਾਨ ਨੂੰ ਕੀਤਾ ਗਾ ਹੁਣ ਉਹਨਾਂ ਨੇ, ਤੇ ਉਹ ਇੰਨਾ ਬੈਨੀਫਿਟ। ਸਪੇਸ ਵਾਲੀ ਐਗਜ਼ਾਮਪਲ ਤੁਸੀਂ ਸਿਰਫ ਸਪੇਸ ਵਾਲੇ ਚ ਹੀ ਦਿਓ। ਇਹਦੇ ਵਿੱਚ ਜੇ ਦੇਣੀ ਹੋਈ ਤਾਂ ਐਜੂਕੇਸ਼ਨ ਦੇ ਰਿਲੇਟਡ ਦਿਓ, ਵੀ ਪਹਿਲਾਂ ਹੀ ਵੀ ਇੰਡੀਆ ਦੇ ਵਿੱਚ ਬਹੁਤ ਬੁਰਾ ਹਾਲ ਹੈ ਸਿੱਖਿਆ ਅਦਾਰਿਆਂ ਦਾ, ਜਾਂ ਜਿਹੜੇ ਸਕੂਲਸ ਨੇ, ਵੀ ਉਹ ਚ ਹੀ ਫੈਸਿਲਿਟੀਜ਼ ਐਡ ਕੀਤੀਆਂ ਜਾਣ। ਜੇ ਤੁਸੀਂ ਇਹਦੀ ਐਗਜ਼ਾਮਪਲ ਦੇਣੀ ਹੈ ਤਾਂ ਇਹਨੂੰ ਬਸ ਮੈਡੀਕਲ ਹਸਪੀਟਲਸ ਦੇ ਨਾਲ ਕੰਪੇਅਰ ਕਰਕੇ ਦਿਓ। ਇਹਦੇ ਵਿੱਚ ਚੰਦਰਯਾਨ ਵਗੈਰਾ ਦੀ ਓਕੇ ਵੀ ਮੋਸਟ ਆਫ ਵਿਲੇजेस ਦੇ ਵਿੱਚ ਅੱਜ ਕੱਲ ਵੀ ਸਕੂਲ ਨਹੀਂ ਹੈਗੇ, ਤੇ ਜਿਹੜੇ ਸ਼ਹਿਰਾਂ ਵਿੱਚ ਹੈਗੇ ਨੇ ਉਹਨਾਂ ਦੇ ਵਿੱਚ ਹੈ ਨਾ ਲਾਇਬ੍ਰੇਰੀ ਵਗੈਰਾ ਬਹੁਤ ਨਹੀਂ ਹੈਗੀਆਂ। ਹਾਂ, ਉਹ ਤੁਸੀਂ ਇਹ ਦੇ ਇਸ ਸਕਦੇ ਹੋ, ਕਰਕੇ ਠੀਕ ਹੈ। ਬਹੁਤ ਸਫਰ ਕਰਨਾ ਮਤਲਬ ਪੈਂਦਾ, ਲੋਕ ਕਿ ਬਾਹਰ ਜਿਹੜਾ ਜਾਂਦੇ। ਪੁਆਇੰਟ ਲਿਖ ਰਹੇ ਹੋ ਉਹਦੇ ਰਿਲੇਟ ਹੀ ਐਗਜ਼ਾਮਪਲ ਦੇਣੀ ਹੈ। ਇਹ ਚ ਸਪੇਸ ਵਾਲੀ ਪਾ ਦਾਂਗੇ ਤਾਂ ਉਹਦਾ ਕੋਈ ਮਤਲਬ ਨਹੀਂ ਨਾ ਬਣਿਆ, ਸਪੇਸ ਵਾਲਾ ਨਹੀਂ ਨਾ ਪੁਆਇੰਟ ਦੇ ਰਹੇ, ਆਪਾਂ ਹਸਪੀਟਲਸ ਦੀ ਗੱਲ ਕਰ ਰਹੇ ਹਾਂ। ਹਾਂ, ਐਂਡ ਤੇ ਇੱਕ ਲਾਈਨ ਲਿਖ ਸਕਦੇ ਹੋ ਜ਼ਰੂਰ, ਵੀ ਸਪੇਸ ਤੇ ਪੈਸਾ ਖਰਚਣ ਦੀ ਬਜਾਏ ਕਹਿੰਦੇ ਗਵਰਨਮੈਂਟ ਨੂੰ ਕੁਝ ਇਹਨਾਂ ਸਹੂਲਤਾਂ ਤੇ ਪੈਸਾ ਖਰਚਣਾ ਚਾਹੀਦਾ ਜਿਹਦੇ ਨਾਲ ਲੋਕਾਂ ਦੀ ਲਾਈਫ ਕੀ ਆ ਜ਼ਿਆਦਾ ਹੋ ਸਕੇ, ਠੀਕ ਹੈ, ਤੇ ਉਹਨਾਂ ਨੂੰ ਫੈਸਿਲਿਟੀਜ਼। ਇੱਕ ਲਾਈਨ ਲਿਖ ਸਕਦੇ ਹੋ ਬਟ ਐਗਜ਼ਾਮਪਲ ਨਹੀਂ ਦੇ ਸਕਦੇ। ਸੋ ਇਹਦਾ ਰਿਜ਼ਲਟ ਕਹਿੰਦੇ ਕੀ ਹੋਊਗਾ, ਕਹਿੰਦੇ ਇਟ ਵੁੱਡ ਬੀ ਬੈਟਰ ਫॉर ਗਵਰਨਮੈਂਟ devote to their funds to establish hospital, ਨਵੇਂ hospitals ਦੀ ਕਹਿੰਦੇ establishment ਕੀਤੀ ਜਾਵੇ in every part of country to save the life of people, ਤਾਂ ਕਿ ਉਹ ਆਪਣੇ ਲੋਕਾਂ ਦੀ ਲਾਈਫ ਹੈ ਜਿਹੜੀ ਸੇਵ ਕਰ ਪਾਉਣ। ਸੋ ਇਸ ਤਰ੍ਹਾਂ ਤੁਸੀਂ ਡਿਵੋਟ ਦਾ ਮੀਨਿੰਗ ਕੀ ਹੈ? ਡਿਵੋਟ ਜੀ ਦੇਣਾ, ਗਵਰਨਮੈਂਟ ਡਿਵੋਟ, ਸ਼ੁੱਡ ਡਿਵੋਟ, ਜਿਵੇਂ ਆਪਾਂ ਕਹਿੰਦੇ ਆ ਵੀ ਡਿਵੋਟ ਕਰਨਾ ਕੋਈ ਚੀਜ਼ ਦੇਣੀ। ਮੈਮ ਸਪੇਸ ਐਕਸਪਲੋਰੇਸ਼ਨ ਨੂੰ ਅਦਰ ਵਰਡਸ ਦੇ ਵਿੱਚ ਕੀ ਕਹਾਂਗੇ? ਸਪੇਸ ਰਿਸਰਚ ਕਹਿ ਸਕਦੇ ਹੋ। ਮੈਮ ਜਿਹੜਾ ਡਿਵੋਟ ਲਿਖਿਆ ਉਹਦੇ ਵਿੱਚ ਪ੍ਰੋਵਾਈਡ ਲਿਖ ਸਕਦੇ ਹੋ ਜੀ, ਗਿਵ, ਪ੍ਰੋਵਾਈਡ ਲਿਖ ਸਕਦੇ ਹੋ। ਓਕੇ ਮੈਮ। ਸਪੇਸ ਰਿਸਰਚ ਕਹਿ ਸਕਦੇ ਹੋ, ਸਪੇਸ ਦੇ ਉੱਤੇ, ਠੀਕ ਹੈ, ਸਪੇਸ ਐਕਸਪਲੋਰੇਸ਼ਨ ਲਿਖ ਸਕਦੇ ਹੋ। ਹਾਂਜੀ, ਮੈਂ ਸ਼ੋਅ ਕਰਦੀ ਹਾਂ। ਤੇ ਕਨਕਲੂਜਨ ਦੇਖੋ, ਫਿਰ ਕਨਕਲੂਜਨ ਚ ਮੈਂ ਕੀ ਕਿਹਾ ਹੋਇਆ, ਆਲਦੋ ਤੋਂ ਬਾਅਦ ਆਪਾਂ ਨੇ ਉਹੀ ਸੈਂਟੈਂਸ ਬਣਾਉਣਾ ਹੁੰਦਾ ਜਿਸ ਸਾਈਡ ਆਪਾਂ ਨਹੀਂ ਹੈਗੇ, ਠੀਕ ਹੈ। ਕਹਿੰਦੇ ਆਲਦੋ ਟੂ ਫਾਈਂਡ ਲਾਈਫ ਪੋਸਿਬਿਲਿਟੀ, ਜਾਂ ਫਾਈਂਡ life possibility on other planets, yeah, life is possible on other planets, hefty amount of money should be invested by lawmakers, ਕਹਿੰਦੇ ਕੀ ਆ, ਬਹੁਤ ਹਿਊਜ ਪੈਸਾ ਖਰਚ ਕਰਨਾ ਪਊਗਾ, ਇਨਵੈਸਟ ਕਰਨਾ ਚਾਹੀਦਾ ਹੈ। ਕੀ ਹੈ, ਐਜੂਕੇਸ਼ਨ ਐਂਡ ਹੈਲਥ ਆਰ ਦਾ, ਪਹਿਲਾਂ ਆਪਾਂ ਨੇ ਲਿਖਤਾ ਭਾਵੇਂ ਕਿ ਕਹਿੰਦੇ ਵੀ ਦੂਸਰੇ ਪਲੈਨਟ ਦੇ ਉੱਤੇ ਲਾਈਫ ਸਰਚ ਕਰਨੀ, ਕਹਿੰਦੇ ਕੀ ਆ ਵੀ ਬਹੁਤ ਜ਼ਿਆਦਾ ਪੈਸਾ ਇਨਵੈਸਟ ਕੀਤਾ ਜਾਣਾ ਚਾਹੀਦਾ, ਪਰ ਕੌਮਾ ਇੱਥੇ ਬਟ ਨੂੰ ਹੀ ਸ਼ੋ ਕਰ ਰਹੇ ਆ, ਪਰ ਕਹਿੰਦੇ ਐਜੂਕੇਸ਼ਨ ਐਂਡ ਹੈਲਥ ਆਰ ਦਾ ਮੋਸਟ crucial factors that requires number of improvements which cannot be neglected by them. So ਕਹਿੰਦੇ ਕੀ ਆ, law makers ਨੂੰ ਇਹਨੂੰ ਨਹੀਂ ਕਹਿੰਦੇ neglect ਕਰਨਾ ਚਾਹੀਦਾ, ਭਾਵੇਂ ਕਿ ਠੀਕ ਆ ਵੀ ਲਾਈਫ ਸਰਚ ਕਰਨੀ ਵੀ ਇੱਕ ਗੁੱਡ ਥਿੰਗ ਹੈ, ਸਿੰਪਲ ਇਹ ਵੀ ਲਿਖ ਸਕਦੇ ਸੀ, although to find life on other planet is a great idea, ਠੀਕ ਆ, great idea, comma, education and health are the most crucial factors that requires number of improvements, so which cannot be neglected by the governments, ਜਿਨ੍ਹਾਂ ਨੂੰ ਗਵਰਨਮੈਂਟ ਨੂੰ ਕਹਿੰਦੇ neglect ਨਹੀਂ ਕੀਤਾ ਜਾਣਾ ਚਾਹੀਦਾ। ਸਿੰਪਲੀ ਕਹਿ ਦੋ ਵੀ ਹਾਂ ਉਹ ਵੀ ਗ੍ਰੇਟ ਆਈਡੀਆ ਹੈ ਵੀ ਲਾਈਫ ਹੋਰ ਕਿਤੇ ਪੋਸੀਬਲ ਹੈ ਜਾਂ ਨਹੀਂ ਹੈ, ਪਰ ਕਹਿੰਦੇ ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਨੇ, ਇਹਦੇ ਉੱਤੇ ਧਿਆਨ ਦੇਣਾ ਗਵਰਨਮੈਂਟ ਨੂੰ ਜ਼ਿਆਦਾ ਜ਼ਰੂਰੀ ਹੈ। ਸੋ ਇਸ ਤਰ੍ਹਾਂ ਇਹ ਸਾਰਾ ਐਸੇ ਜਾਏਗਾ। 2 ਪੁਆਇੰਟ ਜਿਸ ਸਾਈਡ ਤੁਸੀਂ ਹੈਗੇ ਹੋ, 1 ਪੁਆਇੰਟ ਜਿਸ ਸਾਈਡ ਨਹੀਂ ਹੈਗੇ, ਪਰ ਲਿਖਣੇ ਉਹਦੇ ਵੀ ਬੈਨੀਫਿਟਸ ਹੈ। ਇਸੇ ਚੀਜ਼ ਨੂੰ ਸਮਝੋ ਵੀ ਆਪਾਂ ਨੇ ਦੇਣੇ ਦੋਨਾਂ ਦੇ ਹੀ ਬੈਨੀਫਿਟਸ ਹੈ, ਬਸ ਉਹਦੇ ਘੱਟ ਬੈਨੀਫਿਟ ਦੱਸਣੇ ਆ ਤੇ ਦੂਸਰਿਆਂ ਦੇ ਜ਼ਿਆਦਾ। ਹੁਣ ਮੈਂ ਇੱਕ ਹੋਰ ਐਸੇ ਦਊਂਗੀ ਕਿਉਂਕਿ ਆਪਣੇ ਕੋਲ ਨਾ ਟਾਈਮ ਪਿਆ,
ਉਹਦੇ ਪੁਆਇੰਟਸ ਡਿਸਕਸ ਕਰਾਂਗੇ ਇਕੱਲੇ, ਠੀਕ ਹੈ। ਮੈਮ ਉਹਨੂੰ ਫਿਰ ਲਾਸਟ ਵਾਲਾ ਤੁਸੀਂ ਪੈਸੇਜ ਸ਼ੋ ਕਰਿਓ। ਲਾਸਟ ਵੀ ਸ਼ੋ ਕਰਦੇ ਹਾਂ ਜੀ, ਇਹਦਾ ਸਕਰੀਨਸ਼ਾਟ ਲੈ ਲਓ ਸਾਰੇ। ਹੁਣ ਇੱਕ ਐਸੇ ਆਪਾਂ ਹੋਰ ਸ਼ੇਅਰ ਕਰਾਂਗੇ, ਉਹਨੂੰ ਤੁਸੀਂ ਚਾਹੇ ਐਜ਼ ਅ ਹੋਮਵਰਕ ਅਟੈਂਪਟ ਕਰ ਦਿਓ, ਠੀਕ ਹੈ। ਇਹ ਤਾਂ ਤੁਹਾਡੇ ਕੋਲ ਸੈਂਪਲ ਆਨਸਰ ਹੀ ਹੋ ਜਾਊਗਾ, ਤੇ ਉਹ ਤੁਸੀਂ ਹੋਮਵਰਕ ਅਟੈਂਪਟ ਕਰ ਲਿਓ, ਜਸਟ ਉਹਦੇ ਪੁਆਇੰਟਸ ਡਿਸਕਸ ਕਰਾਂਗੇ। ਕਿਉਂਕਿ ਕੱਲ ਇੱਕ ਬੱਚੇ ਨੇ ਕਿਹਾ ਸੀ ਵੀ ਐਗਜ਼ਾਮ 'ਚ ਜਿਹੜਾ ਐਸੇ ਆਇਆ ਉਹਦੇ ਪੁਆਇੰਟ ਡਿਸਕਸ ਕਰਵਾ ਦਿਓ, ਉਹ ਕੱਲ ਰਹਿ ਗਿਆ ਸੀਗਾ। ਮੈਮ ਮੈਮ ਹਾਂਜੀ ਸਟਾਰਟਿੰਗ ਕਰਿਓ ਪਲੀਜ਼। ਮੈਮ ਜਿਵੇਂ ਹੁਣ ਮੈਮ ਇੱਥੇ ਆਪਾਂ ਨੂੰ ਡੂ ਯੂ ਵਟ ਐਕਸਟੈਂਟ ਹੁੰਦਾਗਾ, ਤੇ ਮੈਮ ਇੱਕ ਤਾਂ ਆਪਾਂ ਮਤਲਬ ਕਿ ਜਿਹਦੇ ਆਪਾਂ ਵੱਧ ਹੁੰਨੇ ਆ ਆਪਾਂ ਉਹਦੇ 2 ਪੁਆਇੰਟ ਬਣਾ ਦਿੰਦੇ ਆ, 2 ਪੀਪੀ, ਤੇ ਜਿਹਦੇ ਮੈਮ ਨਾਲ ਆਪਾਂ ਨਹੀਂ ਹੁੰਦੇ ਉਹਦਾ 1 ਪੀਪੀ ਬਣਾ ਦਿੰਦੇ ਆ। ਮੈਮ ਜਿਹਦੇ 'ਚ ਐਕਸਟੈਂਟ ਨਹੀਂ ਹੁੰਦਾ, ਮਤਲਬ ਕਿ ਡੂ ਯੂ ਐਗਰੀ ਉਹ ਵਿਦ ਸਾਰਾ ਦਿਸ? ਇੱਕ ਸਾਈਡ, ਬਸ ਉਹ 'ਚ 2 ਪੁਆਇੰਟ ਇੱਕੋ ਹੀ ਸਾਈਡ ਦੇ ਲਿਖਣੇ, ਬਸ 2 ਜਾਂ 3 ਮੈਮ ਪੁਆਇੰਟ। ਐਕਸਕਿਊਜ਼ ਮੀ ਠੀਕ ਹੈ ਮੈਮ। ਮੈਮ, ਮਤਲਬ ਕਿ ਉਹ 'ਚ 2 ਪੀਪੀ ਬਣਾ ਦਈਏ ਇੱਕੋ ਸਾਈਡ ਦੇ। ਹਾਂ ਹਾਂਜੀ, ਠੀਕ ਦੱਸੋ ਦੱਸੋ। ਮੈਮ ਜਦੋਂ ਮੈਨੇ ਪਿਛਲੇ ਸਾਲ 5 ਨਵੰਬਰ ਨੂੰ ਐਗਜ਼ਾਮ ਦਿੱਤਾ ਸੀ ਮੈਮ, ਉਹਦੇ ਵਿੱਚ ਇਹ ਐਸੇ ਆਇਆ ਸੀ ਮੈਮ ਮੈਨੂੰ। ਹਾਂਜੀ ਮੈਮ। ਕਾਫੀ ਇੰਪੋਰਟੈਂਟ ਐਸੇ ਆ ਜੀ ਇਹ, ਕਈ ਤਰੀਕੇ ਨਾਲ ਘੁੰਮ ਕੇ ਆਉਂਦਾ ਇਹ ਐਸੇ, ਠੀਕ ਹੈ। ਮੈਮ ਮੈਨੂੰ ਇਹ ਸੋ ਐਵੇਂ ਹੁਣ ਆਇਆ ਸੀ, ਸ਼ਾਇਦ ਉਦੋਂ ਪੋਜ਼ਿਟਿਵ ਨੈਗੇਟਿਵ ਸੀਗੀ, ਉਦੋਂ ਐਕਸਟੈਂਟ ਵਾਲਾ ਨਹੀਂ ਹੈਗਾ ਸੀਗਾ। ਬਸ ਉਹੀ ਆ ਵੀ ਕਦੇ ਪੋਜ਼ਿਟਿਵ ਨੈਗੇਟਿਵ ਚ ਕਰ ਦਿੰਦੇ ਆ, ਕਦੇ ਐਂ ਕਹਿ ਦਿੰਦੇ ਆ ਐਡਵਾਂਟੇजेस ਆਊਟਵੇ। ਗੱਲ ਤਾਂ ਸਾਰੀ ਉਹੀ ਰਹਿੰਦੀ ਹੈ। ਗੱਲ ਇਹ ਆ ਵੀ ਆਪਾਂ ਨੇ ਇਹ ਸਮਝਣਾ ਵੀ ਆਪਾਂ ਨੇ ਲਿਖਣਾ ਕਿਸ ਤਰੀਕੇ ਨਾਲ ਹੈ। ਇਹ ਟਾਈਪ 2 ਪੈਸੇਜ ਤਾਂ ਉਹੀ ਬਣਾਏ ਹੋਏ ਆਪਾਂ ਨੇ, ਉਹੀ ਕਨਫਿਊਜ਼ਨ ਕਰਨੇ ਨੂੰ, ਹੈ ਬਸ ਮੈਮ ਕੁਝ ਵੀ ਨਹੀਂ ਥੀਸਿਸ ਸਾਰੇ ਚੇਂਜ ਆ ਐਸੇ ਚ, ਖਾਲੀ। ਬਸ ਮੈਮ ਉੱਪਰ ਥੀਸਿਸ ਚੇਂਜ ਸਕਰੋਲ ਹੁੰਦੀ ਆ। ਕਰਿਓ। ਲਓ ਜੀ ਲਓ, ਹੁਣ ਰੀਸੈਂਟ ਐਗਜ਼ਾਮ ਹੋਇਆ ਜੀ ਆਪਣਾ 25 ਨੂੰ ਹੋਇਆ। ਸੋ ਜਿਹੜੇ 25 ਨੂੰ ਆਇਆ ਐਗਜ਼ਾਮ ਚ ਐਸੇ, ਉਹ ਆਪਾਂ ਕਰਵਾ ਦਿੰਦੇ ਆ ਤੁਹਾਨੂੰ। ਉਹਦੇ ਪੁਆਇੰਟਸ ਪਹਿਲਾਂ ਤੁਸੀਂ ਦਿਓ, ਫਿਰ ਆਪਾਂ ਉਹਦੀ ਡਿਸਕਸ਼ਨ ਕਰਾ ਦਾਂਗੇ ਵੀ ਆਹ ਵਾਲੇ ਪੁਆਇੰਟ ਤੁਸੀਂ ਲਿਖ ਸਕਦੇ ਹੋ। ਮੈਮ ਮਤਲਬ ਹਨਾ ਜਿਹੜੀ ਉੱਥੇ ਸਟੇਟਮੈਂਟ ਹੁੰਦੀ ਹੈ ਆਪਾਂ ਨੂੰ ਮਤਲਬ ਸਮਝ ਤਾਂ ਆ ਜਾਂਦੀ ਹੁੰਦੀ ਹੈ ਨਾ ਹਰ ਇੱਕ ਐਸੇ ਦੀ। ਹਾਂਜੀ ਆ ਜਾਂਦੀ ਹੁੰਦੀ ਹੈ। ਬਸ ਇਹੀ ਧਿਆਨ ਰੱਖਣਾ ਕਿ ਜੋ ਤੁਸੀਂ ਥੀਸਿਸ ਚ ਲਿਖਤਾ ਅੱਗੇ ਉਹਨੂੰ ਹੀ ਲਿਖਣਾ। ਇਹ ਨਹੀਂ ਕਿ ਥੀਸਿਸ ਚ ਤੁਸੀਂ ਕਹਤਾ ਵੀ ਮੈਂ ਲਾਰਜ ਐਨ ਲਿਖੀ, ਤੁਸੀਂ ਇੱਕ ਸਾਈਡ ਜਾਂਦੇ ਹੋ ਜਾਂ ਇਕੱਲੇ ਹਾਫ ਪੁਆਇੰਟ ਦੇਈ ਜਾਂਦੇ ਹੋ, ਵੀ ਥੀਸਿਸ ਨੇ ਤੁਹਾਡਾ ਸਾਰਾ ਐਸੇ ਤੈਅ ਕਰ ਦੇਣਾ। ਹੈਲੋ ਮੈਮ। ਹਾਂਜੀ ਮੈਮ ਇੱਕ ਵਾਰ ਸਟੇਟਮੈਂਟ ਦਿਖਾ ਦਿਓ। ਹਾਂਜੀ ਬੱਚੇ ਦਿਖਾਉਣੇ ਆ। ਹੈਲੋ ਮੈਮ। ਹਾਂਜੀ ਮੈਮ ਇੱਕ ਵਾਰੀ ਹਨਾ ਇਹਦਾ ਉਹ ਦੱਸਿਓ ਮੀਨਿੰਗ ਸਟੇਟਮੈਂਟ ਦਾ। ਸਟੇਟਮੈਂਟ ਦਾ ਮੀਨਿੰਗ ਬੱਚੇ ਇਹ ਆ ਵੀ ਅੱਜ ਕੱਲ ਜਿਹੜੀ ਗਵਰਨਮੈਂਟ ਆ ਨਾ, ਉਹ ਕੀ ਕਰ ਰਹੀ ਹੈ, ਸਪੇਸ ਦੇ ਉੱਤੇ ਪੈਸਾ ਲਗਾ ਰਹੀ ਹੈ। ਸਪੇਸ ਮਤਲਬ ਵੀ ਜਿਵੇਂ ਅੰਤਰਿਕਸ਼ ਦੇ ਉੱਤੇ, ਹੋਰ ਪਲੈਨਟ ਦੇ ਉੱਤੇ, ਜਿਵੇਂ ਹੁਣ ਭੇਜੇ ਨਹੀਂ ਗਏ ਸੀ, ਚੰਦਰਯਾਨ ਭੇਜਿਆ ਗਿਆ ਸੀ, ਵੀ ਹੋਰ ਪਲੈਨਟ ਦੇ ਮੂਨ ਦੇ ਉੱਤੇ ਜਾਂ ਮਾਰਸ ਦੇ ਉੱਤੇ ਲਾਈਫ ਪੋਸੀਬਲ ਹੈ, ਵੀ ਉੱਥੇ ਪਾਣੀ ਹੈਗਾ, ਉੱਥੇ ਲੋਕ ਰਹਿ ਸਕਦੇ ਆ। ਕਿਉਂ? ਕਹਿੰਦੇ ਗਵਰਨਮੈਂਟ ਉਹਨਾਂ ਤੇ ਪੈਸਾ ਲਗਾ ਰਹੀ ਹੈ, ਪਰ ਲੋਕ ਕਹਿੰਦੇ ਵੀ ਗਵਰਨਮੈਂਟ ਜੇ ਪੈਸਾ ਪਬਲਿਕ ਸਰਵਿਸਿਜ਼ ਦੇ ਉੱਤੇ ਲਗਾਵੇ, ਜਿਵੇਂ ਸਕੂਲਸ ਨੂੰ ਹੋਰ ਵਧੀਆ ਬਣਾਵੇ, ਹਸਪੀਟਲਸ ਨੂੰ, ਜਾਂ ਗਰੀਬੀ ਨੂੰ ਘਟਾਏ, ਉਹ ਜ਼ਿਆਦਾ ਬੈਟਰ ਹੈ। ਵੀ ਗਵਰਨਮੈਂਟ ਨੂੰ ਸਪੇਸ ਦੀ ਬਜਾਏ ਜੇ ਉਹ ਇਹਨਾਂ ਸਰਵਿਸਿਜ਼ ਤੇ ਪੈਸਾ ਲਗਾਉਂਦੀ ਹੈ, ਉਹ ਜ਼ਿਆਦਾ ਬੈਟਰ ਹੈ। ਕਹਿੰਦੇ ਤੁਸੀਂ ਇਸ ਨਾਲ ਕਿੰਨਾ ਕੁ ਐਗਰੀ ਕਰਦੇ ਹੋ ਔਰ ਡਿਸਐਗਰੀ ਕਰਦੇ ਹੋ। ਸੋ ਆਪਾਂ ਇਹੀ ਕਹਾਂਗੇ ਨਾ ਵੀ ਜਿਹੜੀਆਂ ਆਪਣੀਆਂ ਪਹਿਲਾਂ ਬੇਸਿਕ ਸਹੂਲਤਾਂ ਨੇ, ਹੁਣ ਹੋਰ ਪਲੈਨਟ ਤੇ ਤਾਂ ਆਪਾਂ ਤਾਂ ਹੀ ਲਾਈਫ ਸਰਚ ਕਰਾਂਗੇ ਜੇ ਪਹਿਲਾਂ ਉਰੇ ਸਾਰਾ ਕੁਝ ਸਹੀ ਚੱਲ ਰਿਹਾ ਹੋਵੇ। ਠੀਕ ਹੈ, ਜ਼ਰੂਰੀ ਨਹੀਂ, ਦੇਖੋ ਤੁਹਾਡੇ ਕੋਲ ਪੁਆਇੰਟਸ ਹੋਣੇ ਚਾਹੀਦੇ ਆ। ਸੋ ਉਹਨਾਂ ਪੁਆਇੰਟਸ ਨੂੰ 2 ਪੁਆਇੰਟ ਆਪਾਂ ਉਹ ਸਾਈਡ ਲਿਖ ਦੇਣਾ ਜਿਸ ਸਾਈਡ ਆਪਾਂ ਹੈਗੇ ਆ, ਤੇ 1 ਪੁਆਇੰਟ ਉਸ ਸਾਈਡ ਲਿਖ ਦੇਣਾ ਜਿਸ ਸਾਈਡ ਆਪਾਂ ਨਹੀਂ ਹੈਗੇ। ਬਸ ਦੇਣੇ ਦੋਨਾਂ ਦੇ ਪੋਜ਼ਿਟਿਵ, ਠੀਕ ਹੈ। ਸੋ ਜਸਟ ਮੈਨੂੰ 1 ਸੈਕਿੰਡ ਦਿਓ, ਮੈਂ ਉਹ ਵਾਲੀ ਸਟੇਟਮੈਂਟ ਸਰਚ ਕਰ ਲਾਂ ਜਿਹੜੀ ਐਗਜ਼ਾਮ ਦੇ ਵਿੱਚ ਆਈ ਹੈ। ਇਨ ਸਮ ਪਾਰਟਸ ਆਫ ਦਾ ਵਰਲਡ ਇਹੀ ਸੀਗਾ ਕਿ ਹਿਸਟਰੀ ਆਫ ਵਨਸ ਓਨ ਫੈਮਿਲੀ ਸਰਚ ਕਰਨੀ ਚਾਹੀਦੀ ਆ। ਵਾਈ ਮਾਈਟ ਪੀਪਲ ਵਾਂਟ ਟੂ ਡੂ ਦਿਸ, ਕਿਉਂ ਕਰਨਾ ਚਾਹੀਦਾ, ਐਂਡ ਇਜ਼ ਦਿਸ ਅ ਪੋਜ਼ਿਟਿਵ ਔਰ ਅ ਨੈਗੇਟਿਵ। ਇਹ ਟੌਪਿਕ ਆਇਆ ਸੀਗਾ, ਬਹੁਤ ਔਖਾ ਸੀਗਾ ਟੌਪਿਕ ਤਾਂ। ਸੋ ਮੈਂ ਜਸਟ ਸ਼ੇਅਰ ਕਰਦੀ ਹਾਂ ਤੁਹਾਨੂੰ।
ਬਸ ਇਹਨੂੰ ਸਟੇਟਮੈਂਟ ਨੂੰ ਸਮਝਣ ਦੀ ਜ਼ਰੂਰਤ ਸੀਗੀ, ਅਦਰਵਾਈਜ਼ ਇਹ ਚ ਕੁਝ ਵੀ ਨਹੀਂ ਸੀ ਐਸੇ ਚ। ਹਾਂਜੀ ਮੈਡਮ ਜਿਵੇਂ ਜਦੋਂ ਤੁਸੀਂ ਉਹਦਾ ਜੋ ਆਪਾਂ ਬੋਲਦੇ ਨੇ ਉਹ ਤੁਸੀਂ ਨੋਟਸ ਬਣਾਏ ਹੋਏ ਨਾ ਵਿਊ ਕਾਰਡ ਦੇ, ਉੱਦਾਂ ਇਹਦੇ ਹੈਗੇ ਆ ਬਣੇ ਹੋਏ ਤੇ ਇਹਦੇ ਨਾ ਵਿੱਚ ਅਲੱਗ ਇਹਦੀਆਂ ਨਾ ਜਿਹੜੀਆਂ ਉਦਾਂ ਸੇਮ ਨਹੀਂ ਹੈਗਾ ਵੀ ਇੱਕ ਪੂਰਾ ਪੀਡੀਐਫ ਹੋਵੇ, ਹਨਾ ਪੀਡੀਐਫ ਨਹੀਂ ਆ। ਆਪਾਂ ਜਿਹੜਾ ਕੰਮ ਕਰਦੇ ਆ ਕਿਉਂਕਿ ਉਹ ਡੇਲੀ ਹੁੰਦਾ, ਜੇ ਉਹ ਤਾਂ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰ ਬੁੱਕਸ ਤਾਂ, ਬਟ ਉਹਨਾਂ ਦੇ ਵਿੱਚ ਕੋਈ ਏਦਾਂ ਨਹੀਂ ਮੈਂ ਕਹਿ ਸਕਦੀ ਵੀ ਉਹ ਇੰਪੋਰਟੈਂਟ ਐਸੇ ਨੇ। ਜਿਹੜਾ ਸਾਡਾ ਲਿਖਣ ਦਾ ਤਰੀਕਾ ਹੈ ਤੇ ਉਹ ਬੁੱਕਸ ਦਾ ਲਿਖਣ ਦਾ ਤਰੀਕਾ ਉਹ ਅਲੱਗ ਹੈ। ਜਿਹੜਾ ਆਪਾਂ ਡੇਲੀ ਦਾ ਵਰਕ ਕਰਦੇ ਆ ਉਹ ਸਾਡੇ ਕੋਲ ਸੇਵ ਜ਼ਰੂਰ ਹੁੰਦਾ, ਆਪਾਂ 4-5 ਫਾਈਲਸ ਜ਼ਰੂਰ ਸ਼ੇਅਰ ਕਰ ਸਕਦੇ ਆ, ਬਟ ਮੈਂ ਜੇ ਤੁਹਾਨੂੰ ਕਹਾਂ ਕਿ ਪੀਡੀਐਫ ਨਹੀਂ, ਐਸੇਸ ਦਾ ਏਦਾਂ ਕੋਈ ਪੀਡੀਐਫ ਨਹੀਂ ਹੈਗਾ, ਕਿਉਂਕਿ ਇਹ ਡੇਲੀ ਦੀ ਡੇਲੀ ਆਪਾਂ ਇੱਕ ਦਿਨ ਪਹਿਲਾਂ ਜਿਹੜਾ ਤੁਹਾਨੂੰ ਵਰਕ ਕਰਵਾਇਆ ਜਾਂਦਾ ਉਹ ਪ੍ਰਿਪੇਅਰ ਕੀਤਾ ਜਾਂਦਾ। ਮੈਮ ਸਪੀਕਿੰਗ ਦੀ ਐਕਸਟਰਾ ਕਲਾਸ ਲੱਗੇਗੀ ਅੱਜ? ਸਪੀਕਿੰਗ ਦੀ ਐਕਸਟਰਾ ਕਲਾਸ ਦੇਖਾਂਗੇ ਜੀ ਬੱਚੇ, ਟਾਈਮ ਦੇ ਅਕੋਰਡਿੰਗ ਮੈਮ ਦੇਖਾਂਗੇ। ਜੋ ਤੁਸੀਂ ਫਾਈਲਸ ਕਹਿ ਰਹੇ ਹੋ ਫਿਰ ਉਹੀ ਸ਼ੇਅਰ ਕਰ ਦਿਓ ਇੱਕ ਵਾਰ, ਲਾਈਕ ਪੈਟਰਨ ਜੇ ਬਣੇ ਹੋਏ ਵਜੇ ਹੋਣਗੇ ਫਾਈਲ ਸਾਡੇ ਕੋਲ। ਫਾਈਲ ਹਾਂਜੀ ਫਾਈਲ ਮੈਮ ਉਹੀ ਹੁੰਦੀ ਹੈ, ਫਾਈਲ ਉਹੀ ਹੁੰਦੀ ਹੈ ਜਿਹੜੀ ਆਪਾਂ ਡੇਲੀ ਕਰਦੇ ਆ, ਉਹ ਕੁਝ ਅਲੱਗ ਥੋੜੀ ਨਾ। ਜਿਹੜਾ ਆਪਾਂ ਡੇਲੀ ਤੁਹਾਨੂੰ ਸਾਰੇ ਟਾਈਪ ਆਫ ਐਸੇ ਕਵਰ ਹੋ ਜਾਣੇ, ਇਹ ਤੁਹਾਡੇ ਮਨ ਦਾ ਵਹਿਮ ਆ ਵੀ ਫਾਈਲ ਪੜ੍ਹ ਕੇ ਪਤਾ ਨਹੀਂ ਸਾਨੂੰ ਜ਼ਿਆਦਾ ਹੋ ਜਾਊਗਾ। ਉਹੀ ਫਾਈਲ ਸੇਵ ਕੀਤੀ ਜਾਂਦੀ ਜਿਹੜੀ ਤੁਹਾਨੂੰ ਕਲਾਸ ਵਰਕ ਕਰਾਇਆ ਜਾਂਦਾ। ਮੈਮ ਜਿੱਦਾਂ ਜੀਟੀ ਵਾਲੇ ਜਿਹੜੇ ਸਟੂਡੈਂਟਸ ਨੇ ਐਸੇ ਤੇ ਰਾਈਟਿੰਗ, ਮੈਮ ਜਿੱਦਾਂ ਚਲੋ ਵੈਸੇ ਤਾਂ ਤੁਸੀਂ ਡੇਲੀ ਬੇਸ ਤੇ ਕਰਵਾ ਹੀ ਰਹੇ ਹੋ ਮੈਮ, ਥੋੜਾ ਇਹ ਹੋ ਜਾਂਦਾ ਕਿ ਆਈਡੀਆਜ਼ ਹੋ ਜਾਂਦੇ ਨੇ ਕਈ ਵਾਰੀ, ਨਹੀਂ ਇੰਨਾ ਮੈਂ ਟਾਈਮ ਉਹੀ ਹੁੰਦਾ। ਦੱਸਦੀ ਆ ਨਾ, ਮੈਂ ਉਹੀ ਦੱਸਦੀ ਆ ਵੀ ਜਿਹੜਾ ਤੁਹਾਨੂੰ ਕੰਮ ਹੁਣ ਜਿਵੇਂ ਅੱਜ ਆਪਣੀ ਆ ਸਾਰੀ ਫਾਈਲ ਬਣ ਗਈ ਹਨਾ, ਜਦੋਂ ਐਂਡ ਕਲਾਸ ਤੁਹਾਡੀ ਮੀਟਿੰਗ ਐਂਡ ਹੁੰਦੀ ਆ ਉਦੋਂ ਇਹਨੂੰ ਜਸਟ ਅਸੀਂ ਸੇਵ ਕਰਕੇ ਰੱਖ ਦਿੰਦੇ ਆ, ਹੋਰ ਕੁਝ ਵੀ ਨਹੀਂ ਆ। ਸੇਮ ਉਹੀ ਉਹ ਨੇ ਵੀ ਹਾਂ, ਬਸ ਉਹ ਤੁਹਾਨੂੰ ਇੱਕ ਦਿਨ ਕਲਾਸ 'ਚ ਹੀ ਸ਼ੇਅਰ ਕਰ ਦਾਂਗੇ ਕਿਉਂਕਿ ਇੰਨੇ ਬੱਚਿਆਂ ਨੂੰ ਭੇਜਣੀ ਵੀ ਪੋਸੀਬਲ ਨਹੀਂ ਆ। ਤਾਂ ਇੱਕ ਦਿਨ ਆਪਾਂ ਏਦਾਂ ਕਰਾਂਗੇ, ਕੱਲ ਨੂੰ ਮੈਨੂੰ ਕਹਿ ਦਿਓ ਵੀ ਆਹ ਵਾਲੇ ਸਾਨੂੰ ਹਰੇਕ ਟਾਈਪ ਆਫ ਐਸੇ ਦੀ ਮਤਲਬ ਕਿ ਪੂਰਾ ਸੈਂਪਲ ਸ਼ੋ ਕਰ ਦਿਓ, ਵੀ ਉਹ ਤੁਸੀਂ ਕਰ ਸਕਦੇ ਹੋ। ਏਦਾਂ ਪ੍ਰੋਪਰ ਫਾਈਲਸ ਨਹੀਂ ਆਪਾਂ ਰੱਖਦੇ ਵੀ ਪੂਰਾ ਪੀਡੀਐਫ। ਆਪਾਂ ਨਿਊ ਈਅਰ ਤੋਂ ਬਾਅਦ ਲਾਂਚ ਕਰਨੀਆਂ ਨੇ ਬੁੱਕਸ ਬਣ ਰਹੀਆਂ ਨੇ, ਬਟ ਉਹ ਇੱਕ ਪ੍ਰੋਸੈਸ 'ਚ ਨੇ। ਉਸ ਤੋਂ ਬਾਅਦ ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਬੱਚਿਆਂ ਦੀ ਕਿ ਸਾਨੂੰ ਰਾਈਟਿੰਗ ਦੀਆਂ ਬੁੱਕਸ ਚਾਹੀਦੀਆਂ ਨੇ, ਰੀਡਿੰਗ ਦੀਆਂ ਬੁੱਕਸ ਚਾਹੀਦੀਆਂ ਨੇ, ਪਲੱਸ ਆਨਸਰ ਪਲੱਸ ਵੋਕੈਬ, ਪਰ ਉਹ ਚੀਜ਼ ਨੂੰ ਬਹੁਤ ਟਾਈਮ ਲੱਗਦਾ। ਸੋ ਉਹ ਤਾਂ ਸਿਰਫ 2-3 ਕਿ ਮੈਂ ਹਲੇ ਬੁੱਕ ਦੇ ਵਿੱਚ ਐਸੇ ਪਾਇਆ ਖੁਦ ਹੀ, ਠੀਕ ਹੈ। ਸੋ ਇਸ ਕਰਕੇ ਵੀ ਤੁਹਾਨੂੰ ਇਹ ਹੋ ਸਕਦਾ ਵੀ ਤੁਹਾਨੂੰ ਫਾਈਲਾਂ ਸ਼ੇਅਰ ਕਰ ਦਿੱਤੀਆਂ ਜਾਣਗੀਆਂ ਸਕਰੀਨ ਤੇ ਸਾਰੀਆਂ। ਇੱਕ ਥੋੜੇ ਕੁ ਦਿਨ ਪਹਿਲਾਂ ਹੀ ਮੈਂ ਸਾਰਿਆਂ ਦੇ ਉਹ ਕਰਵਾਏ ਸੀ ਥੀਸਿਸ ਲਾਈਨ, ਤਾਂ ਕੋਈ ਗੱਲ ਨਹੀਂ ਨੈਕਸਟ ਵੀਕ ਫੇਰ ਕਰ ਲਾਂਗੇ, ਉਹ ਕੋਈ ਇਸ਼ੂ ਨਹੀਂ ਹੈਗਾ। ਸਮਝਿਆ ਕਰੋ ਮੈਮ ਜਿਹੜਾ ਵੀ ਜਿਹੜਾ ਮਤਲਬ ਜਿਵੇਂ ਤੁਹਾਡੇ ਕੋਲ ਥੀਸਿਸ ਲਾਈਨਾਂ ਨੇ ਇਹਨਾਂ ਭੇਜ ਦਿਓ, ਕਈ ਵਾਰ ਟਾਈਮ ਨਹੀਂ ਹੁੰਦਾ। ਹੁਣ ਜਿਵੇਂ 3-4 ਦਿਨ ਬਾਅਦ ਕਲਾਸ ਲਾ ਰਹੇ ਹਾਂ ਤੇ ਥੋੜਾ ਪਿੱਛੇ ਚਲੇ ਜਾਂਦਾ ਬੰਦਾ, ਉਹਨਾਂ ਟਾਈਮ 'ਚ ਪੜ੍ਹ ਲੈਂਦਾ ਬੈਠਾ ਕੋਈ ਗੱਲ ਨਹੀਂ, ਭੇਜ ਦਾਂਗੇ ਜੀ। ਵੀ ਤੁਹਾਨੂੰ ਟਰਾਈ ਕਰਾਂਗੇ ਕਿ ਕਿਤੇ ਕਾਮਨ ਸ਼ੇਅਰ ਕਰ ਦਿੱਤਾ ਜਾਵੇ ਤਾਂ ਕਿ ਸਾਰਿਆਂ ਦਾ ਹੀ ਉਹ ਹੋ ਜਾਵੇ, ਠੀਕ ਹੈ, ਹੈਲਪ ਹੋ ਜਾਵੇ। ਟਰਾਈ ਕਰ ਲਾਂਗੇ, ਠੀਕ ਹੈ ਜੀ, ਭੇਜ ਦਾਂਗੇ, ਕੋਈ ਗੱਲ ਨਹੀਂ। ਸੋ ਦੇਖੋ ਜੀ, ਹੁਣ ਇਹ ਐਸੇ ਆਇਆ ਸੀ। ਪਹਿਲਾਂ ਤਾਂ ਤੁਸੀਂ ਮੈਨੂੰ, ਤੁਹਾਡੇ ਕੋਲ ਸਾਰਿਆਂ ਕੋਲ 2 ਮਿੰਟ ਨੇ, ਮੈਂ ਸਿਰਫ ਸਟੇਟਮੈਂਟ ਦਾ ਮੀਨਿੰਗ ਪੁੱਛਣਾ ਕਿ ਤੁਸੀਂ ਇਸ ਸਟੇਟਮੈਂਟ ਨੂੰ ਸਮਝਿਆ ਕਿਵੇਂ ਆ। ਅਫਤਾਂਸ ਨੇ ਮੈਨੂੰ ਦੱਸਣਾ ਸਭ ਤੋਂ ਪਹਿਲਾਂ ਇਸ ਸਟੇਟਮੈਂਟ ਦਾ ਮੀਨਿੰਗ, ਕੋਈ ਹੋਰ ਨਹੀਂ ਦੱਸੇਗਾ। 2 ਮਿੰਟਸ ਹੈਗੇ ਆ, ਕੋਈ ਕਾਹਲੀ ਨਹੀਂ ਹੈਗੀ, ਸਮਝੋ ਇਹਨੂੰ, ਰੀਡ ਕਰੋ। ਮੈਮ ਹਾਂਜੀ ਮੈਮ, ਜਿਵੇਂ ਕਿ ਮੈਮ ਦੇਸ਼ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਮੈਮ ਇਹ ਪਪੂਲਰ ਹੋ ਚੁੱਕਿਆ ਕਿ ਮੈਮ ਲੋਕ ਆਪਣੀ ਜਿਹੜੀ ਫੈਮਿਲੀ ਦਾ ਹਿਸਟਰੀ ਬੈਕਗਰਾਉਂਡ ਜਾਣਨ ਦੇ ਲਈ ਉਤਸੁਕ ਨੇ। ਮੈਮ ਇਹ ਕਿਉਂ ਹੋ ਰਿਹਾ? ਉਹ ਕਹਿੰਦੇ ਇਹ ਪੋਜ਼ਿਟਿਵ ਤੇ ਨੈਗੇਟਿਵ ਡਿਵੈਲਪਮੈਂਟ ਹੈ ਕਿ ਪੋਜ਼ਿਟਿਵ ਹੈ? ਇਹ ਕਹਿੰਦੇ 2 ਕੁਐਸਚਨ ਪੁੱਛ ਲਏ ਗਏ ਆ ਹੁਣ ਤੁਹਾਨੂੰ ਇਹਦੇ ਵਿੱਚ। ਕਹਿੰਦੇ ਕੁਝ ਪਾਰਟਸ ਆਫ ਦਾ ਵਰਲਡ ਇਹ ਚੀਜ਼ ਬਹੁਤ ਜ਼ਿਆਦਾ ਪਪੂਲਰ ਹੋ ਰਹੀ ਆ, ਬਿਕਮਿੰਗ ਪਪੂਲਰ ਲਿਖਿਆ ਵੀ ਹਲੇ ਵੀ ਹੋ ਰਹੀ ਆ, ਕਿ ਉਹਨਾਂ ਨੂੰ ਕਹਿੰਦੇ ਉਹਨਾਂ ਦੇ ਫੈਮਿਲੀ ਦੀ ਰਿਸਰਚ ਕੀਤੀ ਜਾਂਦੀ ਹੈ, ਵੀ ਉਹਦਾ ਫੈਮਿਲੀ ਦਾ ਪਾਸਟ ਕੀ ਰਿਹਾ, ਫੈਮਿਲੀ ਦੀ ਹਿਸਟਰੀ ਰਿਸਰਚ ਕਰਨਾ। ਬਹੁਤ ਸਾਰੇ ਪਾਰਟਸ ਦੇ ਵਿੱਚ ਆਪਣੇ ਸੰਸਾਰ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਚੀਜ਼ ਪਪੂਲਰ ਹੋ ਰਹੀ ਹੈ ਕਿ ਫੈਮਿਲੀ ਦੀ ਰਿਸਰਚ ਕੀਤੀ ਜਾਵੇ, ਵੀ ਉਹਦੇ ਫੈਮਿਲੀ ਬਾਰੇ ਜਾਣਿਆ ਜਾਵੇ, ਉਹਦੇ ਐਨਸੈਸਟਰਸ ਬਾਰੇ ਜਾਣਿਆ ਜਾਵੇ, ਵੀ ਪੂਰਵਜ ਕੌਣ ਸੀ। ਕਹਿੰਦੇ ਵਾਈ ਮਾਈਟ ਪੀਪਲ ਵਾਂਟ ਟੂ ਡੂ ਦਿਸ, ਇਹ ਕਿਉਂ ਕਰ ਰਹੇ ਨੇ, ਹਨਾ, ਕਿਉਂ ਕਰਨਾ ਚਾਹੁੰਦੇ ਨੇ, ਵਾਂਟ ਟੂ ਡੂ ਦਿਸ, ਵੀ ਰੀਜ਼ਨ ਹੀ ਦੱਸਣੇ ਨੇ ਵੀ ਇਹ ਕਿਉਂ ਹੋ ਰਿਹਾ। ਦੂਸਰਾ ਕਹਿੰਦੇ ਤੁਸੀਂ ਇਹਨੂੰ ਕੀ ਸੋਚਦੇ ਹੋ, ਪੋਜ਼ਿਟਿਵ ਹੈ ਜਾਂ ਨੈਗੇਟਿਵ ਡਿਵੈਲਪਮੈਂਟ?
ਮੈਮ ਹੁਣ ਮਾਈਟ ਦਾ ਮੀਨਿੰਗ ਸ਼ਾਇਦ ਹੁੰਦਾ ਸ਼ਾਇਦ ਹਾਂ ਮੈਮ, ਫਿਰ ਉਹ ਮਾਈਟ ਇੱਥੇ ਸੈੱਟ ਕਿੱਦਾਂ ਹੋਇਆ ਜਿੱਦਾਂ ਵਾਈ ਮਾਈਟ ਪੀਪਲ ਉਹ ਕਿਉਂ ਕਰਨਾ ਚਾਹੁੰਦੇ ਨੇ, ਕਹਿੰਦੇ ਉਹ ਰੀਜ਼ਨ ਹੀ ਦੱਸਣੇ ਆ ਵੀ ਉਹ ਇਦਾਂ ਕਿਉਂ ਕਰਨਾ ਚਾਹੁੰਦੇ ਨੇ। ਮਾਈਟ ਹੁੰਦਾ ਚਾਹੇ ਨਾ ਹੁੰਦਾ ਤਾਂ ਵੀ ਆਪਣਾ ਮੇਨ ਮਕਸਦ ਇਹੀ ਆ ਵੀ ਪੀਪਲ ਇਹ ਕਿਉਂ ਕਰਨਾ ਚਾਹੁੰਦੇ, ਇਹਦੇ ਕੀ ਕਾਰਨ ਹੈ। ਜਸਟ ਆਪਾਂ ਨੇ ਇੱਕ ਪੀਪੀ ਦੇ ਵਿੱਚ ਇਹਦੀ ਪੈਟਰਨ ਕੀ ਬਣਨਾ ਸੀ ਐਸੇ ਦਾ, ਪਹਿਲਾਂ ਇੰਟਰੋਡਕਸ਼ਨ ਫਿਰ ਰੀਜ਼ਨ ਵੀ ਇਹ ਇਦਾਂ ਕਿਉਂ ਕਰਨਾ ਚਾਹੁੰਦੇ ਨੇ, ਐਂਡ ਨੈਕਸਟ ਦੇ ਵਿੱਚ ਇਹ ਤਾਂ ਪੋਜ਼ਿਟਿਵ ਆ ਤਾਂ ਪੋਜ਼ਿਟਿਵ, ਜੇ ਨੈਗੇਟਿਵ ਆ ਤਾਂ ਨੈਗੇਟਿਵ, ਦੈਨ ਫਿਰ ਤੁਹਾਡਾ ਕਨਫਿਊਜ਼ਨ। ਹੁਣ ਰੀਜ਼ਨ ਕੀ ਹੋ ਸਕਦਾ ਕਿ ਕਿਉਂ ਸਰਚ ਕਰਨਾ ਚਾਹੁੰਦੇ ਨੇ। ਮੈਮ ਲੇਕਿਨ ਜਿਹੜੇ ਤੁਸੀਂ ਪਹਿਲਾਂ ਕਰਵਾਏ ਸੀ ਪੋਜ਼ਿਟਿਵ ਔਰ ਨੈਗੇਟਿਵ, ਉਹਦੇ ਵਿੱਚ ਇੱਕ ਵਾਈ ਵਾਲਾ ਕੁਐਸਚਨ ਨਹੀਂ ਸੀ ਬੀਪੀ। ਹਾਂਜੀ ਇਹ ਐਸੇ ਕਿਉਂਕਿ ਮੋਸਟਲੀ ਕੱਲਾ ਇਹੀ ਆਉਣਾ ਹੁੰਦਾ, ਬਟ ਕਿਤੇ ਕਿਤੇ ਆਪਾਂ ਦੇਖੀਏ ਤਾਂ ਇਹ ਚੀਜ਼ ਵੀ ਆ ਜਾਂਦੀ ਆ, ਕੋਈ ਡਿਫਰੈਂਸ ਨਹੀਂ ਆ, ਬਸ ਇਹ ਚ ਇੱਕ ਪੈਰਾਗ੍ਰਾਫ ਉਹ ਚ ਆਪਾਂ ਸਾਰਾ ਪੋਜ਼ਿਟਿਵ ਸਭ, ਇਹ ਤਾਂ ਸੌਖਾ ਹੋ ਜਾਂਦਾ, ਇੱਕ ਚ ਰੀਜ਼ਨ ਲਿਖ ਦੇਣੇ ਆ, ਇੱਕ ਚ ਪੋਜ਼ਿਟਿਵ ਹੈ ਜਾਂ ਨੈਗੇਟਿਵ ਹੈ, ਸਿਰਫ ਇਹ ਗੱਲ ਖਤਮ ਹੋ ਜਾਣੀ। ਹੁਣ ਰੀਜ਼ਨ ਦੱਸੋ ਵੀ ਕੀ ਨੇ, ਕਿਉਂ ਲੋਕ ਸਰਚ ਕਰਨਾ ਚਾਹੁੰਦੇ ਨੇ। ਮੈਮ ਫਸਟ ਰੀਜ਼ਨ ਤਾਂ ਇਹ ਹੋ ਸਕਦਾ ਵੀ ਇੱਕ ਤਾਂ ਉਹਨਾਂ ਨੂੰ become ਇੰਟਰਸਟ ਹੁੰਦਾ informative ਕਿ ਉਹਨਾਂ about their ਸਮਝ ਸਕਣ tradition and their culture. ਬੈਕਗ੍ਰਾਉਂਡ ਦੀ ਮੈਮ ਜਿਹੜੀ ਨਿਊ ਜਨਰੇਸ਼ਨ ਆ ਫੈਮਿਲੀ ਦੀ, ਉਹਨੂੰ ਅਵੇਅਰ ਕਰਨਾ ਕਿ ਮਤਲਬ ਆਪਣਾ ਜਿਹੜਾ ਪਾਸਟ ਕਿੱਦਾਂ ਦਾ ਰਿਹਾ ਤੇ ਹੁਣ ਆਪਾਂ ਇਸ ਚੀਜ਼ ਨੂੰ ਕਿੱਦਾਂ ਆਪਣੀ ਜਿਹੜੀਆਂ ਵੈਲਿਊਜ਼ ਨੇ ਕਲਚਰਲ ਵੈਲਿਊਜ਼ ਉਹ ਚੀਜ਼ ਨੂੰ ਮੇਨਟੇਨ ਕਰਨ ਲਈ ਵੀ ਮੈਮ ਹੈਲਪਫੁਲ ਆਪਾਂ ਹੋ ਇਹ ਵੀ ਸਕਦੀ ਕਹਿ ਹੈ। ਸਕਦੇ ਹਾਂ ਵੀ ਰੀਜ਼ਨਸ ਹੁਣ ਦੇ ਵਿੱਚ ਇਹ ਵੀ ਕਈਆਂ ਨੂੰ ਸਟਾਰਟ ਇੰਟਰਸਟ ਹੁੰਦਾ ਦੇਖੋ ਹਿਸਟਰੀ ਜਾਣਨ ਬਾਰੇ। ਇੱਕੋ ਹੀ ਰੀਜ਼ਨ ਨੂੰ ਚੰਗੀ ਤਰ੍ਹਾਂ ਐਲੈਬੋਰੇਟ ਕਰ ਦੇਣਾ ਸੀ, ਇਹ ਚ ਆਪਾਂ ਇਹ ਲਿਖ ਸਕਦੇ ਸੀ ਵੀ ਕਹਿੰਦੇ ਮੇਨ ਕਾਰਨ ਇਹ ਆ ਵੀ ਅੱਜ ਕੱਲ ਕੀ ਹੋ ਰਿਹਾ, ਫੈਮਲੀਜ਼ ਕੀ ਕਰ ਰਹੀਆਂ ਨੇ, ਠੀਕ ਹੈ, ਡਿਸਕਵਰ ਕਰ ਰਹੀਆਂ ਨੇ। ਦ ਪ੍ਰਾਇਮਰੀ ਰੀਜ਼ਨ ਟੂ ਰਿਸਰਚ ਦਾ ਹਿਸਟਰੀ ਆਫ ਵਨਸ ਓਨ ਫੈਮਲੀ ਇਜ਼ ਟੂ ਡਿਸਕਵਰ ਦਾ origin ਆਫ ਵਨਸ ancestor। ਮੇਨ ਕਾਰਨ ਇਹ ਹੈ ਕਿ ਉਹ ਆਪਣਾ ਪਿਛੋਕੜ ਜਾਣਨਾ ਚਾਹੁੰਦੇ ਆ, ਆਪਣੇ ਪੂਰਵਜਾਂ ਬਾਰੇ ਜਾਣਨਾ ਚਾਹੁੰਦੇ ਆ, ਠੀਕ ਹੈ। ਸੋ ਇਹ ਜਾਣਨਾ ਚਾਹੁੰਦੇ ਆ ਕਿ ਉਹਨਾਂ ਦੀ ਪਹਿਚਾਣ ਕੀ ਸੀਗੀ। ਮੈਮ ਇਹ ਪੋਜ਼ਿਟਿਵ ਸਾਈਡ ਜਾ ਸਕਦਾ ਕਿਉਂਕਿ ਜਿੱਦਾਂ ਹੁਣ ਅੱਜ ਕੱਲ ਆਪਾਂ ਕਹਿ ਰਹੇ ਹਾਂ ਕਿ ਜਿੱਦਾਂ ਵੈਸਟਰਨ ਕਲਚਰ ਨੂੰ ਜ਼ਿਆਦਾ ਫੋਲੋ ਕਰਦੇ ਨੇ ਬੱਚੇ, ਤਾਂ ਇਹ ਇੱਥੇ ਹੈਲਪਫੁਲ ਹੋ ਸਕਦਾ ਕਿ ਜੇ ਉਹ ਆਪਣੇ ਪਾਸਟ ਨੂੰ ਜਾਂ ਆਪਣੇ ਜਿਹੜਾ ਉਹਨੂੰ ਜਾਣਨਗੇ ਤਾਂ ਉਹ ਜ਼ਿਆਦਾ ਉਸ ਚੀਜ਼ ਵੱਲ ਮੋਟੀਵੇਟ ਹੋਣਗੇ। ਕਹਿ ਸਕਦੇ ਹੋ ਜੀ। ਸੋ ਪ੍ਰਾਇਮਰੀ ਰੀਜ਼ਨ ਇਹ ਆ, ਕਹਿੰਦੇ ਉਹ ਕੀ ਕਰਨਾ ਚਾਹੁੰਦੇ ਆ, ਇਜ਼ ਟੂ ਡਿਸਕਵਰ। ਡਿਸਕਵਰ ਦਾ ਮਤਲਬ ਹੁੰਦਾ ਫਾਈਂਡ ਆਊਟ ਕਰਨਾ, ਇਜ਼ ਟੂ ਡਿਸਕਵਰ। ਇਹਨੂੰ ਹੀ ਅੱਗੇ ਆਪਾਂ ਐਲੈਬੋਰੇਟ ਕਿਵੇਂ ਕਰਨਾ, ਪਹਿਲਾਂ ਆਪਾਂ ਰੀਜ਼ਨ ਸਮਝ ਲਈਏ। origin ਹੁੰਦਾ ਵੀ ਤੁਸੀਂ ਕਿੱਥੋਂ ਆ, ਤੁਹਾਡੀ original, ਜਿਵੇਂ ਆਪਾਂ ਕਹਿੰਦੇ ਵੀ ਤੁਹਾਡਾ ਬਰਥ ਪਲੇਸ, ਉਹਨੂੰ origin ਆਪਾਂ ਕਹਿ ਦਿੰਦੇ ਆ, ਠੀਕ ਹੈ, ਵੀ ਤੁਸੀਂ ਹੈ ਕਿੱਥੋਂ ਆ, ਪ੍ਰੋਪਰ ਐਗਜ਼ੈਕਟ ਲੋਕੇਸ਼ਨ ਤੋਂ। origin ਜਾਣਨਾ ਚਾਹੁੰਦੇ ਨੇ ਕਿਸ ਦਾ, ਕਹਿੰਦੇ ancestors ਦਾ, ਪੂਰਵਜ ਦਾ, ਵੀ ਤੁਹਾਡੀ ਪੁਰਾਣੀ ਹਿਸਟਰੀ ਕੀ ਆ। ancestors ਹੁੰਦੇ ਆ ਆਪਣੇ ਤੋਂ ਜਿਹੜੇ ਵੱਡੇ ਬਜ਼ੁਰਗ ਹੁੰਦੇ ਆ, ਠੀਕ ਹੈ, ਉਹਨਾਂ ਨੂੰ ਕਿਹਾ ਜਾਂਦਾ। ਫਿਰ ਇਹਨੂੰ ਅੱਗੇ ਐਲੈਬੋਰੇਟ ਕਿਵੇਂ ਕਰੋਗੇ, ਕਿਉਂਕਿ ਅੱਜ ਕੱਲ ਕੀ ਦੇਖਿਆ ਜਾ ਰਿਹਾ, ਕਹਿੰਦੇ ਲੋਕ ਨੇ ਜਿਹੜੇ ਕੋਈ ਵਰਕ ਦੇ ਲਈ ਮਾਈਗ੍ਰੇਟ ਹੋ ਰਿਹਾ ਹੈ, ਕੋਈ ਸਟੱਡੀ ਦੇ ਲਈ ਮਾਈਗ੍ਰੇਟ ਹੋ ਰਿਹਾ, ਵੀ ਉਹਨਾਂ ਦੀ ਪ੍ਰੋਪਰ ਪਲੇਸ ਤਾਂ ਹੈ ਨਹੀਂ। ਹੁਣ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ। ਸੋ ਕਹਿੰਦੇ ਅੱਜ ਕੱਲ ਕੀ ਹੋ ਰਿਹਾ, ਮੋਸਟਲੀ ਜਿਹੜੇ ਸਟੂਡੈਂਟਸ ਨੇ ਜਾਂ ਜਿਹੜੇ ਲੋਕ ਨੇ ਉਹ ਐਜੂਕੇਸ਼ਨ ਪਰਪਸਿਸ ਦੇ ਲਈ ਜਾਂ ਵਰਕ ਦੇ ਲਈ ਕਹਿੰਦੇ ਰੀਲੋਕੇਟ ਕਰ ਰਹੇ ਨੇ ਆਪਣੀ ਜਗ੍ਹਾ ਨੂੰ, ਠੀਕ ਹੈ। ਰੀਲੋਕੇਟ ਮਤਲਬ ਆਪਣੀ ਜਗ੍ਹਾ ਨੂੰ ਛੱਡ ਕੇ ਦੂਸਰੀ ਜਗ੍ਹਾ ਤੇ ਜਾ ਰਹੇ ਨੇ। ਸੋ ਇਹਦੇ ਨਾਲ ਕੀ ਹੋ ਰਿਹਾ, ਜਨਰੇਸ਼ਨ ਆਫਟਰ ਜਨਰੇਸ਼ਨ ਪੀਪਲ ਮੂਵ ਫਰੋਮ ਵਨ ਪਲੇਸ ਟੂ ਅਨਦਰ ਐਂਡ ਟੂ ਮੀਟ देयर ਡਿਜ਼ਾਇਰ ਨੀਡਸ, ਹਨਾ, ਉਹ ਆਪਣੇ ਨੀਡਸ ਨੂੰ ਪੂਰਾ ਕਰਨ ਜਾ ਰਹੇ ਨੇ। ਸੋ ਡਿਊਰਿੰਗ ਦਿਸ ਕੋਰਸ ਆਫ ਚੇਂਜਿੰਗ ਪਲੇਸਿਸ ਦ ਪਲੇਸ ਆਫ origin ਇਜ਼ ਫॉरगॉटन। ਕਈ ਵਾਰ ਉਹ ਕਹਿੰਦੇ origin ਤਾਂ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਉਹ ਕਿੱਥੋਂ ਹੈ। ਸੋ ਇਸ ਕਰਕੇ ਲੋਕ ਕਹਿੰਦੇ ਇਹ ਜਾਣਨਾ ਚਾਹੁੰਦੇ ਨੇ। ਸੋ ਉਹਨਾਂ ਦਾ ਜਿਹੜਾ ਕੰਟੈਕਟ ਹੈ, ਜਿਵੇਂ ਕਿਸੇ ਸਟੂਡੈਂਟ ਨੇ ਕਿਹਾ ਸੀ ਵੀ ਉਹਦਾ ਕਲਚਰ ਦੇ ਨਾਲ ਕੰਟੈਕਟ ਟੁੱਟ ਜਾਂਦਾ ਹੈ। ਸੋ ਇਹਦੇ ਨਾਲ ਕਹਿੰਦੇ ਕੀ ਹੋਊਗਾ, ਉਹ ਕਲਚਰ ਨਾਲ ਜੁੜੇ ਰਹਿਣਗੇ, ਠੀਕ ਹੈ, ਆਪਣੇ ਪੈਰੈਂਟਸ ਦੇ ਨਾਲ ਜਾਂ ਜਿਹੜੇ ਗ੍ਰੈਂਡ ਪੈਰੈਂਟਸ ਹੁੰਦੇ ਆ ਉਹਨਾਂ ਨਾਲ ਉਹਨਾਂ ਦੀਆਂ ਬੌਂਡਿੰਗਸ ਵਧੀਆ ਰਹਿਣਗੀਆਂ, ਠੀਕ ਹੈ। ਐਂਡ ਈਵਨ ਤੁਸੀਂ ਇਹ ਕਹਿ ਸਕਦੇ ਹੋ ਵੀ ਉਹਨਾਂ ਨੂੰ ਇੱਕ ਵਧੀਆ ਐਕਸਪੀਰੀਅੰਸ ਵੀ ਮਿਲੂਗਾ ਜਦੋਂ ਉਹ ਰਿਸਰਚ ਕਰਨਗੇ, ਫਾਈਂਡ ਆਊਟ ਕਰਨਗੇ ਫੈਮਲੀਜ਼ ਬਾਰੇ। ਸੋ ਇਹ ਕੀ ਹੈ, ਕਹਿੰਦੇ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਜੇ ਉਹ ਆਪਣੇ ਕਲਚਰ ਬਾਰੇ ਜਾਂ ਆਪਣੇ ਐਂਸੈਸਟਰਸ ਬਾਰੇ ਫਾਈਂਡ ਆਊਟ ਕਰਦੇ ਆ, ਦੈਨ ਉਹਨਾਂ ਨੂੰ ਇੱਕ ਗੁੱਡ ਐਕਸਪੀਰੀਅੰਸ ਮਿਲਦਾ ਹੈ ਤੇ ਉਹਨਾਂ ਦੀ ਹੈਲਥ ਦੇ ਲਈ ਜਾਂ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਡਿਵੈਲਪਮੈਂਟ ਦੇ ਲਈ ਇਹ ਇੱਕ ਗੁੱਡ ਥਿੰਗ ਹੁੰਦੀ ਹੈ। ਸੋ ਕਹਿੰਦੇ ਇਟ ਇਜ਼, ਤਾਂ ਕਰਕੇ ਇਹ ਜ਼ਰੂਰੀ ਹੈ, ਇਟ ਇਜ਼ ਨੈਸੈਸਰੀ ਜਾਂ ਇਟ ਇਜ਼ ਇੰਪੈਰੇਟਿਵ to know the ancestors and their origin। ਇਸ ਕਰਕੇ ਇਹ ਜ਼ਰੂਰੀ ਬਣਦਾ ਜਾ ਰਿਹਾ ਜਾਂ ਜ਼ਰੂਰੀ ਬਣ ਚੁੱਕਿਆ। ਇਹਨੂੰ ਹੀ ਪ੍ਰੋਪਰ ਐਕਸਪਲੇਨ ਕਰਨਾ।
ਇਹਨੂੰ ਹੁਣ ਐਕਸਪਲੇਨ ਕਿਵੇਂ ਹੋਊਗਾ ਫਿਰ ਮੈਂ ਦੱਸਦੀ ਹਾਂ। ਪਹਿਲਾ ਪ੍ਰਾਈਮ ਰੀਜ਼ਨ ਜਾਂ ਪੈਰਾਮਾਊਂਟ ਰੀਜ਼ਨ ਆਪਾਂ ਇੱਕੋ ਹੀ ਐਕਸਪਲੇਨ ਕਰਨਾ ਕੀ ਹੈ। ਡਿਸਕਵਰ ਕਰਨਾ ਚਾਹੁੰਦੇ ਆ ਵੀ ਉਹਨਾਂ ਦੀ ਪਹਿਚਾਣ ਕੀ ਹੈ, ਅਸਲ ਕਿਉਂ ਕਰ ਰਹੇ ਨੇ, ਕਿਉਂਕਿ ਅੱਜ ਕੱਲ ਕਹਿੰਦੇ ਲੋਕ ਨੇ ਵਰਕ ਦੇ ਲਈ ਜਾਂ ਸਟੱਡੀ ਦੇ ਲਈ ਮੂਵ ਹੋ ਰਹੇ ਨੇ। ਮੂਵ ਦੀ ਜਗ੍ਹਾ ਬਹੁਤ ਵਧੀਆ ਵਰਡ ਆ ਰੀਲੋਕੇਟ ਕਰ ਰਹੇ ਨੇ। ਠੀਕ ਹੈ, ਰੀਲੋਕੇਟ ਕਰਨਾ, ਆਪਣੀ ਜਗ੍ਹਾ ਨੂੰ ਛੱਡ ਕੇ ਜਾਣਾ, ਰੀਲੋਕੇਟ ਕਰ ਰਹੇ ਨੇ। ਸੋ ਇਹਦੇ ਕਾਰਨ ਕਹਿੰਦੇ ਉਹਨਾਂ ਦੇ ਓਰੀਜਨਲ ਪਲੇਸ ਦਾ ਪਤਾ ਨਹੀਂ ਲੱਗਦਾ। ਠੀਕ ਹੈ, ਸੋ ਇਸ ਕਰਕੇ ਜਿਹੜੇ ਕਹਿੰਦੇ ਜਿਹੜੇ ਚਿਲਡਰਨ ਨੇ, ਠੀਕ ਹੈ, ਸੋ ਉਹ ਕੀ ਕਰ ਰਹੇ ਨੇ, ਸਰਚ ਕਰ ਰਹੇ ਨੇ, ਜਾਂ ਲੋਕ ਨੇ ਜਿਹੜੇ ਸਰਚ ਕਰ ਰਹੇ ਨੇ ਵੀ ਜਿਹੜਾ ਉਹਨਾਂ ਦੀ ਪ੍ਰੋਪਰ ਐਗਜ਼ੈਕਟ ਪਲੇਸ ਕੀ ਆ, ਉਹਨਾਂ ਦਾ ਕਲਚਰ ਕੀ ਹੈ। ਸੋ ਇਹ ਜੇ ਉਹ ਇਦਾਂ ਕਰਦੇ ਆ ਤਾਂ ਉਹਨਾਂ ਨੂੰ ਲੱਗਦਾ ਵੀ ਉਹ ਆਪਣੇ ਰਿਲੇਸ਼ਨਸ ਦੇ ਨਾਲ ਜਾਂ ਉਹਨਾਂ ਦੀ ਜਿਹੜੀ ਬੌਂਡਿੰਗ ਆ ਆਪਣੇ ਐਂਸੈਸਟਰਸ ਦੇ ਨਾਲ ਵਧੀਆ ਰਹਿੰਦੀ ਆ, ਤੇ ਉਹ ਇਦਾਂ ਕਰਨ ਨਾਲ ਉਹਨਾਂ ਨੂੰ ਇੱਕ ਗੁੱਡ ਐਕਸਪੀਰੀਅੰਸ ਗੇਨ ਹੁੰਦਾ ਜੋ ਕਿ ਉਹਨਾਂ ਦੀ ਹੈਲਥ ਪਲੱਸ ਆਪਾਂ ਕਹਿ ਦਈਏ ਵੀ ਡਿਵੈਲਪਮੈਂਟ ਦੇ ਲਈ ਵਧੀਆ ਹੁੰਦਾ। ਸੋ ਇਹ ਰੀਜ਼ਨ ਹੋ ਜਾਣਾ ਸੀ ਇਹਦੇ ਵਿੱਚ ਐਕਸਪਲੇਨ। ਬਹੁਤ ਸੌਖਾ ਐਸੇ ਸਿਰਫ ਸਮਝਣਾ ਸੀ ਵੀ ਹੈ ਕੀ ਆ। ਐਕਸਕਿਊਜ਼ ਹੁਣ ਮੀ ਬੱਚੇ ਕਹਿੰਦੇ ਮੈਮ ਸੈਕੰਡ ਪੁਆਇੰਟ ਮੈਨੂੰ ਸਮਝ ਆ ਗਿਆ, ਫਰਸਟ ਪੁਆਇੰਟ ਤੇ ਕਾਲ ਆ ਗਈ ਸੀ, ਫਰਸਟ ਪੁਆਇੰਟ ਐਕਸਪਲੇਨ ਕਰ ਦੋਗੇ? ਬੱਚੇ ਫਰਸਟ ਇੱਕੋ ਹੀ ਪੁਆਇੰਟ ਐਕਸਪਲੇਨ ਕੀਤਾ, ਇਹੀ ਇੱਕੋ ਹੀ ਪੁਆਇੰਟ ਲਿਖਾਂਗੇ ਇਹਦੇ ਵਿੱਚ। ਓਕੇ, ਰੀਲੋਕੇਟ ਦੇ ਨਾਲ ਹੀ ਹੈ। ਹਾਂ, ਮੈਮ ਇਹਦੇ ਇਹਦੇ ਚ ਨਾਲ ਹੀ ਹੈ ਹੈਲਥ ਕਿੱਦਾਂ ਰਿਲੇਟ ਕਰਨੀ ਆ? ਹੈਲਥ ਰਿਲੇਟ ਏਦਾਂ ਕਰੋਗੇ ਜੀ ਜਦੋਂ ਉਹ ਉਹਨਾਂ ਬਾਰੇ ਫਾਈਂਡ ਆਊਟ ਕਰਨਗੇ। ਠੀਕ ਹੈ, ਹੈਲਥ ਤੇ ਮੈਂਟਲ ਦੋਨਾਂ ਨੂੰ ਰਿਲੇਟ ਕਰਾਂਗੇ। ਹੁਣ ਜਦੋਂ ਉਹ ਆਪਣੇ ਪੁਰਾਣੇ ਪੂਰਵਜ ਬਾਰੇ ਉਹਨਾਂ ਨੂੰ ਕੁਝ ਪਤਾ ਲੱਗੂਗਾ ਤਾਂ ਉਹ ਦੋਨਾਂ ਦੇ ਲਈ ਹੀ ਕਹਿੰਦੇ ਉਹਨਾਂ ਦੇ ਲਈ ਸਹੀ ਹੋਊਗਾ। ਮੈਮ ਹੈਲਥੀ ਵੀ ਐਕਚੁਅਲ ਦਾ ਹੋ ਮੀਨਿੰਗ ਕੀ ਹੁੰਦਾ ਹੈ? ਪਲੱਸ ਮੈਂਟਲੀ ਵੀ। ਐਂਸੈਸਟਰਸ ਦਾ ਮਤਲਬ ਹੁੰਦਾ ਹੈ ਜੀ ਤੁਹਾਡੇ ਪੁਰਾਣੇ ਵੱਡੇ ਪੂਰਵਜ, ਜਿਨ੍ਹਾਂ ਨੂੰ ਵੱਡੇ ਘਰ ਦੇ ਫੈਮਿਲੀ ਮੈਂਬਰਸ ਹੁੰਦੇ ਆ। ਇਹ ਸਮਝ ਜਿਹਾ ਨਹੀਂ ਆਇਆ। ਇਹ ਐਸੇ ਹੀ ਏਦਾਂ ਸੀ ਜੀ, ਪੁਆਇੰਟ ਹੀ ਏਦਾਂ ਆਉਣਾ ਸੀ। ਮੈਮ ਜਿਵੇਂ ਹੁਣ ਆਪਾਂ ਪਹਿਲਾਂ ਪ੍ਰਾਇਮਰੀ ਰੀਜ਼ਨ ਲਿਖਤਾ ਮੈਮ, ਬਾਅਦ ਜਿਹੜੀ ਪੋਜ਼ਿਟਿਵ ਤੇ ਨੈਗੇਟਿਵ ਡਿਵੈਲਪਮੈਂਟ ਹੈ ਉਹ ਅਗਲੇ ਪੀਪੀ ਚ ਲਿਖਣੀ ਹੈ ਦੋਨੇ? ਹਾਂ, ਉਹ ਅੱਗੇ ਦੇ ਵਿੱਚ ਲਿਖਾਂਗੇ। ਸਿਰਫ ਇੱਕੋ ਹੀ ਸਾਈਡ ਲਿਖਾਂਗੇ ਜੀ, ਜਾਂ ਤਾਂ ਪੋਜ਼ਿਟਿਵ ਲਿਖਾਂਗੇ ਜਾਂ ਨੈਗੇਟਿਵ ਲਿਖਾਂਗੇ। ਠੀਕ ਹੈ ਮੈਮ, ਇੱਕ ਬੀਬੀ ਦੇ ਵਿੱਚ ਆਪਾਂ ਆਪਦਾ ਰੀਜ਼ਨ ਤੇ ਦੂਜੇ ਚ ਪੋਜ਼ਿਟਿਵ ਜਾਂ ਨੈਗੇਟਿਵ। ਹਾਂ ਠੀਕ ਹੈ ਮੈਮ ਇਸ ਨੂੰ ਸਟਾਰਟ ਕਿਵੇਂ ਕਰਾਂਗੇ ਅਸੀਂ ਸੈਕਿੰਡ ਵਾਲਾ ਪੈਰਾਗ੍ਰਾਫ ਚ? ਇਸ ਸੈਕਿੰਡ ਦੇ ਵਿੱਚ ਤੁਸੀਂ ਸਿੰਪਲੀ ਲਿਖੋਗੇ। ਠੀਕ ਹੈ, ਆਪਣਾ ਓਪੀਨੀਅਨ ਹੀ ਦੇਣਾ, ਕਿਉਂਕਿ ਦੂਸਰਾ ਪੁਆਇੰਟ ਇਦਾਂ ਹੀ ਸਟਾਰਟ ਹੋਏਗਾ, ਇਜ਼ ਇਟ ਅ ਪੋਜ਼ਿਟਿਵ ਔਰ ਅ ਨੈਗੇਟਿਵ ਡਿਵੈਲਪਮੈਂਟ। ਤਾਂ ਤੁਸੀਂ ਸਟਾਰਟ ਕਰੋਗੇ ਠੀਕ ਹੈ, ਫਰੋਮ ਮਾਈ ਪਰਸਪੈਕਟਿਵ ਜਾਂ ਇਨ ਮਾਈ ਓਪੀਨੀਅਨ ਕੀ ਹੈ ਜੀ ਇਹ, ਦਿਸ ਇਜ਼ ਅ ਪੋਜ਼ਿਟਿਵ ਅਪਰੋਚ। ਪੋਜ਼ਿਟਿਵ ਆ ਤਾਂ ਪੋਜ਼ਿਟਿਵ, ਨੈਗੇਟਿਵ ਆ ਤਾਂ ਨੈਗੇਟਿਵ। ਵੈਸੇ ਤਾਂ ਪੋਜ਼ਿਟਿਵ ਹੀ ਹੋਊਗਾ। ਪੋਜ਼ਿਟਿਵ ਕਿਉਂ ਹੋਊਗਾ, ਜੇ ਉਹ ਆਪਣੇ ਐਂਸੈਸਟਰਸ ਬਾਰੇ ਫਾਈਂਡ ਆਊਟ ਕਰਨਗੇ ਤਾਂ ਉਹਨਾਂ ਨੂੰ ਉਹਨਾਂ ਬਾਰੇ ਪਤਾ ਲੱਗੂਗਾ, ਉਹਨਾਂ ਦੀ ਕਲਚਰ ਬਾਰੇ ਪਤਾ ਲੱਗੂਗਾ ਵੀ ਉਹਨਾਂ ਦਾ ਬੈਕਗਰਾਉਂਡ ਕੀ ਹੈ, ਉਹ ਟੱਚ ਦੇ ਵਿੱਚ ਆ ਜਾਣਗੇ। ਜੇ ਉਹਨਾਂ ਦਾ ਟੱਚ ਆਪਣੇ ਪੁਰਾਣੇ ਪੂਰਵਜਾਂ ਦੇ ਨਾਲ ਟੁੱਟਿਆ ਹੋਊਗਾ, ਠੀਕ ਹੈ, ਦੈਨ ਉਹ ਸਾਰਾ ਉਹਨਾਂ ਦੇ ਨਾਲ ਲਿੰਕ ਦੁਬਾਰਾ ਬਣ ਜਾਏਗਾ। ਦੈਨ ਉਹਨਾਂ ਦੇ ਜਿਹੜੇ ਰਿਲੇਸ਼ਨਸ਼ਿਪਸ ਨੇ ਹੋਰ ਸਟਰੋਂਗ ਹੋ ਜਾਣਗੇ। ਉਹਨਾਂ ਨੂੰ ਆਪਣੀ ਫੈਮਿਲੀ ਦੀ ਹਿਸਟਰੀ ਬਾਰੇ ਜਾਣਨ ਦਾ ਪਤਾ ਲੱਗੂਗਾ, ਉਹਨਾਂ ਦੀ ਕਿਉਰਿਓਸਿਟੀ ਡਿਵੈਲਪ ਹੋਊਗੀ। ਜੇ ਕਿਉਰਿਓਸਿਟੀ ਡਿਵੈਲਪ ਹੋਊਗੀ ਤਾਂ ਓਵਰਆਲ ਪੁਆਇੰਟ ਉਹੀ ਆਉਣਾ ਕਿ ਉਹਨਾਂ ਦੀ ਕੀ ਹੋਏਗੀ, ਆਪਾਂ ਕਹਿ ਸਕਦੇ ਹਾਂ ਇੱਕ ਓਵਰਆਲ ਗਰੋਥ ਹੋਏਗੀ। ਮੈਮ ਸਰਚ ਵੀ ਮਤਲਬ ਕਿ ਆਪਣਾ ਫੈਮਿਲੀ ਮੈਂਬਰ ਆਪਣੇ ਰਿਲੇਟਡ ਹੀ ਸਰਚ ਕਰੇਗਾ, ਮੀਨਿੰਗ ਇਹ ਹੈ ਨਾ ਇਹਦਾ ਸਟੇਟਮੈਂਟ? ਹਾਂਜੀ, ਇਹੀ ਓਕੇ ਮੀਨਿੰਗ ਮੈਮ। ਹੈ। ਕਹਿੰਦੇ ਪੋਪੂਲਰ ਟੂ ਰਿਸਰਚ ਹਿਸਟਰੀ ਆਫ ਵਨਸ ਓਨ ਫੈਮਿਲੀ। ਆਪਾਂ ਤੁਹਾਨੂੰ ਇਹ ਐਸੇ ਦਾ ਸੈਂਪਲ ਪ੍ਰੋਵਾਈਡ ਕਰ ਦਾਂਗੇ ਜੇ ਤੁਹਾਨੂੰ ਡਾਊਟ ਲੱਗਦਾ। ਠੀਕ ਹੈ, ਯੈਸ ਮੈਮ ਕਰ ਦਿਓ। ਇੱਕ ਰੀਜ਼ਨ ਮੈਮ ਇਹਦੇ ਚ ਪੋਜ਼ਿਟਿਵ ਡਿਵੈਲਪਮੈਂਟ ਦੇ ਜਿਹੜਾ ਸੈਕੰਡ ਬੀਬੀ ਬਣਾਉਣਾ, ਉਹਦੇ ਚ ਐਗਜ਼ਾਮਪਲ ਦੇ ਸਕਦੇ ਆ ਕੋਈ? ਦੇ ਸਕਦੇ ਆ ਜੀ ਐਗਜ਼ਾਮਪਲ। ਮੈਮ ਵੀ ਵਾਈ ਜਿੱਦਾਂ ਵਾਲੀ ਕਿ ਤੇ ਵੀ ਦੇ ਸਕਦੇ ਆ। ਮੈਮ ਜਿੱਦਾਂ ਕਿ ਐਗਜ਼ਾਮਪਲ ਇਹ ਦੇ ਜਿਵੇਂ ਸਕਦੇ ਆ ਕਿ ਫॉर ਐਗਜ਼ਾਮਪਲ ਵਨਸ ਕੋਈ ਵੀ ਹੀ ਸ਼ੀ ਦੀ ਐਗਜ਼ਾਮਪਲ ਕਰ ਸਕਦੇ ਆ, ਜਾਂ ਵਨ ਤੋਂ ਆਪਾਂ ਐਗਜ਼ਾਮਪਲ ਦੇ ਸਕਦੇ ਆ ਵੀ ਫॉर ਐਗਜ਼ਾਮਪਲ ਜੇ ਉਹ ਆਪਣੇ ਘਰਦਿਆਂ ਨੂੰ ਇਫ ਦੇ ਨਾਲ ਦੇ ਸਕਦੇ ਆ ਵੀ ਜੇ ਉਹ ਕਿਸੇ ਨੂੰ ਆਪਣੇ ਫੈਮਿਲੀ ਬੈਕਗਰਾਉਂਡ ਜਾਂ ਇਸ ਰਿਸਰਚ ਦੇ ਥਰੂ ਆਪਣੇ ਐਂਸੈਸਟਰਸ ਨੂੰ ਫਾਈਂਡ ਕਰ ਲਏਗਾ, ਦੈਨ ਉਹਨੂੰ ਕਿੰਨੀ ਜ਼ਿਆਦਾ ਹੈਪੀਨੈਸ ਮਿਲੂਗੀ। ਦੈਨ ਉਹਦਾ ਜਿਹੜਾ ਰਿਲੇਸ਼ਨ ਹੈ ਜਿਹੜਾ ਲੋਸਟ ਹੋਇਆ ਸੀ ਉਹ ਕੀ ਹੋ ਜਾਊਗਾ, ਦੁਬਾਰਾ ਹੋ ਜਾਏਗਾ ਜਨਰੇਟ। ਸੋ ਇਦਾਂ ਤੁਸੀਂ ਐਗਜ਼ਾਮਪਲ ਕ੍ਰੀਏਟ ਕਰ ਸਕਦੇ। ਠੀਕ ਹੈ, ਕੋਈ ਗੱਲ ਨਹੀਂ, ਆਪਾਂ ਕਲਾਸ 'ਚ ਕਿਸੇ ਦਿਨ ਐਸੇ ਕਰ ਹੀ ਲਵਾਂਗੇ ਜੀ। ਆਪਾਂ ਜਿਹੜੀ ਨੈਕਸਟ ਟਾਈਪ ਦਾ ਕੀ ਤੁਹਾਨੂੰ ਇਹ ਕਰਵਾ ਹੀ ਦਿੱਤਾ ਜਾਊਗਾ, ਕੋਈ ਗੱਲ ਨਹੀਂ। ਠੀਕ ਹੈ, ਯੈਸ ਮੈਮ ਇਹ ਸੌਖਾ ਹੈ ਸੈਂਪਲ ਐਸੇ। ਕਰ ਦਿਓ। ਉਹ ਗੱਲ ਪਤਾ ਕੀ ਹੈ, ਜੇ ਮੈਂ ਇਹਨੂੰ ਤੁਹਾਨੂੰ ਸੈਂਪਲ ਕਰਵਾ ਦਾਂ ਫਿਰ ਤੁਸੀਂ ਕਹੋਗੇ ਵੀ ਇਹਦੇ ਵਿੱਚ ਕੁਛ ਨਹੀਂ। ਹੁਣ ਤੁਹਾਨੂੰ ਐ ਲੱਗ ਰਿਹਾ ਵੀ ਪਤਾ ਨਹੀਂ ਕਿੰਨਾ ਕੁ ਔਖਾ ਐਸੇ ਹੈ। ਹਿਸਟਰੀ ਹੀ ਸਰਚ ਕਰਨੀ ਹੈ, ਉਹ ਵੀ ਆਪਣੀ ਫੈਮਿਲੀ ਦੀ। ਜੇ ਆਪਣੀ ਫੈਮਿਲੀ ਦੀ ਹਿਸਟਰੀ ਸਰਚ ਕਰਾਂਗੇ, ਆਪਾਂ ਨੂੰ ਰਿਲੇਟਿਵਸ ਹੋਰ ਰਿਸ਼ਤੇਦਾਰੀਆਂ ਸਿੰਪਲ ਇੱਕ ਵਿਊ 'ਚ ਲਿਖਣਾ ਹੈ। ਠੀਕ ਹੈ, ਮੈਮ ਕੋਈ ਇੱਕ ਗੱਲ ਨਹੀਂ। ਸਟੇਟਮੈਂਟ ਹੋਰ ਸ਼ੋ ਕਰ ਦੋ, ਇਹ ਤਾਂ ਲਿਖ ਲਾਂਗੇ ਦੱਸੋ। ਮੈਮ। ਇੱਕ ਸਟੇਟਮੈਂਟ ਹੋਰ ਸ਼ੋ ਕਰ ਦੋ,
ਉਹ ਵੀ ਲਿਖ ਲਾਂਗੇ ਮੈਮ, ਫਿਰ ਥੋੜੀ ਪ੍ਰੈਕਟਿਸ ਹੋ ਜੂਗੀ। ਕਰ ਦਿੰਦੇ ਆ ਜੀ, ਇੱਕ ਹੋਰ ਸ਼ੇਅਰ ਕਰ ਦਿੰਦੇ ਆ। ਮੈਮ ਸਕਰੀਨਸ਼ਾਟ ਲੈਣਾ ਸੀਗਾ, ਤੁਸੀਂ ਹਜੇ ਉਹ ਸ਼ੇਅਰ ਕਰਤਾ। ਕਰੂੰਗੀ ਜੀ, ਦੁਬਾਰਾ ਸ਼ੇਅਰ ਕਰਾਂਗੇ, ਡੋਂਟ ਵਰੀ। ਮੈਮ ਅਗਰ ਸਪੀਕਿੰਗ ਦੀ ਕਲਾਸ ਲੱਗੇ ਤਾਂ ਉਹਦੇ ਵਿੱਚ ਮੈਮ ਜੰਬੋ ਕੁਇਕ ਆਊਟ ਕਰਵਾ ਦਿਓ। ਬੱਚੇ ਸੈਟਰਡੇ ਨੂੰ ਤਾਂ ਲੱਗੇਗੀ ਬਟ ਇਨ ਬਿਟਵੀਨ ਬੱਚੇ ਕਹਿ ਰਹੇ ਸੀ, ਸੋ ਇਨ ਬਿਟਵੀਨ ਫਿਰ ਮੰਡੇ ਤੋਂ ਪਲੈਨਿੰਗ ਹੋਏਗੀ, ਫਿਰ ਉਹ ਡੇਲੀ ਜਿਵੇਂ ਕਰਨੀ ਹੈ ਜਾਂ ਡੇਸ ਲਾਈਕ 2 ਦਿਨ ਲਗਾਉਣੀ ਹੈ, ਸੋ ਕਰਵਾਇਆ ਜਾਊਗਾ ਅਕੋਰਡਿੰਗ, ਉਦਾਂ ਹੀ ਕਰਵਾਇਆ ਜਾਊਗਾ ਮੈਮ ਜਿਵੇਂ ਸੈਟਰਡੇ ਨੂੰ ਜਿਹੜੀ ਸਪੀਕਿੰਗ ਦੀ ਕਲਾਸ ਹੁੰਦੀ ਆ ਮੌਕ ਟੈਸਟ ਵਾਲੇ ਦਿਨ, ਉਹਦੀ ਰਿਕਾਰਡਿੰਗ ਨਹੀਂ ਸ਼ੇਅਰ ਕਰਦੇ ਮੈਮ? ਉਹਦੀ ਰਿਕਾਰਡਿੰਗ ਨਹੀਂ ਹੁੰਦੀ ਜੀ, ਸੈਟਰਡੇ ਨੂੰ ਕੋਈ ਰਿਕਾਰਡ ਨਹੀਂ ਹੁੰਦਾ, ਕਿਉਂਕਿ ਸੈਟਰਡੇ ਨੂੰ ਜਿਨ੍ਹਾਂ ਨੇ ਇਹ ਰਿਕਾਰਡਸ ਵਗੈਰਾ ਸੈਂਡ ਕਰਨੇ ਹੁੰਦੇ ਆ ਉਹ ਨਹੀਂ ਹੁੰਦੇ, ਸੈਟਰਡੇ ਨੂੰ ਵੀਕਐਂਡ ਹੁੰਦਾ, ਇਸ ਕਰਕੇ ਨਹੀਂ ਪ੍ਰੋਵਾਈਡ ਕੀਤੀ ਜਾਂਦੀ। ਸੋ ਸਿਰਫ ਮੰਡੇ ਟੂ ਫਰਾਈਡੇ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ, ਸੋ ਇਸੇ ਕਰਕੇ ਸਪੀਕਿੰਗ ਦੀ ਕਲਾਸ ਅਟੈਂਡ ਕਰ ਲਿਆ ਕਰੋ। ਮੈਮ ਰੀਡਿੰਗ 5 ਕਰਨੀ ਹੋਮਵਰਕ ਦੀ। ਪਲੀਜ਼ ਟਰਾਈ ਕਰਿਓ ਜੇ ਮੈਮ 7 ਡੇਜ਼ ਇਹ ਪੋਸੀਬਲ ਹੋ ਸਕੇ ਸਪੀਕਿੰਗ ਦੀ ਕਲਾਸ। ਮੈਮ ਉਹਦੇ ਨਾਲ ਥੋੜੀ ਜ਼ਿਆਦਾ ਇੰਪਰੂਵਮੈਂਟ ਹੋ ਜੂਗੀ, ਕਿਉਂਕਿ ਨਾਲ ਦੀ ਨਾਲ ਪਤਾ ਚੱਲੀ ਜਾਂਦਾ ਨਾ, ਡਾਊਟ ਕਲੀਅਰ ਹੋ ਮੈਮ ਜਾਂਦੇ ਆ। ਬਿਕੋਜ਼ ਜਿੱਦਾਂ ਹੁਣ ਮੈਂ ਨਿਊ ਆ ਤੇ ਫਿਰ ਕਈ ਚੀਜ਼ਾਂ ਜਿਹੜੀਆਂ ਇੰਪਲੀਮੈਂਟ ਕਰ ਰਹੀਆਂ ਨੇ ਤੇ ਉਹ ਨਹੀਂ ਪਤਾ ਲੱਗਦੀਆਂ ਨਾ, ਬਿਕੋਜ਼ ਸਪੀਕਿੰਗ ਦਾ 10 ਮਿੰਟ ਦੀ ਹੁੰਦੀ ਹੈ ਮੈਮ, ਬਾਕੀ ਆਪਣੇ ਆਪ ਤਾਂ ਪ੍ਰੈਕਟਿਸ ਕਰ ਹੀ ਰਹੇ ਆ। ਕੋਈ ਗੱਲ ਨਹੀਂ ਜੀ, ਹਾਂਜੀ ਤੁਹਾਡੇ ਮੈਮ। ਡਾਊਟਸ ਕਲੀਅਰ ਕਰਵਾ ਦਿਆ ਕਰਾਂਗੇ, 1 ਜਾਂ 2 ਦਿਨ ਜਿਹੜਾ ਵੀਕ ਹੁੰਦਾ ਉਹ ਚ 2 ਜਾਂ 3 ਦਿਨ ਤੁਹਾਡੇ ਸਪੀਕਿੰਗ ਦੇ ਡਾਊਟਸ ਲੈ ਲਿਆ ਕਰਾਂਗੇ, ਉਹ ਕੋਈ ਇਸ਼ੂ ਨਹੀਂ। ਮੈਮ ਹਾਂ ਇੱਥੇ ਸਮਝ ਜਿਹਾ ਨਹੀਂ ਆਇਆ ਹੈਗਾ ਚੰਗੀ ਤਰ੍ਹਾਂ। ਤਾਂ ਹੀ ਮੈਂ ਕਿਹਾ ਜੀ ਸੈਂਪਲ ਆਨਸਰ ਕਰਵਾ ਦਿੱਤਾ ਜਾਊਗਾ। ਸਮਝ ਆਉਣਾ ਬੱਚੇ ਬਹੁਤ ਸੌਖਾ ਐਸੇ ਆ, ਤੁਸੀਂ ਸਟੇਟਮੈਂਟ ਨੂੰ ਨਹੀਂ ਚੰਗੀ ਤਰ੍ਹਾਂ ਸਮਝ ਰਹੇ, ਔਰ ਕੁਝ ਵੀ ਨਹੀਂ ਆ। ਹਾਂਜੀ ਮੈਮ ਇਹ ਐਸੇ ਦੇ ਨੈਗੇਟਿਵ ਸਾਈਡ ਵੀ ਪਹੁੰਚਾ ਸਕਦੇ ਸੀ ਮੈਮ, ਜਿਵੇਂ ਕੋਈ ਪੁਰਾਣੇ ਕਨਫਲਿਕਟਸ ਮੈਮ, ਜਿਹੜੇ ਕੋਈ ਲੜਾਈ ਝਗੜੇ ਮੈਮ ਸਾਹਮਣੇ ਆ ਸਕਦੇ ਸੀਗੇ। ਉਹ ਵੀ ਠੀਕ ਆ, ਤਾਂ ਉੱਧਰ ਵੀ ਜਾ ਸਕਦੇ ਹੋ, ਤੁਹਾਡੀ ਮਰਜ਼ੀ ਆ ਉਹ ਤਾਂ। ਹਾਂਜੀ ਮੈਮ, ਈਵਨ ਜਦੋਂ ਏਦਾਂ ਰੀਜ਼ਨ ਆ ਜਾਵੇ ਤਾਂ ਤੁਸੀਂ ਦੋਨੇ ਵੀ ਦੇ ਸਕਦੇ ਹੋ, ਵੀ ਇੱਕ ਪੁਆਇੰਟ ਪੋਜ਼ਿਟਿਵ ਦਾ ਦੇਤਾ, ਇੱਕ ਸਾਈਡ ਨੈਗੇਟਿਵ ਦਾ, ਬਟ ਉਹਦੇ ਨਾਲ ਫਿਰ ਲੈਂਥ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਂਦੀ ਆ, ਸੋ ਇਸ ਕਰਕੇ ਇੱਕੋ ਹੀ ਸਾਈਡ ਦੇ ਦਿਓ। ਹਾਂ ਇਹ ਵੀ ਸਹੀ ਆ ਕਿ ਕੋਈ ਪੁਰਾਣੀ ਦੁਸ਼ਮਣੀ ਵੀ ਨਿਕਲ ਸਕਦੀ ਆ, ਉਹ ਵੀ ਠੀਕ ਆ ਤੁਹਾਡਾ ਪੁਆਇੰਟ। ਜਿਹੜੇ ਤਾਂ ਇਸ ਸਟੇਟਮੈਂਟ ਨੂੰ ਸਮਝ ਗਏ ਉਹਦੇ ਲਈ ਤਾਂ ਇਹ ਐਸੇ ਲਿਖਣਾ ਕੁਛ ਵੀ ਨਹੀਂ ਸੀਗਾ, ਠੀਕ ਹੈ, ਤੇ ਜਿਹੜੇ ਇਸ ਸਟੇਟਮੈਂਟ ਨੂੰ ਨਹੀਂ ਸਮਝੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਪਤਾ ਨਹੀਂ ਇਹ ਸਟੇਟਮੈਂਟ 'ਚ ਪੁੱਛਿਆ ਕੀ ਗਿਆ। ਮੈਮ ਇਹਦੇ ਚ ਐਗਜ਼ਾਮਪਲ ਚ ਇਹ ਵੀ ਐਡ ਕਰ ਸਕਦੇ ਹਾਂ ਕਿ ਜਿੱਦਾਂ ਕੋਈ ਆਪਣੀ ਹਿਸਟਰੀ ਉਹ ਕਰੇਗਾ, ਐਕਸਪਲੋਰ ਕਰੇਗਾ ਕਿ ਉਹਦੇ ਜਿਹੜੇ ਐਂਸੈਸਟਰਸ ਨੇ ਕੋਈ ਵੀ ਕੰਮ ਕਰਦੇ ਸੀ ਪਹਿਲਾਂ, ਹਨਾ, ਤੇ ਉਹਨੂੰ ਕੰਟੀਨਿਊ ਕਰਕੇ ਆਪਣਾ ਵਧੀਆ ਸਿਸਟਮ ਅੱਗੇ ਉਹ ਕਰ ਸਕਦਾ ਆਪਣੀ ਅਗਲੀ ਲਾਈਫ ਹਾਂ ਚ। ਕਿ ਪੁਰਾਣਾ ਕਈ ਉਹਨਾਂ ਦਾ ਕੋਈ ਉਹ ਸੀਗਾ ਕਿ ਸਕਿੱਲ ਸੀ, ਹਾਂਜੀ ਹਾਂ ਪੋਜ਼ਿਟਿਵ ਹਾਂਜੀ ਵੇ ਨਾਲ ਵੀ ਸਾਰਾ ਸਹੀ ਚੱਲ ਜਾਊਗਾ। ਓਕੇ ਯੈਸ ਹੋਮਵਰਕ ਚੈੱਕ ਕਰ ਮੈਮ। ਲਓ ਜੀ। ਤੇ ਮੈਮ ਇੱਕ ਓਕੇ ਮੈਮ। ਮੈਮ ਇਹਦੇ ਚ ਤੁਸੀਂ ਪੁਆਇੰਟ ਨਾ ਡਿਸਕਸ ਕਰਵਾਇਆ ਹੋਇਆ, ਅਸੀਂ ਆਪੇ ਹੀ ਕਰਾਂਗੇ। ਮੈਂ ਕਰ ਕੁਝ ਵੀ ਨਹੀਂ ਲਾਂਗੇ। ਡਿਸਕਸ ਕਰਾਉਣਾ ਜੀ, ਕੁਝ ਵੀ ਨਹੀਂ ਡਿਸਕਸ ਕਰਾਉਣਾ, ਸਿਰਫ ਤੁਸੀਂ ਸਕਰੀਨਸ਼ਾਟ ਲਓ ਇਹਦਾ, ਕੁਝ ਵੀ ਓਕੇ ਨਹੀਂ ਮੈਮ। ਦੱਸਿਆ ਜਾਊਗਾ। ਤੁਹਾਡੀ ਇਹੀ ਸੇਮ ਟਾਈਪ ਚੱਲ ਰਹੀ ਹੈ ਮੈਮ ਕਲਾਸ 'ਚ, ਇਸ ਕਰਕੇ ਸੇਮ ਟਾਈਪ ਆਫ ਐਸੇ ਹੀ ਦਿੱਤਾ ਗਿਆ। ਮੈਮ ਹਨਾ, ਮੈਮ ਇੱਕ ਨਾਲੇ ਮੇਰਾ ਕਹਿੰਦੇ ਵੀ ਕੁਐਸਚਨ ਸੀ। ਐਗਜ਼ਾਮ 'ਚ ਜ਼ਿਆਦਾਤਰ ਹਨਾ ਬੋਥ ਵਿਊਜ਼ ਜਾਂ ਐਗਰੀ ਡਿਸਐਗਰੀ ਆਉਂਦਾ। ਹਾਂਜੀ ਜੀ, ਇਹ ਫਿਰ ਘੱਟ ਹੀ ਆਉਂਦੇ ਆ, ਪੋਜ਼ਿਟਿਵ ਨੈਗੇਟਿਵ ਤਾਂ ਰੇਅਰ ਚਾਂਸ ਬਾਅਦ ਹੀ ਆਇਆ। ਜੇ ਤੁਸੀਂ ਬਾਕੀ ਐਗਜ਼ਾਮ ਚੈੱਕ ਕਰੋ ਉਹ 'ਚ ਸਾਰਿਆਂ 'ਚ ਡਿਸਕਸ ਬੋਥ ਵਿਊ, ਟੂ ਵਟ ਐਕਸਟੈਂਟ ਐਗਰੀ ਡਿਸਐਗਰੀ, ਇਹੀ ਜ਼ਿਆਦਾ ਟਾਈਪਸ ਆਉਂਦੀਆਂ ਨੇ। ਯੈਸ ਮੈਮ। ਮੈਮ 18 ਪਰ ਨੂੰ ਇਹ ਡਿਸਕਸ ਬਹੁਤ ਵੀ ਟਾਈਪ ਤਾਂ ਸੌਖੀ ਹੈ, ਇਹ ਟਾਈਪ ਤਾਂ ਬਹੁਤ ਸੌਖੀ ਹੈ, ਵੀ ਜੇ ਇੱਕ 'ਚ ਰੀਜ਼ਨ ਦੇਣੇ ਆਪਾਂ ਨੇ, ਇੱਕ 'ਚ ਪੋਜ਼ਿਟਿਵ ਨੈਗੇਟਿਵ ਦੱਸਣਾ, ਇਹ ਤਾਂ ਸੌਖਾ ਹੈ। ਔਖੀਆਂ ਹੀ ਦੋਨੇ ਇਹ ਟਾਈਪ ਨੇ, ਡਿਸਕਸ ਬੋਥ ਵਿਊਜ਼ ਤੇ ਐਕਸਟੈਂਟ ਵਾਲੀ, ਕਿਉਂਕਿ ਦੋਨੇ ਵਿਊ ਵੀ ਡਿਸਕਸ ਕਰਨੇ ਹੁੰਦੇ, ਆਪਣਾ ਓਪੀਨੀਅਨ ਵੀ ਦੇਣਾ ਹੁੰਦਾ, ਸੇਮ ਐਜ਼ ਇਟ ਇਜ਼ ਅਗਰੀ ਡਿਸਐਗਰੀ ਦੇ ਵਿੱਚ ਵੀ ਆਪਾਂ ਨੂੰ ਦੋ ਆਪਾਂ ਨੇ ਇੱਕ ਸਾਈਡ ਦੱਸਣੇ ਆ, ਦੂਸਰਾ ਇੱਕ ਸਾਈਡ। ਠੀਕ ਹੈ ਸਟੂਡੈਂਟਸ, ਇਹ ਤੁਹਾਡਾ ਮੈਮ ਹੋਮਵਰਕ ਆ ਇੱਕ ਹੁਣ। ਮੇਰਾ ਨਾ ਕੁਐਸਚਨ ਸੀ ਆਊਟ ਆਫ ਟੌਪਿਕ ਆ ਥੋੜਾ ਜਿਹਾ, ਸਪੀਕਿੰਗ ਦੇ ਰਿਲੇਟਡ। ਦੱਸੋ ਜੀ ਮੈਮ ਜਦੋਂ ਦੱਸੋ। ਮੈਂ ਜਦੋਂ ਮੈਂ ਸਪੀਕਿੰਗ ਦਿੰਨੀ ਆ ਆਪਣੀ, ਤੇ ਲੈਂਥ ਤਾਂ ਚਲੋ ਹੁੰਦੀ ਆ ਮੇਰੀ, ਤੇ ਮੈਮ ਨੇ ਇਹ ਕਿਹਾ ਵੀ ਲੈਂਥ ਘੱਟ ਕਰੋ ਥੋੜੀ ਆਂਸਰ ਦੀ, ਇੰਟਰੋ ਤੇ ਫੋਲੋ ਅਪ ਚ ਵੀ। ਪਰ ਮੈਮ ਜਿੱਦਾਂ 1-2 ਲਾਈਨਾਂ ਜਿਵੇਂ ਬੋਲ ਕੇ ਮੈਂ ਨੈਕਸਟ ਲਾਈਨ ਸ਼ੁਰੂ ਕਰਦੀ ਆ, ਹਨਾ, ਉੱਥੇ ਇੱਕ ਮਤਲਬ ਪੌਜ਼ ਆਉਂਦਾ ਗਾ, ਜਿਵੇਂ ਪ੍ਰੋਪਰ ਪੌਜ਼ ਨਹੀਂ ਹੁੰਦਾ ਹੈਗਾ, ਵੀ ਮੈਮ ਕਹਿ ਰਹੇ ਨੇ ਵੀ ਪੌਜ਼ਸ ਘੱਟ ਕਰੋ, ਬਟ ਉਹ ਜਿਵੇਂ ਥਿੰਕਿੰਗ ਤੇ ਆਪਾਂ ਥੋੜਾ ਜਿਹਾ ਟਾਈਮ ਲਾਉਂਦੇ ਆ, ਨਾਲ ਦੀ ਨਾਲ ਮੈਂ ਸੋ ਸ਼ੁਰੂ ਉਹਦੇ ਕਰਦੀ ਆ, ਲਈ ਕਹਿੰਦੇ ਉਹ ਤੁਸੀਂ ਜਿਹੜੇ ਇਹ ਗੈਪ ਆ। ਕਨੈਕਟਰ ਯੂਜ਼ ਕਰ ਦੋ ਨਾ, ਥੋੜਾ ਜਿਹਾ ਲੈਟ ਮੀ ਥਿੰਕ, ਗਿਵ ਮੀ ਅ ਸੈਕਿੰਡ, ਸੋ ਉਹਦੇ ਪੌਜ਼ ਨਹੀਂ ਆਊਗਾ ਜੇ ਤੁਸੀਂ ਥੋੜਾ ਜਿਹਾ ਤੁਹਾਨੂੰ ਟਾਈਮ ਲੱਗਦਾ, ਸੋ ਗਿਵ ਮੀ ਅ ਸੈਕਿੰਡ, ਲੈਟ ਮੀ ਥਿੰਕ।
ਯੈਸ ਮੈਮ ਤੇ ਹਨਾ ਮੈਮ ਐਵੇਂ ਵੀ ਨੈਚੁਰਲ ਜਿਹਾ ਨਹੀਂ ਲੱਗਦਾ ਮੈਮ ਕਹਿੰਦੇ ਵੀ ਇਹ ਲੱਗਦਾ ਹੁੰਦਾ ਵੀ ਜਿੱਦਾਂ ਤੁਸੀਂ ਯਾਦ ਕਰਕੇ ਬੋਲ ਰਹੇ ਹੁੰਦੇ ਹੋ ਵੀ ਯਾਦ ਹਾਂ ਕਰਕੇ ਜਿੱਦਾਂ ਕ੍ਰੈਮ ਨਹੀਂ ਕਰਿਆ ਹੁੰਦਾ ਹੈਗਾ ਵੀ ਉਵੇਂ ਹਮ ਲੱਗਦਾ ਹੁੰਦਾ ਹੈਗਾ ਵੀ ਉਹ ਉਹ ਪਤਾ ਚੀਜ਼ ਕਿਉਂ ਮੈਂ ਲੱਗਦਾ ਰਿਮੂਵ ਹੁੰਦਾ ਕਰਨੀ ਹੈ ਆ ਕਿਉਂਕਿ ਜਦੋਂ ਆਪਾਂ ਪ੍ਰੋਪਰਲੀ ਪੌਜ਼ ਨਹੀਂ ਲੈਂਦੇ ਫੁੱਲ ਸਟਾਪ ਤੋਂ ਬਾਅਦ ਪੌਜ਼ ਨਹੀਂ ਕਰਦੇ ਰੁਕਦੇ ਨਹੀਂ ਆ ਤਾਂ ਉਹ ਚੀਜ਼ ਆਪਾਂ ਨੂੰ ਏਦਾਂ ਲੱਗਦੀ ਹੁੰਦੀ ਹੈ ਕਿ ਕ੍ਰੈਮ ਯੈਸ ਕੀਤਾ ਮੈਮ ਹੋਇਆ ਕਿਤੇ ਕਿਤੇ ਮੈਮ ਐਵੇਂ ਹੁੰਦਾ ਵੀ ਕੰਟੀਨਿਊ ਮੈਂ ਬੋਲ ਰਹੀ ਹਾਂ ਕਿਤੇ ਕਿਤੇ ਥੋੜਾ ਥੋੜਾ ਪੌਜ਼ ਆ ਜਾਂਦਾ ਤਾਂ ਉਹ ਚੀਜ਼ ਮੈਂ ਰਿਮੂਵ ਕਰਨੀ ਆ ਮੈਮ ਰੀਡਿੰਗ 5 ਦਿੱਤੀ ਤੁਸੀਂ ਹੋਮਵਰਕ 'ਚ? ਹੈਲੋ। ਯੈਸ ਮੈਮ ਮੈਂ ਵੀ ਕਨਫਰਮ ਕਰਨਾ ਸੀ ਹਾਂਜੀ ਬਿਕੋਜ਼ ਦੱਸੋ 5 ਮੈਂ ਰੀਡਿੰਗ ਅਟੈਂਪਟ ਕਰ ਲਈ ਸੀ ਹੈਲੋ ਮੈਮ, ਹਾਂਜੀ ਰੀਡਿੰਗ 5 ਦਿੱਤੀ ਤੁਸੀਂ ਹੋਮਵਰਕ 'ਚ? ਹਾਂਜੀ 5 ਦਿੱਤੀ ਆ ਜੀ ਜੀਟੀ ਵਾਲੇ ਸਟੂਡੈਂਟਸ ਨੂੰ ਥੈਂਕ ਯੂ। ਮੈਮ ਮੈਂ ਇੱਕ ਗੱਲ ਹੋਰ ਪੁੱਛਣੀ ਸੀਗੀ ਰੀਡਿੰਗ ਬਾਰੇ। ਹਮ ਮੈਮ ਮੈਨੂੰ ਜਦੋਂ ਰੀਡਿੰਗ ਚ ਬਲੈਂਕਸ ਕਰਦੇ ਆ ਨਾ ਆਪਾਂ ਮੈਮ ਉਹਨਾਂ ਦੇ ਵਿੱਚ ਲੋਕੇਸ਼ਨ ਤਾਂ ਸਹੀ ਮਿਲ ਜਾਂਦੀ ਆ ਨਾ ਆਨਸਰ ਗਲਤ ਹੋ ਜਾਂਦਾ। ਫਿਰ ਉਹ ਆਨਸਰ ਤਾਂ ਗਲਤ ਹੋ ਜਾਂਦਾ ਜੀ ਕੁਐਸਚਨ ਨੂੰ ਡਿਮਾਂਡ ਨੂੰ ਸਮਝਿਆ ਕਰੋ ਵੀ ਕਿਹੜੀ ਚੀਜ਼ ਮਿਸਿੰਗ ਹੈ ਕਿਸ ਬਾਰੇ ਪੁੱਛ ਰਹੇ ਨੇ ਉਸ ਧਿਆਨ ਨੂੰ ਦਿਓ ਉਹਨੂੰ ਚੰਗੀ ਤਰ੍ਹਾਂ ਦੇਖੋ ਫਿਲਅਪ ਤੋਂ ਪਹਿਲੇ ਵਾਲਾ ਵਰਡ ਦੇਖੋ ਉਹ ਤੋਂ ਅੱਗੇ ਵਾਲਾ ਵਰਡ ਦੇਖੋ ਤੇ ਜਿਹੜਾ ਵਰਡ ਤੁਸੀਂ ਫਾਈਂਡ ਕਰ ਲਿਆ ਕਿਤੇ ਆਲਰੇਡੀ ਮੈਂਸ਼ਨ ਤਾਂ ਨਹੀਂ ਸਿਨੋਨਿਮਸ ਕਰਕੇ ਤਾਂ ਨਹੀਂ ਉਹਨਾਂ ਨੇ ਦੁਬਾਰਾ ਉਹਨੂੰ ਮੈਂਸ਼ਨ ਕੀਤਾ ਹੋਇਆ ਓਕੇ ਮੈਮ। ਠੀਕ ਹੈ ਉਸ ਚੀਜ਼ ਨੂੰ ਧਿਆਨ ਰੱਖੋ ਕੱਲ ਤੁਹਾਡੀ ਲਿਸਨਿੰਗ ਆਈ ਥਿੰਕ ਡਿਸਕਸ਼ਨ ਹੋ ਕੇ ਹੋਈ ਸੀ ਤੇ ਅੱਜ ਤੁਹਾਡੀ ਲਿਸਨਿੰਗ ਫਿਰ ਡਾਇਰੈਕਟ ਪਲੇ ਹੋਏਗੀ ਕੱਲ ਟੈਸਟ ਨੰਬਰ ਹੋਇਆ ਸੀਗਾ 24 ਅੱਜ ਹੋਏਗਾ 25 ਕਿੰਗਸਵੈਲ ਸਪੋਰਟਸ ਕਲੱਬ ਕਾਫੀ ਇੰਟਰਸਟਿੰਗ ਲਿਸਨਿੰਗ ਹੈ ਪਹਿਲਾ ਸੈਕਸ਼ਨ ਤਾਂ ਸਿੰਪਲ ਹੀ ਆ ਟਫ ਨਹੀਂ ਕਹਿ ਸਕਦੇ ਇਹਨੂੰ ਆਪਾਂ ਪਹਿਲਾ ਸੈਕਸ਼ਨ ਈਜ਼ੀ ਆ ਬਟ ਸਮਝ ਕੇ ਕਰਿਓ ਠੀਕ ਹੈ ਪਹਿਲੇ ਸੈਕਸ਼ਨ 'ਚ ਤਾਂ ਕੁਝ ਵੀ ਨਹੀਂ ਆ ਜਸਟ ਸਟੂਡੀਓ ਦੱਸਣਾ ਹੈ ਕਿਹੜੀਆਂ ਕਿਹੜੀਆਂ ਦੋ ਫੈਸਿਲਿਟੀਆਂ ਨੇ ਉਹ ਦੱਸਣੀਆਂ ਨੇ ਕਿਹੜੀਆਂ ਕਲਾਸਿਸ ਨੇ ਠੀਕ ਹੈ ਐਡੀਸ਼ਨਲ ਫੈਸਿਲਿਟੀ ਕੀ ਦਿੱਤੀ ਗਈ ਹੈ ਕਿੰਨੇ ਪਾਉਂਡ ਆਲਰੇਡੀ ਲੱਗਿਆ ਇਹ ਨਾ ਹੋਵੇ ਤੁਸੀਂ ਲਿਖਣ 'ਚ ਪਾਉਂਡ ਲਗਾ ਦਿਓ ਜਾਂ ਜਦੋਂ ਆਨਸਰ ਟ੍ਰਾਂਸਫਰ ਕਰਨਾ ਫੇਰ ਪਾਉਂਡ ਦਾ ਸਾਈਨ ਲਗਾ ਦਿਓ ਰੋਂਗ ਹੋ ਜਾਊਗਾ ਆਨਸਰ ਜੇ ਆਲਰੇਡੀ ਪਾਉਂਡ ਦਿੱਤਾ ਹੋਇਆ ਤਾਂ ਆਪਾਂ ਆਪਣੇ ਆਨਸਰ 'ਚ ਸਿਰਫ ਨੰਬਰ ਹੀ ਲਿਖਾਂਗੇ ਸੇਮ ਐਜ਼ ਇਟ ਇਜ਼ ਇੱਥੇ ਸਿਰਫ ਨੰਬਰ ਆਏਗਾ ਕੋਈ ਸਾਈਨ ਨਹੀਂ ਆਊਗਾ ਜੇ ਆਲਰੇਡੀ ਮੈਂਸ਼ਨ ਆ ਹੁਣ ਇੱਥੇ ਟਾਈਮ ਪੁੱਛਿਆ ਮੈਮ ਗਿਆ ਇੱਥੇ ਹੈ ਨਾ ਕੱਲ ਵਾਲੀ ਲਿਸਨਿੰਗ ਦੇ ਵਿੱਚ ਨਾ ਉਹ ਜਿਹੜੀ ਚੱਲ ਰਹੀ ਸੀ ਹੈਗਾ ਸੀ ਹਮ ਸਾਰਾ ਪੂਰਾ ਸਾਊਂਡ ਉਹਦੇ ਸੈਕਿੰਡ ਸੈਕਸ਼ਨ ਸੀ ਉਹ ਚ ਮੈਮ ਇਹ ਸੀ ਵੀ ਉਹਨਾਂ ਦੇ ਵਿੱਚ ਨਾ ਵਿੱਚ ਵਿੱਚ ਉਹ ਰੁਕ ਰਹੇ ਸੀ ਬੋਲਦੇ ਹੋਏ ਵੀ ਏਦਾਂ ਆਊਗੀ ਸਾਨੂੰ ਲਿਸਨਿੰਗ ਏਦਾਂ ਦੀ ਆ ਸਕਦੀ ਆ ਹੋ ਸਕਦਾ ਜੀ ਕਿਤੇ ਕਿਤੇ ਕੋਈ ਕੁਐਸਚਨ ਜਾਂ ਕਈ ਵਾਰ ਲਿਸਨਿੰਗ ਹਾਲ ਦੇ ਵਿੱਚ ਹੁੰਦੀ ਆ ਉਦੋਂ ਤੁਹਾਨੂੰ ਹੋਰ ਨੋਇਸ ਆ ਰਹੀ ਹੁੰਦੀ ਆ ਇੱਕ ਅੱਧਾ ਸੈਕਸ਼ਨ ਬਹੁਤ ਰੇਅਰ ਆ ਵੀ ਹੋ ਸਕਦਾ ਵੀ ਅਦਰਵਾਈਜ਼ ਨਹੀਂ ਹੁੰਦਾ ਓਕੇ ਠੀਕ ਹੈ ਦੈਨ ਤੁਸੀਂ ਰਿਕੁਆਇਰਮੈਂਟਸ ਦੱਸਣੀਆਂ ਨੇ ਤੁਸੀਂ ਡੇਵਿਡ ਉਹਦਾ ਫਰਸਟ ਨੇਮ ਆ ਮੇਬੀ ਇੱਥੇ ਲਾਸਟ ਨੇਮ ਤੁਹਾਨੂੰ ਦੱਸ ਦਿੱਤਾ ਜਾਵੇ ਠੀਕ ਹੈ ਸੋ ਉਸ ਤੋਂ ਬਾਅਦ ਜਿਹੜਾ ਨੈਕਸਟ ਸੈਕਸ਼ਨ ਹੈ ਕੱਲ ਵੀ ਸੇਮ ਟਾਈਪ ਆਫ ਇਦਾਂ ਦੇ ਕੁਐਸਚਨ ਸੀ ਪਾਰਟ ਆਫ ਦਾ ਥੀਏਟਰ ਹੈ ਇਧਰ ਮੈਚਿੰਗ ਕਰਨੀ ਆ ਬਾਕਸ ਆਫਿਸ ਬਾਰੇ ਕੀ ਇਨਫੋਰਮੇਸ਼ਨ ਦੇ ਰਿਹਾ ਡਬਲ ਦਾ ਮਤਲਬ ਟਵਾਈਸ ਵੀ ਕਹਿ ਸਕਦੇ ਆ ਦੁੱਗਣਾ ਵੀ ਕਹਿ ਸਕਦੇ ਆ ਸੈਪਰੇਟ ਦੇ ਲਈ ਕੁਝ ਅਲੱਗ ਵਰਡ ਹੋਰ ਯੂਜ਼ ਹੋ ਸਕਦਾ ਹੈ ਰਿਡਿਊਸ ਦੇ ਲਈ ਡਿਕਰੀਜ਼ ਕਹਿ ਸਕਦੇ ਆ ਇਨਕਰੀਜ਼ ਦੇ ਲਈ ਰਾਈਜ਼ ਕਹਿ ਸਕਦੇ ਆ ਰਿਪਲੇਸ ਦੇ ਲਈ ਚੇਂਜ ਕਹਿ ਸਕਦੇ ਆ ਸਟਰੈਂਥ ਦੇ ਲਈ ਪਾਵਰ ਦੀ ਗੱਲ ਹੋ ਸਕਦੀ ਆ ਟੈਂਪਰੇਰੀ ਦੇ ਲਈ ਸ਼ਾਰਟ ਟਾਈਮ ਪੀਰੀਅਡ ਕਹਿ ਸਕਦੇ ਆ ਠੀਕ ਹੈ ਸੋ ਦੇਖਣਾ ਤੁਸੀਂ ਸਮਝਣਾ ਵੀ ਕੀ ਕਹਿ ਰਿਹਾ ਉਹ ਵਨ ਵਰਡ ਔਰ ਅ ਨੰਬਰ ਹੈ ਰਾਇਲ ਹੰਟ ਆਫ ਦਾ ਸਨ ਸੋ ਇੱਥੇ ਤਾਂ ਤੁਹਾਨੂੰ ਡੇਟਸ ਹੀ ਦੱਸਣੀਆਂ ਨੇ ਇੱਥੇ ਟਾਈਮ ਦੱਸਣਾ ਹੈ ਇੱਥੇ ਅਗੇਨ ਟਿਕਟ ਅਵੇਲੇਬਲ ਮੰਡੇ ਦੱਸਿਆ ਦੂਸਰਾ ਡੇ ਆ ਜਾਏਗਾ ਇੱਥੇ ਪ੍ਰਾਈਸ ਪਾਉਂਡਸ ਆਲਰੇਡੀ ਲਿਖਿਆ ਹੈ ਜਸਟ ਨੰਬਰ ਆ ਜਾਏਗਾ ਫਿਰ 21 to 26 ਹੈਗੇ ਤੁਹਾਡੇ ਕੋਲ MCQ ਕੁਐਸਚਨਸ ਠੀਕ ਹੈ 27 to 30 ਫਿਲਅਪਸ ਨੇ no more than 2 words and last section ਹੈਗਾ ਜੀ ਤੁਹਾਡਾ one word ਮੋਸਟਲੀ ਐਗਜ਼ਾਮ 'ਚ one word ਵਾਲੀ ਹੀ ਲਿਸਨਿੰਗ ਆਏਗੀ ਤੇ ਸਟਾਰਟਿੰਗ 'ਚ ਵੀ ਮੇਨਲੀ 1 ਜਾਂ 2 words ਦੀ ਹੋਊਗੀ ਸੋ ਕਾਰਪੋਰੇਟ ਕ੍ਰਾਈਮ ਦੀ ਗੱਲ ਕੀਤੀ ਗਈ ਆ ਜਨਰਲ ਇਨਫੋਰਮੇਸ਼ਨ ਦੇ ਰਿਹਾ ਕਿ ਜਿਹੜਾ ਕ੍ਰਾਈਮ ਸੀ ਕੀਤਾ ਗਿਆ ਸੀ ਕਮਿਟ ਹੁੰਦਾ ਡੂ ਤੋਂ ਬਣਿਆ ਹੈ ਵਰਡ ਕਮਿਟ ਹੁੰਦਾ ਕਰਨਾ ਕਿਹਦੇ ਦੁਆਰਾ ਕੀਤਾ ਗਿਆ ਸੀ CEO ਦੁਆਰਾ ਤੇ ਹੋਰ ਕੰਪਨੀ ਦਾ ਕੌਣ ਸੀ ਜਿਹਨੇ ਕ੍ਰਾਈਮ ਕੀਤਾ ਸੀ ਫਿਰ ਅੱਗੇ ਕੀ ਕਹਿ ਰਿਹਾ ਦਿਸ ਕ੍ਰਾਈਮ ਇਜ਼ ਅ ਪਾਰਟ ਆਫ ਅ ਬਿਜ਼ਨਸ ਇਹ ਕ੍ਰਾਈਮ ਕਿਹੜੇ ਬਿਜ਼ਨਸ ਦਾ ਪਾਰਟ ਸੀ ਕਿਹੜਾ ਮੇਨ ਰੀਜ਼ਨ ਸੀ ਕੀ ਦੱਸ ਰਹੇ ਨੇ ਕਿਸ ਦੇ ਉੱਤੇ ਬੇਸਡ ਸੀ ਕਲਾਸੀਫਾਈਡ ਸੀਗਾ ਇੱਕ ਤਾਂ ਕੰਪਨੀ ਦੇ এনवायरमेंट ਤੇ ਸੀਗਾ ਦੂਸਰਾ ਕਿਸ ਤੇ ਸੀਗਾ ਕਰੈਕਟਰਿਸਟਿਕਸ ਕੀ ਹੋ ਸਕਦੇ ਨੇ ਡਿਊਰਿੰਗ ਦਾ ਡੈਸ਼ ਆਫ ਡਿਟੈਕਸ਼ਨ ਡਿਟੈਕਸ਼ਨ ਦਾ ਮਤਲਬ ਹੁੰਦਾ ਕੋਈ ਚੀਜ਼ ਫਾਈਂਡ ਆਊਟ ਕਰ ਲਈ ਗਈ ਹੈ ਡਿਟੈਕਟ ਕਰ ਲਈ ਗਈ ਆ ਨੈਕਸਟ ਹੈ ਕਹਿੰਦੇ ਕੰਸੀਡਰ ਮੋਰ ਸੀਰੀਅਸ ਦੈਨ ਦਾ ਡੇਲੀ ਕਿਸ ਨਾਲ ਮੋਰ ਸੀਰੀਅਸ ਕੰਸੀਡਰ ਕੀਤਾ ਗਿਆ
ਕਿਹੜਾ ਐਸਪੈਕਟ ਆ ਉਹ ਐਸਪੈਕਟ ਦੱਸ ਦਿੱਤਾ ਜਾਊਗਾ। ਨੈਕਸਟ ਕਾਰਪੋਰੇਸ਼ਨ ਕੰਟਰੀਬਿਊਟਡ ਟੂ ਮੋਰ ਕੰਜ਼ਿਊਮਰ, ਕਿਸ ਨੂੰ ਕੰਟਰੀਬਿਊਟ ਕਰ ਰਹੇ ਨੇ। ਨੈਕਸਟ ਹੈ ਕੰਟਰੋਲ ਦਾ ਸ਼ੇਅਰ ਪ੍ਰਾਈਸਿਸ ਟੂ ਇਨਕਰੀਜ਼ ਕੰਪਨੀ ਡੈਸ਼। ਨੈਕਸਟ ਹੈ ਜੀ ਕਹਿੰਦੇ ਗੇਨਿੰਗ ਮੋਰ ਬੈਨੀਫਿਟਸ ਬਾय ਬੀਇੰਗ ਦਾ ਲਾਰਜੈਸਟ, ਕੀ ਤੁਸੀਂ ਕਹਿੰਦੇ ਗੇਨ ਕਰ ਸਕਦੇ ਹੋ। ਸੋ ਦੇਖਣੀ ਹੈ ਇਨਫੋਰਮੇਸ਼ਨ, ਟਫ ਨਹੀਂ ਹੈ ਲਿਸਨਿੰਗ, ਇੰਟਰਸਟਿੰਗ ਜੀ ਲਿਸਨਿੰਗ ਆ, ਧਿਆਨ ਨਾਲ ਕਰਿਓ, ਟਰਾਈ ਕਰਿਆ ਕਰੋ। ਪਹਿਲੇ ਸੈਕਸ਼ਨ ਚੋਂ 10 ਆਊਟ ਆਫ 9 ਜਾਂ 8 ਤਾਂ ਤੁਹਾਡੇ ਸ਼ੋਰਲੀ ਠੀਕ ਹੋ ਹੀ ਜਾਣ, ਠੀਕ ਹੈ ਜੀ। ਸੋ ਕੰਟੀਨਿਊਸਲੀ ਲਿਸਨਿੰਗ ਪਲੇ ਹੋਏਗੀ, ਕੋਈ ਵੀ ਬੱਚਾ ਅਨਮਿਊਟ ਨਾ ਕਰੇ ਤਾਂ ਕਿ ਦੂਸਰਿਆਂ ਨੂੰ ਡਿਸਟਰਬ ਨਾ ਹੋਵੇ, ਧਿਆਨ ਨਾਲ ਅਟੈਂਪਟ ਕਰਿਓ ਤੇ ਰੀਅਲ ਪਰਫਾਰਮੈਂਸ ਦੱਸਿਆ ਕਰੋ ਵੀ ਸਾਡੇ ਇੰਨੇ ਸਹੀ ਹੋਇਆ। ਜੇ ਐਸ ਵੀ ਗਲਤ ਆ ਤਾਂ ਉਹਨੂੰ ਗਲਤ ਚ ਹੀ ਕਾਊਂਟ ਕਰਿਆ ਕਰੋ। ਟੈਸਟ ਨੰਬਰ 25। This is the IELTS listening test. You will hear a number of different recordings and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. Part 1. You will hear a man telephoning a sports club to ask about membership and facilities. First, you have some time to look at questions 1 to 4. You will see that there is an example that has been done for you. On this occasion only, the conversation relating to this will be played first. Good morning. Sorry, it's gone 12. I'll start again. Good afternoon, Kingswell Sports Club. How can I help you? Oh, good afternoon. I was wondering if you could give me some information about membership and facilities. The name of the sports club is Kingswell, so Kingswell has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 4. Good morning. Sorry, it's gone 12. I'll start again. Good afternoon, Kingswell Sports Club. How can I help you? Oh, good afternoon. I was wondering if you could give me some information about membership and facilities. Of course. What would you like to know? Do you have tennis courts, for example? No, I'm afraid we don't. We're primarily a golf club. What about football? I heard you had a team. No, I'm sorry. Perhaps you're thinking about Fresham Sports Centre. Oh, right. I know it. I've played badminton there. Have you? They've got a lot of facilities we don't have, and vice versa. We do have a Keep Fit studio, which is very popular with members, and then as well as that, there's swimming, of course. That's good. I like to swim every day. We have a range of classes, too. Do you have judo classes? I'm keen to learn. Well, at the moment, we offer kickboxing. We're planning to add judo and stretch classes soon. We're currently running a range of yoga classes, too. What about relaxing after exercise? I assume you have a restaurant or something? At the moment, we've got a salad bar, which is very popular. We'll also have a fully licensed restaurant by the end of the year. Sounds good. Before you hear the rest of the conversation, you have some time to look at questions 5 to 10. Hello, ma'am.
Now listen and answer questions 5 to 10. What kind of membership are you interested in? Not really sure. What are the options? Well, there are 3 different membership schemes. I see. What's the difference? Well, the first one's called Gold, and you can use all the facilities at any time of the day or week. You can also join in as many classes as you like for free. That sounds good. Is it very expensive? Well, you pay a £250 joining fee, and then it's £450. Oh, no, I'm sorry. It's just gone up by £50. Sorry about that. It's now £500 for the annual subscription fee. Right, got that. And what's the next type? Hello, ma'am. Well, that's silver. It's the same as gold, except you have to pay a small fee of £1 per lesson for any you do, and you can only use the centre at certain times. I see. So when exactly? You can only use the facilities between 10 a.m. and 4:30 p.m. So I couldn't use the pool at 8 in the morning or evening then? That's right. Okay, and the price for that? Is the joining fee the same as for gold? Actually, it's slightly less than the £250. It's £225, but the annual fee is only £300. Does that sound more like what you want? Well, it's still rather more expensive than I thought. I'm a student here in England, and I'm only here for 6 months. Ah, then the bronze scheme would probably suit you best. How is that different? Well, some of the facilities have restricted use. And do I have to pay for classes? Yes, it's £3 for each class you join. I see. And what are the hours then? Between 10:30 and 3:30 weekdays only, and you pay a £50 joining fee. The annual fee is £180. It works out at £15 a month, so that would be quite a lot cheaper. Oh, that should be all right. I could come in my free periods. What do I have to do if I want to join? Well, we book you in for an assessment with an instructor who will show you how to use all the equipment. If you want to organise a trial session and look around the centre, you'll need to speak to David Kinchley. Could you spell that, please? Yes, David, K-Y-N-C-H-L-E-Y. I'll give you his direct line number. It's 0458 95311. Thanks. Thank you for calling Kingswell Sports Club. That is the end of part 1. You now have 1 minute to check your answers to part 1. Part 2. You will hear a local radio broadcast about the Rivendell City Theatre. First, you have some time to look at questions 11 to 16. Now listen carefully and answer questions 11 to 16.
And here on Radio Rivendell, we have Lynn Rawley, the Public Relations Officer of our own Rivendell City Theatre. Hello, Lynn. Hello. Now, the theatre is reopening soon after its 3-year redevelopment program, isn't it? That's right, and there are a lot of improvements. The first thing people will see when they go in is that the foyer has been repainted in the original green and gold. Then the box office has been reoriented with its own access from the side of the building instead of through the foyer, which means it can be open longer hours and has more space too. The shop that used to be in the foyer, which sold books and CDs, is the one part of the redevelopment which isn't yet complete. The plan is to find new premises for it near the theatre, and we've had difficulty finding somewhere suitable. We hope to reopen the shop in the next few months. Will audiences find any difference in the auditorium? Yes, we've increased the legroom between the rows. This means that there are now fewer seats, but we're sure audiences will be much happier. And we've installed air conditioning so it won't get so hot and stuffy. We already had a few seats which were suitable for wheelchair users, and now there are twice as many, which we hope will meet demand. Something else that will benefit audiences is the new lifts. The two we used to have were very small and slow. They've now gone, and we've got much more efficient ones. Anything for the performers? Yes, we've made a number of improvements backstage. The small, dark dressing rooms we used to have been converted into 2 large, airy rooms, so they're much more comfortable now. And the state-of-the-art electronic sound and lighting systems have been installed. Before you hear the rest of the talk, you have some time to look at questions 17 to 20. Now listen and answer questions 17 to 20. Okay, so what's the first play that audiences can see when the theatre reopens? We've got a very exciting production of Peter Shaffer's Royal Hunt of the Sun, which is currently touring the country. That starts on October the 13th and runs till the 19th. We're experimenting a bit with the time the curtain goes up. We used to start all our performances at 7:30, but that made it difficult for people to go home by public transport. So instead, we're beginning at 7, because at 9:45, when it finishes, there are still buses running. Tickets are already selling fast. The Friday and Saturday performances sold out almost immediately, and in fact now there are only tickets for Monday and Thursday. How much are they? We've introduced a simpler price structure. Ticket prices used to range from £6 to £30, but now they're all £18. They're available from the box office, in person, by phone, fax or post, or online. Okay, Lynn, now if you'd like to give the contact details for the theatre so that our listeners... That is the end of part 2. You now have 30 seconds to check your answers to part 2. Part 3. You're going to hear a conversation between John and Anne, 2 students who are talking about their survey. Answer questions 21 to 26 first. You now have some time to read questions 21 to 26. Hi, Anne. How's it going? Thank goodness I finished that survey on television watching and reading ability. What was your survey on? I told you before, I wanted to find out if there is any relationship between how fat students are and how many times they eat at fast food restaurants. That's right. I'd forgotten.
Have you got your report finished? All the graphs and charts, that sort of thing. Almost done. What about you? All ready to present to the class, apart from one or two small things. Actually, my results are really interesting. Want me to tell you what I found? Sure, if you promise to let me tell you what I found. No problem. Anyway, look at this graph here. On the x-axis, I have the dependent variable reading level. How did you measure reading level? I used the English department test, and on the y-axis, I have a number of hours usually spent watching television every week. 13 to 19, 20 to 29, 30 to 39, 40 to 49, and 50 to 59. What are these numbers? The people's ages. I managed to get exactly 20 people from each age group to do the test. Took me ages. And what did you find out? Well, look at this. If we take the 100 people as one group, we see that the more television people watch, the worse their reading level. That's not surprising. But did you find any significant difference between the different age groups? You bet. Okay. This is the curve for the group as a whole. These lines are for the different age groups. See what I see? Wow, that's fascinating. The two youngest groups are very similar. Big difference between the oldest two groups and the youngest two. The older the people are, the less the correlation between reading level and hours spent in front of the TV. Why do you think that is? Well, I need to do more research before I can say for sure. But from talking to the people, it's clear that over the past 30 years, most people have been watching more television and reading fewer books. But the older people... Don't tell me. They spent more time reading when they were young than young people nowadays. So they learned to read well, and even though they spend more time in front of the TV than they used to, their reading levels stay the same. Hey, you're pretty smart. That's exactly what I think. But I need to do more research before I can say for sure. How about your survey? As the conversation continues, please answer questions 27 to 30. Nothing surprising. Well, actually, one thing is really interesting. Look, this is the number of times people usually go to a fast food place every week. And these are the percentages of people who are normal weight, overweight or obese, meaning really, really fat. Look, no fast food, only about 5% are obese. And look, 12 or more, about a third. And another graph, we have the number of hours they exercise every week. Wow, a big difference. More junk food, less exercise, more fat. I didn't think it would be so obvious. That's great work. Why do you think people who exercise more tend to eat less junk food? I asked everyone about that and found that people who care about their health do more exercise and eat fewer French fries and all that other greasy food, fast food stuff. Simple. That makes sense. But I see you found lots of people who eat the stuff more than once a day on average. I can't believe it. You'd be surprised. You're right. Hey, who's this guy? More than 12 a week? I bet it was Richard. He must weigh 260 kilos. And he's pretty short, all fat, no muscle. You're right. And he drinks tons of soft drinks. All that sugar. Okay, that's it. Healthy food only from now on. And get to the gym, fatty. That is the end of part 3. You now have 30 seconds to check your answers to part 3. Part 4. You're going to hear a lecture on corporate crime. You now have some time to read questions 31 to 40.
Good evening. Welcome once again to Criminology 201. I'm happy to see you all looking so alert and full of energy after a busy day. Tonight, and for the next few weeks, we will be looking at what is clearly a very important topic, corporate crime. First of all, what do we mean by corporate crime? The simple answer, of course, is crime committed by a corporation, usually by the heads of a corporation working together. But what about a crime committed by, for example, the CEO of a company, who without the knowledge of his colleagues, bribes a government official in order to get a big fat contract for his company? Well, we won't be looking at this kind of white-collar crime. Rather, we'll restrict our study to cases where the top people in a business entity work together and knowingly break the law, and especially those cases where, until they get caught, this type of unlawful behaviour is actually part of the corporate culture. First, why do they do it? The simple answer is to make more money. Well, most businessmen want to make more money, but they don't break the law to do so. So what factors make a group of men, yes, they are usually men, but women are by no means immune from this temptation, decide to step outside the law? In the next few weeks, we'll be looking into this question with a lot of case studies in some depth. We will also try to divide corporate crime into several categories and see what they share in common in terms of the psychology and organisational culture of those who commit them. And we will also look into the legal, social and political settings in which these crimes occur. A particularly interesting aspect of corporate crime is the process of detection, trial and punishment. It often seems that this type of crime goes on for an unreasonable length of time before it is detected by the authorities. Is this true, and if so, why? There is also a common perception that people found guilty of corporate crimes are treated much more leniently by the courts than, for example, your common everyday thief or murderer even. Is this true? And if so, why? I mentioned that we will divide corporate crime into several categories and look at some specific cases. What categories can we think of? Well, one is that of product safety, where a company markets a product that it knows to be unsafe. One of the landmark cases in corporate criminology of this type is the Ford Pinto case. Ford was accused of rushing the production of an unsafe car, and in 1980 there was the criminal trial of the Ford Motor Company for reckless homicide. We'll look at the research on white-collar crime and studies on organisational culture and structure to examine the lack of safety and recall regulations that may have contributed to as many as 500 deaths. As one report put it, much of the literature on the Ford Pinto case focuses on how consumer safety was willingly sacrificed in the face of corporate greed. Another category of corporate crime is manipulation of a company's share prices. One form of this is insider trading. Closely related and sometimes very difficult to prove is a kind of creative accounting, whereby, for example, profits are exaggerated in order to drive up a company's share prices. Take the Enron scandal. On November 29, 2001, the Wall Street Journal ran an article in which they reported that for years the company may have been President Bush's biggest financial backers, donating nearly $2 million to his campaigns. And it appeared that the Bush administration's national energy plan might have been in part an effort to help one of Bush's largest contributors. So we see politics creeping into this corporate crime question. ਓਕੇ ਜੀ, ਸਾਰੇ ਆਪਦੇ ਆਨਸਰ ਚੈੱਕ ਕਰ ਲਓ ਲਿਸਨਿੰਗ ਦੇ।
ਮੈਮ ਫਸਟ ਆਨਸਰ ਤੇ ਡੈਸ਼ ਲਾਉਣਾ ਜ਼ਰੂਰੀ ਹੈ ਕੀਪ ਫਿਟ। ਹਾਂਜੀ ਤੁਹਾਨੂੰ ਮੈਨੂੰ ਲੱਗਦਾ ਹੋਊਗਾ ਇਹ ਵਨ ਵਰਡ ਹੈਗਾ ਫਿਰ ਵਨ ਵਰਡ ਤਾਂ ਐਵੇਂ ਬਣੂਗਾ। ਠੀਕ ਹੈ ਮੈਮ। ਓਕੇ ਜੀ ਗੁਰਲੀਨ ਦੇ 34 ਗੁੱਡ ਐਂਡ ਮੈਮ 7 ਓਨਲੀ 4:30 ਆਊਗਾ ਜੀ ਇਧਰ PM ਲਾ ਸਕਦੇ ਹੋ ਤੁਸੀਂ। ਗੁਰਪਿੰਦਰ 23 ਗਗਨਦੀਪ 29 ਕੋਮਲ 24 ਪਰਮ ਸਿੱਧੂ 30 ਗੁੱਡ ਜਸਲੀਨ 25 ਹਰਮਨ 30 ਗੁੱਡ ਸਿਮਰਨ 30 ਗੁੱਡ ਸਮੀਤ 25 ਮੈਮ ਹੁਣ ਬ੍ਰੇਕ ਹੈ। ਹੈਲੋ ਮੈਮ ਹੁਣ ਬ੍ਰੇਕ ਹੋਵੇਗੀ। ਨਹੀਂ ਜੀ ਕੋਈ ਬ੍ਰੇਕ ਨਹੀਂ ਹੈਗੀ ਤੁਹਾਡੀ ਰੀਡਿੰਗ ਸ਼ੁਰੂ ਹੋ ਗਈ ਹੁਣ ਮਨਦੀਪ 30 ਗੁੱਡ GT ਵਾਲੇ ਸਟੂਡੈਂਟਸ ਲੀਵ ਕਰ ਸਕਦੇ ਨੇ ਅਕੈਡਮਿਕ ਵਾਲਿਆਂ ਦੀ ਰੀਡਿੰਗ ਸ਼ੁਰੂ ਹੋਣ ਵਾਲੀ ਹੈ। ਸਕਰੀਨ ਤੇ ਲਾਈਨਸ ਨਾ ਮਾਰਿਆ ਕਰੋ। ਓਕੇ ਜਸਪ੍ਰੀਤ 26 ਓਕੇ ਜੀ ਓਕੇ ਜੀ ਰੀਡਿੰਗ ਦੇ ਤਿੰਨੋਂ ਪੈਸੇ ਕੀਤੇ ਤੁਸੀਂ ਯੈਸ ਮੈਮ ਓਕੇ ਜੀ ਆਨਸਰਸ ਮੈਚ ਕਰੋ ਚਲੋ ਫਸਟ ਦੇ ਰੀਡਿੰਗ ਕਿਵੇਂ ਸੀ ਔਖੀ ਸੀ ਕਿ ਸੌਖੀ ਸੀ ਮੈਮ ਮੈਮ ਬਲੈਂਕ ਈਜ਼ੀ ਸੀ। ਕਿਹੜਾ ਈਜ਼ੀ ਸੀ ਮੈਮ। ਫਸਟ ਸੀ ਬਲੈਂਕ ਮੈਮ ਔਖੀਆਂ ਸੀ। ਓਕੇ ਜੀ
ओके ठीक है जी, आंसर्स मैच करो। तो फर्स्ट दा आंसर ਤੁਹਾਡਾ ਆਊਗਾ ट्रू। लाइंस ना मारो स्क्रीन ते। कौन कर रहा है? ओ मैं हम इंसर्ट करें। ओके जी, फर्स्ट का आंसर देखो। फर्स्ट आऊगा ਤੁਹਾਡਾ ट्रू, सेकंड आऊगा ਤੁਹਾਡਾ नॉट गिवन, थर्ड है ट्रू, फोर्थ है फॉल्स, मैम थर्ड की दस्या? थर्ड ट्रू है ਤੁਹਾਡਾ। ओके ओके जी, फोर्थ हैगा ਤੁਹਾਡਾ फॉल्स, फिफ्थ भी अगेन ਤੁਹਾਡਾ फॉल्स है, सिक्स्थ एंड सेवंथ दोनों ट्रू नेगे, एट्थ ਤੁਹਾਡਾ नॉट गिवन है। ਤੁਹਾਡੀ आवाज नहीं क्लियर आ रही नवदीप, ਤੁਹਾਡੀ आवाज नहीं क्लियर आ रही। सिक्स्थ मैम ओके, सिक्स्थ हैगा जी ਤੁਹਾਡਾ ट्रू। नाइन्थ देखो, नाइन्थ हैगा जी ਤੁਹਾਡਾ ਰਿਗਵੇ, RIDGEWAY। 10th हैगा ਤੁਹਾਡਾ डॉक्यूमेंट्स, 11th हैगा सॉयल, 12 हैगा फर्टिलिटी एंड 13 हैगा का रहमान, रेहमान, सॉरी स्पेलिंग नहीं देख रही। ट्रू फॉल्स रिपीट करियो मैम एक बारी। एक ना 7th 8th की कह रहे हो? ट्रू फॉल्स मैम रिपीट करियो 1 to 8। ओके, 1 हैगा ट्रू, सेकंड नॉट गिवन, थर्ड ट्रू हैगा, फोर्थ फॉल्स है ਤੁਹਾਡਾ, फिफ्थ अगेन फॉल्स है, सिक्स्थ एंड सेवंथ दोनों ट्रू नेगे एंड एट्थ हैगा नॉट गिवन। ओके जी, पहला दसो मेनू डाउट 1 to 8। मैम सेकंड मैम ओके जी, फर्स्ट भी दस दो जी। फिफ्थ, फर्स्ट फिफ्थ मैम सेवंथ थर्ड मैम। एट। एट है मैम। ओके जी, देखो तुसी 1 फर्स्ट, 5 5 थर्ड मैम। थर्ड, 6 फोर्थ मैम। फोर्थ, 7th मैम। 7th। ओके, सारी है। ओके, फर्स्ट देखो, most geoglyphs in England are located in particular area of country। मतलब ਜਿਹੜੀਆਂ geoglyphs ਹੁੰਦੀਆਂ ਨੇ ਠੀਕ ਹੈ, ਕੀ ਹੁੰਦੀਆਂ ਨੇ, ਇੱਕ ਲਾਈਨਸ ਹੁੰਦੀਆਂ ਨੇ, ਕੋਈ ਮਾਰਕ ਹੁੰਦਾ ਹੈਗਾ, ਠੀਕ ਹੈ, ਕੋਈ ਫਿਗਰ ਹੁੰਦੀ ਹੈਗੀ ਜਿਹੜੀ ਬਣਾਈ ਗਈ ਹੁੰਦੀ ਆ ਵੀ ਜਿਹੜੀਆਂ ਇੰਗਲੈਂਡ 'ਚ ਨੇਗੀਆਂ, are located in particular area of country, ਵੀ ਇੱਕ particular ਏਰੀਆ ਤੇ ਵਿੱਚ ਲੋਕੇਟਡ ਆ ਗਈ ਕੰਟਰੀ 'ਚ। ਤਾਂ ਇਹ ਤੁਹਾਡਾ ਆ ਗਿਆ ਸੀਗਾ ਟਰੂ। ਇਹਦੀ ਲੋਕੇਸ਼ਨ ਦੇਖੋ ਤੁਹਾਡੀ ਪਈ ਆ लोकेशन देखो, there are 56 हिल फिगर्स। देखो उन्होंने मैं ਤੁਹਾਨੂੰ ਕਿਹਾ ਸੀ ਨਾ
ਉਹਨਾਂ ਨੂੰ ਫਿਗਰਸ ਸੀਗੀਆਂ ਜਿਹੜੀਆਂ ਹਿਲ ਫਿਗਰਸ scattered around England, which was the vast majority on the chalk downwards from the country, southern countries. ਠੀਕ ਹੈ ਜੀ। ਮੋਸਟ ਕਿਹਾ ਸੀ ਉਹਨਾਂ ਨੇ, ਇਧਰ ਵਾਸਟ ਮੈਜੋਰਟੀ ਚ ਕਹਿਤਾ ਵੀ ਹੈਗੀਆਂ ਨੇਗੀਆਂ। ਸਕੈਟਰਡ ਹੁੰਦਾਗਾ ਮਤਲਬ ਆਲੇ ਦੁਆਲੇ, ਠੀਕ ਹੈ, ਖਿੰਡਿਆ ਹੋਇਆ, ਖਿੰਡੀਆਂ ਹੋਈਆਂ ਮਤਲਬ ਜਿਹੜੀਆਂ ਫਿਗਰਸ ਨੇਗੀਆਂ ਉਹ ਇੰਗਲੈਂਡ ਚ ਹੀ ਨੇ ਸਭ ਤੋਂ ਵੱਧ 56 ਨੇਗੀਆਂ। ਠੀਕ ਹੈ ਜੀ। ਠੀਕ ਹੈ ਮੈਮ। ਓਕੇ ਨੈਕਸਟ ਦੇਖੋ, ਨੈਕਸਟ ਤਾਂ ਤੁਹਾਡਾ ਨਾਟ ਗਿਵਨ ਸੀਗਾ। ਥਰਡ ਦੇਖੋ, ਥਰਡ ਸੀਗਾ ਤੁਹਾਡਾ a recent dating of uniform white horse indicate that people were mistaken about its age। ਦੇਖੋ ਯੂਨੀਫਿਨ ਦਾ ਜਿਹੜਾ ਉਹ ਤਾਂ ਇੱਕ ਇੰਗਲੈਂਡ ਤੇ ਇੱਕ ਵਿਲੇਜ ਹੈਗਾ, ਵਾਈਟ ਹਾਰਸ ਦੀ ਗੱਲ ਹੋ ਰਹੀ ਆ ਉਹਦੇ ਚ ਵੀ ਜਿਹੜੀ ਉਹਦੀ ਮਤਲਬ ਏਜ ਆ ਉਹ ਪੀਪਲ ਦੁਆਰਾ ਮਿਸਟੇਕ ਆ ਗਈ, ਮਤਲਬ ਉਹਦੀ ਏਜ ਜਾਂ ਤਾਂ ਵੱਧ ਆ ਤੇ ਜਾਂ ਘੱਟ ਆ ਗਈ, ਮਤਲਬ ਉਹ ਲੋਕਾਂ ਦੁਆਰਾ ਕੀ ਆ ਗਲਤ ਮਤਲਬ ਇੰਡੀਕੇਟ ਕੀਤੀ ਗਈ ਹੈ। ਠੀਕ ਹੈ, ਜਾਂ ਅਸੰਪਸ਼ਨ ਉਹਦੀਆਂ ਗਲਤ ਲੈ ਗਈਆਂ ਤਾਂ ਇਹ ਸੀਗਾ ਸੋ ਤੁਹਾਡਾ ਟਰੂ। ਇਹ ਵੀ ਇਹਦੀ ਲੋਕੇਸ਼ਨ ਦੇਖੋ ਤੁਹਾਡੀ ਪਈ ਬੀ ਪੈਰਾਗ੍ਰਾਫ ਚ ਹੀ ਪਈ ਆ। ਮੈਮ ਮੈਮ ਹਾਂਜੀ ਬੋਲੋ, ਇੰਗਲੈਂਡ ਵਾਲੇ ਦੀ ਲੋਕੇਸ਼ਨ ਦੱਸਿਓ। ਕਿਹੜੇ ਦੀ? ਇੰਗਲੈਂਡ ਵਾਲੇ ਦੀ ਜਿਹੜੀ ਦੱਸੀ ਸੀ ਤੁਸੀਂ। ਫਸਟ ਹਾਂਜੀ ਆ ਦੇਖੋ ਪਈ ਅੰਡਰਲਾਈਨ ਕਰੀ, देयर आर 56 हिल फिगर्स scattered around England। ਸਭ ਤੋਂ ਵੱਧ ਮੈਜੋਰਟੀ ਆ ਗਈ ਸਕੈਟਰਡ ਹੁੰਦਾਗਾ ਮਤਲਬ ਖਿੰਡਿਆ ਹੋਇਆ ਹੈ ਨਾ, ਕੋਈ ਚੀਜ਼ ਹੁੰਦੀ ਹੈ ਜਿਹੜੀ ਮਤਲਬ ਉਹ ਆਲੇ ਦੁਆਲੇ ਇੰਗਲੈਂਡ ਵਿੱਚ ਹੀ ਨੇ, ਇੱਕ ਪਾਰਟਿਕੂਲਰ ਜਗ੍ਹਾ ਤੇ ਨੇ ਪਰ ਇੰਗਲੈਂਡ ਚ। ਠੀਕ ਹੈ ਜੀ, ਤਾਂ ਕਰਕੇ ਉਹ ਟਰੂ ਸੀਗਾ। ਹੁਣ ਤੁਸੀਂ ਉਹ ਦੇਖੋ ਜਿਹੜਾ ਸੈਕਿੰਡ ਵਾਲਾ ਗਾ, ਆ ਦੇਖੋ the white horse has recently ਓਕੇ redated ਮੈਮ। and shown to be even older than its previously assigned ancient pre-Roman Iron age date। ਉਹ ਕਹਿੰਦੇ ਵੀ ਵਾਈਟ ਹਾਰਸ ਆ ਜਿਹੜਾ ਮਤਲਬ ਦੁਬਾਰਾ ਉਹਦੀ ਰੀਡੇਟ ਕੀਤਾ ਗਿਆ ਗਾ, ਉਹ ਕੀ ਕਹਿੰਦੇ ਵੀ ਇਹ ਜ਼ਿਆਦਾ ਉਮਰ ਸੀ ਇਹਦੀ, ਜਿਹੜੀ ਪਹਿਲਾਂ ਵੀ ਮਤਲਬ ਜਿਨ੍ਹਾਂ ਨੇ ਦੱਸਿਆ ਸੀਗਾ ਹੁਣ ਜਿਹੜੀ ਨਵੀਂ ਮਤਲਬ ਉਹਨਾਂ ਨੇ ਉਹ ਕੀਤੀ ਹੈਗੀ ਸਰਵੇ ਕੀਤਾ ਉਹਦੇ ਅਨੁਸਾਰ ਉਹਨਾਂ ਨੂੰ ਪਤਾ ਲੱਗੀ ਵੀ ਇਹਦੀ ਏਜ ਹੋਰ ਵੀ ਜ਼ਿਆਦਾ ਸੀ। ਠੀਕ ਹੈ ਜੀ, ਫੋਰਥ ਚ ਵੀ ਡਾਊਟ ਸੀਗਾ ਕਿਸੇ ਦਾ? ਯੈਸ ਮੈਮ। Okay, fourth देखो जी, historians have come to an agreement about the organic of long man of Wilmington। ਵੀ ਮਤਲਬ ਐਗਰੀਮੈਂਟ ਇਹਨਾਂ ਨੇ ਕੀ ਕਹਿਤਾ ਉਹਦੇ ਮਤਲਬ ਉਹਨਾਂ ਚ ਕੀ ਹੈਗਾ ਕੰਟਰੋਵਰਸੀ ਹੋਈ ਸੀਗੀ। ਠੀਕ ਹੈ, ਕਾਦੇ ਬਾਰੇ ਸੀ ਵੀ ਜਿਹੜੇ ਆਰਗੇਨਿਕ ਹੁੰਦੇ ਨੇਗੇ ਲੌਂਗ ਮੈਨ ਦੇ, ਠੀਕ ਹੈ ਉਹਦੇ ਬਾਰੇ। ਤਾਂ ਇਹਦੀ ਲੋਕੇਸ਼ਨ ਦੇਖੋ ਕਿੱਥੇ ਸੀ ਤੁਹਾਡੀ, ਉਹੀ ਸੈਕਿੰਡ ਪੈਰਾਗ੍ਰਾਫ ਚ। While many historians are convinced the figure as prehistoric, others believe that it was। ਓਕੇ ਆਹ ਵਾਲੇ ਚ ਆਓ। ਠੀਕ ਹੈ ਜੀ, ਮੈਮ ਰਿਪੀਟ ਕਰਿਓ ਕਿਹੜਾ ਦੁਆਲਾ। ਥਰਡ ਵਾਲਾ?
ਥਰਡ ਤਾਂ ਤੁਹਾਡਾ ਨਾਟ ਗਿਵਨ ਹੀ ਸੀਗਾ। ਮੈਮ ਥਰਡ ਟਰੂ ਹੋਈ ਸੀ। ਹਾਂ ਥਰਡ ਨਾਟ ਗਿਵਨ ਸੌਰੀ ਸੈਕਿੰਡ ਨਾਟ ਗਿਵਨ ਸੀ, ਥਰਡ ਸੀਗਾ ਵੀ ਜਿਹੜੀ ਉਹਦੀ ਵਾਈਟ ਹਾਰਸ ਦੀ ਉਹ ਸੀਗੀ ਤੁਹਾਡੀ ਏ ਸੀਗੀ, ਠੀਕ ਹੈ, ਉਹ ਦੁਬਾਰਾ ਰੀਡੇਟਡ ਕੀਤੀ ਗਈ ਸੀਗੀ। ਇਹਦੀ ਲੋਕੇਸ਼ਨ ਤੁਹਾਡੀ ਉਰੇ ਪਈ ਸੀਗੀ, ਆ ਪਈ ਆ ਇਸ ਤੋਂ ਪਹਿਲਾਂ ਹੀ ਵੀ ਉਹ ਜਿਹੜੀ ਏਜ ਉਹਨਾਂ ਨੇ ਦੱਸੀ ਸੀਗੀ ਪਹਿਲਾਂ, ਠੀਕ ਹੈ, ਉਹ ਤੋਂ ਵੀ ਜ਼ਿਆਦਾ ਉਹਦੀ ਮਤਲਬ ਉਹ ਜ਼ਿਆਦਾ 올ਡਰ ਸੀਗਾ ਉਹ ਤੋਂ ਵੀ, ਜਿਹੜੀ ਏਜ ਉਹਨਾਂ ਨੇ ਪਹਿਲਾਂ ਦੱਸੀ ਸੀਗੀ, ਠੀਕ ਹੈ, ਜਿਹੜੀ ਨਵੀਂ ਡੇਟ ਉਹਨਾਂ ਨੇ ਰੀਡੇਟਡ ਕੀਤਾ ਗਿਆ ਸੀਗਾ, ਠੀਕ ਹੈ ਜੀ। ਯੈਸ ਮੈਮ। ਓਕੇ ਅੱਗੇ ਕਿਸ ਕਾਹਦੇ ਚ ਡਾਊਟ ਸੀਗਾ? ਮੈਮ ਫਿਫਥ ਵੀ ਦੱਸ ਦੋ ਮੈਮ। ਫਿਫਥ ਦੇਖੋ, ਓਕੇ ਫਿਫਥ ਦੇਖੋ ਤੁਹਾਡਾ, ਫਿਫਥ ਚ ਇਹਨਾਂ ਨੇ ਕੀ ਕਿਹਾਗਾ ਵੀ ਜਿਹੜੀਆਂ ਜਿਓਗਲਿਫਸ ਆਰ ਕ੍ਰੀਏਟਡ ਬਾਈ ਪੀਪਲ ਪਲੇਸਿੰਗ ਵਾਈਟ ਚੌਕ ਔਨ ਹਿਲ ਸਾਈਡ, ਮਤਲਬ ਜਿਹੜੀਆਂ ਉਹ ਫਿਗਰਸ ਪੈਂਦੀਆਂ ਨੇ, ਲਾਈਨਸ ਪੈਂਦੀਆਂ ਨੇ, ਠੀਕ ਹੈ, ਉਹ ਲੋਕਾਂ ਦੁਆਰਾ ਕ੍ਰੀਏਟ ਕੀਤੀਆਂ ਜਾਂਦੀਆਂ ਨੇ ਵੀ ਵਾਈਟ ਚੌਕ ਹਿਲ ਸਾਈਡ ਤੇ ਉਹ ਕਰਕੇ। ਪਰ ਇਹ ਕੀ ਹੈ ਤੁਹਾਡਾ ਫਾਲਸ ਸੀਗਾ, ਕਿਉਂਕਿ ਉਹ ਲੋਕਾਂ ਦੁਆਰਾ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਦਾ ਕੀ ਹੁੰਦਾਗਾ ਵੀ ਜਿਹੜੇ ਜਦੋਂ ਉਹਨਾਂ ਤੋਂ ਗਰਾਸ ਕੱਟ ਦਿੱਤਾ ਜਾਂਦਾ, ਠੀਕ ਹੈ, ਤਾਂ ਉਹਨਾਂ ਚ ਕੀ ਹੈ ਜਿਹੜੀਆਂ ਉਹਨਾਂ ਦੇ ਥੱਲੇ ਵਾਈਟ ਚੌਕ ਨਾਲ ਪਹਿਲਾਂ ਤੋਂ ਹੀ ਅਵੇਲੇਬਲ ਹੁੰਦੀਆਂ ਨੇ, ਤੇ ਉਹ ਕੀ ਆ ਬ੍ਰਾਈਟ ਹੋ ਜਾਂਦੀਆਂ ਨੇ, ਚਮਕਣ ਲੱਗ ਜਾਂਦੀਆਂ, ਜਿਹਦੇ ਨਾਲ ਕੀ ਆ ਉਹ ਲਾਈਨਸ ਬਣ ਜਾਂਦੀਆਂ ਨੇਗੀਆਂ। ਇਹਦੀ ਲੋਕੇਸ਼ਨ ਦੇਖੋ ਤੁਹਾਡੀ ਪਈ ਫਿਫਥ ਦੀ ਤੁਹਾਡੀ ਪਈ ਆ ਥਰਡ ਪੈਰਾਗ੍ਰਾਫ ਦੀ ਫਰਸਟ ਲਾਈਨ ਚ ਪਈ ਹੈਗੀ, ਆ ਦੇਖੋ ਇੱਥੋਂ ਦਾ ਮੈਥਡ ਆਫ ਕਟਿੰਗ ਥੀਸ ਹਿਊਜ ਫਿਗਰਸ, ਇੱਥੋਂ ਸਾਰੀ ਹੈਗੀ। ਗਲੀਮਿੰਗ ਹੁੰਦਾ ਮਤਲਬ ਉਹ ਕੀ ਬ੍ਰਾਈਟ ਹੋ ਜਾਂਦੀਆਂ ਨੇ, ਠੀਕ ਹੈ, ਰਿਵੀਲ ਹੋ ਜਾਂਦੀਆਂ ਨੇ ਜਿਹੜੀਆਂ ਉੱਥੇ ਫਿਗਰਸ ਹੁੰਦੀਆਂ ਨੇ, ਉਹ ਗ੍ਰਾਸ ਕੀ ਹੈਗਾ ਓਵਰਲੇਇੰਗ ਕਰਨ ਨਾਲ ਕੀ ਆ ਉਹ ਰਿਵੀਲ ਹੋ ਕੇ ਬ੍ਰਾਈਟ ਹੋ ਜਾਂਦੀਆਂ ਨੇਗੀਆਂ, ਤਾਂ ਕਿ ਉਹ ਚਮਕਣ ਲੱਗ ਜਾਂਦੀਆਂ, ਲੋਕਾਂ ਦੁਆਰਾ ਨਹੀਂ ਕੀਤੀਆਂ ਜਾਂਦੀਆਂ ਉਹ, ਠੀਕ ਹੈ ਜੀ। ਹਾਂਜੀ ਮੈਮ ਕਲੀਅਰ ਹੈ। ਠੀਕ ਹੈ ਨੈਕਸਟ ਦੇਖੋ ਜੀ, ਸਿਕਸ ਦੇਖੋ, ਸਿਕਸ ਚ ਵੀ ਡਾਊਟ ਸੀਗਾ ਕਿਸੇ ਦਾ? ਹਾਂਜੀ ਮੈਮ ਕਰਾ ਦਿਓ ਜੀ। ਓਕੇ ਮੈਨੀ ਜਿਲਿਫਸ ਇਨ ਇੰਗਲੈਂਡ ਮੈਮ ਆਰ ਨਾਟ, ਹਾਂਜੀ ਮੈਮ ਗਲੀਮਿੰਗ ਕੀ ਹੁੰਦਾ ਹੈ? ਗਲੀਮਿੰਗ ਹੁੰਦਾ ਬ੍ਰਾਈਟ, ਚਮਕਦਾਰ ਨਹੀਂ ਕਹਿ ਦਿੰਦੇ ਕੋਈ ਚੀਜ਼ ਚਮਕਣ ਲੱਗ ਜਾਂਦੀ ਹੈ ਜਦੋਂ, ਠੀਕ ਹੈ ਜੀ। ਓਕੇ ਜੀ ਨੈਕਸਟ ਦੇਖੋ, ਮੈਨੀ ਜਿਓਲਿਫਸ ਇਨ ਇੰਗਲੈਂਡ ਆਰ ਨਾਟ ਲੋਂਗਰ ਵਿਜ਼ੀਬਲ, ਜਿਹੜੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਫਿਗਰਸ ਨੇਗੀਆਂ ਮਾਰਕਸ ਨੇ ਇੰਗਲੈਂਡ ਚ ਵੀ ਉਹ ਹੁਣ ਰਹੇ ਨਹੀਂਗੇ, ਠੀਕ ਹੈ, ਬਹੁਤ ਸਾਰੇ, ਤਾਂ ਇਹਦਾ ਤੁਹਾਡਾ ਆਉਣਾ ਸੀਗਾ ਟਰੂ ਆਉਣਾ ਸੀਗਾ ਸਿਕਸ ਦਾ। ਆ ਦੇਖੋ ਵੀ ਕਈ ਕੀ ਆ ਹੁਣ ਫੇਡ ਹੋ ਚੁੱਕੇ ਨੇਗੇ, ਡਿਸਅਪੀਅਰ ਹੋ ਚੁੱਕੇ ਨੇਗੇ, ਆ ਦੇਖੋ ਇੱਥੋਂ ਲੈ ਕੇ vast majority of hill figures have disappeared, disappeared ਹੋਣਾ ਕਿਸੇ ਚੀਜ਼ ਦਾ ਮਤਲਬ ਕਹਿ ਸਕਦੇ ਹਾਂ ਵੀ ਖਤਮ ਹੋ ਜਾਣਾ ਹਨਾ, ਜਾਂ ਲੁਪਤ ਹੋ ਜਾਣਾ ਕਹਿ ਸਕਦੇ ਹਾਂ ਹਨਾ, ਠੀਕ ਹੈ, that when the tradition associated with the figure faded, faded ਹੋਣਾ ਫਿੱਕਾ ਪੈ ਜਾਣਾ, ਠੀਕ ਹੈ ਜੀ। people no longer bother or remember to clear away the grass to expose the chalk outline, ਠੀਕ ਹੈ ਜੀ। ਓਕੇ ਮੈਮ ਮਤਲਬ ਠੀਕ ਹੈ ਜੀ ਨੈਕਸਟ ਦੇਖੋ ਹੁਣ ਤੁਹਾਡਾ 7th ਚ ਵੀ ਡਾਊਟ ਸੀਗਾ ਕਿਸੇ ਨੂੰ?
नो ਜਾਂ मैम 7th क्लियर ਦੇਖੋ है ਕਲੀਅਰ ਹੈ ਜੀ मेरा क्लियर है बाकी स्टूडेंट्स तो पूछ लीजिए Okay, 7th देखो जी the shape of some geoglyphs has been altered over the time alter ਹੋਣਾ ਚੇਂਜ ਹੁੰਦਾ ਵੀ ਜਿਹੜੀਆਂ ਉਹ ਫਿਗਰਸ ਨੇ ਲਾਈਨਸ ਨੇ ਠੀਕ ਹੈ ਉਹ ਟਾਈਮ ਦੇ ਨਾਲ ਨਾਲ ਕੀ ਚੇਂਜ ਹੁੰਦੀਆਂ ਨੇਗੀਆਂ ਤਾਂ ਵੀ ਮਤਲਬ ਕਾਫੀ ਟਾਈਮ ਬਾਅਦ ਕਹਿ ਸਕਦੇ ਆ ਜਾਂ ਥੋੜੇ ਟਾਈਮ ਬਾਅਦ ਕਹਿ ਸਕਦੇ ਵੀ ਉਹ ਚੇਂਜ ਹੁੰਦੀਆਂ ਨੇਗੀਆਂ ਠੀਕ ਹੈ ਉਹਨਾਂ ਦੀ ਸ਼ੇਪ ਆ ਜਿਹੜੀ ਉਹ ਚੇਂਜ ਹੋ ਜਾਂਦੀ ਹੈਗੀ ਤਾਂ 7th ਦੀ ਥੋੜੀ ਲੋਕੇਸ਼ਨ ਦੇਖੋ ਕਿੱਥੇ ਪਈ ਹੈਗੀ ਉਹੀ ਜਿਹੜਾ ਆਪਾਂ ਹੁਣ ਕਰਕੇ ਹਟੇ ਆ ਤਾਂ ਨੈਕਸਟ ਲਾਈਨ ਹੈਗੀ furthermore over 100 of the years outlines would sometimes change due to people not always cutting in exactly the same place ਠੀਕ ਹੈ ਹਜ਼ਾਰਾਂ ਸਾਲਾਂ ਤੋਂ ਕੀ ਆਊਟਲਾਈਨਸ ਨੇ ਉਹ ਚੇਂਜ ਹੋ ਜਾਂਦੀਆਂ ਨੇ ਕਦੇ ਕਦੇ ਕਿਉਂਕਿ ਲੋਕ ਕੀ ਆ ਉਹਨਾਂ ਨੂੰ ਸਹੀ ਐਗਜ਼ੈਕਟ ਪਲੇਸ ਤੇ ਨਹੀਂ ਕੱਟਦੇ ਹੈਗੇ ਠੀਕ ਹੈ ਫਿਰ ਉਹ ਕੀ ਆ ਡਿਫਰੈਂਟ ਟਾਈਪ ਆਫ ਸ਼ੇਪਸ ਬਣ ਜਾਂਦੀਆਂ ਨੇਗੀਆਂ ਠੀਕ ਹੈ ਜਿਹੜੀ ਓਰੀਜਨਲ ਹੁੰਦੀ ਹੈ ਜੇ ਕੱਲ ਉਹ ਤੋਂ ਲੈ ਕੇ ਉਹ ਜੇ ਸ਼ੇਪ ਤੇ ਨਾ ਕੱਟਣ ਫਿਰ ਹੋਰ ਸ਼ੇਪਸ ਬਣ ਜਾਂਦੀਆਂ ਨੇ ਫਿਰ ਉਹਨਾਂ ਦੀ ਕੀ ਆ ਚੇਂਜ ਹੁੰਦੀਆਂ ਰਹਿੰਦੀਆਂ ਨੇ ਸ਼ੇਪਸ ਠੀਕ ਹੈ ਜੀ ਆ ਦੇਖੋ thus creating a different shapes to the original vehicle ਠੀਕ ਹੈ ਜੀ altered over the time ਦੱਸਿਆ ਹੋਇਆ ਫਿਰ ਉਹਨਾਂ ਨੇ ਵੀ ਤਾਂ ਹੀ ਕਿਹਾਗਾ ਵੀ ਟਾਈਮ ਨਾਲ ਚੇਂਜ ਹੁੰਦਾ ਨੇ ਆਪਾਂ ਨੂੰ ਆਏ ਤਾਂ ਨਹੀਂ ਕਿਹਾ ਵੀ ਇੰਨੇ ਟਾਈਮ ਨਾਲ ਚੇਂਜ ਹੁੰਦੀਆਂ ਨੇਗੀਆਂ ਆਪਾਂ ਨੂੰ ਇਹ ਤਾਂ ਪੁੱਛੇ ਨਹੀਂ ਟਾਈਮ ਨਾਲ ਜਿੰਨੇ ਵੀ ਟਾਈਮ ਹੋ ਸਕਦਾ ਉਹ ਤਾਂ ਓਵਰ ਦੀ 100 ਆਫ ਇਅਰਸ ਕਿਹਾ ਉਹਨਾਂ ਨੇ ਓਕੇ ਇਹਦਾ ਮਤਲਬ altered over the time ਹਾਂ ਵੀ ਉਹ ਇੰਨੇ ਸਾਲਾਂ ਤੋਂ ਚੇਂਜ ਹੁੰਦੀਆਂ ਆ ਰਹੀਆਂ ਨੇਗੀਆਂ ਕਿਉਂਕਿ ਲੋਕ ਕੀ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਉਸ origignal shape ਚ ਉਹਨਾਂ ਨੂੰ ਕੱਟਦੇ ਨਹੀਂ ਹੈਗੇ ਤਾਂ ਕਰਕੇ ਕਿ ਉਹ ਹੋਰ ਸ਼ੇਪ ਲੈ ਲੈਂਦੇ ਆ ਠੀਕ ਹੈ ਜੀ ਓਕੇ ਨੈਕਸਟ ਦੇਖੋ ਜੀ 8 ਦਾ ਫੇਮ ਆਫ ਇਹ ਤਾਂ ਤੁਹਾਡਾ ਨਾਟ ਗਿਵਨ ਹੀ ਆ ਇਹ ਨਾਟ ਗਿਵਨ ਪਤਾ ਕਿਉਂ ਆ ਤੁਹਾਡਾ ਕਿਉਂਕਿ ਇਹ ਚ ਉਹਦੇ ਫੇਮ ਦੀ ਗੱਲ ਹੀ ਨਹੀਂ ਕੀਤੀ ਗਈ ਸੀ ਵੀ ਉਹ ਫੇਮ ਚ ਹੈਗਾ ਕਿ ਨਹੀਂ ਹੈਗਾਗਾ ਯੈਸ ਮੈਮ ਠੀਕ ਫਿਰ ਹੈ ਤਾਂ ਜੀ ਫਾਲਸ ਵੀ ਜਾ ਸਕਦੇ ਹਾਂ ਫਾਲਸ ਕਿਉਂ ਹੋਊਗਾ ਜੀ ਉਹਦੀ ਗੱਲ ਹੀ ਨਹੀਂ ਕੀਤੀ ਸੀਗੀ ਵੀ ਇਹ ਮਸ਼ਹੂਰ ਹੈਗਾ ਵੀ ਆ ਕਿ ਨਹੀਂ ਵੀ ਹੈਗਾ ਮੈਮ ਮਤਲਬ ਇਹਦੀ ਤਾਂ ਗੱਲ ਕੀਤੀ ਗਈ ਸੀ ਨਾ ਉਸ ਤੋਂ ਇੰਨੀ ਉਹ ਗੱਲ ਦੇਖੋ ਗੱਲ ਕਰਨ ਨਾਲ ਕੀ ਫਰਕ ਪੈਂਦਾ ਹਨਾ ਗੱਲ ਉਹਦੀ ਹੋ ਸਕਦੀ ਹੈਗੀ ਉਹਦੀ ਸਾਈਜ਼ ਦੀ ਹੋ ਸਕਦੀ ਹੈ ਗੱਲ ਪਰ ਆਪਾਂ ਨੂੰ ਆਏ ਤਾਂ ਨਹੀਂ ਨਾ ਕਿਤੇ ਵੀ ਦੱਸਿਆ ਸੀ ਤੁਹਾਨੂੰ ਵੀ ਉਹ ਪ੍ਰਸਿੱਧ ਸੀਗਾ ਵੀ ਉਹ ਜ਼ਿਆਦਾ ਫੇਮਸ ਸੀਗਾ ਜਾਂ ਨਹੀਂ ਫੇਮਸ ਸੀਗਾ ਮੈਮ ਦੱਸਿਆ ਜੇ ਸੀ ਤੁਹਾਨੂੰ ਫੇਮ ਦੀ ਕਿਤੇ ਗੱਲ ਨਾ ਹੁੰਦੀ ਤਾਂ ਫਿਰ ਕੰਟਰਡਿਕਟ ਹੋ ਜਾਣਾ ਸੀ ਜੇ ਤੁਹਾਨੂੰ ਆ ਦੇਖੋ ਉਰੇ ਇਹਨਾਂ ਨੇ ਕਿਹਾ ਵੀ ਉਹਦੇ ਕੋਲ ਫੇਮ ਸੀਗੀ ਉਹਦੇ ਸਾਈਜ਼ ਕਰਕੇ ਠੀਕ ਹੈ ਉਰੇ ਤੁਹਾਨੂੰ ਆਏ ਕਿਹਾ ਉਹਨਾਂ ਨੇ ਜੇ ਉਧਰ ਆਪਾਂ ਨੂੰ ਆਏ ਕਹਿੰਦੇ ਵੀ ਉਹ ਆਪਦੇ ਸਾਈਜ਼ ਕਰਕੇ ਨਹੀਂ ਫੇਮਸ ਸੀ ਕਿਸੇ ਹੋਰ ਚੀਜ਼ ਕਰਕੇ ਫੇਮਸ ਸੀ ਫੇਰ ਇਹ ਕੰਟਰਾਡਿਕਟ ਹੁੰਦੀ ਸੀ ਗੱਲ ਜਾਂ ਜੇ ਆਏ ਕਹਿੰਦੇ ਵੀ ਉਹਦੇ ਸਾਈਜ਼ ਕਰਕੇ ਕੀ ਆ ਬਹੁਤ ਜ਼ਿਆਦਾ ਕਹਿ ਸਕਦੇ ਆ ਵੀ ਫੇਮ ਚ ਨਹੀਂ ਸੀਗਾ ਫਿਰ ਉਹ ਕੰਟਰਾਡਿਕਟ ਹੁੰਦੀ ਗੱਲ ਸਮਝ ਆਇਆ ਹੈਲੋ ਕਿਹਦਾ ਡਾਊਟ ਸੀ ਸਮਝ ਆ ਗਿਆ ਤੁਹਾਨੂੰ ਯੈਸ ਮੈਮ ਆ ਗਿਆ ਜੀ ਠੀਕ ਹੈ ਜੀ ਹੁਣ 9 to ਮੈਨੂੰ 13 ਦੱਸੋ ਕਿਹਦਾ ਡਾਊਟ ਹੈ मैम 9 10 ਦੱਸ ਦਿਓ ਜੀ ਦੋਨੇ ਓਕੇ ਨੀਅਰ ਐਂਸ਼ੀਅੰਟ ਰੋਡ ਨੋਨ ਐਜ਼ ਆ ਕਿਹਦੇ ਨਾਮ ਨਾਲ ਜਾਣਿਆ ਜਾਂਦਾ ਸੀ ਰੋਜ਼ਵੇ ਨਾਲ ਰਿਗਵੇ ਨਾਲ ਸੌਰੀ ਦੇਖੋ ਇਹਦੀ ਲੋਕੇਸ਼ਨ ਪਈ ਹੈ ਤੁਹਾਡੀ ਓਕੇ ਜਿਹੜਾ ਤੁਹਾਡਾ ਹੈਗਾ ਨੈਕਸਟ ਪੈਰਾ ਉਹਦੇ ਨਾਲ ਹੈਲੋ ਮੈਮ ਹਾਂਜੀ ਬੋਲੋ ਮੈਮ ਮੇਰੀ ਨਾ ਕਲਾਸ ਵਿੱਚ ਬੰਦ ਹੋਈ ਜਾ ਰਹੀ ਹੈ ਯੈਸ ਕੱਲ ਵੀ ਏਦਾਂ ਹੀ ਹੋਈ ਜਾ ਰਿਹਾ ਸੀ ਮੈਮ ਮੇਰਾ ਉਹ ਨਾ ਕੱਲ ਤੁਹਾਡੇ ਇੱਧਰ ਟਾਸਕ ਪ੍ਰੋਬਲਮ ਆ ਦੇਖੋ ਹਾਂਜੀ ਮੈਮ ਹਾਂਜੀ ਮੈਂ ਉਹੀ ਕਹਿ ਰਹੀ ਹਾਂ ਵੀ ਮੇਰੇ ਪਤਾ ਨਹੀਂ ਨੈਟਵਰਕ 'ਚ ਪ੍ਰੋਬਲਮ ਕੱਲ ਮੇਰਾ ਟਾਸਕ 1 ਵੀ ਰਹਿ ਗਿਆ ਸੀ ਤੇ ਹੁਣ ਅੱਜ ਵੀ ਨਹੀਂ ਜੁਆਇਨ ਹੋ ਰਹੀ ਤੁਸੀਂ ਨਾ ਮੈਨੂੰ ਕੱਲ ਵਾਲਾ ਟਾਸਕ 1 ਸ਼ੋ ਕਰ ਦੋਗੇ ਇੱਕ ਵਾਰ ਤੇ ਅੱਜ ਵਾਲਾ ਮੈਂ ਫਿਰ ਤੁਸੀਂ ਉਹੀ ਇੱਕ ਹਾਂ ਵਾਰ ਮੈਸੇਜ ਪ੍ਰਪੇਅਰ ਕਰ ਕਰ ਦੇਣ ਲੂੰ ਪਿਆਰੀ ਬਿਕੋਜ਼ ਨੰਬਰ ਮੈਂ ਤੇ ਠੀਕ ਹੈ ਮੈਮ ਠੀਕ ਹੈ ਮੈਮ ਠੀਕ ਹੈ ਜੀ ਆ ਦੇਖੋ ਆ ਪਿਆ ਤੁਹਾਡਾ ਕਿਹਦੇ ਨੀਅਰ ਸੀਗਾ ਹਾਰਸ ਇਜ਼ ਸਿਚੁਏਟਡ 2.5 ਕਿਲੋਮੀਟਰ ਫਰੋਮ ਠੀਕ ਹੈ ਜੀ ਬਲੋ ਦ ਕਿਹਦੇ ਨੀਅਰ ਸੀਗਾ ਉਹ ਬਲੋ ਦ ਰਿਗਵੇ ਮਤਲਬ ओके ਉਹਦੇ मैम ਨੇੜੇ ਹੋਇਆ ਨਾ ਫਿਰ ਬਿਲੋ ਤਾਂ ਮੈਮ ठीक है ਨੀਚੇ ਹੁੰਦਾ ਹਾਂ ਫਿਰ ਨੇੜੇ ਫਿਰ ਉਹਦੇ ਨੇੜੇ ਹੀ ਆਊਗਾ ਨਾ ਦੇਖੋ ਹਿਲ ਫੋਰਟ ਆਫ ਯੂਨੀਫਾਈਡ ਕਾਸਲ ਐਂਡ ਬਲੋ ਦਾ ਰਿਗਵੇ ਰਿਗਵੇ ਦੇ ਜ਼ਿਆਦਾ ਨੇੜੇ ਸੀਗਾ ਫਿਰ ਉਹ ਆਪਾਂ ਨੂੰ ਨੇੜੇ ਦੀ ਗੱਲ ਪੁੱਛੀ ਗਈ ਆ
ਆ ਦੇਖੋ ਰੋਡ ਦੀ ਗੱਲ ਕਹੀ ਗਈ ਸੀ ਤੁਹਾਨੂੰ, ਨੀਅਰ ਐਂਸ਼ੀਅੰਟ ਰੋਡ, ਰੋਡ ਕਿਹੜਾ ਸੀਗਾ? ਰਿਗਵੇ। ਰੋਡ ਹੋਰ ਤਾਂ ਉੱਥੇ ਕੋਈ ਵੀ ਨਹੀਂ ਸੀਗਾ, ਦੇਖੋ ਹਨਾ। ਠੀਕ ਹੈ ਜੀ। ਹਾਂਜੀ ਮੈਮ। ਠੀਕ ਹੈ। 10th ਦੇਖੋ, ਫਰਸਟ ਰੈਫਰੈਂਸ ਟੂ ਵਾਈਟ ਹਾਰਸ ਹਿਲ ਅਪੀਅਰਸ ਇਨ from the 1070s। ਦੇਖੋ ਫਰਸਟ preference to white house hill appears in, ਕਿੱਥੇ ਸੀਗਾ ਉਹ ਫਰਸਟ? ਉਹ ਸੀਗਾ ਜਿਹੜਾ ਡਾਕੂਮੈਂਟਸ ਚ ਸੀਗਾ ਉਹ ਮੈਂਸ਼ਨ। ਅਪੀਅਰਸ ਹੁੰਦਾ ਮੈਂਸ਼ਨ ਕੀਤਾ, ਠੀਕ ਹੈ। ਕਿਹਦੇ ਵਿੱਚ ਸੀਗਾ? ਵੀ ਮਤਲਬ ਜਦੋਂ ਸਭ ਤੋਂ ਪਹਿਲਾਂ ਵਾਈਟ ਹਾਰਸ ਦੀ ਗੱਲ ਕੀਤੀ ਗਈ ਸੀ ਉਹ ਕਾਹਦੇ ਚ ਸੀਗਾ? ਡਾਕੂਮੈਂਟ ਚ ਸੀਗਾ। ਤਾਂ ਦੇਖੋ ਇਹਦੀ ਜਿਹੜੀ ਲੋਕੇਸ਼ਨ ਆ ਉਹ ਤੁਹਾਡੀ ਪਈ ਹੈਗੀ ਮੈਂਸ਼ਨਡ ਇਨ, ਆ ਮੈਮ ਦੇਖੋ। ਸਰ ਮੈਂਸ਼ਨ ਤੋਂ ਆਇਆ ਹੋਇਆ ਸੇਮ ਹੀ ਹੋ ਗਿਆ ਨਾ ਮੈਮ ਅਪੀਅਰਸ। ਹਾਂ ਹਾਂ, ਅਪੀਅਰਸ ਉਹੀ ਹੋ ਗਿਆ। ਦੇਖੋ ਅਪੀਅਰਸ ਦਾ ਮਤਲਬ ਹਾਂਜੀ ਸੀਗਾ ਮੈਂਸ਼ਨ, ਮੈਂਸ਼ਨ ਇਨ ਡਾਕੂਮੈਂਟਸ। ਠੀਕ ਹੈ ਜੀ। ਹਾਂਜੀ ਕਲੀਅਰ ਹੈ ਜੀ। ਠੀਕ ਹੈ। ਹੁਣ ਨੈਕਸਟ ਦੇਖੋ, ਹੋਰ ਕਿਸੇ ਨੂੰ ਡਾਊਟ ਸੀਗਾ 13 ਤੱਕ? नो मैम। ਓਕੇ ਨੈਕਸਟ ਦੇਖੋ ਚਲੋ। 11 ਵਾਲਾ ਦੇਖੋ। According to analysis of surrounding dash the horse is late frozen early error is surrounding, ਕਿਹਦੇ surrounding? ਟੈਸਟ ਕੀਤਾ according to analysis of surroundings, ਮਤਲਬ ਐਨਾਲਾਈਜ਼ ਕੀਤਾ, ਟੈਸਟ ਕੀਤਾ, ਠੀਕ ਹੈ। surrounding ਕਿਹਦੇ? ਤਾਂ ਦੇਖਦੇ ਆਪਾਂ ਇੱਧਰ ਦੇਖੋ। ਆ ਦੇਖੋ, ਠੀਕ ਹੈ ਜੀ। ਟੈਸਟਿੰਗ ਆ ਦੇਖੋ, ਉਹਨਾਂ ਨੇ ਵੀ ਉਹ ਕਿਹਾ ਸੀ ਨਾ ਵੀ ਐਨਾਲਾਈਜ਼ ਕੀਤਾ ਗਾ ਕਿਤੋਂ। ਟੈਸਟਿੰਗ ਵਾਸ ਕੈਰੀਡ ਆਊਟ ਬਾਈ ਦੀ ਆਕਸਫੋਰਡ archaeological unit on soil। ਠੀਕ ਹੈ ਜੀ। ਓਕੇ ਮੈਮ। ਓਕੇ ਜੀ ਨੈਕਸਟ ਦੇਖੋ, ਹੋਰ ਕਿਸੇ ਨੂੰ ਡਾਊਟ 13 ਤੱਕ? ਨੋ ਮੈਮ। ਓਕੇ ਜੀ ਨੈਕਸਟ ਦੇ ਦੇਖੋ, 14 ਦਾ ਆਊਗਾ ਤੁਹਾਡਾ D for dog, and 15 ਆਊਗਾ ਤੁਹਾਡਾ C for C ਆਊਗਾ ਸਿੱਧਾ, and 16 ਹੈਗਾ ਤੁਹਾਡਾ A। ਠੀਕ ਹੈ ਜੀ। 17 ਆਊਗਾ ਤੁਹਾਡਾ G, 18 ਆਊਗਾ ਤੁਹਾਡਾ B for ball, 19 ਆਊਗਾ ਤੁਹਾਡਾ H, 20 ਆਊਗਾ E। 17 ਕੀ ਮੈਮ ਇੱਕ ਬੋਲੋ? ਵਾਰ ਰਿਪੀਟ ਕਰਿਓ ਸਰ। 14 ਹੈਗਾ ਤੁਹਾਡਾ D, 15 ਹੈਗਾ ਤੁਹਾਡਾ C, 16 ਹੈ A, 17 G, 18 B, 19 H, and 20 E। 21 देखो yes, 22 no, 23 not given, 24 yes, 25 not given, and 26 no। मैम 24th की है? 24th हैगा जी ਤੁਹਾਡਾ yes। 25 मैम not given। not given। ਠੀਕ ਹੈ ਜੀ। ਹੁਣ ਮੈਨੂੰ ਦੱਸੋ ਪਹਿਲਾਂ 14 to 16 ਡਾਊਟ ਦੱਸੋ। ਮੈਮ 14। ਮੈਮ MCQ ਤਿੰਨੇ ਕਰਾ ਦਿਓ ਜੀ 14 ਤੋਂ 16। ਓਕੇ ਠੀਕ ਹੈ ਜੀ। ਪਹਿਲਾਂ ਦੇਖੋ what point does the writer make about microbes in first paragraph? ਵੀ ਉਹਨੇ ਕੀ ਕਿਹਾਗਾ ਮਾਈਕਰੋਬਸ ਦੇ ਬਾਰੇ, ਠੀਕ ਹੈ। in first paragraph ਤਾਂ ਦੇਖੋ ਉਹਨੇ ਕੀ ਕਿਹਾ ਸੀ, ਤੁਹਾਡਾ ਆਨਸਰ ਆਉਣਾ ਸੀ they will continue to exist for a longer than a human race। ਠੀਕ ਹੈ, ਵੀ ਉਹ ਕੀ ਜ਼ਿਆਦਾ ਸਮੇਂ ਤੱਕ ਜਿਉਂਦੇ ਰਹਿ ਸਕਦੇ ਜਾਂ ਮੌਜੂਦ ਰਹਿਣਗੇ ਲੋਕ, ਮਤਲਬ ਜਿਹੜੇ ਹਿਊਮਨ ਬੀਇੰਗ ਨੇ ਉਹਨਾਂ ਤੋਂ। ਠੀਕ ਹੈ ਜੀ। ਤਾਂ ਇਹਦੀ ਲੋਕੇਸ਼ਨ ਦੇਖੋ ਫਸਟ ਪੈਰਾਗ੍ਰਾਫ ਚ।
ਆ ਦੇਖੋ ਫਰਸਟ ਲਾਈਨ ਇਹਦੀ microbes most of them bacteria have populated this planet since long before animals life ਠੀਕ ਹੈ microbes ਸੀਗੇ ਜਿਹੜੇ ਠੀਕ ਹੈ ਬੈਕਟੀਰੀਆ ਕਹਿ ਸਕਦੇ ਇਹਨੂੰ ਕੋਈ microbes ਹੁੰਦੇ ਨੇ ਰੋਗਾਣੂ ਠੀਕ ਹੈ ਵੀ ਮਤਲਬ ਇਹਨਾਂ ਦੀ ਜਿਹੜੀ ਪੋਪੂਲੇਸ਼ਨ ਸੀਗੀ ਇਹ ਪਲੈਨਟ ਤੇ ਉਦੋਂ ਤੋਂ ਸੀਗੀ ਜਦੋਂ ਤੋਂ ਕੀ ਆ ਐਨੀਮਲਸ ਲਾਈਫ ਹੈ ਨਹੀਂ ਸੀਗੀ ਠੀਕ ਹੈ ਉਹਨਾਂ ਤੋਂ ਪਹਿਲਾਂ ਦੀ ਲਾਈਫ ਡਿਵੈਲਪਡ ਐਂਡ ਦੇ ਵਿਲ ਆਊਟਲਾਈਵ ਅਸ ਆਊਟਲਿਵ ਹੁੰਦਾ ਗਾ ਲੌਂਗ ਲਾਈਫ ਠੀਕ ਹੈ ਵੀ ਮਤਲਬ ਆਪਣੇ ਤੋਂ ਵੀ ਜ਼ਿਆਦਾ ਉਹ ਰਹਿਣਗੇ ਠੀਕ ਹੈ ਜੀ ਠੀਕ ਹੈ ਮੈਮ ਆਊਟਲਿਵ ਦਾ ਮਤਲਬ ਹੁੰਦਾ ਲੌਂਗ ਲਾਈਫ ਮੈਮ ਰਿਪੀਟ ਕਰਿਓ ਆ ਦੇਖੋ ਜੀ ਉਹਨਾਂ ਨੇ ਪਹਿਲਾਂ ਕੀ ਕਿਹਾ ਸੀਗਾ ਵੀ ਜਿਹੜੇ ਮਾਈਕਰੋਬਸ ਨੇ ਠੀਕ ਹੈ ਇਹ ਬੈਕਟੀਰੀਆ ਹੈਗਾ ਠੀਕ ਹੈ ਤਾਂ ਇਹ ਕੀ ਹੈਗਾ ਵੀ ਇਹ ਉਦੋਂ ਤੋਂ ਨੇ ਜਦੋਂ ਤੋਂ ਹਾਲੇ ਵੀ ਐਨੀਮਲਸ ਲਾਈਫ ਹੁੰਦੀ ਨਹੀਂ ਸੀ ਠੀਕ ਹੈ ਡਿਵੈਲਪ ਨਹੀਂ ਹੋਈ ਸੀ ਇੰਨੀ ਠੀਕ ਹੈ ਤੇ ਇਹ ਕੀ ਹੈਗਾ ਦੇ ਵਿਲ ਆਊਟਲਿਵ ਅਸ ਮਤਲਬ ਉਹ ਆਪਣੇ ਤੋਂ ਵੀ ਜ਼ਿਆਦਾ ਠੀਕ ਆ ਐਗਜ਼ਿਸਟ ਰਹਿਣਗੇ ਉਹਦੇ ਚ ਹਿਊਮਨ ਬੀਇੰਗ ਤੋਂ ਵੀ ਜ਼ਿਆਦਾ ਓਕੇ ਮੈਮ ਠੀਕ ਹੈ ਜੀ ਤਾਂ ਉਹਨਾਂ ਨੇ ਆਪਾਂ ਨੂੰ ਉਹ ਚ ਵੀ ਐਮਸੀਕਿਊ ਚ ਵੀ ਐਂ ਕਿਹਾ ਸੀ ਨਾ ਆਪਾਂ ਨੂੰ ਦੇਖੋ ਇਹਦੀ ਫਰਸਟ ਦੇਖੋ ਪਹਿਲਾਂ ਤੁਸੀਂ they adapt quickly to their environment ਇਹ ਤਾਂ ਕਿਤੇ ਗੱਲ ਹੀ ਨਹੀਂ ਹੋਏਗੀ ਠੀਕ ਹੈ ਜੀ the risk they poses has exaggerate ਵੀ ਮਤਲਬ ਉਹ ਕੀ ਹੈਗਾ ਬਹੁਤ ਜ਼ਿਆਦਾ exaggerate ਹੁੰਦਾ ਹੈਗਾ make something large ਠੀਕ ਹੈ ਵੀ ਕੁਛ ਜ਼ਿਆਦਾ ਵਧਾ ਚੜਾ ਕੇ ਦੱਸਦੇ ਜਿਹੜੀ ਆਪਣੀ ਕੋਈ ਗੱਲ ਹੁੰਦੀ ਆ ਜਿਹੜੀ ਸਹੀ ਗੱਲ ਹੁੰਦੀ ਆ ਉਹ ਤੋਂ ਜ਼ਿਆਦਾ ਕਹਿ ਦਿੰਦੇ ਆ ਹਨਾ ਉਹਨੂੰ ਕਹਿੰਦੇ ਹੈਗੇ ਤਾਂ ਵੀ ਉਹ ਜ਼ਿਆਦਾ ਉਹ ਕਰਦੇ ਨੇ ਇਹ ਵੀ ਕਿਤੇ ਗੱਲ ਨਹੀਂ ਹੋਈ they are more plentiful in animal life than plant life ਠੀਕ ਹੈ ਉਹ ਬਹੁਤ ਜ਼ਿਆਦਾ ਨੇ animal life ਚ ਕੀ ਤੋਂ ਜ਼ਿਆਦਾ ਨੇਗੇ plant life ਚ ਜਿਹੜੇ ਮਤਲਬ ਆਸੇ-ਪਾਸੇ ਬੈਕਟੀਰੀਆ ਦੇਖੋ ਉਹੀ ਹੁੰਦਾ ਹੈਗਾ ਆਪਾਂ ਕਾਸੇ ਚ ਵੀ ਪਾ ਸਕਦੇ ਇਹਨੂੰ ਹਨਾ ਬੀ ਆਪਸ਼ਨ ਆਪਣੇ ਕੋਲੇ ਹੈਗੀ ਸੀਗੀ ਉੱਥੇ ਇਹ ਗੱਲ ਕਹੀ ਸੀ ਆਪਾਂ ਨੂੰ ਉਹਨਾਂ ਨੇ ਠੀਕ ਹੈ ਜੀ ਜਿਹੜਾ 15 ਸੀਗਾ ਦੇਖੋ ਉਹ ਤਾਂ ਤੁਹਾਨੂੰ ਜਮਾ ਸੇਮ ਲਾਈਨ ਹੀ ਦਿੱਤੀ ਪਈ ਸੀ ਉਧਰ ਸੀ ਵਾਲੀ the average individual have more microbial cells than human ones ਠੀਕ ਹੈ ਸੈਕੰਡ ਪੈਰਾਗ੍ਰਾਫ 'ਚ ਆਪਾਂ ਨੂੰ ਸਿੱਧੀ ਲਾਈਨ ਦਿੱਤੀ ਪਈ ਹੈ ਇੱਕ ਬਾਕੀ ਤਿੰਨਾਂ ਦੀ ਗੱਲ ਹੀ ਨਹੀਂ ਹੋਈ ਸੀ ਦੇਖੋ ਸੈਕੰਡ ਪੈਰਾਗ੍ਰਾਫ 'ਚ ਤੁਹਾਨੂੰ ਸਿੱਧੀ ਲਾਈਨ ਪਈ ਹੈ ਆ ਦੇਖੋ the number of human cells in average person is about sorry ਇੱਥੋਂ ਨਹੀਂ ਹਾਂ ਇੱਥੋਂ ਹੀ it is amazing ਠੀਕ ਹੈ ਜੀ ਸਿੱਧੀ ਲਾਈਨ ਪਈ ਹੈ ਤਾਂ ਕੀ ਕਹਿੰਦੇ what is amazing is that while the number of human cells in average person is about 30 trillion the number of microbial is once is higher ਦੇਖੋ ਭਾਵੇਂ ਕਿ person ਦੇ ਜਿਹੜੀ ਹਿਊਮਨ ਸੈੱਲ ਹੁੰਦੇ ਨੇ ਉਹ ਤਾਂ 30 ਟ੍ਰਿਲੀਅਨ ਹੁੰਦੇ ਨੇ ਠੀਕ ਹੈ ਪਰ ਜਿਹੜੇ ਮਾਈਕਰੋਬਸ ਹੁੰਦੇ ਨੇ ਉਹ ਜ਼ਿਆਦਾ ਹੁੰਦੇ ਨੇ ਇਹ ਤੋਂ ਵੀ ਠੀਕ ਹੈ ਜੀ ਤਾਂ ਇਹੀ ਗੱਲ ਆਪਾਂ ਨੂੰ ਸੀ ਚ ਕਹੀ ਗਈ ਸੀ ਜਿਹੜੀ ਸੀ ਆਪਸ਼ਨ ਸੀ ਉਹਨਾਂ ਦੀ ਆ ਦੇਖੋ the average individual had more microbial cells than human ones ਠੀਕ ਹੈ ਜੀ ਜਮਾ ਸੇਮ ਲਾਈਨ ਹੈ ਨਾ ਹਾਂਜੀ ਮੈਮ ਯੈਸ ਮੈਮ ਬਿਲਕੁਲ ਠੀਕ ਹੈ ਚਲੋ 16 ਦੇਖੋ what is the writer doing in fifth paragraph ਕੀ ਕਹਿ ਰਿਹਾ ਔਰ fifth paragraph ਚ explaining how discovery was made ਇਹੀ ਦੱਸਿਆ ਗਿਆ ਸੀ ਉਹਦੇ ਚ ਵੀ ਕਿਵੇਂ ਖੋਜ ਹੋਈ ਸੀ ਉਹਨਾਂ ਚੀਜ਼ਾਂ ਦੀ ਤਾਂ ਦੇਖੋ fifth ਪੈਰਾ ਦੇਖੋ ਤੁਹਾਡੀ ਇਹ ਪਈ ਆ ਦੇਖੋ ਇੱਥੋਂ ਲੈ ਕੇ ਆ ਦੇਖੋ ਉਰੋਂ ਲੈ ਕੇ ਸਾਰਾ ਪੈਰਾ ਪਿਆ ਸੀ ਇਹਦੇ ਵਿੱਚ ਤੁਹਾਨੂੰ ਉਹੀ ਦੱਸਿਆ ਗਿਆ ਸੀ ਉਹਨਾਂ ਨੇ ਕਿਵੇਂ ਉਹ ਕੀਤੀ ਸੀ ਉਹਦੀ ਆ ਦੇਖੋ ਜਿਵੇਂ ਇਹਨਾਂ ਨੇ ਕਿਹਾ ਸੀ for most human history we had no idea that microbes exist ਵੀ ਮਤਲਬ ਆਪਣੇ ਕੋਲ ਹਿਊਮਨ ਹਿਸਟਰੀ ਚ ਪਹਿਲਾਂ ਆਪਾਂ ਨੂੰ ਕੋਈ ਪਤਾ ਹੀ ਨਹੀਂ ਸੀਗਾ ਵੀ ਕੋਈ ਮਾਈਕਰੋਬਸ ਵੀ ਹੁੰਦੇ ਨੇਗੇ ਠੀਕ ਹੈ the first man to see the extraordinary
ਪੋਟੈਂਟ ਹੁੰਦਾ ਹੈਗਾ ਕੋਈ ਸਟਰੋਂਗ ਜਾਂ ਪਾਵਰਫੁਲ ਕ੍ਰੀਏਚਰ, ਠੀਕ ਹੈ, was a Dutch lens maker called Antoine van Leeuwenhoek in 1617, ठीक है, using microscopes of his own design that could magnify up to 270 times. He examined a drop of water from a nearby lake. ਉਹਨੇ ਕੀ ਆ ਇੱਕ ਡ੍ਰੌਪ ਤੇ ਮਤਲਬ ਕੀਤਾ ਐਗਜ਼ਾਮ ਮਤਲਬ ਟੈਸਟ ਕੀਤਾ, ਠੀਕ ਹੈ, ਜਿਹੜੀ ਕਿ ਨੀਅਰਬਾਈ ਲੇਕ ਤੋਂ ਲਈ ਆ, ਐਂਡ ਫਾਊਂਡ ਇਟ ਟੀਮਿੰਗ ਵਿਦ ਟੀਨੀ ਕ੍ਰੀਏਚਰ। ਟੀਮਿੰਗ ਹੁੰਦਾਗਾ ਫੁੱਲ, ਠੀਕ ਹੈ, ਵੀ ਜਿਹੜੇ ਛੋਟੇ ਛੋਟੇ ਕ੍ਰੀਏਚਰ ਦੇ ਨਾਲ, ਠੀਕ ਹੈ, ਉਹ ਭਰੀ ਪਈ ਸੀ, ਠੀਕ ਹੈ, ਫੁੱਲ ਸੀ ਉਹਦੇ ਨਾਲ ਉਹ। ਤਾਂ ਸਭ ਤੋਂ ਪਹਿਲਾਂ ਕੀ ਡਿਸਕਵਰੀ ਕਿਹਨੇ ਕੀਤੀ ਸੀ? ਇਹਨੇ ਕੀਤੀ ਸੀ, ਠੀਕ ਹੈ ਜੀ। ਆਪਾਂ ਨੂੰ ਇੱਧਰ ਵੀ ਆਹੀ ਕਿਹਾ ਗਿਆ ਸੀ, ਐਕਸਪਲੇਨਿੰਗ ਹਾਊ ਅ ਡਿਸਕਵਰੀ ਵਾਸ ਮੇਡ, ਕਿਵੇਂ ਹੋਈ ਸੀ ਡਿਸਕਵਰੀ ਉਹਦੀ, ਵੀ ਉਹਨੇ ਕੀ ਸੀਗਾ ਨੀਅਰਬਾਈ ਲੇਕ ਤੋਂ ਕੀ ਇੱਕ ਡ੍ਰੌਪ ਲਈ ਸੀ ਵਾਟਰ ਦੀ, ਤੇ ਉਹਨੂੰ ਕੀ ਮਾਈਕਰੋਸਕੋਪ 'ਚ ਦੇਖਿਆ ਤਾਂ ਉਹਦੇ ਵਿੱਚ ਕੀ ਇੱਕ ਟਿਨੀ ਕ੍ਰੀਏਚਰਸ ਸੀਗੀਆਂ ਸਾਰੇ। ਉਹ ਡ੍ਰੌਪ ਕੀ ਆ ਸਾਰੀ ਮਤਲਬ ਇੱਕ ਬੂੰਦ ਕੀ ਆ ਉਹ ਸਾਰੀ ਇੱਕ ਟਿਨੀ ਕ੍ਰੀਏਚਰ ਨਾਲ ਭਰੀ ਪਈ ਸੀਗੀ, ਛੋਟੇ ਛੋਟੇ ਮਾਈਕਰੋਬਸ ਨਾਲ, ਠੀਕ ਹੈ ਜੀ। ਠੀਕ ਹੈ ਮੈਮ। ਆ ਦੇਖੋ ਬਾਕੀ ਆਪਸ਼ਨਸ ਵੀ ਨਹੀਂ ਆ ਸਕਦੀਆਂ ਸੀ। ਕੰਪੇਅਰਿੰਗ ਸਾਇੰਟਿਸਟ ਥਿਊਰੀਜ਼ ਅਬਾਊਟ ਮਾਈਕਰੋਬਸ, ਇਹ ਤਾਂ ਕਿਤੇ ਵੀ ਨਹੀਂ ਸੀਗਾ ਉੱਥੇ, ਦੇਖੋ ਹਨਾ। ਡਿਸਕ੍ਰਾਈਬਿੰਗ ਕਨਫਿਊਜ਼ਨ ਅਮੰਗ ਸਾਇੰਟਿਸਟ, ਇਹ ਵੀ ਨਹੀਂ ਉੱਥੇ ਆਏ, ਆਪਾਂ ਨੂੰ ਕੁਝ ਦੱਸਿਆ ਨਹੀਂ ਗਿਆ। ਗਿਵਿੰਗ ਡਿਟੇਲਸ ਆਫ ਹਾਊ ਮਾਈਕਰੋਬ ਕੌਜ਼ ਡਿਜ਼ੀਜ਼, ਡਿਜ਼ੀਜ਼ ਦਾ ਤਾਂ ਕਿਤੇ ਨੇਮ ਹੀ ਨਹੀਂ ਆਇਆ ਸੀਗਾ, ਉੱਥੇ ਡਿਜ਼ੀਜ਼ ਵਰਡ ਹੀ ਨਹੀਂ ਆਇਆ ਸੀਗਾ, ਠੀਕ ਹੈ ਜੀ। ਓਕੇ ਜੀ 17 to 20। ਮੈਮ ਮੈਮ ਦੱਸ ਦੋ ਜੀ। 18 ਮੈਮ 18 ਮੈਮ 1920। ਓਕੇ ਜੀ 17 ਦੇਖੋ ਸਾਰੇ ਕਰਵਾ ਦਿੰਦੇ ਆ। Many have beneficial effect and only a relatively small number lead to, ਵੀ ਮਤਲਬ ਜਿਹੜੇ ਕੁਛ ਮਾਈਕਰੋਬਸ ਹੁੰਦੇ ਨੇ, ਠੀਕ ਹੈ, ਵੀ ਉਹਨਾਂ ਦੇ ਤਾਂ ਸਾਰੇ ਬੈਨੀਫੀਸ਼ੀਅਲ ਹੁੰਦੇ ਨੇ, ਪਰ ਜਿਹੜੇ ਥੋੜੇ ਨੰਬਰ ਨੇ ਉਹ ਕਾਹਨੂੰ ਉਹ ਕਰਦੇ ਨੇਗੇ। ਉਹਦਾ ਹੋਣਾ ਸੀਗਾ ਤੁਹਾਡਾ 70 ਦਾ ਹੋਣਾ ਸੀਗਾ ਜੀ। ਜੀ ਕੀ ਹੈਗਾ? ਇਲਨੈਸ, ਡਿਜ਼ੀਜ਼ ਕਹਿ ਸਕਦੇ ਨੇ। ਮੈਮ ਲੀਡ ਕੀ ਹੁੰਦਾ? ਵੀ ਮਤਲਬ ਕਾਰਨ ਬਣਦੇ ਨੇ ਕਿਸੇ ਚੀਜ਼ ਦਾ, ਕੌਜ਼ ਕਹਿ ਸਕਦੇ ਹਾਂ ਨਾ ਆਪਾਂ, ਠੀਕ ਹੈ। ਵੀ ਕੀ ਆ ਓਨਲੀ ਆ ਰਿਲੇਟਿਵਲੀ ਸਮਾਲ ਨੰਬਰ ਲੀਡ ਟੂ, ਕਾਹਦਾ ਉਹ ਕਰਦੇ ਨੇ? ਡਿਜ਼ੀਜ਼। ਇਹ ਦੇਖੋ ਤੁਹਾਡਾ ਕਿੱਥੇ ਪਿਆ ਸੀ, ਤੁਹਾਨੂੰ ਇੱਧਰ ਇਲਨੈਸ ਕਿਹਾ ਹੋਇਆ ਨਾ ਜੀ ਚ, ਤੇ ਆਪਾਂ ਇਲਨੈਸ ਨੂੰ ਕੋਈ ਡਿਜ਼ੀਜ਼ ਵੀ ਤਾਂ ਕਹਿ ਸਕਦੇ ਹਾਂ ਨਾ। ਤਾਂ ਇੱਧਰ ਦੇਖੋ ਤੁਹਾਡਾ 17। ਮੈਮ ਬੈਕਟੀਰੀਆ ਕਿਹਾ ਹੋਇਆ ਉੱਤੇ। ਨਹੀਂ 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 ਮੈਮ ਕੋਈ ਹੈਲਥ ਡਿਸੀਜ਼ ਕਿਹਾ ਹੋਇਆ ਸ਼ਾਇਦ। ਹਾਂ ਡਿਜ਼ੀਜ਼ ਹੀ ਕਿਹਾ ਹੋਇਆ ਉਹਨਾਂ ਨੇ। ਆ ਦੇਖੋ ਇੱਥੇ ਕੀ ਲੱਭਿਆ ਸੀ ਕਿਤੇ? ਹਾਂ ਆ ਦੇਖੋ ਮੈਮ ਉੱਥੇ ਲਿਖਿਆ ਹੈ ਯੋਂਗਸ ਬੁੱਕ ਵਾਲੀ ਲਾਈਨ 'ਚ। ਹਾਂ ਹਾਂ ਹਾਂਜੀ ਇਹ ਮੈਮ ਵਾਲੀ ਬ੍ਰਿੰਗ ਲਾਈਨ 'ਚ ਹੀ ਆ। ਡਿਸੀਜ਼। ਇੱਕ ਮਿੰਟ ਰੁਕੋ, ਆ ਪਿਆ ਬ੍ਰਿੰਗ ਡਿਜ਼ੀਜ਼, ਠੀਕ ਹੈ। ਹਾਂਜੀ ਮੈਮ ਇਹ ਆ ਦੇਖੋ while fewer than 100 species of bacteria bring disease, ਠੀਕ ਹੈ ਜੀ। ਯੈਸ ਮੈਮ। ਮਤਲਬ ਕੀ ਆ ਥੋੜੀਆਂ ਜੀਆਂ ਜਿਹੜੀਆਂ ਸਪੀਸੀਜ਼ ਨੇ ਉਹ ਡਿਜ਼ੀਜ਼ ਉਹ ਕਰਦੀਆਂ ਨੇਗੀਆਂ, ਠੀਕ ਹੈ ਜੀ, ਬ੍ਰਿੰਗ ਕਰਦੀਆਂ ਨੇ, ਲਿਆਉਂਦੀਆਂ ਨੇਗੀਆਂ। ਲੀਡ ਟੂ ਉਹੀ ਹੋ ਗਿਆ ਵੀ ਕਾਰਨ ਬਣਦੀਆਂ ਨੇ ਉਹਨਾਂ ਦੇ, ਠੀਕ ਹੈ ਜੀ। 18 ਦੇਖੋ we should accept that our relationship with microbes is based on, ਕਾਦੇ ਤੇ based ਆ ਆਪਣਾ ਰਿਲੇਸ਼ਨਸ਼ਿਪ ਜਿਹੜਾ ਉਹਨਾਂ ਨਾਲ। ਮੈਮ ਬੀ ਸੀਗਾ ਇੱਧਰ ਆਨਸਰ ਸ਼ਾਇਦ। ਸਿੰਬੋਲਿਕ ਰਿਲੇਸ਼ਨਸ਼ਿਪ ਦੇਖੋ ਇਹਦਾ ਹੋਣਾ ਸੀ ਤੁਹਾਡਾ ਆਨਸਰ ਪਾਰਟਨਰਸ਼ਿਪ ਹੋਣਾ ਸੀ ਨਾ। ਆਪਾਂ ਉਹਨੂੰ ਹੋਰ ਕੀ ਕਹਿ ਸਕਦੇ ਹਾਂ? ਆਇਆ ਵਾ ਸਿੰਬੋਟਿਕ ਰਿਲੇਸ਼ਨਸ਼ਿਪ, ਉਹੀ ਹੋ ਗਿਆ ਨਾ ਮਤਲਬ ਪਾਰਟਨਰਸ਼ਿਪ, ਠੀਕ ਹੈ। ਯੈਸ ਮੈਮ। Yes, ma'am. ਠੀਕ ਹੈ ਜੀ ਨੈਕਸਟ ਦੇਖੋ ਹੁਣ Can be. 19 ਦੇਖੋ however there is a growing problems are overuse of antibiotic, ਆਪਣੀ ਪੂਰ ਕੀ ਹੋ ਸਕਦੀ ਹੈਗੀ? ਮੈਮ ਲੋਕੇਸ਼ਨ ਤਾਂ ਮਿਲ ਨਿਊਟ੍ਰੀਸ਼ਨ, ਗਈ ਸੀ ਨਾ, ਇਹਦਾ ਆਨਸਰ ਨਹੀਂ ਸੀ ਮਿਲਿਆ। ਹਾਂ ਦੇਖੋ ਨਿਊਟ੍ਰੀਸ਼ਨ ਹੁੰਦੇ ਆਪਣੀ ਡਾਈਟ ਚ ਹੁੰਦੇ ਆ ਨਾ, ਹਨਾ, ਆਪਾਂ ਡਾਈਟ ਲੈਂਦੇ ਆ ਉਹੀ ਹੁੰਦੇ ਆ। ਤਾਂ ਆਪਣੀ ਕੀ ਆ ਪੂਅਰ ਡਾਈਟ ਕਹਿ ਸਕਦੇ ਆ, ਨਿਊਟ੍ਰੀਸ਼ਨ ਕਹਿ ਸਕਦੇ ਆ ਨਾ, ਠੀਕ ਹੈ। ਦੇਖੋ ਇਧਰ ਤੁਹਾਡਾ ਉਧਰ ਡਾਈਟ ਪਿਆ ਸੀਗਾ, ਉਹਦਾ ਵਰਡ ਸੀਗਾ ਜਿਹੜਾ ਤੁਸੀਂ ਚੱਕਣਾ ਸੀਗਾ। ਮੈਮ ਸੇਮ ਪੈਸੇਜ ਸੀ ਆ ਨੀਚੇ ਹਾਂ ਉੱਥੇ ਪਿਆ 11th ਸੀਗਾ ਲਾਈਨ। ਤੁਹਾਡੇ। ਇੱਕ ਮਿੰਟ ਰੁਕੋ ਮੈਂ ਦੇਖ
ਓਵਰ ਯੂਜ਼ ਆਫ ਸਟੋਰੇਜ ਆ ਦੇਖੋ ਲੋ ਹਾਂਜੀ ਫਾਈਬਰ ਡਾਈਟਸ, ਠੀਕ ਹੈ ਜੀ। ਆ ਦੇਖੋ ਆਰ ਠੀਕ ਹੈ ਅਨਹੈਲਥੀ ਲੋ ਫਾਈਬਰ ਡਾਈਟਸ, ਇਹਨਾਂ ਦਾ ਓਕੇ ਮਤਲਬ ਹੋਰ ਹੋ ਗਿਆ ਤੇ ਡਾਈਟ ਨਿਊਟ੍ਰੀਸ਼ਨ ਹੋ ਗਿਆ, ਠੀਕ ਹੈ ਜੀ। ਓਕੇ ਓਕੇ ਨੈਕਸਟ ਦੇਖੋ excessive focus on ਆਪਾਂ and are excessive focus on ਆਪਣਾ ਸਭ ਤੋਂ ਜ਼ਿਆਦਾ ਫੋਕਸ ਕੀਤੇ ਆਪਾਂ ਕਿਹੜੀ ਇੱਕ ਚੀਜ਼ ਤੇ ਹੀ ਆਪਣਾ ਫੋਕਸ ਰੱਖਦੇ ਆ, ਉਹ ਦੇਖੋ ਆਪਾਂ ਨੂੰ ਉਧਰ ਕੀ ਕਹਿਤਾ, ਇਹਦਾ ਮਤਲਬ excessive focus ਦਾ ਮਤਲਬ obsession ਕਹਿਤਾ ਹਨਾ। obsession ਹੁੰਦਾ ਜਦੋਂ ਆਪਾਂ ਇੱਕ ਚੀਜ਼ ਤੇ ਹੀ ਆਪਣਾ ਸਾਰਾ ਫੋਕਸ ਰੱਖਦੇ ਆ, ਆਪਾਂ ਇੱਕ ਚੀਜ਼ ਕਰਨੀ ਹੀ ਧਿਆਨ ਦਿੰਦੇ ਆ, ਆਪਾਂ ਇੱਕ ਚੀਜ਼ ਬਾਰੇ ਸੋਚਦੇ ਆ, ਫੇਰ ਹੀ ਆਪਾਂ ਜ਼ਿਆਦਾ ਫੋਕਸ ਇੱਕ ਚੀਜ਼ ਤੇ ਆਪਾਂ ਉਹੀ ਕਹਿ ਸਕਦੇ ਨਾ obsession ਹੋ ਗਿਆ ਫਿਰ ਆਪਣਾ ਹਨਾ। ਤਾਂ ਫਿਰ ਆਪਣਾ ਸਾਰਾ ਕਿਤੇ ਹੁੰਦਾ ਫੋਕਸ ਕਲੀਨਨੈਸ ਤੇ, ਕਲੀਨਨੈਸ ਨੂੰ ਆਪਾਂ ਹੋਰ ਕੀ ਕਹਿ ਸਕਦੇ, ਹਾਈਜੀਨ ਹਨਾ ਜੀ। ਯੈਸ ਮੈਮ ਤਾਂ ਫਿਰ ਉਧਰ ਦੇਖੋ ਤੁਹਾਡਾ ਉਧਰ ਇਹੀ ਵਰਡ ਲਿਖਿਆ ਹੋਇਆਗਾ, ਆ ਦੇਖੋ ਆ ਪਿਆ ਬੈਕਟੀਰੀਆ ਐਂਡ ਓਵਰਯੂਜ਼ ਆਪਣੇ ਕਿੱਥੇ ਆ ਦੇਖੋ ਹਾਂ ਆਰ obsession with hygienic, ਠੀਕ ਹੈ ਜੀ। ਇਹਦਾ ਮਤਲਬ ਕੀ ਹੁੰਦਾ ਮੈਮ? ਦੇਖੋ obsession ਹੁੰਦਾ ਜਦੋਂ ਆਪਾਂ ਇੱਕ ਚੀਜ਼ ਤੇ ਹੀ ਆਪਣਾ ਮਤਲਬ ਆਪਾਂ ਇੱਕ ਚੀਜ਼ ਬਾਰੇ ਸੋਚੀਏ ਹਨਾ, ਆਪਾਂ ਉਹਦੇ ਨਾਲ ਹੀ ਮਤਲਬ ਆਪਾਂ ਕਹਿ ਦਈਏ ਵੀ ਆਪਾਂ obsessed ਹੋਏ ਪਏ ਆ ਹਨਾ, ਉਹਦੇ ਨਾਲ ਹੀ ਇੱਕ ਚੀਜ਼ ਬਾਰੇ ਆਪਾਂ ਇੱਕ ਚੀਜ਼ ਤੇ ਫੋਕਸ ਕਰ ਗਏ ਕਿਸੇ ਤੇ, ਠੀਕ ਹੈ। ਆਪਾਂ ਬਾਕੀ ਚੀਜ਼ਾਂ ਛੱਡ ਦੇਈਏ ਬਸ ਇੱਕ ਚੀਜ਼ ਬਾਰੇ ਸੋਚ ਗਏ, ਉਹਨੂੰ ਕਹਿੰਦੇ ਹੈਗੇ ਆਪਣਾ ਕੀ ਆ ਆਰ obsession with hygienic, ਠੀਕ ਹੈ। ਫਿਰ ਉਹੀ ਹੋ ਗਿਆ the excessive focus on, ਆਪਾਂ ਸਭ ਤੋਂ ਜ਼ਿਆਦਾ ਧਿਆਨ ਦਿੰਦੇ ਹਾਂ ਹਾਈਜੀਨ ਤੇ, ਠੀਕ ਹੈ ਜੀ। ਕਲੀਨਨੈਸ ਸਿਨੋਨੀਮ ਹੈ ਇਹਦਾ, ਠੀਕ ਹੈ ਜੀ। ਹਾਈਜੀਨ ਹੁੰਦਾ ਹੈਗਾ ਜਿਹੜਾ ਸਾਫ ਸੁਥਰਾ ਹੋਵੇ ਸਾਰਾ ਕੁਝ, ਤਾਂ ਫਿਰ ਕਲੀਨਨੈਸ ਵੀ ਤਾਂ ਸਾਰਾ ਕੁਝ ਸਾਫ ਸੁਥਰਾ ਹੀ ਹੁੰਦਾ, ਠੀਕ ਹੈ ਜੀ। ਹਾਂਜੀ ਮੈਮ ਸਮਝ ਲੱਗੀ, ਜਿਹਨੂੰ ਨਹੀਂ ਲੱਗੀ ਮੈਨੂੰ ਦੱਸੋ। ਸਭ ਨੂੰ ਲੱਗ ਗਈ? ਯੈਸ ਮੈਮ ਹਾਂਜੀ ਓਕੇ ਮੈਮ ਓਕੇ 21 to 26 ਦੱਸੋ। ਮੈਮ ਇਹ ਸਾਰੀ ਕਰਵਾ ਦੋ ਟੂ ਫਾਲਸ। ਮੈਮ 21 ਦੱਸ ਇੱਕ। Okay, it is possible that using antibacteria products in home fails to have a desirable effect. ਮਤਲਬ ਜਿਹੜੇ ਕੀ ਆਪਾਂ ਐਂਟੀਬੈਕਟੀਰੀਆ ਪ੍ਰੋਡਕਟਸ ਯੂਜ਼ ਕਰਦੇ ਹਾਂ ਜਿਹੜੇ ਬੈਕਟੀਰੀਆ ਨੂੰ ਮਾਰਦੇ, ਜਿਵੇਂ ਆਪਾਂ ਮਤਲਬ ਉਹ ਯੂਜ਼ ਕਰ ਲੈਂਦੇ ਆ ਨਾ ਡਿਟਰਜੈਂਟ ਚੌਕ ਕਰਦੇ ਆ ਵਗੈਰਾ। ਹਨਾ, ਜਿਹੜਾ ਕੋਈ ਵੀ ਆਪਾਂ ਕੋਈ ਚੀਜ਼ ਸਾਫ਼ ਕਰਨ ਨੂੰ ਕਹਿ ਦਿੰਦੇ ਆ ਹਨਾ, ਡੈਟੋਲ ਹੋ ਗਿਆ ਜਿਵੇਂ ਉਹ ਵਾਲੇ ਆਪਾਂ ਪ੍ਰੋਡਕਟ ਯੂਜ਼ ਕਰਦੇ ਆ, ਠੀਕ ਹੈ। ਵੀ ਆਪਣੇ ਜਿਹੜੇ ਆਪਾਂ ਘਰ ਚ ਯੂਜ਼ ਕਰਦੇ ਆ ਹਨਾ, ਵੀ ਉਹ ਆਪਣਾ ਡਿਜ਼ਾਇਰੇਬਲ ਇਫੈਕਟ ਪਾਉਣ ਚ ਮਤਲਬ ਫੇਲ ਹੋ ਜਾਂਦੇ ਨੇਗੇ, ਠੀਕ ਹੈ। ਤਾਂ ਇਹ ਦੇਖੋ ਇਹਦੀ ਲੋਕੇਸ਼ਨ ਸੀਗੀ ਤੁਹਾਡੀ, ਇਹ ਸੀਗਾ ਤੁਹਾਡਾ 21 21 ਦੇਖੋ 21 ਤੁਹਾਡਾ ਮੋਸਟ ਰੀਸੈਂਟ ਵਾਲੀ ਚ ਪਿਆਗਾ, ਅੱਛਾ ਆ ਪਿਆ ਦੇਖੋ the excessive use of household detergents and antibacterial products actually destroy the microbes that normally keep the more dangerous germs at bay. ਵੀ ਮਤਲਬ ਜਿਹੜੇ ਉਹ ਡਿਟਰਜੈਂਟ ਜਿਹੜੇ ਆਪਾਂ ਹਾਊਸਹੋਲਡ ਮਤਲਬ ਕੰਮਾਂ 'ਚ ਆਪਾਂ ਯੂਜ਼ ਕਰਦੇ ਆ, ਠੀਕ ਹੈ, ਉਹ ਪ੍ਰੋਡਕਟ ਕੀ ਆ ਐਕਚੁਅਲ 'ਚ ਡਿਸਟਰੋਏ ਕਰ ਦਿੰਦੇ ਨੇ ਉਹਨਾਂ ਮਾਈਕਰੋਬਸ ਨੂੰ ਜਿਹੜੇ ਕਿ ਆਪਣੇ ਡੇਂਜਰਸ ਜਰਮਸ ਹੁੰਦੇ ਨੇ ਨਾ, ਜਿਹੜੇ ਉਹਨਾਂ ਨੂੰ ਆਪਾਂ ਨੂੰ ਬਚਾ ਕੇ ਰੱਖਦੇ ਨੇ ਜਿਹਦੇ ਤੋਂ, ਠੀਕ ਹੈ ਜੀ। ਮੈਮ ਦੁਬਾਰਾ ਰਿਪੀਟ ਕਰਿਓ ਇਹ ਲਾਈਨ। ਆ ਦੇਖੋ ਜੀ ਵੀ ਮਤਲਬ ਜਿਹੜੇ ਆਪਾਂ ਕਹੀਏ ਆਪਾਂ ਪੂਰਾ ਦਿਨ ਮਤਲਬ ਘਰੇ ਪੋਚਾ ਹੀ ਲਾਈ ਜਾਣਾ ਹਨਾ, ਵੀ ਆਪਣੇ ਘਰੇ ਕੋਈ ਬੈਕਟੀਰੀਆ ਨਾ ਆਵੇ ਹਨਾ, ਠੀਕ ਹੈ। ਉਹਦੇ ਨਾਲ ਕੀ ਹੈ ਕਈ ਬੈਕਟੀਰੀਆ ਉਹ ਖਤਮ ਹੋ ਜਾਂਦੇ ਨੇ ਜਿਹੜੇ ਕਿ ਆਪਾਂ ਨੂੰ ਬਚਾਉਂਦੇ ਨੇ, ਜਿਹੜੇ ਡੇਂਜਰਸ ਬੈਕਟੀਰੀਆ ਹੁੰਦੇ ਨੇ, ਜਰਮਸ ਹੁੰਦੇ ਨੇ। ਮੈਮ ਇਹ ਟਰੂ ਆਂਸਰ? ਹਾਂਜੀ ਇਹ ਟਰੂ ਹੈਗਾ ਕਿਉਂਕਿ ਇਹਨਾਂ ਨੇ ਉਧਰ ਉਹੀ ਗੱਲ ਕਹੀ ਹੋਈ ਹੈ, ਜੈਸਾ ਦੇਖੋ ਵੀ ਜਿਹੜੇ ਇਟ ਇਜ਼ ਪੋਸੀਬਲ that using antibacterial products in home fails to have a desired effect. ਕਿਉਂਕਿ ਦੇਖੋ ਜੇ ਉਹ ਵਾਲੇ ਬੈਕਟੀਰੀਆ ਮਰ ਗਏ ਜਿਹਨੇ ਸਭ ਤੋਂ ਮਤਲਬ ਡੇਂਜਰਸ ਬੈਕਟੀਰੀਆ ਮਾਰਨਾ ਸੀਗਾ, ਫਿਰ ਆਪਣਾ ਉਹੀ ਤਾਂ ਗੱਲ ਹੋ ਗਈ ਨਾ, ਫਿਰ ਵੀ ਆਪਣੇ ਬੈਕਟੀਰੀਆ ਤਾਂ ਉਹ ਜਿਉਂਦੇ ਰਹਿਣਗੇ।
ਠੀਕ ਹੈ ਜੀ। ਓਕੇ ਮੈਮ ਯੈਸ ਮੈਮ ਠੀਕ ਹੈ ਜੀ। ਤਾਂ ਨੈਕਸਟ ਦੇਖੋ ਹੁਣ it is a good idea to ensure that children come into contact with few bacteria as possible ਵੀ ਮਤਲਬ ਕਿ ਇਹ ਯਕੀਨੀ ਬਣਾਉਣਾ ਵੀ ਮਤਲਬ ਇਹ ਯਕੀਨੀ ਬਣਾਉਂਦੇ ਕਿ ਮਤਲਬ ਇਹ ਇੱਕ ਗੁੱਡ ਆਈਡੀਆ ਵੀ ਆਪਾਂ ਯਕੀਨੀ ਬਣਾਈਏ ਵੀ ਆਪਣੇ ਜਿਹੜੇ ਬੱਚੇ ਨੇਗੇ ਠੀਕ ਹੈ ਉਹ ਕੀ ਹੈ ਵੀ ਬੈਕਟੀਰੀਆ ਚ ਕੰਟੈਕਟ ਚ ਆ ਰਹੇ ਨੇ ਜਿੰਨਾ ਜਲਦੀ ਹੋ ਸਕੇ ਆਪਾਂ ਨੂੰ ਪਤਾ ਲੱਗੇ ਉਨਾ ਜਲਦੀ ਠੀਕ ਹੈ ਵੀ ਆਪਾਂ ਜਿੰਨਾ ਜਲਦੀ ਹੋ ਸਕੇ ਉਹਨਾਂ ਪਤਾ ਕਰੀਏ ਵੀ ਜਿਹੜੇ ਬੱਚੇ ਨੇਗੇ ਵੀ ਉਹ ਬੈਕਟੀਰੀਆ ਦੇ ਕੰਟੈਕਟ ਚ ਆ ਰਹੇ ਨੇਗੇ ਠੀਕ ਹੈ ਇਹ ਗੁੱਡ ਆਈਡੀਆ ਹੈਗਾ ਤਾਂ ਆਪਾਂ ਦੇਖਦੇ ਹਾਂਗੇ 22 ਦਾ ਸੀਗਾ ਨੋ ਇਹ ਕੋਈ ਗੁੱਡ ਆਈਡੀਆ ਨਹੀਂ ਹੈਗਾ ਕਿਉਂਕਿ ਇਹਦੇ ਵਿੱਚ ਤੁਹਾਨੂੰ ਕੀ ਦੱਸਿਆ ਗਿਆ ਸੀਗਾ ਵੀ ਕਹਿੰਦੇ ਜਿਹੜੇ ਵੀ ਕਈ ਬੱਚੇ ਹੁੰਦੇ ਨੇ ਠੀਕ ਹੈ ਜਦੋਂ ਐਗਜ਼ਾਮਪਲ ਦਿੱਤੀ ਸੀ ਇਹਨਾਂ ਨੇ ਵੀ ਜਿਹੜੇ ਉਹ ਡੌਗ ਨਾਲ ਖੇਡਦੇ ਨੇ ਠੀਕ ਹੈ ਇਹਦੀ ਪਹਿਲਾਂ ਤੁਸੀਂ ਉਹ ਦੇਖੋ ਲੋਕੇਸ਼ਨ ਦੇਖੋ ਆ ਦੇਖੋ other studies show that keeping a dog as a pet given children early exposure to diverse range of bacteria ਮਤਲਬ ਆਪਾਂ ਨੂੰ ਕੀ ਹੈ ਉਹਨਾਂ ਨੂੰ children ਜਦੋਂ ਉਹ dog ਨਾਲ ਖੇਡਦੇ ਆ ਠੀਕ ਹੈ ਜਦੋਂ ਆਪਾਂ pet as a pet dog ਰੱਖਿਆ ਹੁੰਦਾ ਠੀਕ ਹੈ ਉਹਨਾਂ ਨਾਲ ਖੇਡਦੇ ਉਹਨਾਂ ਨਾਲ ਕੀ ਹੈਗਾ ਬੱਚਿਆਂ ਨੂੰ ਬੈਕਟੀਰੀਆ ਐਕਸਪਲੋਰ ਕਰਨ ਦਾ ਮੌਕਾ ਮਿਲਦਾ ਵੀ ਉਹਨਾਂ ਨੂੰ ਪਤਾ ਬੈਕਟੀਰੀਆ ਦੇ ਕੰਟੈਕਟ 'ਚ ਆ ਜਾਂਦੇ ਆ which may help protect them against allergies later ਵੀ ਉਹਦੇ ਨਾਲ ਕੀ ਹੈਗਾ ਅੱਗੇ ਜਾ ਕੇ ਉਹਨਾਂ ਨੂੰ ਐਲਰਜੀਜ਼ ਨਹੀਂ ਹੁੰਦੀਆਂ ਹੈਗੀਆਂ ਜਦੋਂ ਪਹਿਲਾਂ ਤੋਂ ਹੀ ਬੈਕਟੀਰੀਆ ਦੇ ਮਤਲਬ ਕੰਟੈਕਟ 'ਚ ਰਹਿੰਦੇ ਨੇ ਤਾਂ ਅੱਗੇ ਜਾ ਕੇ ਜਦੋਂ ਉਹ ਜੇ ਹੁਣ ਉਹ ਪਹਿਲਾਂ ਹੀ ਉਹ ਬੈਕਟੀਰੀਆ ਦੇ ਕੰਟੈਕਟ 'ਚ ਹੈ ਨਹੀਂ ਫਿਰ ਉਹ ਇੱਕਦਮ ਕਿਸੇ ਬੈਕਟੀਰੀਆ ਦੇ ਕੰਟੈਕਟ 'ਚ ਆਏ ਤਾਂ ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਲੱਗਣੀਆਂ ਪਰ ਉਹ ਜਦੋਂ ਸ਼ੁਰੂ ਤੋਂ ਹੀ ਨੇ ਤਾਂ ਕਰਕੇ ਉਹਨਾਂ ਨੂੰ ਕੋਈ ਐਲਰਜੀ ਅੱਗੇ ਜਾ ਕੇ ਉਹਨੂੰ ਹੈਲਪ ਕਰਦੀ ਹੈ ਪ੍ਰੋਟੈਕਟ ਕਰਦੀ ਹੈ ਠੀਕ ਹੈ ਜੀ ਪਤਾ ਲੱਗਿਆ ਮੈਮ ਫਿਰ ਰੂਟਸ ਕੀ ਸੀ ਕਿਵੇਂ ਜੀ ਮੈਮ ਫਿਰ ਇਹਦਾ ਨੋ ਕਿਵੇਂ ਆਇਆ ਜੀ ਫਿਰ ਇਹ ਟਰੂ ਨਹੀਂ ਹੋਈ ਹਾਂ ਇਹ ਦੇਖੋ ਇਹਨਾਂ ਨੇ ਕੀ ਕਿਹਾ ਸੀਗਾ ਵੀ ਦੇਖੋ ਜੇ ਆਪਾਂ ਨੂੰ ਐ ਪਤਾ ਲੱਗ ਗਿਆ ਵੀ ਇਹ ਤੋਂ ਸਾਨੂੰ ਬੈਕਟੀਰੀਆ ਹੋ ਰਿਹਾ ਬੱਚੇ ਨੂੰ ਤਾਂ ਆਪਾਂ ਕੀ ਉਹਨੂੰ ਪਾਸੇ ਕਰ ਦਾਂਗੇ ਆਪਾਂ ਨੂੰ ਉੱਥੇ ਖੇਡਣ ਨਹੀਂ ਦੇਵਾਂਗੇ ਡੌਗ ਨਾਲ ਫਿਰ ਉਹਨਾਂ ਨੇ ਕੀ ਕਿਹਾਗਾ ਵੀ ਇਹ ਆਪਣੇ ਕੋਈ ਗੁੱਡ ਆਈਡੀਆ ਨਹੀਂ ਹੈਗਾ ਵੀ ਆਪਾਂ ਬੱਚੇ ਨੂੰ ਉਹ ਤੋਂ ਪਾਸੇ ਕਰ ਦਈਏ ਕਿਉਂਕਿ ਜੇ ਉਹ ਉਹਦੇ ਨਾਲ ਖੇਡੂਗਾ ਉਹਦੇ ਬੈਕਟੀਰੀਆ 'ਚ ਥੋੜੇ ਬੈਕਟੀਰੀਆ ਆਪਾਂ ਇੰਨੇ ਵੀ ਬੈਕਟੀਰੀਆ ਨਹੀਂ ਹੁੰਦੇ ਹੈਗੇ ਠੀਕ ਹੈ ਵੀ ਆਪਣੇ ਲਈ ਉਹ ਕੁਛ ਕੁ ਆਪਣੀ ਸਿਹਤ ਲਈ ਠੀਕ ਹੁੰਦੇ ਨੇ ਬੈਕਟੀਰੀਆਜ਼ ਤੇ ਉਹ ਵੀ ਇਹਨਾਂ ਨੇ ਆਹੀ ਕਿਹਾਗਾ ਵੀ ਇਹ ਬੈਕਟੀਰੀਆ ਦੇ ਹੁਣ ਜੇ ਕੰਟੈਕਟ 'ਚ ਆਉਣਗੇ ਅੱਗੇ ਜਾ ਕੇ ਕੀ ਕੋਈ ਇਨਫੈਕਸ਼ਨ ਨਹੀਂ ਹੋਊਗੀ ਉਹਨਾਂ ਨੂੰ ਤਾਂ ਕਰਕੇ ਇੰਨਾ ਗੁੱਡ ਆਈਡੀਆ ਨਹੀਂ ਹੈਗਾ ਵੀ ਤੁਸੀਂ ਚਿਲਡਰਨ ਨੂੰ ਖੇਡਣ ਨਾ ਦੇਵੋ ਉਹਨਾਂ ਨਾਲ ਠੀਕ ਹੈ ਜੀ ਯੈਸ ਮੈਮ ਕਿ ਕਿਸੇ ਨੂੰ ਨਾ ਸਮਝ ਲੱਗੀ ਹੋਵੇ ਕੁਐਸਚਨ ਦੀ ਮੈਮ ਸਮਝ ਗਿਆ ਸਮਝ ਆ ਗਏ ਹਾਂਜੀ ਮੈਮ ਓਕੇ ਅਗਲਾ ਦੇਖੋ Young's book contain more causal studies than they are necessary ਇਹ ਤਾਂ ਦੇਖੋ ਤੁਹਾਡਾ ਫਾਲ ਉਹੀ ਹੈਗਾ not given ਹੀ ਹੈਗਾ Next, देखो the case study about bacteria that prevent squid from being attacked may have limited appeal. ਵੀ ਮਤਲਬ ਜਿਹੜਾ case study ਕੀਤੀ ਸੀ ਠੀਕ ਹੈ about bacteria that prevent squid ਹੁੰਦੀ ਹੈਗੀ ਮਤਲਬ ਇੱਕ ਐਨੀਮਲ ਕਹਿ ਦਿੰਦੇ ਸੀ ਐਨੀਮਲ ਹੁੰਦਾ ਇਹ ਠੀਕ ਹੈ ਸਮੁੰਦਰ ਚ ਪਾਈ ਜਾਣ ਵਾਲੀ ਕੋਈ ਚੀਜ਼ ਕਹਿ ਦਿੰਦੇ ਇਹਨੂੰ ਤਾਂ ਕਿ ਵੀ ਮਤਲਬ ਜਿਹੜਾ ਉਹਦੇ ਬਾਰੇ ਸਟੱਡੀ ਕੀਤੀ ਸੀ ਬੈਕਟੀਰੀਆ ਦੈਟ ਪ੍ਰੀਵੈਂਟ ਸਕਿਡ ਵੀ ਜਿਹੜਾ ਕੀ ਆ ਕੋਈ ਬੈਕਟੀਰੀਆ ਜਿਹੜਾ ਉਹ ਸੀ ਐਨੀਮਲ ਨੂੰ ਬਚਾਉਂਦਾਗਾ ਫਰੋਮ ਬੀਇੰਗ ਅਟੈਕਡ ਵੀ ਮਤਲਬ ਜਿਹੜੇ ਪ੍ਰੀਡੇਟਰਸ ਹੁੰਦੇ ਨੇਗੇ ਠੀਕ ਹੈ ਜਦੋਂ ਸਕਿਡ ਤੇ ਅਟੈਕ ਕਰਦੇ ਨੇ ਤਾਂ ਉਹ ਬੈਕਟੀਰੀਆ ਨੂੰ ਬਚਾਉਂਦਾ ਹੈਗਾ ਠੀਕ ਹੈ ਮੇ ਹੈਵ ਲਿਮਿਟਡ ਅਪੀਲ ਵੀ ਮਤਲਬ ਉਹਦੀ ਥੋੜੀ ਘੱਟ ਕਹਿ ਸਕਦੇ ਆ ਵੀ ਉਹ ਕੀਤੀ ਹੋਈ ਹੈਗੀ ਅਪੀਲ ਕੀਤੀ ਹੋਈ ਹੈਗੀ ਠੀਕ ਹੈ ਜੀ ਤਾਂ ਇੱਧਰ ਤੁਹਾਨੂੰ ਸੇਮ ਹੀ ਦਿੱਤਾ ਹੋਇਆ ਹੈਗਾ ਇਹ ਜਿਹੜਾ ਉਹ ਵਾਲਾ ਪੈਰਾ ਹੈਗਾ ਆ ਦੇਖੋ among the less appealing ਉਹੀ ਇੱਕ ਚੀਜ਼ ਇੱਧਰ ਕਹਿਤੀ ਨਾ ਪਹਿਲਾਂ ਇਹਨਾਂ ਨੇ ਠੀਕ ਹੈ ਫਿਰ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੋਈ ਸੀਗੀ ਇੱਧਰ ਸਕਿਡ ਦੀ another is about squid that carry luminescent bacteria ਇਹ ਬੈਕਟੀਰੀਆ ਦਾ ਨੇਮ ਆ that protect them against predators ਜਿਹੜੇ ਉਹਨਾਂ ਨੂੰ ਵੀ ਮਤਲਬ ਅਟੈਕ ਹੋਣ ਤੋਂ ਬਚਾਉਂਦੇ ਆ predators ਤੋਂ ਠੀਕ ਹੈ ਜੀ ਸਮਝ ਆ ਗਿਆ ਹੈ ਹਾਂਜੀ ਮੈਮ ਓਕੇ ਜੀ ਨੈਕਸਟ ਦੇਖੋ ਹੁਣ 25 ਤੁਹਾਡਾ ਇਹ ਵੀ ਨਾਟ ਗਿਵਨ ਸੀਗਾ 26 ਦੇਖੋ ਮੈਮ ਇਹ ਨੋਟ ਕਿਵੇਂ ਕਿਵੇਂ ਆਇਆ ਜੀ 25 efforts to control dengue fever have a surprisingly successful ਹੋ ਗਿਆ ਸੀਗਾ ਇਹ ਤੁਹਾਨੂੰ ਲੋਕੇਸ਼ਨ ਮਿਲ ਗਈ ਸੀ ਇਹਦੀ ਹਾਂਜੀ ਮੈਮ
ਕਿੱਥੇ ਇਹਦੀ ਮਿਲੀ ਸੀ ਲੋਕੇਸ਼ਨ ਨਹੀਂ ਸੀ ਹੈਗੀ ਮੈਮ ਕੋਈ ਵੀ ਥੋੜਾ ਨਾਟ ਜਿਹਾ ਗਿਵਨ ਹੈ ਦੱਸਿਆ ਹੋਇਆ ਥੋੜਾ ਜਿਹਾ ਜਿਹੜੀ already in an attempt to stop mosquitoes spreading dengue fever ਹਾਂ mean ਸਕਸੈਸਫੁਲ ਹੋ ਮੈਮ ਗਏ ਸੀਗੇ ਇੱਥੇ ਇਹਨਾਂ ਦੱਸ ਨੇ ਲਿਖਿਆ ਹੈ, ਇਹ ਨਹੀਂ ਲਿਖਿਆ ਹੈ ਵੀ ਸਕਸੈਸਫੁਲ ਹੋਇਆ ਜਾਂ ਫੇਲ ਹੋਇਆ, ਫਿਰ ਤਾਂ ਨਾਟ ਗਿਵਨ ਹੀ ਆਏਗਾ ਮੈਮ। ਜਸਟ ਉਹਨਾਂ ਨੇ ਨਾਰਮਲ ਗੱਲ ਕੀਤੀ ਹੈ ਕੋਈ। ਹਾਂ ਜਦੋਂ ਉਹਨਾਂ ਨੇ ਮਤਲਬ ਇਕੱਲੇ ਉਹ ਦੱਸਿਆ ਵਾ, ਤੁਹਾਨੂੰ ਆਏ ਨਹੀਂ ਦੱਸਿਆ ਵੀ ਉਹ ਸਕਸੈਸਫੁਲ ਹੋ ਗਏ ਕਿ ਨਹੀਂ ਹੋਏ। ਠੀਕ ਹੈ ਜੀ। 26 ਦੇਖੋ, microbes that reduce the risk of infection have already been put inside the walls of some hospitals। ਵੀ ਜਿਹੜੇ ਮਾਈਕਰੋਬਸ ਹੁੰਦੇ ਨੇ, ਠੀਕ ਹੈ, ਜਿਹੜੇ ਕਿ ਰਿਸਕ ਨੂੰ ਰਿਡਿਊਸ ਕਰਦੇ ਨੇ, ਇਨਫੈਕਸ਼ਨ ਦੇ ਰਿਸਕ ਨੂੰ, ਵੀ ਉਹ ਆਲਰੇਡੀ ਵੀ ਜਿਹੜੇ ਵਾਲਸ ਨੇ ਉਹਨਾਂ ਦੇ ਵਿੱਚ ਪੁੱਟ ਕਰ ਦਿੱਤੇ ਗਏ ਨੇ, ਪਾ ਦਿੱਤੇ ਗਏ ਨੇ, ਜਿਹੜੇ ਹਸਪੀਟਲ ਦੇ ਵਾਰਡਸ ਹੁੰਦੇ ਨੇ, ਠੀਕ ਹੈ। ਤਾਂ ਇਹ ਦੇਖੋ ਤੁਹਾਡਾ ਆਉਣਾ ਸੀਗਾ ਫਾਲਸ, ਕਿਉਂਕਿ ਉਹ ਪਹਿਲਾਂ ਤੋਂ ਨਹੀਂ ਪਾਏ ਹੋਏ, ਉਹ ਫਿਊਚਰ 'ਚ ਪਾਏ ਜਾਣਗੇ, ਇਨ ਫਿਊਚਰ 'ਚ। ਕੰਟਰਾਡਿਕਟ ਕੀਤੀ ਹੈ ਗੱਲ, ਦੇਖੋ ਇਹਨਾਂ ਨੇ ਉਰੇ ਗਿਆ ਹੋਇਆ ਇਨ ਫਿਊਚਰ। Our ability to manipulate microbes means we could construct building with useful microbes built into their walls to fight off infections। ਠੀਕ ਹੈ ਜੀ। ਓਕੇ ਮੈਮ। ਇਹਨਾਂ ਨੇ ਕਿਹਾ ਸੀ ਵੀ ਉਹ ਪਹਿਲਾਂ ਤੋਂ ਪਾਏ ਹੋਏ ਨੇ, ਪਰ ਇਹ ਪਹਿਲਾਂ ਤੋਂ ਨਹੀਂ ਪਾਏ ਹੋਏ, ਇਹ ਆਪਾਂ ਫਿਊਚਰ 'ਚ ਕਰ ਸਕਦੇ ਹਾਂ। ਠੀਕ ਹੈ ਜੀ। ਯੈਸ ਸਰ। ਓਕੇ ਜੀ, ਥਰਡ ਪੈਸੇਜ ਦੇਖੋ। थर्ड पैसेज ਦੇ आंसर मैच करो। फर्स्ट ਦਾ आंसर ਸੀਗਾ ਤੁਹਾਡਾ बी, ਸੌਰੀ ਫਰਸਟ ਨਹੀਂ, 27 ਦਾ ਆंसर ਹੈਗਾ ਤੁਹਾਡਾ बी ਫॉर बॉल। 28 ਦਾ ਹੈਗਾ ਤੁਹਾਡਾ C। 29 ਦਾ ਹੈਗਾ अगेन बी फॉर बॉल। एंड 30 ਹੈਗਾ ਤੁਹਾਡਾ डी फॉर डॉग। ਓਕੇ ਮੈਮ। 31 ਹੈਗਾ ਤੁਹਾਡਾ D। 32 ਹੈਗਾ ਤੁਹਾਡਾ A। 34 ਹੈ ਤੁਹਾਡਾ 33 ਹੈਗਾ ਤੁਹਾਡਾ C। 33 ਹੈਗਾ ਤੁਹਾਡਾ C। 34 ਹੈ ਤੁਹਾਡਾ 33। 31 31 ਹੈਗਾ ਸੀ ਤੁਹਾਡਾ D ਫॉर डॉग। 32 ਹੈਗਾ ਜੀ ਤੁਹਾਡਾ A। 33 ਹੈਗਾ C। 34 ਹੈਗਾ F। 35 ਹੈਗਾ ਜੀ ਤੁਹਾਡਾ G। 36 ਹੈਗਾ false। 37 ਹੈਗਾ ਤੁਹਾਡਾ not given। 38 again not given। 39 ਹੈਗਾ ਜੀ ਤੁਹਾਡਾ true and 40 ਹੈਗਾ true। ਮੈਮ 37 ਵੀ not given। ਹਾਂਜੀ 37 and 38 ਦੋਨੋਂ not given ਨੇਗੇ। ਓਕੇ ਜੀ, ਪਹਿਲਾਂ ਮੈਨੂੰ MCQs ਦੱਸੋ 27 to 30। ਤੁਹਾਨੂੰ ਮੈਂ ਕਿਹਾ ਸੀ ਨਾ ਵੀ ਤੁਸੀਂ ਕ੍ਰਾਸ ਲਾ ਕੇ ਕਰਿਆ ਕਰੋ ਵੀ ਇਹ ਚੀਜ਼ ਮੈਂਸ਼ਨ ਹੈਗੀ ਸੀ ਕਿ ਨਹੀਂ ਹੈਗੀ, ਤੁਸੀਂ ਉਵੇਂ ਕਰ ਦਿਓਗੇ। ਦੋ ਦੇ ਵਿੱਚ ਕਨਫਿਊਜ਼ ਹੋ ਜਾਂਦੇ ਮੈਮ ਆ ਕੇ ਜੀ। ਹਾਂ ਉਹ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਬਿਲਕੁਲ ਐਂ ਪੜ੍ਹ ਕੇ ਦੇਖਿਆ ਕਰੋ, ਮਤਲਬ ਉਸੇ ਉਹ ਲਾਈਨਾਂ ਨੂੰ ਮੈਚ ਕਰਿਆ ਕਰੋ। ਫਿਰ ਜਿਵੇਂ ਫਸਟ ਚ ਦੇਖੋ ਤੁਹਾਨੂੰ ਆ ਵੀ ਕਿਤੇ ਨਹੀਂ ਦਿੱਤਾ ਸੀਗਾ ਵੀ ਵਿਜ਼ਡਮ ਅਪੀਅਰਸ ਟੂ ਬੀ ਅ ਯੂਨੀਕ ਟੂ ਹਿਊਮਨ ਰੇਸ, ਇਹ ਕਿਤੇ ਦਿੱਤਾ ਸੀ ਆਪਾਂ ਨੂੰ ਫਸਟ ਪੈਰਾਗ੍ਰਾਫ ਚ। ਹਾਂਜੀ। ਹਨਾ, ਫਿਰ ਆਪਾਂ ਨੂੰ ਥਰਡ ਜਿਹੜਾ ਸੀ ਸੀਗਾ ਕਨਸੈਪਟ ਆਫ ਵਿਜ਼ਡਮ ਮੇ ਬੀ ਡਿਪੈਂਡ ਔਨ ਸੋਸਾਇਟੀ ਵੀ ਬਿਲੋਂਗ ਟੂ, ਇਹ ਤਾਂ ਕਿਤੇ ਵੀ ਨਹੀਂ ਦਿੱਤਾ ਸੀ ਆਪਾਂ ਨੂੰ, ਇਹਦੀ ਤਾਂ ਗੱਲ ਹੀ ਨਹੀਂ ਹੋਈ ਸੀਗੀ। ਠੀਕ ਹੈ, there is still much to be discovered about nature of wisdom। ਇਹ ਵੀ ਨਹੀਂ ਆਪਾਂ ਨੂੰ ਦਿੱਤਾ ਸੀਗਾ ਵੀ ਉੱਥੇ ਕੋਈ ਹੋਰ ਖੋਜ ਕਰਨ ਵਾਲੀ ਪਈ ਆ, ਡਿਸਕਵਰੀ ਕਰਨ ਵਾਲੀ ਪਈ ਆ। ਫਿਰ ਲਾਸਟ ਕਿਹੜਾ ਬਚਿਆ ਸੀਗਾ ਆਪਣਾ a basic assumption about wisdom may be wrong। ਠੀਕ ਹੈ ਜੀ, ਇਹ ਤੁਹਾਨੂੰ ਦਿੱਤਾ ਪਿਆ ਸੀਗਾ। ਆ ਦੇਖੋ ਇੱਥੋਂ ਦਿੱਤਾ ਪਿਆ ਸੀਗਾ in latest studies so guess that most of us have ability to make wise decisions। ਠੀਕ ਹੈ, ਆਪਣੇ ਕੋਲੇ ਅਬਿਲਿਟੀ ਹੀ ਹੁੰਦੀ ਹੈ ਇਹਦੀ ਵੀ ਆਪਾਂ ਕੀ ਆ ਆਪ ਹੀ ਡਿਸੀਜਨ ਲੈ ਸਕਦੇ ਆ। ਠੀਕ ਹੈ ਜੀ। ਯੈਸ ਮੈਮ।
ਆਪਸ਼ਨਸ ਕੱਟੀ ਜਾਇਆ ਕਰੋ। ਦੇਖੋ ਆਪਣੀਆਂ 3 ਆਪਸ਼ਨਸ ਹੈ ਨਹੀਂ ਸੀਗੀਆਂ, ਆਪਣੇ ਕੋਲੇ ਲਾਸਟ ਬਚੀ ਸੀਗੀ ਬੀ। ਉੱਥੇ ਆਪਾਂ ਨੂੰ ਦੇਖੋ ਫਰਸਟ ਪੈਰਾਗ੍ਰਾਫ ਚ ਕਿਸੇ ਚੀਜ਼ ਦੀ ਵੀ ਨਹੀਂ ਗੱਲ, ਨਾ ਤਾਂ ਹਿਊਮਨ ਬੀਇੰਗ ਦੀ ਵੈਸੇ ਹੋਈ ਸੀ, ਪਰ ਆਪਾਂ ਨੂੰ ਕੋਈ ਉਹਦਾ ਉਹ ਨਹੀਂ ਕਰਕੇ ਦੱਸਿਆ ਗਿਆ ਸੀਗਾ ਵੀ ਕੋਈ ਇਹਨਾਂ ਨੇ ਜਿਵੇਂ ਕਿਹਾ ਸੀ ਆਪਾਂ ਨੂੰ ਵੀ ਜਿਵੇਂ ਵਿਜ਼ਡਮ ਅਪੀਅਰਸ ਟੂ ਬੀ ਯੂਨੀਕ ਟੂ ਅ ਹਿਊਮਨ ਰੇਸ, ਇੱਥੇ ਕਿਤੇ ਦੱਸਿਆ ਤੁਹਾਨੂੰ? ਨਹੀਂ ਦੱਸਿਆ ਨਾ। ਸੀ ਦੀ ਜਿਵੇਂ ਸੀ ਕਨਸੈਪਟ ਆਫ ਵਿਜ਼ਡਮ ਮੇ ਡਿਪੈਂਡ ਔਨ ਸੋਸਾਇਟੀ, ਵੀ ਬਿਲੋਂਗ ਟੂ ਸੋਸਾਇਟੀ ਦੀ ਗੱਲ ਹੀ ਨਹੀਂ ਹੋਈ ਸੀ ਉਰੇ। ਡੀ ਸੀਗਾ देयर इज स्टिल मच ਵੀ ਡਿਸਕਵਰ ਅਬਾਊਟ ਨੇਚਰ ਆਫ ਵਿਜ਼ਡਮ। ਆ ਦੇਖੋ ਆਪਾਂ ਨੂੰ ਕਿਤੇ ਕਹੀ ਨਹੀਂ ਗਿਆ ਵੀ ਆਪਾਂ ਹਲੇ ਹੋਰ ਸਟੱਡੀ ਕਰਨੀ ਹੈ ਇਹਦੇ ਬਾਰੇ ਜਾਂ ਕੁਝ ਰਹਿੰਦਾ ਹੈਗਾ। ਠੀਕ ਹੈ ਜੀ। ਮੈਮ 28 ਦਾ ਕੀ ਆਊਗਾ? 28 ਦਾ ਆਊਗਾ ਜੀ ਸੀ। 28 ਦੇਖੋ ਹੁਣ what does Edgar Grossman suggest about the ability to make wise decision? ਵੀ ਆਪਾਂ ਨੂੰ ਕਿਹੜੀ ਐਬਿਲਿਟੀ ਦੀ ਲੋੜ ਹੈ ਵੀ ਆਪਾਂ ਵਾਈਜ਼ ਡਿਸੀਜਨ ਮਤਲਬ ਵੱਡੇ ਡਿਸੀਜਨ ਜਾਂ ਕਰ ਸਕੀਏ। ਠੀਕ ਹੈ, ਤੇ ਇਹਦਾ ਆਨਸਰ ਆਉਣਾ ਸੀਗਾ ਤੁਹਾਡਾ 28 ਦਾ ਸੀ। the importance of certain influence on it was underestimate। ਵੀ ਜਿਹੜੀਆਂ ਕੁਝ ਕਿ ਇੰਪੋਰਟੈਂਟ ਆ, ਠੀਕ ਹੈ, ਚੀਜ਼ਾਂ ਨਹੀਂ ਜਿਨ੍ਹਾਂ ਨੂੰ ਅੰਡਰਐਸਟੀਮੇਟ ਕੀਤਾ ਗਿਆ ਉਹਨਾਂ ਨੂੰ ਦੇਖਣਾ। ਠੀਕ ਹੈ, ਇਹ ਤੁਹਾਡਾ ਪਿਆ ਸੀਗਾ ਬੀ ਪੈਰਾਗ੍ਰਾਫ ਚ ਪਿਆ ਸੀਗਾ। ਇਹ ਬੀ ਪੈਰਾਗ੍ਰਾਫ ਦੀ ਫਰਸਟ ਲਾਈਨ ਹੀ ਦੇਖੋ ਤੁਹਾਡੀ appears in experimental situation and cultural factor that even more powerful in shaping wisdom than previous amazed। ਠੀਕ ਹੈ, ਵੀ ਜਿਹੜੇ ਇਹ ਅੰਡਰਐਸਟੀਮੇਟ ਕੀਤੇ ਗਏ ਨੇਗੇ ਚੀਜ਼ਾਂ ਇਹ ਇੰਪੋਰਟੈਂਟ ਨਹੀਂ ਆ ਉਹਨਾਂ ਚ, ਇਹਨਾਂ ਚ ਅਬਿਲਿਟੀ ਬਣਦੀ ਆ ਆਪਣੀ ਕੋਈ ਡਿਸੀਜਨ ਲੈਣ ਦੀ। ਮੈਮ ਇਹਦੇ ਅੰਦਰ ਅੰਡਰ ਐਸਟੀਮੇਟਡ ਦਾ ਮਤਲਬ ਇਧਰ ਕੀ ਮੀਨਿੰਗ ਦਿੱਤਾ ਹੋਇਆ ਹੈ ਪੈਸੇਜ ਦੇ ਵਿੱਚ? ਆ ਦੇਖੋ ਆਹ ਵਾਲਾ ਦਿੱਤਾ ਹੋਇਆ ਵੀ ਜਿਹੜੀਆਂ ਪਹਿਲਾਂ ਹੀ ਉਹ ਕੀਤੀਆਂ ਗਈਆਂ ਸੀਗੀਆਂ, ਇਮੇਜਿਨ ਕੀਤੀਆਂ ਗਈਆਂ ਸੀਗੀਆਂ। ਵੀ ਇਹ ਸਾਰੀਆਂ ਚੀਜ਼ਾਂ ਕੀ ਅੰਡਰਐਸਟੀਮੇਟ ਕੀਤੀਆਂ ਗਈਆਂ ਨੇ ਆਪਣੇ ਦੁਆਰਾ। ਠੀਕ ਹੈ ਜੀ। 29 ਦੇਖੋ, according to the third passage, Grossman claims that the level of wisdom and individual shows। ਵੀ ਜਿਹੜਾ ਵਿਜ਼ਡਮ ਦਾ ਲੈਵਲ ਆ ਇੰਡੀਵਿਜੂਅਲ ਨੂੰ ਕੀ ਸ਼ੋ ਕਰਦਾਗਾ। ਠੀਕ ਹੈ, ਇੰਡੀਵਿਜੂਅਲ ਦਾ ਜਿਹੜਾ ਉਹ ਹੁੰਦਾਗਾ ਲੈਵਲ ਹੁੰਦਾਗਾ, ਤਾਂ ਇਹਦਾ ਆਨਸਰ ਆਉਣਾ ਸੀਗਾ ਤੁਹਾਡਾ ਬੀ। ਇਹ ਆਪਾਂ ਨੂੰ ਕੀ ਸ਼ੋ ਕਰਦਾ ਸੀਗਾ ਜਿਹੜੀਆਂ ਵੀ ਇਹ ਡਿਫਰੈਂਟ ਹੋ ਸਕਦਾਗਾ ਅਲੱਗ-ਅਲੱਗ ਸਿਚੁਏਸ਼ਨ ਚ ਅਲੱਗ-ਅਲੱਗ ਹੁੰਦਾ ਇਹ ਕੋਈ ਤਰੀਕਾ ਵੀ ਆਪਾਂ ਕਿਵੇਂ ਸੋਚਦੇ ਹਾਂ ਕਿਸੇ ਚੀਜ਼ ਬਾਰੇ। ਠੀਕ ਹੈ, ਕੋਈ ਇਨਸਾਨ ਕਿਵੇਂ ਸੋਚਦਾਗਾ, ਤੇ ਇਹਦੀ ਤੁਹਾਡੀ ਲੋਕੇਸ਼ਨ ਦੇਖੋ ਕਿੱਥੇ ਸੀ। ਉਹੀ ਪੈਰਾਗ੍ਰਾਫ ਚ ਜਿਹੜਾ ਥਰਡ ਪੈਰਾਗ੍ਰਾਫ ਆ, ਥਰਡ ਪੈਰਾਗ੍ਰਾਫ ਦੇਖੋ ਇਹਦਾ it is impossible to like it is impossible to criticize thought process attribute a wisdom without considering the role of contextual factors। ਇੱਥੋਂ ਲੈ ਕੇ ਤੁਸੀਂ ਕਰਨਾ ਸੀਗਾ ਹਾਂ ਜਮਾ ਲਾਸਟ ਵਾਲੀ ਲਾਈਨ ਹੀ ਦੇਖੋ, ਇਹਦੀ ਇੰਨਾ ਤਾਂ ਲੋੜ ਹੀ ਨਹੀਂ ਦੇਖਣ ਦੀ। some situations are more likely to be promote wisdom than others। ਮਤਲਬ ਅਲੱਗ-ਅਲੱਗ ਸਿਚੁਏਸ਼ਨ ਜਦੋਂ ਆਪਾਂ ਦੇਖਦੇ ਹਾਂ, ਠੀਕ ਹੈ, ਆਪਾਂ ਅਲੱਗ-ਅਲੱਗ ਤਰੀਕੇ ਨਾਲ ਸੋਚਦੇ ਹਾਂ। ਕੁਝ ਸਿਚੁਏਸ਼ਨਸ ਜ਼ਿਆਦਾ ਮਤਲਬ ਆਪਣੀ ਜਿਹੜੀ ਵਿਜ਼ਡਮ ਹੁੰਦੀ ਆ, ਆਪਣੀ ਜਿਹੜੀ ਇੰਟੈਕਚੁਅਲ ਉਹ ਹੁੰਦੀ ਆ, ਪਾਵਰ ਹੁੰਦੀ ਆ ਸੋਚਣ ਦੀ, ਉਹ ਜ਼ਿਆਦਾ ਪ੍ਰਮੋਟ ਕਰਦੀ ਹੈਗੀ। ਕਈ ਸਿਚੁਏਸ਼ਨਸ ਇਹੋ ਜਿਹੀਆਂ ਹੁੰਦੀਆਂ ਨੇ। ਠੀਕ ਹੈ ਜੀ। थर्टी देखो, 30 ਚ ਕਿਸੇ ਦਾ ਡਾਊਟ ਹੈਗਾ ਸੀਗਾ? यस मैम। Okay, what is described in fifth paragraph? Fifth paragraph ਚ ਕੀ ਦੱਸਿਆ ਗਿਆ ਹੈਗਾ ਆਪਾਂ ਨੂੰ? A recommend strategy that can help people to reason wisely। ਸਟ੍ਰੈਟਜੀ ਦੱਸੀ ਗਈ ਹੈ ਆਪਾਂ ਨੂੰ ਜਿਹੜੀ ਹੈਲਪ ਕਰਦੀ ਹੈ people ਨੂੰ ਵੀ ਆਪਾਂ ਕੀ ਆ ਮਤਲਬ ਵਾਈਜ਼ਲੀ ਖੁੱਲ ਕੇ ਕੀ ਆ ਜ਼ਿਆਦਾ ਉਹ ਕਰ ਸਕੀਏ, ਰੀਜ਼ਨ ਉਹ ਕਰ ਸਕੀਏ। ਠੀਕ ਹੈ, ਸੋਚ ਸਕੀਏ। ਫਿਫਥ ਪੈਰਾਗ੍ਰਾਫ ਦੇਖੋ ਇਹਦਾ 1 2 ਓਕੇ
20 ਸੀਗੇ ਤੁਹਾਡਾ 30 ਕੁਐਸਚਨ ਸੀਗਾ ਹਨਾ 30 ਚ ਦੇਖੋ ਆ ਦੇਖੋ ਜਮਾ ਸੇਮ ਲਾਈਨ ਦਿੱਤੀ ਪਈ ਹੈਗੀ ਤੁਹਾਨੂੰ ਇੱਧਰ ਮੋਰ ਬ੍ਰਾਈਡਲੀ ਕਹਿ ਸਕਦੇ ਇੱਥੇ ਇਹ ਤੁਹਾਡਾ ਪੈਰਾਗ੍ਰਾਫ ਹੈਗਾ ਗਾ ਉਹ ਵਾਲਾ ਬਟ ਵੀ ਆਰ ਵਾਲਾ ਬਟ ਵੀ ਆਰ ਤੋਂ ਉੱਪਰ ਵਾਲਾ ਪੈਰਾ ਗਾ ਇਹ ਓਕੇ ਆ ਦੇਖੋ ਆਪੇ ਲਾਈਨ we reasons more broadly and focus more on interpersonal and moral ideals such as justice and impartiality. ਇੱਥੋਂ ਹੀ ਆ ਜਾਊਗਾ ਫੋਕਸ ਔਨ ਤੋਂ ਲੈ ਕੇ ਇਹ ਆਪਾਂ ਨੂੰ ਇਹੀ ਦੱਸਿਆ ਗਿਆ ਵੀ ਆਪਾਂ ਕਿਵੇਂ ਕੀ ਹੈ ਜ਼ਿਆਦਾ ਉਹ ਕਰ ਸਕਦੇ ਹਾਂ ਠੀਕ ਹੈ ਕੀ ਤੇ ਜ਼ਿਆਦਾ ਫੋਕਸ ਕਰ ਸਕਦੇ ਹਾਂ ਕਿਵੇਂ ਆਪਾਂ ਜ਼ਿਆਦਾ ਸੋਚ ਸਕਦੇ ਹਾਂ ਕਿੰਨਾ ਰੀਜ਼ਨਸ ਤੇ ਸੋਚ ਸਕਦੇ ਹਾਂ ਠੀਕ ਹੈ ਜੀ ਹਾਂਜੀ 31 to 35 ਮੈਮ ਇਹ ਤਾਂ ਦੱਸ ਦੋ ਹੀ ਓਕੇ 31 ਦੇਖੋ 31 ਚ ਤੁਹਾਡਾ ਆਉਣਾ ਸੀਗਾ ਡੀ ਚ ਕੀ ਸੀਗਾ ਆਪਣਾ ਮੋਡੈਸਟੀ ਕੀ ਹੁੰਦਾ ਹੈਗਾ ਵੀ ਜਿਹਦੀ ਕੁਆਲਿਟੀ ਹੁੰਦੀ ਹੈਗੀ ਠੀਕ ਹੈ ਕਿਸੇ ਦੀ ਜਿਹੜੀ ਵੀ ਆਪਾਂ ਨੂੰ ਆਪਦੀਆਂ ਐਬਿਲਿਟੀਜ਼ ਤੇ ਜਦੋਂ ਕੋਈ ਪ੍ਰਾਊਡ ਨਹੀਂ ਫੀਲ ਕਰਦਾ ਹਨਾ ਉਹਨੂੰ ਕਹਿੰਦੇ ਆ ਕਿਸੇ ਦੀ ਹੁੰਦੀ ਆ ਐਬਿਲਿਟੀ ਹਨਾ ਵੀ ਉਹ ਚ ਕਿੰਨੀਆਂ ਵੀ ਐਬਿਲਿਟੀਜ਼ ਹੋਣ ਉਹ ਕਿੰਨਾ ਵੀ ਕੋਈ ਵੀ ਕੰਮ ਕਰ ਸਕਦਾ ਹੋਵੇ ਪਰ ਉਹ ਕੀ ਆਪਦੇ ਤੇ ਪ੍ਰਾਊਡ ਨਹੀਂ ਫੀਲ ਕਰਦਾ ਆਪਾਂ ਉਹਨੂੰ ਕਹਿ ਦਿੰਦੇ ਆਂਗੇ ਠੀਕ ਹੈ ਇਹਦੇ ਹੁਣ ਤੁਸੀਂ ਦੇਖੋ 31 ਚ ਕੀ ਕਿਹਾ ਸੀ ਆਪਾਂ ਨੂੰ it is important to have a certain degree of dash regarding the extent of our knowledge ਠੀਕ ਹੈ ਇਹਦਾ ਕੀ ਆ ਗਿਆ ਸੀਗਾ ਤੁਹਾਡਾ ਹੁਣ ਵਨ ਦੀ ਦੇਖੋ ਕਮਿੰਗ ਅਪ ਵਾਲੇ ਚ ਪਈ ਹੈ ਤੁਹਾਡੀ ਇਹ ਆ ਦੇਖੋ ਲਿਮਿਟ ਆਫ one is intellectual humility or recognition of the limits of our own knowledge ਵੀ ਮਤਲਬ ਜਿਹਨੂੰ ਆਪਦੀਆਂ ਲਿਮਿਟੇਸ਼ਨਸ ਆਪਦੀ ਕਿੰਨੀ ਕੁ ਨੌਲੇਜ ਆਉਦੀ ਹੈ ਨਾ ਠੀਕ ਹੈ ਉਹਨੂੰ ਸਭ ਪਤਾਗਾ ਉਹ ਜ਼ਿਆਦਾ ਮਤਲਬ ਉਹ ਨਹੀਂ ਕਰ ਰਿਹਾਗਾ ਸ਼ੋ ਨਹੀਂ ਕਰ ਰਿਹਾਗਾ ਠੀਕ ਹੈ ਤਾਂ ਕਰਕੇ ਕੀ ਉਹਦਾ ਆਨਸਰ ਕੀ ਆ ਗਿਆ ਸੀਗਾ ਮੋਡੈਸਟੀ ਠੀਕ ਹੈ ਜੀ ਸਮਝ ਲੱਗੀ ਆ ਦੁਬਾਰਾ ਰਿਪੀਟ ਕਰਾਂ ਰਿਪੀਟ ਕਰ ਦਿਓ ਮੈਮ ਓਕੇ ਆ ਦੇਖੋ ਮੋਡੈਸਟੀ ਕੀ ਹੁੰਦਾ ਜਦੋਂ ਆਪਾਂ ਕਿਸੇ ਚੀਜ਼ ਨੂੰ ਆਪਣੇ ਚ ਕੁਆਲਿਟੀ ਹੈ ਠੀਕ ਹੈ ਉਹਨੂੰ ਆਪਾਂ ਨੂੰ ਆਪਣੇ ਆਪ ਪਤਾ ਵੀ ਆਪਣੀਆਂ ਲਿਮਿਟੇਸ਼ਨਸ ਕੀ ਆ ਆਪਣੇ ਕੋਲ ਕਿੰਨੀ ਵੀ ਨੌਲੇਜ ਹੋਵੇ ਠੀਕ ਹੈ ਆਪਾਂ ਆਪਣੀਆਂ ਕੁਆਲਿਟੀਜ਼ ਜਾਣਦੇ ਆ ਉਹਨਾਂ ਤੇ ਆਪਾਂ ਪ੍ਰਾਊਡ ਨਹੀਂ ਫੀਲ ਕਰਦੇਗੇ ਤਾਂ ਉਹੀ ਹੋ ਗਿਆ ਫਿਰ ਵੀ ਜਦੋਂ ਆਪਣੇ ਕੋਲੇ ਨੌਲੇਜ ਆ ਪਰ ਆਪਾਂ ਨੂੰ ਪਤਾ ਵੀ ਆਪਣੀਆਂ ਲਿਮਿਟਸ ਕੀ ਨੇ ਹਨਾ ਆਪਾਂ ਨੂੰ ਪਤਾ ਵੀ ਆਪਾਂ ਕਿੰਨੀ ਕੁ ਹੱਦ ਤੱਕ ਆਪਣੇ ਚ ਮਤਲਬ ਆਪਾਂ ਸੋਚ ਸਕਦੇ ਹਾਂ ਜੀ ਕਿੰਨੀ ਕੁ ਹੱਦ ਤੱਕ ਆਪਾਂ ਕੋਈ ਚੀਜ਼ ਕਰ ਸਕਦੇ ਹਾਂ ਨਾ ਆਪਾਂ ਨੂੰ ਉਹਦੀਆਂ ਕੁਆਲਿਟੀਜ਼ ਦੇ ਨਾਲ ਨਾਲ ਆਪਣੀਆਂ ਲਿਮਿਟਸ ਵੀ ਪਤਾ ਨਹੀਂਆਂ ਤਾਂ ਉਹੀ ਚੀਜ਼ ਹੋ ਗਈ ਫਿਰ ਆਪਾਂ ਹੁਣ ਇੱਥੇ ਵੀ ਉਹਨਾਂ ਨੇ ਲਾਈਨ ਚ ਉਹੀ ਚੀਜ਼ ਕਹੀ ਗਈ ਸੀ ਜਿਹੜੀ ਆਪਾਂ ਹੁਣ ਕਰਕੇ ਹਟੇ ਸੀ ਲਾਈਨ ਵੀ ਜਦੋਂ ਆਪਾਂ ਨੂੰ ਆਪਦੀਆਂ ਲਿਮਿਟਸ ਪਤਾ ਆਪਦੀ ਨੌਲੇਜ ਆਪਣੀ ਕਿੱਥੋਂ ਕੁ ਤੱਕ ਆ ਉਹੀ ਚੀਜ਼ ਹੋ ਗਈ ਠੀਕ ਹੈ ਜੀ ਸਮਝ ਲੱਗੀ ਬੋਲੋ ਜੀ ਜੀ next ਦੇਖੋ we should also be able to take a broad dash of many situations ਇਹਦੇ ਚ ਤੁਹਾਡਾ ਆਨਸਰ ਸੀਗਾ 32 ਦਾ 32 ਦਾ ਆਊਗਾ ਜੀ ਤੁਹਾਡਾ A
opinions ਆਪਣੀਆਂ broad ਕੀ ਆ ਮਤਲਬ ਜ਼ਿਆਦਾ ਬਹੁਤ ਵੱਡੀਆਂ opinions ਹਨਾ we should also be able to take a broad opinions ਆ ਜਾਊਗਾ ਠੀਕ ਹੈ ਇਹਦੇ ਚ ਵੀ ਮਤਲਬ ਆਪਾਂ ਨੂੰ ਕੀ ਆ ਕੋਈ ਵੀ ਉਹ ਆਪਾਂ ਨੂੰ ਕੀ ਆਪਾਂ able ਹੈਗੇ ਆ ਵੀ ਜ਼ਿਆਦਾ ਆਪਾਂ ਨੂੰ ਕੀ ਲੈਣੀਆਂ ਚਾਹੀਦੀਆਂ ਨੇ opinions ਬਹੁਤ ਜ਼ਿਆਦਾ ਠੀਕ ਹੈ ਕੋਈ ਵੀ situation ਚ ਤਾਂ ਦੇਖੋ ਇਹ ਤਾਂ 20 ਆ ਗਿਆ ਨਾ 23 ਹੈਗਾ 33 ਹੈ sorry regarding to the extent of our knowledge and take into account regarding the extent of our knowledge ਵੀ ਆਪਦੀ ਆਪਣੀ ਜਿਹੜੀ extent ਆ knowledge ਦੀ ਕਿਸੇ ਹੱਦ ਤੱਕ ਜਿਹੜੀ ਹੱਦ ਆ ਆਪਣੀ knowledge ਦੀ and take into account opinion 32 ਦੇਖੋ ਤੁਹਾਡਾ ਇਹ ਪਈ ਆ ਇਹਦੀ ਲੋਕੇਸ਼ਨ ਦੇਖੋ ਪਈ ਸੀ ਤੁਹਾਡੀ that we मैम had मैम ਹਾਂਜੀ ये ਬੋਲੋ जिथे ऑन नॉलेज लिखा कि उर्दू में लिखा एंड अनदर इज एप्लीकेशन ऑफ पर्सपेक्टिव ਤੁਹਾਡੀ ਆਵਾਜ਼ ਨਹੀਂ ਆ ਰਹੀ मैम अगे लिखा सी ना अनदर तो अगे preparations of perspective wider than मैम आर ऑन नॉलेज तो अगे ही लिखा सीगा ਹਾਂ ਹਾਂ ਉੱਥੋਂ ਹੀ ਹੋਣੀ ਸੀਗੀ ਤੁਹਾਡੀ ਉਹ ਇੱਧਰ ਮਤਲਬ ਉਹ ਪੈਰਾ ਨਹੀਂ ਮਿਲ ਰਿਹਾ ਮੈਨੂੰ ਰੇ ਉਹਦੀ ਨੈਕਸਟ ਟੂ ਲਾਈਨ ਚ ਹੀ ਆ ਜਾ ਉਹਦੀ ਲਾਈਨ ਚ ਹੀ ਸੀਗਾ ਇੱਕ ਮਿੰਟ ਰੁਕੋ ਆਪ ਇੱਧਰ ਚੇਂਜ ਇਨ ਸੋਸ਼ਲ ਤੋਂ ਲੈ ਕੇ ਆ ਦੇਖੋ ठीक है जी देखो change in social relations is also key along with compromise or integration or different attitudes and beliefs उन्होंने इन्हू उधर हो कहता ठीक है जी attitudes ते beliefs नु कहता उन्होंने opinion उधर नेक्स्ट देखो we should also able to take ਮੈਮ ਜਿਹੜੇ ਤੁਸੀਂ ਦੱਸ ਰਹੇ ਹੋ ਇਹ 33 ਦਾ ਨਹੀਂ ਆਉਣਾ ਸੀ ਵਿਊ ਕੀ ਬੋਲਿਆ ਤੁਸੀਂ ਜਸਟ ਸੌਰੀ ਐਟੀਟਿਊਡਸ ਐਂਡ ਬਲੀਫਸ नहीं नहीं ये 32 ਦਾ ਹੈਗਾ ਉਹ ਤਾਂ ਦੇਖੋ 32 opinion 33 ਤਾਂ 33 ਆਊਗਾ ਤੁਹਾਡਾ view 32 ਦਾ opinion ਆਉਣਾ ਸੀਗਾ ਹਾਂਜੀ ਮੈਮ ਫਿਰ 33 ਦਾ ਮਤਲਬ ਤੁਸੀਂ 2 ਦਾ ਤੁਸੀਂ ਇੱਥੋਂ ਦੱਸ ਰਹੇ ਹੋ ਵੀ ਐਟੀਟਿਊਡਸ ਐਂਡ ਬਲੀਫਸ ਹਾਂ ਇਸੇ ਨੂੰ ਕਹਿੰਦੇ ਹਾਂ ਇਹਨਾਂ ਨੂੰ ਕਹਿਤਾ ਉਹਨਾਂ ਨੇ 32 ਚ ਠੀਕ ਠੀਕ ਹੈ 33 ਦੇਖੋ ਹੁਣ 33 ਦਾ ਤੁਹਾਡਾ ਆਨਸਰ ਆਉਣਾ ਸੀਗਾ ਸੀ ਸੀਗਾ ਤੁਹਾਡਾ view ਠੀਕ ਹੈ we should also be able to take a broad view of any situation ਠੀਕ ਹੈ ਤਾਂ ਕਿ ਆਪਾਂ ਨੂੰ ਹਰੇਕ ਸਿਚੁਏਸ਼ਨ ਦਾ ਇੱਕ ਵੱਡਾ ਸਾਰਾ ਵਿਊ ਲੈਣਾ ਚਾਹੀਦਾਗਾ ਤਾਂ ਇਹਦਾ ਤੁਹਾਡਾ ਆਨਸਰ ਦੇਖੋ ਪਿਆ ਉੱਥੇ ਕਮਿੰਗ ਅਪ ਦੀ ਅਗਲੀ ਲਾਈਨ ਚ ਹੈਗਾ ਆ ਦੇਖੋ ਇੱਥੋਂ ਲੈ ਕੇ ਆ ਦੇਖੋ decision is to look at these scenarios from the third party perspective as the giving advice to a friend ਫਿਰ ਉਹੀ ਹੋ ਗਈ ਨਾ ਇਹ ਗੱਲ ਵੀ ਤੁਸੀਂ ਕੀ ਆ ਵੀ ਮਤਲਬ ਇੱਕ ਥਰਡ ਪਾਰਟੀ ਤੁਸੀਂ ਆਪਦਾ ਕੀ ਸਿਨੈਰੀਓ ਬਣਾ ਰਹੇ ਹੋ ਠੀਕ ਹੈ ਤਾਂ ਕਿ ਤੁਸੀਂ ਇੱਕ ਫੇਰ ਕੀ ਹੈ ਇਹਦੋਂ ਬਾਅਦ ਚੋਂ ਕਿਸੇ ਨੂੰ ਐਡਵਾਈਸ ਦੇ ਰਹੇ ਹੋ ਤਾਂ ਕਿ ਤੁਸੀਂ ਆਪਦਾ ਬ੍ਰੌਡ ਵਿਊ ਬਣਾ ਰਹੇ ਹੋਗੇ ਕਿਸੇ ਚੀਜ਼ ਨੂੰ ਆਪਾਂ ਕਿਸੇ ਚੀਜ਼ ਨਾਲ ਬ੍ਰੌਡ ਕਿਸੇ ਥਰਡ ਪਾਰਟੀ ਤੋਂ ਪਰਸਪੈਕਟਿਵ ਲੈ ਕੇ ਫਿਰ ਤੁਸੀਂ ਆਪਦੇ ਫਰੈਂਡ ਨੂੰ ਐਡਵਾਈਸ ਦੇਣੀ ਇਹ ਕੀ ਆਪਣਾ ਬ੍ਰੌਡ ਵਿਊ ਹੈਗਾ ਠੀਕ ਹੈ ਜੀ ਇਹ 34 ਦੇਖੋ 34 ਦਾ ਹੋਣਾ ਸੀ ਤੁਹਾਡਾ ਐਫ ਸੀਗਾ ਆਬਜੈਕਟਿਵਿਟੀ ਇਹਨੂੰ ਕੀ ਕਹਿ ਸਕਦੇ ਆਪਾਂ ਅਨਬੇਸਡ ਕਿਸੇ ਨਾਲ ਵੀ ਮਤਲਬ ਕੋਈ ਪੱਖਪਾਤ ਨਾ ਕਰਨਾ ਹਨਾ ਉਵੇਂ ਕਹਿ ਸਕਦੇ ਇਹਨੂੰ ਤੇ ਇਹ ਤੁਹਾਡੀ ਪਈ ਸੀਗੀ
ਉੱਥੇ ਹੀ ਪਈ ਹੈ ਇਹ ਵੀ ਤੁਹਾਡੀ ਲੋਕੇਸ਼ਨ 34 ਆ ਦੇਖੋ when we adopt a third person observer viewpoint we reason more broadly ਜਦੋਂ ਆਪਾਂ ਕਿਸੇ ਦਾ ਵਿਊ ਪੁਆਇੰਟ ਦੇਖਣ ਲੱਗ ਜਾਂਦੇ ਹਾਂ ਠੀਕ ਹੈ observer ਦਾ ਠੀਕ ਹੈ ਜੀ ਜਦੋਂ ਆਪਾਂ ਕੀ ਅਡਾਪਟ ਕਰਨ ਲੱਗ ਜਾਂਦੇ ਹਾਂ ਕਿਸੇ observer ਵਿਊ ਪੁਆਇੰਟ ਵੀ ਰੀਜ਼ਨ ਮੋਰ ਵਾਈਡਲੀ ਆਪਾਂ ਕੀ ਜ਼ਿਆਦਾ ਉਹ ਕਰਨ ਲੱਗ ਜਾਂਦੇ ਹਾਂ ਜ਼ਿਆਦਾ ਰੀਜ਼ਨਸ ਆਪਦੇ ਕੀ ਆ ਵੱਧ ਕਰਨ ਲੱਗ ਜਾਂਦੇ ਉਹਦੇ ਨਾਲ ਕੀ ਹੋਣ ਲੱਗ ਜਾਂਦਾ ਕਿ ਆਪਾਂ ਕਿਸੇ ਨਾਲ ਬਿਨਾਂ ਕਿਸੇ ਤੋਂ ਮਤਲਬ ਅਨਬੇਸਡ ਕਰੇ ਫਿਰ ਕੀ ਆ ਉਹਦੇ ਨਾਲ ਸੋਚ ਸਕਦੇ ਆ ਉਹਦੀ ਤਰ੍ਹਾਂ ਠੀਕ ਹੈ ਜੀ ਜਦੋਂ ਆਪਾਂ ਕਿਸੇ ਸੈਕੰਡ ਪਰਸਨ ਦਾ ਥਰਡ ਪਰਸਨ ਦਾ ਕੀ ਆ ਆਪਾਂ ਕਿਸੇ ਦਾ ਵਿਊ ਪੁਆਇੰਟ ਕੀ ਆ ਆਬਜ਼ਰਵਰ ਦਾ ਕੀ ਆ ਵੀ ਮਤਲਬ ਅਡਾਪਟ ਕਰ ਲਿਆ ਠੀਕ ਹੈ ਫਿਰ ਕੀ ਆ ਆਪਣਾ ਕੀ ਸੈਂਸ ਜ਼ਿਆਦਾ ਬਰਾਊਡ ਹੋ ਜਾਂਦੇ ਆਪਣੇ ਰੀਜ਼ਨਸ ਜ਼ਿਆਦਾ ਬਰਾਊਡ ਹੋ ਜਾਂਦੇ ਨੇਗੇ ਜ਼ਿਆਦਾ ਵੱਧ ਜਾਂਦੇ ਨੇਗੇ ਠੀਕ ਹੈ ਜੀ ਆਪਾਂ ਮੈਮ ਬਿਨਾਂ ਕਿਸੇ ਆਬਜੈਕਟਿਵਿਟੀ ਦਾ ਮੀਨਸ ਵੀ ਕੀ ਲਿਆ ਹੋਇਆ ਇੱਥੇ ਜਿਨ੍ਹਾਂ ਨੇ ਫੇਅਰਲੀ ਕਰ ਲਓ ਮਤਲਬ ਅਨਬੇਸਡ ਕਰ ਲਓ ਜਿਵੇਂ ਪੱਖਪਾਤ ਬਿਨਾਂ ਪੱਖਪਾਤ ਤੋਂ ਕਿਸੇ ਨਾਲ ਉਹ ਕਰਦੇ ਆ ਜਦੋਂ ਆਪਾਂ ਠੀਕ ਹੈ ਠੀਕ ਹੈ ਉਹੀ ਆ ਲੈਣ ਦਾ ਮਤਲਬ ਸੀਗਾ ਠੀਕ ਹੈ ਠੀਕ ਹੈ ਨੈਕਸਟ ਵੇਖੋ 35 by avoiding the first person perspective we focus more on ਆਪਾਂ ਕਿਹਦੇ ਤੇ ਕਰਦੇ ਆ ਫੋਕਸ ਆਪਣਾ ਜ਼ਿਆਦਾ ਅਵੋਇਡ ਕਰਕੇ ਫਰਸਟ ਪਰਸਨ ਦਾ ਜਿਹੜਾ ਪਰਸਪੈਕਟਿਵ ਹੁੰਦਾਗਾ ਠੀਕ ਹੈ ਆਪਾਂ ਕਾਹਦੇ ਤੇ ਫੋਕਸ ਕਰਦੇ ਆਂਗੇ ਇਹ ਤਾਂ ਤੁਹਾਡਾ ਆਉਣਾ ਸੀਗਾ ਜੀ ਫੇਅਰਨੈਸ ਤੇ ਆਪਾਂ ਵੀ ਮਤਲਬ ਆਪਾਂ ਕੀ ਆ ਫੇਅਰਨੈਸ ਕੀ ਮਤਲਬ ਬਿਨਾਂ ਕਿਸੇ ਪੱਖਪਾਤ ਤੋਂ ਬਿਨਾਂ ਕਿਸੇ ਭੇਦਭਾਵ ਤੋਂ ਉਹ ਤੇ ਜ਼ਿਆਦਾ ਆਪਾਂ ਉਹ ਕਰਦੇ ਆਂਗੇ ਠੀਕ ਹੈ ਤਾਂ ਦੇਖੋ 35 ਦਾ ਜਿਹੜਾ ਤੁਹਾਡਾ ਆਨਸਰ ਆਉਣਾ ਸੀਗਾ ਉਹਦੀ ਥੱਲੜੀ ਲਾਈਨ 'ਚ ਹੀ ਆਊਗਾ ਇਹ ਆ ਦੇਖੋ more on and focus on more interpersonal and moral ideas such as justice and impartiality ਠੀਕ ਹੈ ਜੀ ਫੇਅਰਨੈਸ ਹੀ ਹੋ ਗਿਆ ਇਹ ਜਸਟਿਸ ਹੋ ਗਈ ਜਿਹਨੂੰ impartiality ਹੋ ਗਈ ਜਿਵੇਂ ਵੀ ਮਤਲਬ ਬਿਨਾਂ ਕੋਈ ਪੱਖਪਾਤ ਤੋਂ ਠੀਕ ਹੈ ਜੀ ਠੀਕ ਹੈ ਮੈਮ ਓਕੇ ਜੀ ਨੈਕਸਟ ਦੱਸੋ ਹੁਣ ਤੁਹਾਡੇ 26 to 40 36 ਮੈਮ ਮੈਮ 36 ਦੇਖੋ ਇਹਨਾਂ ਨੇ ਕੀ ਕਿਹਾ ਵੀ ਜਿਹੜੇ ਸਟੂਡੈਂਟ ਪਾਰਟਿਸਿਪੇਟਿੰਗ ਇਨ ਜੌਬ ਪਰਸਪੈਕਟਿਵ ਠੀਕ ਹੈ ਐਕਸਪੈਰੀਮੈਂਟ ਜਿਨ੍ਹਾਂ ਨੇ ਉਹ ਚ ਪਾਰਟਿਸਿਪੇਟਸ ਕੀਤਾ ਸੀਗਾ ਮਤਲਬ ਸਟੂਡੈਂਟ ਸੀਗੇ could choose one of two perspective ਮਤਲਬ ਦੋ ਚੋਂ ਇੱਕ ਚੂਜ਼ ਕੀਤਾ ਜਾਊਗਾ ਠੀਕ ਹੈ ਜਿਹੜਾ ਉਹਨਾਂ ਦਾ ਪਰਸਪੈਕਟਿਵ ਹੈਗਾ ਤਾਂ ਇਹਦੀ ਲੋਕੇਸ਼ਨ ਦੇਖੋ ਇਹਦੇ ਵਿੱਚ ਤੁਹਾਨੂੰ ਦੋ ਚੋਂ ਇੱਕ ਨਹੀਂ ਬਸ ਹੈ ਹੀ ਇੱਕ ਸੀਗਾ ਉਹ ਤਾਂ ਕਰਕੇ ਫਾਲਸ ਆਇਆ ਜੀ ਤੁਹਾਡਾ ਉਹ ਦੇਖੋ ਇਹਦੀ ਲੋਕੇਸ਼ਨ ਸੀਗੀ 30 ਤੁਹਾਡਾ ਹੈਗਾ 36 ਹੈ ਨਾ ਫੋਰ ਐਗਜ਼ਾਮਪਲ ਵਾਲੇ ਉਹਦੇ ਚ ਆਏ ਆ ਦੇਖੋ participants in group assigned to the distant observer role display more wisdom related reasoning ਕੱਲੀ ਰੀਜ਼ਨਿੰਗ ਦਾ ਪਰਸਪੈਕਟਿਵ ਆ ਠੀਕ ਹੈ ਜੀ ਕੋਈ ਦੋ ਨਹੀਂ ਸੀ ਬਸ ਓਨਲੀ ਵਨ ਸੀਗਾ ਉਰੇ ਉਹਨਾਂ ਨੇ ਇੱਕ ਤੋਂ ਹੀ ਲੈਣਾ ਸੀ ਉਹਨਾਂ ਦਾ ਮਤਲਬ ਪਰਸਪੈਕਟਿਵ ਠੀਕ ਹੈ ਓਕੇ 36 ਤੋਂ ਬਾਅਦ ਦੱਸੋ 39 ਮੈਮ 36 ਨੂੰ ਲੱਗ ਗਿਆ ਸਮਝ ਯੈਸ ਮੈਮ ਮੈਂ ਟਰੂ ਕਿਸੇ ਨਾਲ ਫਾਲਸ ਦੇ ਆਨਸਰ ਦੱਸਿਓ ਸਾਰੇ 36 ਸੀਗਾ ਤੁਹਾਡਾ ਫਾਲਸ 37 and 38 ਸੀਗਾ not given 39 ਸੀਗਾ true and 40 ਸੀਗਾ true again 37 and 38 ਤਾਂ ਤੁਹਾਡਾ not given ਹੀ ਆ 39 ਦੇਖੋ in both experiments the participants who looked at the situation from the more detached ਹੁੰਦਾ ਕਿਸੇ separate ਅਲੱਗ-ਅਲੱਗ ਠੀਕ ਹੈ
viewpoint tend to make wiser decisions ਵੀ ਮਤਲਬ ਉਹਨਾਂ ਦਾ ਕੀ ਹੈਗਾ ਯੂਜ਼ਲੀ ਉਹ ਕੀ ਹੈਗਾ ਜ਼ਿਆਦਾ ਡਿਸੀਜਨ ਵੱਡੇ ਡਿਸੀਜਨ ਲੈਂਦੇ ਨੇਗੇ ਜਿਹੜੇ ਅਲੱਗ-ਅਲੱਗ ਵਿਊ ਪੁਆਇੰਟ ਤੋਂ ਸੋਚਦੇ ਨੇਗੇ ਠੀਕ ਹੈ ਜੀ ਇਹਦਾ ਤੁਹਾਨੂੰ ਐਗਜ਼ਾਮਪਲ ਦਿੱਤੀ ਗਈ ਸੀ ਹਸਬੈਂਡ ਵਾਈਫ ਦੀ 39 ਦੇਖੋ ਤੁਹਾਡਾ ਲਾਸਟ ਸੈਕਿੰਡ ਪੈਰਾਗ੍ਰਾਫ ਚ ਪਿਆਗਾ ਈਗੋ ਡਿਸੈਂਟਰਿੰਗ हाँ देखो इत्थे पिया इन अनदर स्टडी ए वाली लाइन च in another study couples in long term romantic relationship were instructed in visualize and resolve relationship conflict under through eyes and इत्थों नहीं आना चाहिए ਇੱਥੋਂ ਆਊਗਾ ਇੱਥੋਂ ਦੇਖੋ ਤੁਸੀਂ ਇਹਦਾ ਉਹਨਾਂ ਨੇ ਇੱਧਰ ਕੁਐਸਚਨ ਚ ਕੀ ਕਿਹਾ ਸੀ ਆਪਾਂ ਨੂੰ ਵੀ ਜਿਹੜੀਆਂ ਦੇਖੋ in both experiments the participants who looked at situation from more detached viewpoint ਮਤਲਬ ਜਿਹੜੇ ਐਕਸਪੈਰੀਮੈਂਟ ਇੱਕ ਐਕਸਪੈਰੀਮੈਂਟ ਚ ਦੇਖਿਆ ਗਿਆ ਠੀਕ ਹੈ ਦੋ ਐਕਸਪੈਰੀਮੈਂਟਸ ਵੀ ਜਿਹੜੇ ਪਾਰਟਿਸਿਪੈਂਟ ਨੇ ਠੀਕ ਹੈ ਉਹ ਅਲੱਗ-ਅਲੱਗ ਵਿਊ ਪੁਆਇੰਟ ਤੋਂ ਸੋਚਦੇ ਆਗੇ ਠੀਕ ਹੈ ਤਾਂ ਉਹ ਯੂਜ਼ਲੀ ਕੀ ਕਰਦੇ ਨੇਗੇ ਵੀ ਜ਼ਿਆਦਾ ਵੱਡੇ ਡਿਸੀਜਨਸ ਲੈਂਦੇ ਨੇ ਠੀਕ ਹੈ ਤਾਂ ਵਿਊ ਪੁਆਇੰਟ ਅਲੱਗ-ਅਲੱਗ ਹੀ ਜਦੋਂ ਦੇਖੋ ਈਗੋ ਆ ਗਈ ਨਾ couples in other eye condition were significantly more likely to rely on wise reasoning and recognize other perspective and searching for a compromise ਠੀਕ ਹੈ ਜੀ ਵੀ ਜਿਹੜੇ couples in others eyes ਠੀਕ ਹੈ ਵੀ ਹੋਰਾਂ ਦੀ ਨਿਗਾਹ ਚ ਜਿਹੜੇ ਵੀ ਉਹ ਕੀ ਆ significantly more likely to rely on wise reasoning ਵੀ ਮਤਲਬ ਜ਼ਿਆਦਾ ਵੱਡੀ reasoning ਦੇ recognize other perspectives ਮਤਲਬ ਹੋਰ ਕਿਸੇ perspective ਦੇ ਹੋਰ ਕਿਸੇ view point ਤੋਂ ਦੇਖਦੇ ਨੇ ਤੇ searching for compromise ਵੀ ਉਹ ਕੀ ਆ ਉਹ ਭਾਲ ਕਰਦੇ ਨੇ compromise ਕਰਨ ਦੀ ਵੀ ਆਪਾਂ ਮਤਲਬ ਰਿਲੇਸ਼ਨਸ਼ਿਪ ਕੰਪਰੋਮਾਈਜ਼ ਕਿਵੇਂ ਕਰਗੇ ਕੰਪੇਅਰ ਟੂ ਦੀ ਕਪਲਸ ਇਨ ਈਗੋਸੈਂਟਰਿਕ ਕੰਡੀਸ਼ਨਸ ਜਿਹੜੇ ਈਗੋ ਜਿਨ੍ਹਾਂ ਚ ਈਗੋ ਹੁੰਦੀ ਆ ਉਹਨਾਂ ਦੇ ਕੰਪੇਅਰ ਠੀਕ ਹੈ ਜੀ ਫੋਰਟੀ ਚ ਕਿਸੇ ਨੂੰ ਪ੍ਰੋਬਲਮ ਹੈ नो मैम 40 ਚ ਕਿਸੇ ਨੂੰ ਪ੍ਰੋਬਲਮ ਨਹੀਂ 40 ਦੇਖੋ ਤਾਂ true ਸੀਗਾ Grossman believes that person's wisdom is determined by the intelligence to only very limited extent ਵੀ ਜਿਹੜੀ ਕਿਸੇ person ਦੀ wisdom ਆ ਠੀਕ ਹੈ intelligence ਹੀ ਆ ਉਹ ਕਾਹਦੇ ਦੁਆਰਾ determined ਕੀਤੀ ਜਾਂਦੀ ਹੈਗੀ ਵੀ ਜਿਹੜੀ ਉਹਦੀ ਕੁਛ ਕੁ ਹੱਦ ਤੱਕ ਦੀ ਇੰਟੈਲੀਜੈਂਸ ਹੁੰਦੀ ਹੈ ਥੋੜੀ ਬਹੁਤ ਐਕਸਟੈਂਟ ਤੱਕ ਕੁਛ ਕੁ ਹੱਦ ਤੱਕ ਇੰਟੈਲੀਜੈਂਸ ਹੁੰਦੀ ਹੈ ਉਹਦੇ ਦੁਆਰਾ ਹੀ ਉਹ ਡਿਟਰਮਿਨੇਟ ਕਰ ਦਿੱਤੀ ਜਾਂਦੀ ਹੈਗੀ ਠੀਕ ਹੈ ਤਾਂ 40 ਦੀ ਲੋਕੇਸ਼ਨ ਦੇਖੋ ਤੁਹਾਡੀ ਸੇਮ ਹੋ ਪਿਆ ਸੀਗਾ ਇਹ ਫਸਟ ਚ ਪਿਆ ਵੀ ਮਾਈਟ ਵਾਲੇ ਤੋਂ ਲੈ ਕੇ a student with wisdom with intelligence or particularly personality traits but search show that small positive relationship between wise thinking and crystallized intelligence and personality traits of openness and agreeableness ਠੀਕ ਹੈ ਜੀ ਵੀ ਮਤਲਬ ਇਹ ਥੋੜੇ ਕਿਤੇ ਉਹਦੇ ਤੋਂ ਹੀ ਮਤਲਬ ਆਪਾਂ ਕੀ ਕਰ ਸਕਦੇ ਹਾਂ ਜੀ ਡਿਟਰਮੀਨੈਂਟ ਕੀਤੀ ਜਾ ਸਕਦੀ ਹੈ ਕਿਸੇ ਪਰਸਨ ਦੀ ਇੰਟੈਲੀਜੈਂਸ ਹੀ ਹੁੰਦੀ ਹੈ ਜਿਹੜੀ ਠੀਕ ਹੈ ਜੀ ਕਿਸੇ ਨੂੰ ਕਿਤੇ ਡਾਊਟ ਹੋਵੇ नो मैम ਓਕੇ ਸਕੋਰ ਦੱਸੋ ਆਪਦੇ ਸਕੋਰ ਦੱਸੋ ਸਾਰੇ ਆਪਦੇ ਕਿੰਨੇ ਬਣੇ ਤੁਹਾਡੇ ਰੀਡਿੰਗ ਚ ਅੱਜ 26 ਗੁਰਪ੍ਰੀਤ ਗਗਨ 28 ਵੀਰਾ ਰਾਣੀ 26 ਗੁੱਡ ਵੀ 24 ਬਾਕੀ ਵੀ ਦੱਸੋ ਆਪਦੇ ਸਕੋਰ ਵਧੀਆ ਆਏ ਨੇ ਰੀਡਿੰਗ ਦਾ ਲਾਸਟ ਪੈਸੇਜ ਥੋੜਾ ਟਫ ਸੀਗਾ ਜਸਲੀਨ ਉੱਪਲ ਗੁਰਲੀਨ 30 ਵੈਰੀ ਗੁੱਡ ਗੁਰਪਿੰਦਰ 23 ਪ੍ਰਵੀਨ 21 ਜਸਲੀਨ 27 ਰਾਜਵਿੰਦਰ 28 ਗੁੱਡ ਕੁਲਵਿੰਦਰ 24 ਹਰਮਨ 28 ਵੈਰੀ ਗੁੱਡ
ਓਕੇ ਜੀ, ਕੱਲ ਦਾ ਹੋਮਵਰਕ ਆ ਤੁਹਾਡਾ। ਨੈਕਸਟ ਤੁਸੀਂ ਸਾਰੀ ਰੀਡਿੰਗ ਕਰਨੀ ਹੈ ਕਿ ਫਸਟ ਪੈਸੇਜ ਕਰਨਾ? ਮੈਮ ਫੁੱਲ। ਮੈਮ ਮੈਨੂੰ ਇੱਕ ਡਾਊਟ ਆ ਜੀ। ਹਾਂ ਬੋਲੋ ਜੀ। ਮੈਮ ਜਿਹੜੀ ਤੂੰ ਪਹਿਲਾਂ ਰੀਡਿੰਗ ਭੇਜੀ ਸੀ ਉਹਦੇ ਵਿੱਚ 4th ਪੈਸੇਜ ਦਾ ਜਿਹੜਾ ਟੈਸਟ ਨੰਬਰ 4 ਦਾ ਸੈਕੰਡ ਪੈਸੇਜ ਆ ਕਿਹੜਾ ਸੀਗਾ? ਮੈਮ ਸੈਕੰਡ ਟੈਸਟ ਨੰਬਰ 4 ਮੈਮ ਓਕੇ, ਨੇਮ ਕੀ ਸੀ ਉਹਦਾ? ਡਿਜ਼ਰਟੀਫਿਕੇਸ਼ਨ ਮੈਮ। ਟੈਸਟ 4 ਕਹਿ ਰਹੇ ਹੋ ਤੁਸੀਂ, ਜਿਹੜਾ ਕੱਲ ਹੋਇਆ ਸੀਗਾ? ਨਹੀਂ ਮੈਮ, ਜਿਹੜੀ ਪੁਰਾਣੀ ਰੀਡਿੰਗ ਸੀ ਜਿਹੜੀ ਤੂੰ ਪਹਿਲਾਂ ਭੇਜੀ ਸੀ ਸਾਨੂੰ, ਆਹ ਵਾਲੀ ਰੀਡਿੰਗ ਤੋਂ। ਅੱਛਾ, ਆਹ ਪੀਡੀਐਫ ਤੋਂ ਵੀ ਪਹਿਲਾਂ ਪੀਡੀਐਫ ਸੀ ਜਿਹੜਾ? ਹਾਂਜੀ ਹਾਂਜੀ ਮੈਮ। ਉਹਦਾ ਕੀ ਉਹ 'ਚ ਕੀ ਟੈਸਟ ਪ੍ਰੋਬਲਮ ਆ ਨੰਬਰ ਮੈਮ ਤੁਹਾਨੂੰ? 4 ਤਜਿੰਦਰ ਤੁਹਾਡੀ ਆਵਾਜ਼ ਨਹੀਂ ਕਲੀਅਰ ਆ ਰਹੀ ਤਜਿੰਦਰ। ਮੈਮ ਉਹਦੇ ਵਿੱਚ ਪੈਰਾਗ੍ਰਾਫ ਲਿਖਣੇ ਆਪਾਂ A ਤੋਂ ਲੈ ਕੇ H ਤੱਕ, ਹਾਂ ਬਟ ਉਹਨਾਂ ਨੇ ਉੱਪਰ ਆਪਸ਼ਨ ਨਹੀਂ ਦਿੱਤੀ ਵੀ ਆਪਾਂ ਇੱਕ ਤੋਂ ਵੱਧ ਨੂੰ ਯੂਜ਼ ਕਰ ਸਕਦੇ ਆ। ਮੈਂ ਗੂਗਲ ਤੇ ਆਨਸਰ ਸਰਚ ਕੀਤੇ ਸੀ, ਉਹਦੇ ਵਿੱਚ 2 ਆਨਸਰ ਦੇ ਵਿੱਚ ਸੇਮ ਦਿੱਤਾ ਹੋਇਆ, ਡੀ ਆਨਸਰ ਦਿੱਤਾ ਹੋਇਆ ਹੈਗਾ ਉਹਨਾਂ ਨੇ। ਓਕੇ ਜੀ। ਤੇ ਮੈਂ ਪਰਸਨਲੀ ਰੁਪਿੰਦਰ ਮੈਮ ਨੂੰ ਮੈਸੇਜ ਕੀਤਾ ਸੀ, ਉਹ ਕਹਿ ਰਹੇ ਸੀ ਕਿ ਨਹੀਂ ਰੀਡਿੰਗ ਦੀ ਕਲਾਸ ਦੇ ਵਿੱਚ ਕਨਫਰਮ ਕਰ ਲਿਓ ਮੈਨੂੰ, ਜੇ ਉਹਦੇ ਆਨਸਰ ਚੈੱਕ ਕਰਵਾ ਦਿਓ ਤੁਸੀਂ। ਉਹ ਮੈਂ ਤੁਹਾਨੂੰ 1 ਮਿੰਟ ਰੁਕੋ ਮੈਮ। ਹਾਂ ਓਕੇ ਹਾਂਜੀ, ਉਹ ਤੁਹਾਨੂੰ ਐਗਜ਼ਾਮ 'ਚ ਨਾ ਕਈ ਵਾਰ ਇੱਥੇ ਮਿਸਪ੍ਰਿੰਟ ਹੋ ਜਾਂਦਾ ਗਾ, ਤੇ ਉੱਥੇ ਤੁਹਾਨੂੰ ਐ ਨਹੀਂ ਹੋਊਗਾ, ਉੱਥੇ ਤੁਹਾਨੂੰ ਦਿੱਤਾ ਹੋਊਗਾ ਜੇ ਤੁਸੀਂ 1 ਤੋਂ ਵੱਧ ਲਿਖ ਸਕਦੇ ਹੋਏ ਨਾ ਤਾਂ ਫਿਰ ਤੁਹਾਨੂੰ ਦਿੱਤਾ ਹੋਊਗਾ ਉੱਥੇ। ਐਗਜ਼ਾਮ 'ਚ ਨਹੀਂ ਤੁਹਾਡੇ ਆਈ ਕੋਈ ਗਲਤੀ ਹੋਣੀ ਗੀ। ਠੀਕ ਹੈ ਤੇਜਿੰਦਰ? ਠੀਕ ਹੈ ਮੈਮ। ਠੀਕ ਓਕੇ ਹੈ ਜੀ, ਮੈਮ। ਕੱਲ ਤੁਸੀਂ ਕਰਨਾ ਗਾ ਟੈਸਟ ਨੰਬਰ 6 ਹੈ ਤੁਹਾਡਾ, ਮੈਨੂੰ ਲੱਗਦਾ ਅੱਜ 5 ਸੀਗਾ। ਯੈਸ ਮੈਮ। ਕੱਲ ਨੂੰ 6 ਕਰਨਾ ਤੁਸੀਂ। ਓਕੇ, ਕੱਲ ਹੀ ਤੁਹਾਡਾ ਕੋਈ ਵੀ ਹੋਮਵਰਕ ਨਹੀਂ ਹੈਗਾ ਗਾ। ਕੱਲ ਤੁਹਾਨੂੰ ਨਾ 2 ਟਾਈਪਸ ਕਲੀਅਰ ਕਰਵਾਈਆਂ ਜਾਣਗੀਆਂ। ਜਿਹੜਾ ਕੱਲ ਵਾਲਾ ਟੈਸਟ ਨੰਬਰ 5 ਹੈਗਾ, ਉਹਦੇ ਚੋਂ ਇੱਕ ਤਾਂ ਜਿਹੜੀ ਤੁਹਾਡੀ ਸੀ ਵੀ ਕਿਹੜਾ ਪੈਰਾਗ੍ਰਾਫ ਇਨਫੋਰਮੇਸ਼ਨ ਕੰਟੇਨ ਕਰਦਾ, ਇੱਕ ਤਾਂ ਉਹ ਵਾਲੀ ਤੇ ਇੱਕ ਟਰੂ ਫਾਲਸ ਵਾਲੀ। ਠੀਕ ਹੈ ਜੀ? ਫਸਟ 2 ਪੈਸੇਜ ਹੋਣਗੇ ਤੁਹਾਡੇ। ਠੀਕ ਹੈ ਮੈਮ। ਓਕੇ ਮੈਮ ਟੈਸਟ 6 ਦੇ ਫਸਟ 2 ਪੈਸੇਜ ਕਰਨੇ? ਨਹੀਂ ਕਰਨੇ ਨਹੀਂ ਹੈਗੇ, ਤੁਹਾਨੂੰ ਸਿਰਫ ਡਿਸਕਸ਼ਨ ਦਿੱਤੀ ਜਾਊਗੀ ਇਹਦੀ। ਠੀਕ ਹੈ, ਕੱਲ ਤੁਹਾਡਾ ਕੋਈ ਹੋਮਵਰਕ ਨਹੀਂ ਹੈਗਾ, ਤੁਹਾਡੀ ਬਸ ਓਪਨ ਕਲਾਸ ਲੱਗਣੀ ਹੈ ਕੱਲ। ਮੈਮ ਡਿਸਕਸ਼ਨ ਕਿਸ ਰੀਡਿੰਗ ਦੀ ਹੋਏਗੀ ਫਿਰ? ਤੁਹਾਡੀ ਡਿਸਕਸ਼ਨ ਮਤਲਬ ਮੈਂ ਤੁਹਾਨੂੰ ਖੁਦ ਡਿਸਕਸ਼ਨ ਦਊਂਗੀ ਸਾਰੇ 2 ਪੈਸੇਜ ਦੀ, ਜਿਹੜਾ ਤੁਹਾਡਾ ਨੈਕਸਟ ਟੈਸਟ ਹੈਗਾ। ਤੁਹਾਡੀ ਓਪਨ ਰੀਡਿੰਗ ਹੋਗੀ ਕੱਲ। ਓਕੇ ਮੈਮ, ਫਿਰ ਘਰ ਤੋਂ ਕੋਈ ਰੀਡਿੰਗ ਨਹੀਂ ਕਰਨੀ ਹੁਣ ਮੈਂ? ਨਹੀਂ, ਤੁਸੀਂ ਨਹੀਂ ਕੋਈ ਰੀਡਿੰਗ ਕਰਨੀ ਕੱਲ, ਤੁਹਾਨੂੰ ਕੋਈ ਹੋਮਵਰਕ ਨਹੀਂ ਹੈਗਾ। ਓਕੇ ਮੈਮ। ਓਕੇ ਜੀ, ਕੱਲ ਤੁਹਾਨੂੰ ਸਾਰੀਆਂ ਮਤਲਬ ਜਿਹੜੇ 2
ਹੋਣਗੇ ਟਾਈਪ ਉਹਨਾਂ ਦੀ ਕਲੀਅਰ ਕਰਵਾਈ ਜਾਊਗੀ ਵੀ ਕਿਵੇਂ ਕੁਐਸਚਨ ਤੁਸੀਂ ਕਰਨਾ ਕਿਵੇਂ ਅਟੈਂਪਟ ਕਰਨਾ ਠੀਕ ਹੈ ਜੀ Yes, ma'am. ਓਕੇ ਜੀ ਹੁਣ ਤੁਹਾਨੂੰ 2 ਮਿੰਟ ਤੱਕ ਤੁਹਾਡੀ ਰਾਈਟਿੰਗ ਦੀ ਕਲਾਸ ਸਟਾਰਟ ਹੋਊਗੀ ਟਾਸਕ 1 ਦੀ
ਹਾਂਜੀ ਰਜੇ, may audible to everyone? Yes, ma'am. ਓਕੇ ਦੈਨ ਆਪਣੀ ਟਾਸਕ 1 ਦੀ ਕਲਾਸ ਹੈ। ਆਪਾਂ ਸ਼ੁਰੂ ਕਰਦੇ ਹਾਂ ਸੇਮ ਐਜ਼ ਇਟ ਇਜ਼। ਜਿਹੜਾ ਆਪਣਾ ਕੰਬੀਨੇਸ਼ਨ ਚਾਰਟ ਚੱਲ ਰਿਹਾ ਅੱਜ ਵੀ ਉਹ ਚੱਲ ਰਿਹਾ ਸੀ, ਕੱਲ ਤੁਸੀਂ ਕਰਿਆ ਸੀ, ਅੱਜ ਫਿਰ ਸੈਂਪਲ ਚੱਲੂਗਾ। ਅੱਜ ਦੇਖੋ ਆਪਾਂ ਨੂੰ ਕੀ ਨੇ, ਦੋ ਚਾਰਟਸ ਨੇ। ਇੱਕ ਫਸਟ ਕਿਹੜਾ ਗਾ ਜੀ? ਬਾਰ ਚਾਰਟ ਮੈਮ। ਬਾਰ। ਐਂਡ ਅਗਲਾ ਕਿਹੜਾ ਜੀ? ਪਾਈ। ਤਾਂ ਦੋਨਾਂ ਚ ਕਿਹੜੀਆਂ ਸਟਰਕਚਰਸ ਯੂਜ਼ ਹੋਣਗੀਆਂ? ਇੱਕ ਦੇ ਵਿੱਚ ਬਾਰ ਦੀਆਂ, ਇੱਕ ਦੇ ਵਿੱਚ ਪਾਈ ਦੀਆਂ। ਪਹਿਲਾਂ ਆਪਾਂ ਨੂੰ ਦਿੱਤਾ ਕਿ ਉਹ ਇਹ ਦੇਖਦੇ ਆ, ਕਹਿੰਦੇ ਜਿਹੜਾ ਬਾਰ ਗ੍ਰਾਫ ਹੈ ਉਹ ਕੀ ਦਿਖਾ ਰਿਹਾ ਸੀ? ਇਨਰੋਲਮੈਂਟ। ਇਨਰੋਲ ਹੁੰਦਾ ਆਪਾਂ ਪਾਰਟਿਸਿਪੇਟ ਕਰਦੇ ਆ ਜਦੋਂ ਕਿਸੇ ਚੀਜ਼ ਦੇ ਵਿੱਚ। ਕਹਿੰਦੇ ਇਨਰੋਲਮੈਂਟ ਆਫ ਸਟੂਡੈਂਟਸ ਜਿਹੜੀ ਕਿਹਦੇ ਵਿੱਚ ਸੀਗੀ? ਮਿਊਜ਼ਿਕ ਦੇ ਵਿੱਚ ਸੀਗੀ। ਕਿੱਥੇ? ਇੱਕ ਆਸਟ੍ਰੇਲੀਅਨ ਯੂਨੀਵਰਸਿਟੀ ਦੇ ਵਿੱਚ 2002 ਤੋਂ ਲੈ ਕੇ 2006 ਦੇ ਵਿੱਚ। ਤਾਂ ਸਾਰੇ ਈਅਰਸ ਦਿੱਤੇ ਹੋਏ ਨੇ। ਐਂਡ ਦਾ ਜਿਹੜਾ ਪਾਈ ਚਾਰਟ ਆ ਉਹ ਕੀ ਸ਼ੋ ਕਰਾ ਰਿਹਾ ਹੈਗਾ ਵੀ ਜਿਹੜੇ ਹਾਊ ਦੇ ਚੂਜ਼ देयर ਕਰੀਅਰ ਆਫਟਰ ਦਾ ਕੋਰਸ। ਕਹਿੰਦੇ ਉਹਨਾਂ ਨੇ ਕਿਵੇਂ ਉਹਨਾਂ ਨੇ ਆਪਣਾ ਕੋਰਸ ਚੂਜ਼ ਕੀਤਾ ਹੈ। ਮਤਲਬ 20% ਲੋਕ ਸੇਮ profession ਚ ਗਏ ਨੇ, ਜਿਹੜੇ 25% ਨੇ ਉਹ ਸਿਮਿਲਰ profession ਚ ਗਏ ਨੇ, ਤੇ 55% ਕਾਹ ਚ ਗਏ ਨੇ? ਡਿਫਰੈਂਟ profession ਚ ਗਏ ਨੇ। ਸੇਮ ਹੁੰਦਾ ਜੀ ਸੇਮ, ਜਾਂ ਸਿਮਿਲਰ ਹੁੰਦਾ ਉਹਦੇ ਨਾਲ ਮਿਲਦਾ ਜੁਲਦਾ, ਤੇ ਡਿਫਰੈਂਟ ਮਤਲਬ ਟੋਟਲੀ ਡਿਫਰੈਂਟ। ਠੀਕ ਹੈ ਕਲਾਸ? ਯੈਸ ਮੈਮ। ਪਹਿਲਾ ਚਾਰਟ ਆਪਾਂ ਨੂੰ ਕੀ ਦਿਖਾ ਰਿਹਾ ਕਿ Yes, ma'am. 2001 ਦੇ ਜਿਵੇਂ 2000 ਦੇ ਵਿੱਚ ਸਿਮਿਲਰ ਪ੍ਰਪੋਰਸ਼ਨ ਆਫ ਮੇਲ ਐਸ ਵੈਲ ਐਸ ਫੀਮੇਲ ਪਾਰਟਿਸਿਪੇਟਡ ਇਨ ਕਾਦੇ ਵਿੱਚ? ਮਿਊਜ਼ਿਕ ਦੇ ਵਿੱਚ। ਇੱਥੇ ਤੁਸੀਂ ਕੀ ਯੂਜ਼ ਕਰ ਸਕਦੇ ਹੋ? ਇਹਦਾ ਸਟੂਡੈਂਟ ਦੱਸ ਦਾਂਗੇ, ਇਹਦੇ ਵਿੱਚ ਕੀ ਦੱਸ ਦਾਂਗੇ? ਡਿਫਰੈਂਸ ਵਾਲੀ ਵੀ ਲੱਗ ਜੂ, ਫੋਲੋਡ ਬਾਏ ਵਾਲੀ ਵੀ ਲੱਗ ਜੂਗੀ। ਠੀਕ ਹੈ ਜੀ। ਓਵਰਆਲ ਤੁਸੀਂ ਇਹਦੇ ਵਿੱਚ ਕੀ ਬਣਾ ਸਕਦੇ ਹੋ ਕਿ ਜਿਹੜੀ ਫੀਮੇਲ ਆ ਉਹ ਜ਼ਿਆਦਾ ਇੰਟਰਸਟਿਡ ਸੀ, ਤੇ ਵਾਈਲ ਜਿਹੜੇ ਲੋਕਾਂ ਨੇ ਪਾਈ ਚਾਰਟ ਦਾ ਕੀ ਬਣਾ ਦਾਂਗੇ? ਲੀਸਟ ਦੱਸ ਦਾਂਗੇ ਵੀ ਲੀਸਟ ਪ੍ਰਪੋਰਸ਼ਨ ਆਫ ਪੀਪਲ ਜਿਹੜੇ ਇਨਰੋਲਡ ਹੋਏ ਸੀਗੇ ਜਾਂ ਉਹਨਾਂ ਨੇ ਆਪਣਾ ਕਰੀਅਰ ਚੂਜ਼ ਕੀਤਾ ਸੀ ਸੇਮ profession ਦੇ ਵਿੱਚ ਕਰਿਆ ਸੀ। ਇੰਟਰੋ ਕਿਵੇਂ ਬਣ ਸਕਦੀ ਹੈ? ਇੱਕ ਵਾਰੀ ਮੋਟਾ ਮੋਟਾ ਦੇਖਦੇ ਹਾਂ, ਦੈਨ ਆਪਾਂ ਲਿਖਿਆ ਹੋਇਆ ਦੇਖਾਂਗੇ। ਪਲੀਜ਼ ਇਹਦਾ ਸਕਰੀਨਸ਼ਾਟ ਲੈ ਲਓ ਸਾਰੇ, Ma'am, ਨਾਲ ਹੀ done. ਸਕਰੀਨ ਦਾ ਲੈ ਲਓ। ਹੁਣ ਦੇਖੋ ਬਾਅਦ ਇਹਦੀ ਇੰਟਰੋ ਕਿਵੇਂ ਬਣ ਸਕਦੀ ਹੈ ਵੀ ਜਿਹੜੀ ਇਨਫੋਰਮੇਸ਼ਨ ਹੈ ਰਿਗਾਰਡਿੰਗ ਦ ਪ੍ਰਪੋਰਸ਼ਨ ਆਫ ਸਟੂਡੈਂਟ। ਇੰਟਰੋ ਤੇ ਓਵਰਆਲ ਦੀ ਗੱਲ ਕਰਦੇ ਹਾਂ। ਹੁਣ ਇਹ ਦੱਸੋ ਕਿ ਤੁਸੀਂ ਬਾਰ ਚਾਰਟ ਨੂੰ ਕਿਵੇਂ ਕਹਿ ਸਕਦੇ ਹੋ? ਪਹਿਲੇ ਚ ਤਾਂ ਤੁਸੀਂ ਸਿਮਿਲਰ ਵਾਲੀ ਲਾ ਦੋਗੇ ਜੀ। ਠੀਕ ਹੈ, ਈਚ ਦੱਸ ਕੇ ਕਿ ਈਚ 20 ਤੇ ਆ ਤੇ ਸਿਮਿਲਰ ਪ੍ਰਪੋਰਸ਼ਨ ਹੈਗਾ। ਤੇ ਆਫਟਰ ਦੈਟ ਤੁਸੀਂ ਕੀ ਲਾ ਦੋਗੇ ਵੀ ਜਿਹੜੀ ਫੀਮੇਲ ਦੀ ਪਰਸੈਂਟਾਈਲ ਆ ਅਲੱਗ-ਅਲੱਗ ਈਅਰ ਦੇ ਵਿੱਚ ਉਹ ਕਿੱਥੇ ਸੀਗੇ? ਮੈਮ ਇਹਦੇ 22 ਦੇ ਚ ਵਿੱਚ। ਇਹ ਕਹਿ ਸਕਦੇ ਆ ਵੀ ਇਹਨਾਂ ਨੇ ਅਪਵਰਡ ਟ੍ਰੈਂਡ ਫੋਲੋ ਕਰਿਆ ਹੋਇਆ ਹੈਗਾ। ਨਹੀਂ ਨਹੀਂ ਜੀ, ਨਹੀਂ ਇਹ ਲਾਈਨ ਚ ਹੀ ਕਹਿ ਕਹੋਗੇ ਸਕਦੇ ਹੋ। ਤੁਸੀਂ ਆਪਾਂ ਇਹ ਕਹਿ ਸਕਦੇ ਵੀ 2021 ਤੋਂ ਲੈ ਕੇ 2003 ਤੱਕ ਜਿਹੜੀ ਮੇਲਸ ਦੀ ਪ੍ਰਪੋਰਸ਼ਨ ਸੀਗੀ। ਸੇਮ ਰਹੀ ਹੈ। ਨਹੀਂ ਜੀ ਸੌਰੀ, ਫੀਮੇਲ ਦੀ ਦੱਸਾਂਗੇ ਕਿ 22 ਤੋਂ ਸੀਗੀ ਤੇ ਉਹ ਰੇਂਜ ਕਿੱਥੇ ਤੱਕ ਹੋ ਗਈ ਸੀ? 42 ਤੱਕ ਹੋ ਗਈ ਸੀ 2001 ਤੋਂ ਲੈ ਕੇ 2003 ਤੱਕ। ਤੇ ਜਦੋਂ ਆਪਾਂ ਪ੍ਰਪੋਰਸ਼ਨ ਦਾ ਦੱਸਾਂਗੇ ਫਿਰ ਇੱਥੋਂ ਵਾਲਾ ਜਿਹੜਾ ਮੇਲ ਦਾ ਪ੍ਰਪੋਰਸ਼ਨ ਆ ਉਹਨੂੰ ਆਪਾਂ ਮਿਸ ਵੀ ਕਰ ਸਕਦੇ ਹਾਂ ਕਿਉਂਕਿ ਸਾਰਾ ਡਾਟਾ ਜ਼ਰੂਰੀ ਨਹੀਂ। ਤੇ ਉਸ ਤੋਂ ਬਾਅਦ ਦੱਸ ਦਾਂਗੇ ਵੀ ਜਿਹੜਾ ਇੱਥੇ ਕੀ ਦੱਸ ਦਾਂਗੇ, ਜਿਹੜਾ ਮੇਲ ਦਾ ਪ੍ਰਪੋਰਸ਼ਨ ਸੀਗਾ ਉਹ ਕਾਂਸਟੈਂਟ ਸੀ, ਮਤਲਬ ਸਟੇਬਲ ਜਿਹਾ ਸੀਗਾ। ਕਿੱਥੇ ਸੀਗਾ ਜੀ? 15% ਤੇ ਹੀ ਖੜਾ ਸੀ ਤਿੰਨੇ ਸੇਮ ਈਅਰਸ ਦੇ ਵਿੱਚ। ਠੀਕ ਹੈ, ਇੱਥੇ ਲਾ ਦਾਂਗੇ ਸਿਮਿਲਰ ਵਾਲੀ। ਦੈਨ ਆਪਾਂ ਕੀ ਯੂਜ਼ ਕਰਾਂਗੇ ਕਿ 2001 ਦੇ ਵਿੱਚ ਕਿੰਨੀ ਸੀ? ਉਹ 22% ਦੇ ਸੀ। ਰੇਂਜ ਫਰੋਮ 2003 ਦੇ ਵਿੱਚ ਕਿੱਥੇ ਪਹੁੰਚ ਗਈ ਸੀ? 42 ਦੇ ਉੱਤੇ। ਤੇ ਜਦੋਂ ਆਪਾਂ ਫਿਰ ਦੱਸਾਂਗੇ ਮੇਲਸ ਦਾ, ਤਾਂ ਮੇਲ ਦੱਸ ਦਾਂਗੇ ਵੀ ਮੇਲ ਸਟੇਬਲ ਜੇ ਰਹੇ ਨੇ ਕਿੱਥੇ? 15% ਤੇ। ਠੀਕ ਹੈ, ਤਿੰਨੇ ਈਅਰਸ ਦੇ ਵਿੱਚ। ਹੁਣ 2003 ਤੱਕ ਸਮਝ ਆਇਆ? ਹੁਣ 4 ਦੇ ਵਿੱਚ ਤੁਸੀਂ ਕੀ ਕਹਿ ਦੋਗੇ? 4 ਦੇ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਉਹਨਾਂ ਦੇ ਵਿੱਚ ਮੋਰ ਗਰਲਸ ਸੀਗੀਆਂ ਇਨਰੋਲਡ ਹੋਈਆਂ ਸੀ ਮਿਊਜ਼ਿਕ ਦੇ ਵਿੱਚ, ਤੇ ਜਿਹੜੇ ਮੇਲ ਦੀ ਪ੍ਰਪੋਰਸ਼ਨ ਸੀ ਉਹ ਓਨਲੀ ਕੀ ਸੀਗੀ? 10% ਸੀ। The proportion of female was more as compared to male, ਤੇ ਮੇਲ ਸਟੂਡੈਂਟ ਕਾਹਦੇ ਸੀਗੇ? 10% ਤੇ। ਤੇ ਜਦੋਂ ਆਪਾਂ ਅਗਲੇ ਦੀ ਗੱਲ ਕਰਦੇ ਆਂਗੇ ਉੱਥੇ ਆਪਾਂ ਦੱਸ ਦਾਂਗੇ ਡਿਫਰੈਂਸ, ਦੱਸ ਦਾਂਗੇ ਵੀ ਕਿੰਨੇ ਦਾ ਡਿਫਰੈਂਸ ਆ। ਡਿਫਰੈਂਸ ਕਿੰਨੇ ਦਾ ਹੈਗਾ ਜੀ? ਲਗਭਗ 40% ਦਾ ਡਿਫਰੈਂਸ ਆ ਇੱਥੇ ਇਹਨਾਂ ਦੋਨਾਂ ਦੇ ਵਿਚਾਲੇ। ਤੇ ਲਾਸਟ ਦੇ ਵਿੱਚ ਆਪਾਂ ਕੀ ਲਾ ਦਾਂਗੇ? ਸਟੂਡੈਂਟ ਵਾਲੀ
ਪਹਿਲਾਂ ਇਹ ਕਿੱਥੇ ਖੜੀ ਸੀ 60% ਤੇ ਖੜੀ ਸੀ ਫੀਮੇਲ ਦੀ ਤੇ ਮੇਲ ਉਹਨੂੰ ਫੋਲੋਡ ਕਰ ਰਹੇ ਸੀ ਐਟ 20 ਲਾਸਟ ਈਅਰ ਦੇ ਵਿੱਚ। ਠੀਕ ਹੈ ਬੱਚੇ ਜੀ, ਓਕੇ ਸਮਝ ਮੈਮ। ਆ ਗਿਆ। ਹੁਣ ਹਾਂਜੀ ਆਪਾਂ ਮੈਮ। ਜਦੋਂ ਅਗਲੀ ਪਾਈ ਚਾਰਟ ਦੀ ਗੱਲ ਕਰਾਂਗੇ, ਪਾਈ ਚਾਰਟ ਦੇ ਵਿੱਚ ਤੁਸੀਂ ਕੀ ਕਹਿ ਸਕਦੇ ਹੋ ਵੀ ਜਿਹੜਾ ਸਿਮਿਲਰ ਪ੍ਰਪੋਰਸ਼ਨ ਆ ਉਹ 1/4 ਮਤਲਬ 25%, ਸਿਰਫ 25% ਲੋਕਾਂ ਨੇ ਕੀ ਕਰਿਆ ਸਿਮਿਲਰ ਜਾਂ ਪ੍ਰਪੋਰਸ਼ਨ ਦੇ ਵਿੱਚ ਆਪਣੀ ਕਰੀਅਰ ਜੁਆਇਨ ਕੀਤਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਹਿ ਸਕਦੇ ਵੀ ਇਹ ਤੇ ਕਹਿ ਦਾਂਗੇ ਵੀ ਸੇਮ ਪ੍ਰੋਫੈਸ਼ਨ ਦੇ ਲੋਕ ਕਾਤੇ ਵਿਟਨੈਸਡ ਕੀਤੇ ਗਏ ਨੇ, ਨੋਟਿਸਡ, ਆਬਜ਼ਰਵਡ, ਰਿਕਾਰਡਡ, ਇਹ ਵਰਡ ਯੂਜ਼ ਕਰ ਸਕਦੇ ਹੋ। ਕਿੰਨੇ ਪਰਸੈਂਟ ਤੇ 20% ਤੇ। ਜੇ ਕਹਦੇ ਫਿਰ ਕਹਦੇ ਇੰਟਰਸਟਿੰਗਲੀ, ਸਾਨੂੰ ਇੰਟਰਸਟਿੰਗਲੀ ਲਾ ਕੇ ਕਹਿ ਸਕਦੇ ਹੋ ਵੀ ਜਿਹੜੀ ਹਾਈਐਸਟ ਪ੍ਰਪੋਰਸ਼ਨ ਆਫ ਪੀਪਲ ਚੂਜ਼ ਡਿਫਰੈਂਟ ਪ੍ਰੋਫੈਸ਼ਨ ਅਕਾਊਂਟਡ ਫॉर ਕਾਤੇ ਸੀ ਉਹ 55 ਦੇ ਉੱਪਰ। ਠੀਕ ਹੈ ਜੀ, ਹੁਣ ਹਾਂਜੀ ਮੈਮ। ਲਿਖਿਆ ਹੋਇਆ ਦੇਖ ਲਓ ਜੀ। ਮੈਮ ਇੱਕ ਵਾਰ ਰਿਪੀਟ ਕਰਿਓ ਇਹ ਲਾਈਨ ਹਾਇਰ ਪ੍ਰੋਪੋਰਸ਼ਨ ਵਾਲੀ। ਤੁਸੀਂ ਬਸ ਸਿੰਪਲ ਕਹਿ ਸਕਦੇ ਹੋ ਵੀ ਮੇਲ ਦੀ ਪ੍ਰਪੋਰਸ਼ਨ ਹਾਇਰ ਸੀਗੀ ਐਜ਼ ਕੰਪੇਅਰ ਟੂ ਫੀਮੇਲ। ਨਹੀਂ ਸੌਰੀ ਮੇਲ ਜਿਹੜੇ ਲੋਕ ਫੀਮੇਲ ਸੀਗੇ ਦੀ ਉਹ ਹਾਇਰ ਹਾਇਰ ਪਰਸੈਂਟ ਤੇ ਸੀਗੇ। ਜੇ ਇੰਟਰਸਟਿੰਗਲੀ ਤੁਸੀਂ ਕਹਿ ਸਕਦੇ ਹੋ ਵੀ ਜਿਹੜੀ ਮੇਲ ਦੀ ਪ੍ਰਪੋਰਸ਼ਨ ਆ ਸੌਰੀ ਲੋਕਾਂ ਦੀ ਵੀ ਜਿਹੜਿਆਂ ਨੇ ਡਿਫਰੈਂਟ ਪ੍ਰੋਫੈਸ਼ਨ ਜੁਆਇਨ ਕੀਤਾ ਸੀ ਉਹ ਸਾਰਿਆਂ ਤੋਂ ਹਾਈਐਸਟ ਹੀ ਅਕਾਊਂਟਡ ਫॉर ਕਾਤੇ ਸੀਗੀ 55 ਤੇ। ਠੀਕ ਹੈ, ਹੁਣ ਇੰਟਰੋ ਦੇਖ ਲੈਨੇ। ਇੰਟਰੋ ਕੀ ਸੀ? ਦ ਇਨਫੋਰਮੇਸ਼ਨ ਰਿਗਾਰਡਿੰਗ ਦ ਪ੍ਰਪੋਰਸ਼ਨ ਆਫ ਸਟੂਡੈਂਟਸ ਇਨਰੋਲਡ ਇਨ ਮਿਊਜ਼ਿਕ ਇਨ ਐਨ ਆਸਟ੍ਰੇਲੀਅਨ ਯੂਨੀਵਰਸਿਟੀ। ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੀ ਪੜ੍ਹਨਗੇ, ਲਰਨਰਸ ਲਿਖ ਸਕਦੇ ਹੋਗੇ। ਲਰਨਰਸ ਦਾ ਸੀਗਾ ਜਿਹੜੇ ਆਸਟ੍ਰੇਲੀਅਨ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀ, ਜਿਹੜੇ ਪਾਰਟਿਸਿਪੇਟ ਕੀਤਾ ਸੀ ਜਾਂ ਇਨਰੋਲਡ ਹੋਏ ਸੀ ਮਿਊਜ਼ਿਕ ਦੇ ਵਿੱਚ ਬਿਟਵੀਨ ਕਿਹੜੇ ਈਅਰਸ 2002 ਤੋਂ ਲੈ ਕੇ 2006 ਤੱਕ। ਐਂਡ ਜਿਹੜਾ ਪਾਈ ਚਾਰਟ ਆ ਉਹ ਕੀ ਦਿਖਾ ਰਿਹਾ? ਕਰੀਅਰ ਚੋਇਸ ਦਿਖਾ ਰਿਹਾ। ਅਮੰਗ specific students has been depicted by the bar and pie chart orderly। ਹਮੇਸ਼ਾ ਕੰਬੀਨੇਸ਼ਨ ਦੇ ਵਿੱਚ ਆਪਾਂ orderly ਹੀ ਯੂਜ਼ ਕਰਦੇ ਹੁੰਨੇ ਆ ਜੀ, ਕਿਉਂਕਿ ਇੱਕ ਪਹਿਲਾਂ ਦੱਸਤਾ ਫਿਰ ਬਾਅਦ ਚੋਂ ਦਿਨ orderly ਯੂਜ਼ ਕਰ ਲਿਆ। ਕਲੀਅਰ ਕਲਾਸ? ਯੈਸ ਮੈਮ। ਹੁਣ ਓਵਰਆਲ ਦੀ ਗੱਲ ਕਰੀਏ, ਓਵਰਆਲ ਆਪਾਂ ਕਿਵੇਂ ਪੜ੍ਹਿਆ ਸੀ ਵੀ ਓਵਰਆਲ ਇਹ ਚੀਜ਼ ਕਲੀਅਰ ਆ ਵੀ ਜਿਹੜੀ ਮੈਕਸਿਮਮ ਫੀਮੇਲਸ ਨੇ ਉਹ ਹੈਡ ਇੰਟਰਸਟਡ, ਕਿਉਂਕਿ ਪਾਸਟ ਆ ਤਾਂ ਹੈਡ ਯੂਜ਼ ਹੋਊਗਾ, ਹੈਡ ਇੰਟਰਸਟਡ ਸੀਗੀਆਂ ਮਿਊਜ਼ਿਕ ਦੇ ਵਿੱਚ ਡਿਊਰਿੰਗ ਦ ਟਾਈਮ ਪੀਰੀਅਡ। ਤੁਸੀਂ ਇੱਥੇ ਕੰਪੈਰੀਜ਼ਨ ਵੀ ਕਰ ਸਕਦੇ ਸੀ। ਓਵਰਆਲ ਇਟ ਇਜ਼ ਕਲੀਅਰ that the proportion of female was higher as compared to men's ਜਿਹੜੇ ਕਿ ਆਦੇ ਵਿੱਚ ਸੀਗੇ ਇੰਟਰਸਟਡ ਜਾਂ ਪਾਰਟਿਸਿਪੇਟਡ ਕੀਤਾ ਸੀ ਮਿਊਜ਼ਿਕ ਦੇ ਵਿੱਚ ਗਿਵਨ ਟਾਈਮ ਪੀਰੀਅਡ ਦੇ ਵਿੱਚ। ਤੇ ਅੱਗੇ ਕਹਿ ਸਕਦੇ ਸੀ ਵੀ ਜਿਹੜੀ while least could be seen in terms of same preparation by scholars। ਤਾਂ ਇਹ ਬਣ ਗਿਆ। ਜਾਂ ਤੁਸੀਂ ਇਹਦੇ ਵਿੱਚ ਕੀ ਦੱਸ ਸਕਦੇ ਸੀ? ਪਾਈ ਚਾਰਟ ਦਾ ਵੀ ਦੱਸ ਸਕਦੇ ਸੀ। ਵਾਈਲ ਤੋਂ ਬਾਅਦ ਪਾਈ ਚਾਰਟ ਸ਼ੁਰੂ ਕਰ ਸਕਦੇ ਸੀ। ਪਾਈ ਚਾਰਟ ਦੇ ਵਿੱਚ ਜਿਹੜੇ ਲੀਸਟ ਪ੍ਰਪੋਰਸ਼ਨ ਆਫ ਪੀਪਲ ਸੀਗੇ ਉਹਨਾਂ ਨੇ ਸੇਮ ਪ੍ਰੋਫੈਸ਼ਨ ਜੁਆਇਨ ਕਰਿਆ ਸੀਗਾ। ਇੱਕ ਮੈਮ ਜੀ ਜਿਹੜੀ ਫਸਟ ਲਾਈਨ ਓਵਰਆਲ ਦੇ ਵਿੱਚ ਨੰਬਰਸ, ਈਅਰਸ ਕੁਝ ਵੀ ਨਹੀਂ ਮੈਂਸ਼ਨ ਕਰਨਾ ਹੁੰਦਾ ਜੀ, ਨਾ ਕਰਿਆ ਕਰੋ। ਮੈਮ ਹਾਂਜੀ ਹਾਂਜੀ ਮੈਮ ਇੱਕ ਵਾਰੀ ਸਟੇਟਮੈਂਟ ਸ਼ੋ ਕਰ ਦਿਓ ਪਲੀਜ਼। ਬੱਚੇ ਲਾਸਟ ਤੇ ਕਰੀਏ ਸਟੇਟਮੈਂਟ ਸ਼ੋ ਕਿ ਹੋਣੀ ਚਾਹੀਦੀ ਹੈ ਤੁਹਾਨੂੰ? ਕੋਈ ਗੱਲ ਨਹੀਂ ਮੈਮ, ਲਾਸਟ ਤੇ ਕਰ ਦਿਓ। ਹਾਂ ਲਾਸਟ ਤੇ ਕਰ ਦੋ ਕਿਉਂਕਿ ਇੱਕ ਵਾਰੀ ਹੁਣ ਤੁਸੀਂ ਸਮਝ ਲਓ। ਓਕੇ ਮੈਮ। ਮੈਮ ਮੇਰੀ ਕਲਾਸ ਲੀਵ ਹੋ ਗਈ ਸੀ ਜੀ, ਅਸੀਂ ਅੱਜ ਆਪ ਲਿਖਣਾ ਹੈ ਜਾਂ ਤੁਸੀਂ ਉਹ ਕਰਵਾਏਂਗੇ ਹੋ? ਨਹੀਂ ਮੈਂ ਕਰਾ ਰਹੀ ਹਾਂ, ਲੈ ਲਓ ਬੱਚੇ ਸਕਰੀਨਸ਼ਾਟ। ਓਕੇ ਮੈਮ। ਮੈਮ ਜਿਹੜੀ ਓਵਰਆਲ ਦੀ ਫਸਟ ਲਾਈਨ ਹੈ ਉੱਥੇ ਆਪਾਂ ਹੈਡ ਲਗਾਇਆ ਫੀਮੇਲਸ ਦੇ ਨਾਲ, ਉੱਥੇ ਆਪਾਂ ਵਾਜ਼ ਵੀ ਲਗਾ ਸਕਦੇ ਹਾਂ। ਵਾਜ਼ ਵੀ ਲਾ ਸਕਦੇ ਹੋ, ਹਾਂਜੀ। ਹੋ ਗਿਆ ਸਕਰੀਨਸ਼ਾਟ? ਯੈਸ ਮੈਮ, ਥੈਂਕ ਯੂ ਮੈਮ। ਓਕੇ ਜੀ, ਹੁਣ ਦੇਖ ਲਓ। ਹੁਣ ਓਵਰਆਲ ਦੇਖੋ, ਓਵਰਆਲ ਵੀ ਕਲੀਅਰ ਤੇ ਇੰਟਰੋ ਦੋਨੇ ਕਲੀਅਰ ਹੋ ਗਏ ਜੀ? ਹੋ ਗਏ ਬੱਚੇ ਕਲੀਅਰ? ਹੁਣ ਦੇਖ ਲਓ ਜਿਵੇਂ ਆਪਾਂ ਟਾਸਕ ਇਹਦੀ BP1 ਕਰਨਾ ਸੀ ਬਾਰਗ੍ਰਾਫ ਦਾ, ਸੇਮ ਆਪਾਂ ਕੀ ਲਾਵਾਂਗੇ ਜੀ? ਸਟਾਰਟਰ ਲਾਵਾਂਗੇ ਟੂ ਬਿਗਨ ਵਿਦ ਬਾਰਗ੍ਰਾਫ। ਪਹਿਲੀ ਕੀ ਸੀ? ਸਿਮਿਲਰ ਪਰਸੈਂਟੇਜ ਦਿਖ ਰਹੀ ਸੀ ਤਾਂ ਕੀ ਕਹਾਂਗੇ?
ਵੀ ਸਿਮਿਲਰ ਪਰਸੈਂਟੇਜ ਸੀਗੀ ਮੇਲ ਤੇ ਫੀਮੇਲ ਦੀ ਕਿਹਦੇ ਵਿੱਚ ਇਨੀਸ਼ੀਅਲ ਈਅਰ ਦੇ ਵਿੱਚ ਬਾਰ-ਬਾਰ ਈਅਰ ਮੈਂਸ਼ਨ ਕਰਨ ਨਾਲੋਂ ਇਹਨੂੰ ਆਪਾਂ ਸਟਾਰਟਿੰਗ ਨੂੰ ਇਨੀਸ਼ੀਅਲ ਤੇ ਲਾਸਟ ਵਾਲੇ ਨੂੰ ਲੇਟਰ ਈਅਰ ਕਹਿ ਸਕਦੇ ਹਾਂ ਜਾਂ ਲਾਸਟ ਈਅਰ ਕਹਿ ਸਕਦੇ ਹੋ। ਤਾਂ ਪਹਿਲ 2000 ਦੇ ਵਿੱਚ ਦੋਨਾਂ ਦੀ ਵੀ ਸੀ ਤਾਂ ਕੀ ਲਾਈਨ ਬਣ ਜੂ ਵੀ ਸਿਮਿਲਰ ਪਰਸੈਂਟੇਜ ਆਫ ਬੋਥ genders was noticed in initial year who enrolled in music 20% each। ਤਾਂ ਹਰੇਕ ਬੰਦਾ ਕਿਹਦਾ ਸੀ ਮੇਲ ਵੀ 20% ਸੀ ਤੇ ਫੀਮੇਲ ਵੀ। ਠੀਕ ਹੈ ਜੀ। ਹੁਣ ਅਗਲਾ ਜਿਵੇਂ ਸਮਝਾਇਆ ਸੀ ਵੀ ਆਪਾਂ 2001 ਤੋਂ ਲੈ ਕੇ 3 ਤੱਕ ਫੀਮੇਲਸ ਦਾ ਇਕੱਠਾ ਦੱਸ ਦੇਵਾਂਗੇ। ਕਿਵੇਂ ਦੱਸਾਂਗੇ ਵੀ ਜਿਹੜੀ ਤੇ ਪਰਸੈਂਟਾਈਲ ਸੀਗੀ ਫੀਮੇਲ डिस्टिंक्ट ईयर्स ਕਿੱਥੇ मैम ਲਿਖਿਆ ਬੱਚੇ डिस्टिंक्ट ਜੀ? ईयर्स का मीनिंग की है? ਡਿਸਟਿੰਕਟ ਮਤਲਬ ਡਿਫਰੈਂਟ ਈਅਰਸ ਜਿਹੜੇ ਦਿੱਤੇ ਹੋਏ ਨੇ। ਡਿਸਟਿੰਕਟ ਈਅਰ ਕਿਹੜੇ ਨੇ 2001 2 3 ਇੱਥੇ ਵਰਡ ਇਹ ਤਿੰਨ ਈਅਰ ਨੂੰ ਮੈਂਸ਼ਨ ਕਰ ਰਿਹਾ ਜੀ 2001 ਤੋਂ ਲੈ ਕੇ 2003 ਨੂੰ ਕਹਿ ਰਹੇ ਨੇ ਡਿਸਟਿੰਕਟ ਈਅਰ ਦੇ ਵਿੱਚ। ਠੀਕ ਹੈ। ਡਿਸਟਿੰਕਟ ਵਰਡ ਆਪਾਂ ਡਿਫਰੈਂਟਲੀ ਯੂਜ਼ ਕਰਦੇ ਆ। ਫਿਰ ਅਗਲੀ ਕੀ ਬਣਾਈ ਵੀ ਜਿਹੜੀ ਪਰਸੈਂਟਾਈਲ ਸੀਗੀ ਫੀਮੇਲ ਸਟੂਡੈਂਟ ਸੀ ਉਹ ਜਿਹੜੇ ਪਾਰਟਿਸਿਪੇਟਡ ਕੀਤਾ ਸੀ ਈਡੀ ਲੱਗੂ ਕਿਉਂਕਿ ਪਾਸਟ ਸੀਗਾ। ਇਹਨੇ ਡਿਸਟਿੰਕਟ ਈਅਰ ਰੇਂਜਡ ਫਰੋਮ ਅਰਾਊਂਡ 22 ਕਦੋਂ ਸੀਗੀ ਜੀ 2001 ਦੇ ਵਿੱਚ ਤੇ 42 ਕਿਹਦੇ ਵਿੱਚ ਸੀਗੀ 2003 ਦੇ ਵਿੱਚ। ਤੇ ਮੈਮ ਇਹਦੇ ਜਦੋਂ ਆਪਾਂ ਨਾਲ ਲਿਖਣਾ ਹੈ ਹਾਂਜੀ ਫਿਰ ਉਹਦੇ ਨਾਲ ਇਹਨੇ ਆਪਾਂ ਜਿਵੇਂ ਬਾਅਦ ਵਿੱਚ ਮੈਂਸ਼ਨ ਕਰਤਾ ਹਨਾ ਵੀ 22 ਸੀ ਜਿਹੜੇ ਉਹ 2001 ਦੇ ਵਿੱਚ ਸੀਗੀ ਤੇ ਲਾਸਟ ਵਾਲਾ ਮੈਂਸ਼ਨ ਕਰਤਾ ਫਿਰ ਇਹ ਈਅਰ ਮੈਂਸ਼ਨ ਕਰਨੇ ਲਾਜ਼ਮੀ ਨੇ ਜਾਂ ਫਿਰ ਆਪਾਂ ਸਿੱਧੀ ਹਾਂਜੀ ਪਰਸੈਂਟੇਜ ਜ਼ਰੂਰੀ ਹੈ ਬੱਚੇ ਜ਼ਰੂਰੀ ਹੈ। ਸਟਾਰਟਿੰਗ ਤੇ ਐਂਡਿੰਗ ਤਾਂ ਆਪਾਂ ਦੇਵਾਂਗੇ ਨਾ ਇੱਥੋਂ ਸ਼ੁਰੂ ਹੋਇਆ ਸੀ ਇੱਥੇ ਖਤਮ ਹੋਇਆ ਸੀ। ਠੀਕ ਹੈ। ਤੇ ਅਗਲਾ ਦੇਖ ਲਓ ਇਹਦੇ ਨਾਲ ਹੀ ਆਪਾਂ ਮੇਲ ਨੂੰ ਕਿਵੇਂ ਐਕਸਪਲੇਨ ਕੀਤਾ ਵੀ ਜਿਹੜਾ ਪ੍ਰਪੋਰਸ਼ਨ ਹੈ ਬॉयਜ਼ ਦਾ ਜਿਹੜੇ ਇੰਟਰਸਟਿਡ ਸੀਗੇ ਮਿਊਜ਼ਿਕ ਦੇ ਵਿੱਚ ਸੇਮ ਈਅਰਸ ਲਾਈਕ ਜਿਹੜੇ 2001 22 2 ਤੇ 3 ਦੀ ਗੱਲ ਕਰ ਰਹੇ ਵਾਸ ਕਨਸਟੈਂਟ ਸੀਗਾ 15% ਤੇ। ਹੁਣ ਦੇਖ ਲਓ ਸੇਮ ਜਿਹਾ ਹੀ ਹੈ ਜੀ 15% ਤੇ ਕਦੇ ਥੋੜਾ ਜਿਹਾ ਨੇੜੇ ਹੀ ਆ ਤਿੰਨਾਂ ਈਅਰਸ ਦੇ ਵਿੱਚ ਤਾਂ ਆਪਾਂ ਕਨਸਟੈਂਟ ਕਹਿ ਸਕਦੇ ਹਾਂ। ਹੁਣ 2003 ਤੱਕ ਕਲੀਅਰ ਹੋ ਗਿਆ ਜੀ। ਹਾਂਜੀ ਮੈਮ। 4 ਦੇ ਵਿੱਚ ਦੇਖ ਲਓ ਉੱਥੇ ਕੀ ਦੱਸਾਂਗੇ ਵੀ ਸਿਗਨੀਫੀਕੈਂਟਲੀ ਜਿਹੜੀਆਂ ਮੋਰ ਗਰਲਸ ਰਜਿਸਟਰਡ ਮਤਲਬ ਇਨਰੋਲਡ ਜਾਂ ਪਾਰਟਿਸਿਪੇਟ ਕਾਦੇ ਵਿੱਚ ਕੀਤਾ ਸੀ ਉਹਨਾਂ ਨੇ ਆਪਣੇ ਆਪ ਨੂੰ themselves in music at half then boys 10%। ਉਹਨਾਂ ਦਾ ਅੱਧ ਸੀਗੇ ਬॉयਜ਼ ਫੀਮੇਲ ਕਿੰਨੀਆਂ ਸੀਗੀਆਂ 50 ਸੀਗੀਆਂ ਤੇ 10% ਜੇ ਆਪਾਂ ਕੱਟ ਦਈਏ ਤਾਂ 40% ਸੀਗੀਆਂ ਜਿਹੜੀਆਂ ਉਹ ਹੋ ਰਹੇ ਸੀ। ਤਾਂ ਤੁਸੀਂ ਕੀ ਇੱਥੇ ਬਣਾਇਆ ਸੀ ਵੀ ਜਿਹੜੀ ਸਿਗਨੀਫੀਕੈਂਟ ਮੋਰ ਗਰਲਸ ਮਤਲਬ ਗਰਲਸ ਤਾਂ ਜ਼ਿਆਦਾ ਸੀਗੀਆਂ ਮੇਲਸ ਨਾਲੋਂ ਇਨਰੋਲਡ ਹੋਈਆਂ ਸੀ ਪਾਰਟਿਸਿਪੇਟ ਹੋਈਆਂ ਸੀ ਮਿਊਜ਼ਿਕ ਦੇ ਵਿੱਚ ਜਿਹੜੀਆਂ ਹਾਫ ਦੈਨ ਬॉयਜ਼ ਮੁੰਡਿਆਂ ਦੇ ਅੱਧ ਤੋਂ ਵੀ ਵੱਧ ਸੀਗੀਆਂ। ਠੀਕ ਹੈ। ਤੇ ਅਗਲੇ ਚਲਾਤਾ ਆਪਾਂ ਡਿਫਰੈਂਸ ਵਾਲੀ ਵੀ ਜਿਹਦੇ ਵਿੱਚ ਡਿਫਰੈਂਸ ਸੀਗਾ 40% ਦਾ 2005 ਦੇ ਵਿੱਚ ਬਿਟਵੀਨ ਦਾ ਪਰਸੈਂਟੇਜ ਆਫ ਬੋਥ ਜੈਂਡਰਸ ਮਤਲਬ ਮੇਲ ਐਂਡ ਫੀਮੇਲ। ਤੇ ਲਾਸਟ ਕਹਾਂਗੇ ਵੀ ਜਿਹੜੀ ਪਰਸੈਂਟਾਈਲ ਆਫ ਫੀਮੇਲ ਸਟੂਡੈਂਟਸ ਦੀ ਜਿਹੜੇ ਇਨਰੋਲਡ ਹੋਏ ਸੀ ਮਿਊਜ਼ਿਕ ਦੇ ਵਿੱਚ ਕਿੰਨਾ ਸੀਗਾ 60% ਤੇ ਜਿਹੜਾ ਮੇਲ ਦਾ ਸੀਗਾ ਉਹ ਉਹਨੂੰ ਕੀ ਕਰ ਰਿਹਾ ਸੀ ਫੋਲੋਡ ਕਰ ਰਿਹਾ ਸੀ ਤਾਂ ਫੋਲੋਡ ਬਾਏ ਮੇਲਸ ਕਿੰਨੇ ਤੇ ਹੋ ਰਿਹਾ ਸੀ 20% ਇਨ ਦਾ ਲਾਸਟ ਈਅਰ। ਮੈਮ ਉਹ ਸਿਗਨੀਫੀਕੈਂਟ ਵਾਲੀ ਸਮਝ ਨਹੀਂ ਆਈ ਹੈਗੀ ਦੁਬਾਰਾ ਦੱਸੋ ਵੀ ਕਿਵੇਂ ਸਿਗਨੀਫੀਕੈਂਟਲੀ ਮੋਰ ਮਤਲਬ ਜਿਹੜੀਆਂ ਫੀਮੇਲ ਸੀਗੀਆਂ ਉਹ ਜ਼ਿਆਦਾ ਸੀਗੀਆਂ ਜਿਹੜੀਆਂ ਨੇ ਰਜਿਸਟਰ ਕੀਤਾ ਸੀ ਆਪਣੇ ਆਪ ਨੂੰ ਕਾਦੇ ਵਿੱਚ ਮਿਊਜ਼ਿਕ ਦੇ ਵਿੱਚ ਅ ਹਾਫ ਦੈਨ ਬॉयਜ਼ ਮੁੰਡਿਆਂ ਦੇ ਅੱਧ ਤੋਂ ਵੀ ਵੱਧ ਸੀਗੀਆਂ ਜੀ ਉਹ। ਤੇ ਆਪਾਂ 10% ਦੱਸਤਾ ਕਿ ਮੁੰਡੇ 10% ਹੀ ਸੀਗੇ ਤੇ ਮੁੰਡਿਆਂ ਦੇ ਅੱਧ ਤੋਂ ਵੀ ਜ਼ਿਆਦਾ ਸੀਗੀਆਂ। ਠੀਕ ਹੈ। ਦੈਨ ਲਾਸਟ ਆਪਾਂ ਪਾਈ ਚਾਰਟ ਕਨੀ ਦੇਖਦੇ ਆ ਪਾਈ ਚਾਰਟ ਕਿਵੇਂ ਐਕਸਪਲੇਨ ਕਰਾਂਗੇ ਸ਼ਿਫਟਿੰਗ ਅਟੈਂਸ਼ਨ ਟੁਵਰਡਸ ਦਾ ਪਾਈ ਚਾਰਟ ਆਪਾਂ ਕੀ ਲਾਤਾ ਜੀ ਕਨੈਕਟਰ ਲਾਤਾ the percentage of schoolers who opened ਮਤਲਬ ਜੀ ਜਿਹੜੇ ਨੇ ਕੋਰਸ ਨੂੰ ਜੁਆਇਨ ਕਰਿਆ ਸੀ ਕਰੀਅਰ ਜੁਆਇਨ ਕੀਤਾ ਸੀ ਸਿਮਿਲਰ ਪ੍ਰਪੋਰਸ਼ਨ ਮਿਊਜ਼ਿਕ ਫੀਲਡ ਦੇ ਵਿੱਚ ਕਿੰਨਿਆਂ ਨੇ ਲੈਤਾ ਸੀ ਸਿਰਫ 1/4 ਨੇ ਮਤਲਬ 25% ਨੇ
ਤੇ ਜਿਹੜਾ ਐਜ਼ ਅੰਗੇਜ ਟੂ ਦਾ ਸੇਮ ਕਰੀਅਰ ਤੇ ਜਿਹਦਾ ਕਿਹੜੇ ਅੰਗੇਜਡ ਸੀਗਾ ਐਜ਼ ਅੰਗੇਜ ਟੂ ਸਿਮਿਲਰ ਕਰੀਅਰ ਵਿਟਨੈਸਡ ਉਹ ਕਾਤੇ ਹੋਏ ਸੀ 1/5 ਮਤਲਬ 20% ਤੇ ਹੁਣ ਆਪਾਂ ਸਿਮਿਲਰ ਤੇ ਸੇਮ ਵਾਲਾ ਦੱਸਤਾ ਇੱਥੇ ਐਂਡ ਬੱਚੇ ਜੀ ਲਾਸਟ ਤੇ ਆਪਾਂ ਦੱਸਾਂਗੇ ਵੀ ਇੰਟਰਸਟਿੰਗਲੀ ਜਿਹੜਾ ਡਿਫਰੈਂਟ ਪ੍ਰੋਫੈਸ਼ਨ ਸੀਗਾ ਜਾਂ ਡਿਫਰੈਂਟ ਜੌਬ ਵਾਸ ਚੂਜ਼ਨ ਬਾਈ ਮੋਰ ਦੈਨ ਹਾਫ ਸਟੂਡੈਂਟਸ ਅੱਧ ਤੋਂ ਵੀ ਵੱਧ ਸੀ 55 ਸੀਗਾ ਸੋ ਦੈਟ ਆਪਾਂ ਕੀ ਕਹਿ ਦਾਂਗੇ ਵੀ ਮੋਰ ਦੈਨ ਹਾਫ ਸੀਗੇ ਜਿਹੜੇ ਨੇ ਕਾਦੇ ਵਿੱਚ ਐਡਮਿਸ਼ਨ ਲਈ ਸੀ ਡਿਫਰੈਂਟ ਪ੍ਰੋਫੈਸ਼ਨ ਨੂੰ ਜੁਆਇਨ ਕਰਿਆ ਸੀ ਅਕਾਊਂਟਡ ਫॉर ਉਹ ਕਾਦੇ ਸੀ 55 ਮੈਮ ਆਊਟਕਟ ਦਾ ਕੀ ਮੀਨਿੰਗ ਕੀ ਦੱਸਿਆ ਸੀ ਮਤਲਬ ਜਿਹੜਾ ਉਹਨਾਂ ਨੇ ਕੋਰਸ ਨੂੰ ਜੁਆਇਨ ਕਰਿਆ ਸੀ ਕਰੀਅਰ ਨੂੰ ਜੁਆਇਨ ਕਰਿਆ ਸੀ ਮੈਮ ਜਿਵੇਂ ਲਾਸਟ ਲਾਈਨ 'ਚ ਤੁਸੀਂ ਇੰਟਰਸਟਿੰਗ ਲਗਾਇਆ ਵਾ ਉਹ ਮਤਲਬ ਕਿੱਦਾਂ ਯੂਜ਼ ਕਰ ਸਕਦੇ ਆ ਇੰਟਰਸਟਿੰਗਲੀ ਜਦੋਂ ਕੋਈ ਇੰਟਰਸਟ ਵਾਲੀ ਚੀਜ਼ ਆਵੇ ਹੁਣ ਉਹ 20 ਸੀ ਉਹ 25 ਸੀ ਤੇ ਸਾਰਿਆਂ ਤੋਂ ਹਾਈਐਸਟ ਡਿਫਰੈਂਟ ਆ ਗਿਆ ਨਾ ਇੰਟਰਸਟਿੰਗਲੀ ਡਿਫਰੈਂਟ ਪ੍ਰੋਫੈਸ਼ਨ 55 ਜਾਣੇ ਜੁਆਇਨ ਕਰੀ ਜਾਂਦੇ ਨੇ ਸੇਮ 20 ਕਰਦੇ ਨੇ ਤੇ ਨਾਲ ਮਿਲਦਾ ਜੁਲਦਾ 25% ਹੀ ਕਰ ਰਹੇ ਨੇ ਓਕੇ ਮੈਮ ਠੀਕ ਹੈ ਬੱਚੇ ਜੀ ਮੈਮ ਜਿਵੇਂ ਇੱਕ ਪਰਸੈਂਟੇਜ ਹੁੰਦੀ ਆ ਨਾ ਉਹਨੂੰ ਆਪਾਂ ਫਿਗਰ ਲਿਖ ਸਕਦੇ ਹਾਂ ਫਿਗਰ ਆਫ ਅਵੋਇਡ ਕਰਿਆ ਕਰੋ ਪਰਸੈਂਟੇਜ ਪ੍ਰਪੋਰਸ਼ਨ ਪਰਸੈਂਟਾਈਲ ਤਿੰਨੇ ਵਰਡ ਯੂਜ਼ ਕਰ ਲਿਆ ਕਰੋ ਜੀ ਮੈਮ ਰੇਸ਼ੋ ਰੇਸ਼ੋ ਵੀ ਨਹੀਂ ਕਰਨਾ ਬੱਚੇ ਰੇਸ਼ੋ ਵੀ ਇੰਨਾ ਸੂਟੇਬਲ ਹੈ ਨਹੀਂ ਵਰਡ ਨੈਗੇਟਿਵ ਚ ਹੀ ਜਾਊਗਾ ਇਹ ਠੀਕ ਹੈ ਜੀ ਦੈਨ ਲੈ ਲਓ ਸਕਰੀਨਸ਼ਾਟ ਸਾਰੇ ਜਾਣੇ ਐਂਡ ਜਿਹਨਾਂ ਨੂੰ ਕੋਈ ਡਾਊਟ ਹੈ ਉਹ ਤਾਂ ਪੁੱਛ ਲਿਓ ਨਹੀਂ ਤੁਸੀਂ ਲੀਵ ਕਰ ਸਕਦੇ ਹੋ ਕਿਉਂਕਿ ਅੱਜ ਤੁਹਾਡਾ ਸੈਂਪਲ ਸੀ ਕੱਲ ਨੂੰ ਸੇਮ ਐਸ ਇਟ ਇਜ਼ ਤੁਹਾਡੀ ਖੁਦ ਦੀ ਟਰਨ ਹੋਊਗੀ ਜੀ ਮੈਮ ਮੈਂ ਇੱਕ ਗੱਲ ਪੁੱਛਣੀ ਸੀਗੀ ਕਿ ਜਿੱਦਾਂ ਹੁਣ ਪੁੱਛੋ ਜੀ ਜਨਵਰੀ ਤੇ ਕਿਊ ਕਾਰਡ ਸਪੀਕਿੰਗ ਦੇ ਚੇਂਜ ਹੋ ਜਾਂਦੇ ਕਿੰਨੇ ਕਿਊ ਕਾਰਡ ਚੇਂਜ ਹੁੰਦੇ ਆ 22 ਕਿਊ ਕਾਰਡ ਨਵੇਂ ਆਉਂਦੇ ਹੁੰਦੇ ਨੇ ਮੈਕਸਿਮਮ 22 ਜਾਂ 20 ਨਵੇਂ ਐਡ ਹੋ ਜਾਣਗੇ ਜੀ ਤੇ ਮੈਮ ਇੰਟਰੋ ਵੀ ਚੇਂਜ ਹੁੰਦੇ ਇੰਟਰੋ ਥੋੜੇ ਬਹੁਤ ਹੀ ਚੇਂਜ ਹੁੰਦੇ ਨੇ ਸਾਰੇ ਨਹੀਂ ਚੇਂਜ ਹੁੰਦੇ 10 ਕ ਨਵੇਂ ਆ ਜਾਂਦੇ ਹੁੰਦੇ ਨੇ ਮੈਮ ਕਿਊ ਮੈਮ ਕਾਰਡ ਜਿਹੜੇ ਉਹ 22 ਫਿਰ ਨਵੇਂ ਮੈਮ ਆਉਂਦੇ ਦੀ ਉਹਦੇ ਜਿਹੜੀ ਨਾਲ ਬੁੱਕ ਅਗਰ ਹੈ ਆਪਣੇ ਆ ਸਪੀਕਿੰਗ ਪੁਰਾਣੇ ਵੀ ਵਾਲੀ ਚੱਲਦੇ ਨੇ ਹਾਂਜੀ ਦੋ ਵਰਜ਼ਨਾਂ ਇਕੱਠੀਆਂ ਚੱਲਦੀਆਂ ਨੇ ਬੱਚੇ ਮੈਮ ਜਿਹੜੀ ਮੈਡਮ ਦੀ ਬੁੱਕ ਸਪੀਕਿੰਗ ਵਾਲੀ ਉਹ ਚ ਫਿਰ ਐਡ ਅਪ ਹੋ ਕੇ ਆਉਣਗੇ ਹਾਂਜੀ ਫਿਰ ਉਦੋਂ ਨਵੀਂ ਬੁੱਕ ਬਣੂਗੀ ਬੱਚੇ ਜਦੋਂ ਕਿਊ ਕਾਰਡ ਆ ਗਿਆ ਉਦੋਂ ਨਵੀਂ ਬਣੂਗੀ ਓਕੇ ਮੈਮ ਹਾਂਜੀ ਗ੍ਰਾਫ ਸ਼ੋ ਕਰਿਓ ਕਹਿੰਦੇ ਨੇ ਹਾਂਜੀ ਕਰਦੇ ਆ ਬੱਚੇ ਠੀਕ ਹੈ ਜੀ ਮੈਮ ਇਹਦਾ ਮੈਮ ਸੈਂਪਲ ਦਾ ਸਾਰੇ ਸਾਰਿਆਂ ਅਸੀਂ ਦਾ ਅੱਜ ਵੀ ਸਕਰੀਨਸ਼ਾਟ ਫਾਈਲਸ ਸ਼ੋ ਕਰਾਂਗੇ ਟਾਸਕ 2 ਦੀਆਂ ਤੁਸੀਂ ਮੈਮ ਟਾਸਕ 1 ਦੀ ਵੀ ਮੈਮ ਨਾਲ ਇੱਕ ਵਾਰ ਕਹਿ ਦਿਓ ਟਾਸਕ ਕੀ 1 ਦੀ ਵੀ ਬੱਚੇ ਤੁਹਾਨੂੰ ਜੀ ਸ਼ੇਅਰ ਕਰ ਦਾਂਗੇ ਕਹਿ ਰਹੇ ਸੀ ਮੈਮ ਵੀ ਸਾਰੇ ਜਿੰਨੇ ਹੈਗੇ ਟੌਪਿਕ ਇਹਦੇ ਚ ਜਿਹੜੀਆਂ ਹਾਂਜੀ ਟਾਈਪਸ ਨੇ ਸਾਰਿਆਂ ਦੇ ਸੈਂਪਲ ਸ਼ੋ ਕਰਾਂਗੇ ਵੀ ਠੀਕ ਹੈ ਜੀ ਟਾਸਕ 1 ਦੇ ਵੀ ਸ਼ੋ ਕਰ ਦੇਣਗੇ ਠੀਕ ਹੈ ਜੀ ਕਰ ਦੇਣਗੇ ਹਾਂਜੀ ਓਕੇ ਜੀ ਸੈਂਪਲ ਦਾ ਹੋ ਗਿਆ ਸਕਰੀਨਸ਼ਾਟ ਹਾਂਜੀ ਮੈਮ ਹਾਂਜੀ ਮੈਮ ਹੁਣ ਕੁਐਸਚਨ ਦਾ ਲੈ ਲਓ ਜੀ ਹੋ ਗਿਆ ਸਭ ਦਾ ਸਕਰੀਨਸ਼ਾਟ ਸਮਝ ਆ ਗਿਆ ਬੱਚੇ ਸਾਰਿਆਂ ਨੂੰ ਮੈਮ ਹਾਂਜੀ ਜਿਹੜਾ ਮੈਮ ਤੁਸੀਂ ਰੇਟ ਆਫ ਲਿਖਿਆ ਹੋਇਆ ਰੇਟ ਆਫ ਇਹਨੂੰ ਆਪਾਂ ਹੋਰ ਕਿੱਦਾਂ ਕਿੱਦਾਂ ਲਿਖ ਸਕਦੇ ਹਾਂ ਕਿਹੜਾ ਪੁੱਛ ਰਹੇ ਹੋ ਬੱਚੇ ਮੈਮ ਜਿਵੇਂ ਰੇਟ ਆਫ ਸਟੂਡੈਂਟ ਇਨਰੋਲਮੈਂਟ ਇਨ ਮਿਊਜ਼ਿਕ ਕਿਹੜੇ ਐਸੇ ਦਾ ਕਨਕਲੂਜਨ ਕਹਿ ਰਹੇ ਹੋ ਬੱਚੇ ਜੀ ਤੁਸੀਂ ਮੈਮ ਜਿਹੜਾ ਬਾਰਗ੍ਰਾਫ ਨਹੀਂ ਹੈਗਾ ਹਾਂਜੀ ਉੱਥੇ ਕਿੱਥੇ ਲਿਖਿਆ ਹੋਇਆ ਮੈਨੂੰ ਸਮਝ ਨਹੀਂ ਆ ਰਿਹਾ ਕੁਐਸਚਨ ਚ ਲਿਖ ਲਿਆ ਮੈਮ ਉਹ ਤਾਂ ਬੱਚੇ ਕੁਐਸਚਨ ਆ ਕੁਐਸਚਨ ਲਈ ਉਹਨਾਂ ਨੇ ਤਾਂ ਦੱਸਿਆ ਹੋਇਆ ਨਾ ਆਪਾਂ ਨੂੰ ਤਾਂ ਓਕੇ ਮੈਮ ਨਹੀਂ ਜਿਵੇਂ ਤੁਸੀਂ ਉੱਥੇ ਰੇਟ ਲਿਖਿਆ ਉਹੀ ਮਤਲਬ ਪਰਸੈਂਟੇਜ ਪ੍ਰਪੋਰਸ਼ਨ ਰੇਟ ਤਾਂ ਨਹੀਂ ਬੱਚੇ ਕਿਤੇ ਵੀ ਲਿਖਿਆ ਹੋਇਆ ਲਿਖ ਰੱਖਿਆ ਮੈਮ ਬਾਰਗ੍ਰਾਫ ਦੇ ਉੱਪਰ ਹੀ ਲਿਖ ਰੱਖਿਆ ਜੀ ਸਟੇਟਮੈਂਟ ਦੇ ਉੱਤੇ ਵਿੱਚ ਦੇਖੋ ਮੈਮ ਕਿੱਥੇ ਆ ਬੱਚੇ ਇਹ ਤਾਂ ਰੇਟ ਬੱਚੇ ਇਹ ਤਾਂ ਤੁਹਾਨੂੰ ਮੈਟਰ ਹੀ ਨਹੀਂ ਕਰਦੀ ਚੀਜ਼ ਤੁਹਾਡੇ ਲਈ ਮੈਟਰ ਕਰੂਗਾ ਕੁਐਸਚਨ ਤੇ ਪਰਸੈਂਟੇਜ ਬਸ ਓਕੇ ਮੈਮ ਠੀਕ ਹੈ ਜੀ ਕੁਲਵਿੰਦਰ ਟੂਡੇ ਤੁਹਾਨੂੰ ਟਾਸਕ 2 ਦਾ ਚਾਹੀਦਾ ਓਵਰਆਲ
ਆ ਪਿਆ ਬੱਚੇ। ਮੈਮ ਇੱਕ ਵਾਰ ਪੂਰੇ ਦਾ ਹੀ ਦਵਾ ਦਿਓ ਟਾਸਕ 2 ਦਾ। ਲਓ ਜੀ। ठीक है बच्चे जी। मैम थैंक यू जी। Okay बच्चे जी, then this is the end of your class. Have a nice day to everyone. Thank you. Thank you, ma'am. मैम